ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। TV84 ਦੇ ਸਾਰੇ ਦਰਸ਼ਕਾਂ ਤੇ ਸਰੋਤਿਆਂ ਦਾ ਸਵਾਗਤ ਹੈ। ਵਿਊਅਰਸ, ਅੱਜ ਅਸੀਂ ਕੈਲੀਫੋਰਨੀਆ ਦੇ ਹੇਵਰਡ ਸ਼ਹਿਰ ਦੇ ਵਿੱਚ ਇੱਥੇ ਜਿਹੜਾ ਇੱਕ ਗੋਲਡਨ ਪੀਕਾਕ ਰੈਸਟੋਰੈਂਟ ਹੈਗਾ ਉੱਥੇ ਪਹੁੰਚੇ ਹਾਂ। ਹੇਵਰਡ ਦੇ ਵਿੱਚ ਇੱਥੇ ਅਕਾਲੀ ਦਲ ਅੰਮ੍ਰਿਤਸਰ ਦੀ ਜਿਹੜੀ ਵੈਸਟ ਕੋਸਟ ਦੀ ਯੂਨਿਟ ਹੈਗੀ ਆ, ਉਹਨਾਂ ਵੱਲੋਂ ਇੱਕ ਸੈਮੀਨਾਰ ਦਾ ਆਯੋਜਨ ਕੀਤਾ ਗਿਆ, ਸੈਮੀਨਾਰ ਆਰਗੇਨਾਈਜ਼ ਕੀਤਾ ਗਿਆ ਉਹਨਾਂ ਵੱਲੋਂ, ਜਿਹਦੇ ਵਿੱਚ ਪੰਥ ਦੀਆਂ ਜਿਹੜੀਆਂ ਮਹਾਨ ਸ਼ਖਸੀਅਤਾਂ ਹੈਗੀਆਂ ਨੇ ਉਹਨਾਂ ਵੱਲੋਂ ਪੰਜਾਬ ਦੇ ਜਿਹੜੇ ਇਸ਼ੂਜ਼ ਨੇ, ਸਿੱਖ ਕੌਮ ਦੇ ਜਿਹੜੇ ਇਸ਼ੂਜ਼ ਨੇ, ਉਹਨਾਂ ਦੇ ਉੱਪਰ ਵਿਚਾਰ ਸਾਂਝੇ ਕੀਤੇ ਜਾਣਗੇ। ਖਾਸ ਤੌਰ 'ਤੇ ਖਾਲਿਸਤਾਨ ਅਫੇਅਰ ਸੈਂਟਰ ਦੇ ਸੰਚਾਲਕ ਡਾਕਟਰ ਅਮਰਜੀਤ ਸਿੰਘ, ਅਕਾਲੀ ਦਲ ਅੰਮ੍ਰਿਤਸਰ ਦੇ ਜਿਹੜੇ ਪ੍ਰਧਾਨ ਨੇ ਸਿਮਰਨਜੀਤ ਸਿੰਘ ਮਾਨ, ਉਹ ਅੱਜ ਵੀਡੀਓ ਕਾਨਫਰੰਸ ਦੇ ਰਾਹੀਂ ਇਸ ਸੈਮੀਨਾਰ ਦੇ ਵਿੱਚ ਵਿਚਾਰਾਂ ਦੀ ਜਿਹੜੀ ਸਾਂਝ ਹੈਗੀ ਆ ਉਹ ਸੰਗਤ ਦੇ ਨਾਲ ਪਾਉਣਗੇ। ਡਾਕਟਰ ਅਮਰਜੀਤ ਸਿੰਘ ਤੇ ਡਾਕਟਰ ਸੁਖਪ੍ਰੀਤ ਸਿੰਘ ਉਦੋਕੇ ਵਿਸ਼ੇਸ਼ ਤੌਰ 'ਤੇ ਸੈਮੀਨਾਰ ਦੇ ਵਿੱਚ ਹਾਜ਼ਰੀ ਲਵਾਉਣ ਦੇ ਲਈ ਇੱਥੇ ਪਹੁੰਚੇ ਨੇ ਤੇ ਨਾਲ ਹੀ ਜਿੰਨੀ ਮੈਨੂੰ ਜਾਣਕਾਰੀ ਮਿਲ ਸਕੀ ਹੈ ਉਹਦੇ ਮੁਤਾਬਕ ਡਾਕਟਰ ਧਰਮਵੀਰ ਗਾਂਧੀ, ਜਿਹੜੇ ਕਿ ਪਟਿਆਲਾ ਤੋਂ ਮੈਂਬਰ ਪਾਰਲੀਮੈਂਟ ਨੇ, ਉਹ ਆਪ ਤਾਂ ਨਹੀਂ ਆ ਸਕੇ, ਪਰ ਉਹਨਾਂ ਨੇ ਜਿਹੜਾ ਆਪਣਾ ਵੀਡੀਓ ਸੰਦੇਸ਼ ਹੈਗਾ ਉਹ ਇੱਥੇ ਸੰਗਤਾਂ ਦੇ ਲਈ ਉਹਨਾਂ ਨੇ ਭਿਜਵਾਇਆ। ਸੋ ਜਿੱਥੇ ਇਹ ਸਪੀਕਰ ਹੈਗੇ ਆ ਉੱਥੇ ਹੀ ਜਿਹੜੀ ਲੋਕਲ ਬਾਡੀ ਦੇ ਇੱਥੇ ਅਕਾਲੀ ਦਲ ਅੰਮ੍ਰਿਤਸਰ ਦੀ ਯੂਨਿਟ ਹੈਗੀ ਆ ਉਹਨਾਂ ਦੇ ਨੁਮਾਇੰਦੇ ਇੱਥੇ ਹੋਣਗੇ। ਉੱਥੇ ਹੀ ਹੋਰ ਜਿਹੜੀਆਂ ਪੰਥਕ ਸ਼ਖਸੀਅਤਾਂ ਨੇ ਉਹਨਾਂ ਨੇ ਵੀ ਹਾਜ਼ਰੀ ਲਵਾਉਣੀ ਹੈ ਤੇ ਸਿੱਖ ਕੌਮ ਦੇ ਜਿਹੜੇ ਮਸਲੇ ਨੇ ਉਹਨੂੰ ਇਤਿਹਾਸ ਦੇ ਨਾਲ ਜੋੜਦੇ ਹਾਂ ਤੇ ਆਉਣ ਵਾਲੇ ਸਮੇਂ ਦੇ ਵਿੱਚ ਕਿਸ ਡਾਇਰੈਕਸ਼ਨ ਦੇ ਵੱਲ ਨੂੰ ਵਧਣ ਦੀ ਲੋੜ ਹੈਗੀ ਹੈ, ਇਸ ਦੇ ਉੱਪਰ ਅੱਜ ਇੱਥੇ ਵਿਚਾਰ ਚਰਚਾ ਹੋਣੀ ਹੈ। ਸੋ ਜਿੱਥੇ ਅਸੀਂ ਤੁਹਾਨੂੰ ਇਹ ਲਾਈਵ ਪ੍ਰਸਾਰਣ ਦੇ ਰਾਹੀਂ ਇਹ ਸੰਦੇਸ਼ ਦੇ ਰਹੇ ਹਾਂ, ਉੱਥੇ ਉਮੀਦ ਕਰਦੇ ਹਾਂ ਕਿ ਇੱਦਾਂ ਦੇ ਜਿਹੜੇ ਸੈਮੀਨਾਰ ਹੈਗੇ ਆ ਉਹ ਸਾਡੀਆਂ ਸੰਗਤਾਂ ਦੇ ਲਈ ਜਾਂ ਜਿੱਥੇ ਵੀ ਸੁਨੇਹਾ ਇਹ ਜਾ ਰਿਹਾ ਹੈ TV84 ਦੇ ਮਾਧਿਅਮ ਰਾਹੀਂ, ਉਹ ਤੁਹਾਨੂੰ ਜ਼ਰੂਰ ਪਸੰਦ ਆਵੇਗਾ। ਸੋ ਆਓ ਅੰਦਰ ਤੁਹਾਨੂੰ ਲੈ ਕੇ ਚੱਲਦੇ ਹਾਂ ਤੇ ਅੰਦਰ ਸੈਮੀਨਾਰ ਦੇ ਵਿੱਚ ਹਾਜ਼ਰੀ ਲਵਾਉਂਦੇ ਹਾਂ। ਸੈਮੀਨਾਰ ਵਿੱਚ ਸ਼ਾਮਲ ਹੋਣ ਵਾਸਤੇ ਆਏ ਸਮੂਹ ਖਾਲਸਾ ਪੰਥ ਨੂੰ ਫਤਿਹ ਅਰਜ਼ ਕਰਦਾ ਜੀ। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਸਰਦਾਰ ਤਲੋਚਨ ਸਿੰਘ ਜੀ ਦਪਾਲਪੁਰ, ਜਿਹੜੇ ਸਾਬਕਾ IGPC ਮੈਂਬਰ ਨੇ ਔਰ ਬਹੁਤ ਵਧੀਆ ਪੱਤਰਕਾਰ ਵੀ ਨੇ, ਉਹਨਾਂ ਨੇ ਬੜੇ ਨਜ਼ਰੀਏ ਨਾਲ, ਅਖਬਾਰੀ ਨਜ਼ਰੀਏ ਨਾਲ ਇਸ ਕੌਮ ਦੇ ਸੰਘਰਸ਼ ਨੂੰ, ਇਸ ਕੌਮ ਦੇ ਹਾਲਾਤਾਂ ਨੂੰ ਦੇਖਿਆ। ਉਹ ਵੀ ਜਿਹੜੀਆਂ ਸਾਡੀਆਂ ਪੰਥਕ ਜਥੇਬੰਦੀਆਂ ਉਹਨਾਂ ਦੇ ਸਿਸਟਮ 'ਚ ਕਿੱਥੇ ਪ੍ਰੋਬਲਮ ਹੈ ਅਤੇ ਉਹਨਾਂ ਨੂੰ ਕਿਵੇਂ ਠੀਕ ਕੀਤਾ ਜਾ ਸਕਦਾ, ਉਹਦੇ ਬਾਰੇ ਆਪਣੇ ਵਿਚਾਰ ਦੇਣਗੇ। ਅਤੇ ਸਾਡੇ ਖਾਸ ਕਰ ਅਮਰੀਕਾ ਦੀ ਪੋਲੀਟੀਕਲ ਸਿਸਟਮ ਦੇ ਵਿੱਚ ਜਾਣੇ ਪਛਾਣੇ ਸਰਦਾਰ ਹਰਪ੍ਰੀਤ ਸਿੰਘ ਜੀ ਸੰਧੂ, ਬੜੇ ਲੰਮੇ ਸਮੇਂ ਤੋਂ ਡੈਮੋਕ੍ਰੈਟਿਕ ਪਾਰਟੀ ਦੇ ਨਾਲ ਕੰਮ ਕਰ ਰਹੇ ਆ, ਵੱਖਰੇ ਵੱਖਰੇ ਅਹੁਦਿਆਂ 'ਚ ਤੇ ਕੰਮ ਕੀਤਾ ਹੈ ਅਤੇ ਉਹਨਾਂ ਨੇ ਸਿਟੀ ਕੌਂਸਲ ਅਤੇ ਹੋਰ ਗੁਰਦੁਆਰਾ ਪ੍ਰਧਾਨ ਵੱਖਰੇ ਵੱਖਰੇ ਅਹੁਦੇ 'ਤੇ ਰਹਿ ਕੇ ਸਿੱਖ ਸੰਘ ਦੀ ਸੇਵਾ ਕੀਤੀ ਹੈ ਅਤੇ ਅੱਜ ਕੱਲ੍ਹ ਉਹ ਅਮਰੀਕਨ ਸਿਸਟਮ ਦੇ ਵਿੱਚ ਜਿਹੜਾ ਸਿੱਖ ਕਾਕਸ ਬਣਿਆ ਉਹਦੇ ਵਿੱਚ ਉਹ ਆਪਣੀ ਡਿਊਟੀ ਨਿਭਾ ਰਹੇ ਆ। ਅਤੇ ਉਹਨਾਂ ਨੂੰ ਖਾਸ ਤੌਰ 'ਤੇ ਬੇਨਤੀ ਕੀਤੀ ਗਈ ਸੀ, ਉਹਨਾਂ ਨੇ ਆਪਣੇ ਪ੍ਰੋਗਰਾਮ ਰੱਦ ਕਰਕੇ, ਅਤੇ ਉਹਨਾਂ ਨੂੰ ਇਹੀ ਬੇਨਤੀ ਕੀਤੀ ਸੀ ਕਿ ਅੱਜ ਸਿੱਖਾਂ ਨੂੰ ਇਹ ਗੱਲ ਦਾ ਅਹਿਸਾਸ ਕਰਾਓ, ਇਹ ਗੱਲ ਦੱਸੋ ਕਿ ਅਮਰੀਕਨ ਸਿਸਟਮ ਦੇ ਵਿੱਚ ਕੰਮ ਕਰਨਾ ਅੱਜ ਸਾਡੀ ਕੌਮ ਲਈ ਕਿਉਂ ਜ਼ਰੂਰੀ ਹੈ ਅਤੇ ਕਿੰਨਾ ਜ਼ਰੂਰੀ ਹੈ, ਔਰ ਕਿਹੜੇ ਕਿਹੜੇ ਤਰੀਕੇ ਨੇ ਜਿਹੜਾ ਅਸੀਂ ਇੱਥੋਂ ਦੇ ਪੋਲੀਟੀਕਲ ਸਿਸਟਮ ਦੇ ਵਿੱਚ ਅਸੀਂ ਇਨਵੋਲਵ ਹੋ ਸਕਦੇ ਹਾਂ। ਸੋ ਇਹ ਸਾਰੀਆਂ ਗੱਲਾਂ ਜਿਹੜੀਆਂ ਇਸ ਪ੍ਰੋਗਰਾਮ ਦੇ ਵਿੱਚ ਅੱਜ ਕੀਤੀਆਂ ਜਾਣਗੀਆਂ ਅਤੇ ਉਹਦੇ ਨਾਲ ਜੇ ਕੋਈ ਹੋਰ ਕਿਸੇ ਤਰ੍ਹਾਂ ਦੀ ਚੇਂਜ ਹੋਈ ਅਤੇ ਜਿਹੜੇ ਗੁਰਦੁਆਰਾ ਸਾਹਿਬਾਨ ਦੇ ਪ੍ਰਬੰਧਕ ਨੇ ਜਾਂ ਅਲੱਗ-ਅਲੱਗ ਜਥੇਬੰਦੀਆਂ ਦੇ ਪ੍ਰਧਾਨ ਜਾਂ ਹੋਰ ਅਹੁਦੇਦਾਰ ਨੇ, ਉਹ ਵੀ ਆਪਣੇ ਵਿਚਾਰ 2-2 ਮਿੰਟ ਲਈ ਸਾਂਝੇ ਕਰਨਗੇ। ਅਤੇ ਉਹਦੇ 'ਚ ਮੈਂ ਇੱਕ ਬੇਨਤੀ ਕਰਨੀ ਚਾਹੁੰਦਾ ਕਿ ਇਹ ਕਿਸੇ ਖਾਸ ਜਥੇਬੰਦੀ ਦਾ ਜਾਂ ਖਾਸ ਵਿਅਕਤੀ ਦਾ ਪ੍ਰੋਗਰਾਮ ਨਹੀਂ ਹੈ, ਇਹ ਕੌਮੀ ਪ੍ਰੋਗਰਾਮ ਹੈ। ਇਹਨੂੰ ਇਸ ਤਰੀਕੇ ਨਾਲ ਲਿਆ ਜਾਵੇ ਕਿ ਅਸੀਂ ਕੌਮ ਦੇ ਉਹਨਾਂ ਮਸਲਿਆਂ ਨੂੰ ਮਹਿਸੂਸ ਕਰਦੇ ਹੋਏ ਅਸੀਂ ਇਹ ਪ੍ਰੋਗਰਾਮ ਜਿਹੜਾ ਉਲੀਕਿਆ, ਜੋ ਅੱਜ ਸਾਡੀ ਪੰਜਾਬ ਦੇ ਵਿੱਚ ਜਾਂ ਸੰਸਾਰ ਪੱਧਰ 'ਤੇ ਸਾਡੀ ਜੋ ਦੁਰਦਸ਼ਾ ਹੋ ਰਹੀ ਹੈ, ਸੋ ਉਹਦੇ ਬਾਰੇ ਵਿਚਾਰ ਕਰਨ ਵਾਸਤੇ ਅਸੀਂ ਸਾਰਿਆਂ ਨੂੰ ਖੁੱਲ੍ਹਾ ਸੱਦਾ ਦਿੱਤਾ ਹੈ। ਸਭ ਤੋਂ ਪਹਿਲਾਂ ਮੈਂ ਬੇਨਤੀ ਕਰਾਂਗਾ ਕਿ ਸਾਡੇ ਬੜੇ ਅਜ਼ੀਜ਼ ਕਵੀਸ਼ਰੀ ਜਥਾ, ਜਿਨ੍ਹਾਂ ਨੇ ਹਰ ਥਾਂ ਜਾ ਕੇ ਕੌਮ ਦੇ ਨੌਜਵਾਨਾਂ ਨੂੰ ਅੱਜ ਦੇ ਸੰਘਰਸ਼ ਬਾਰੇ ਦੱਸਣ ਦੀ ਕੋਸ਼ਿਸ਼ ਕੀਤੀ ਹੈ, ਉਹ ਅੱਜ ਇੱਥੇ ਹਾਜ਼ਰ ਨੇ। ਸੋ ਉਹਨਾਂ ਨੂੰ ਬੇਨਤੀ ਕਰਦਾ ਹਾਂ ਕਿ ਉਹ 3 ਵਜੇ ਤੱਕ ਆਪਣਾ ਜਿਹੜਾ ਪ੍ਰੋਗਰਾਮ ਹੈ
ਉਹ ਜੋ ਸੰਗਤ ਨਾਲ ਸਾਂਝਾ ਕਰਨ। ਉਸ ਤੋਂ ਬਾਅਦ ਜਿਹੜੀ ਬੁਲਾਰਿਆਂ ਦੀ ਗੱਲ ਜਿਹੜੀ ਸ਼ੁਰੂ ਹੋਏਗੀ। ਸੋ ਬੜਾ ਸੰਜੀਦਾ ਪ੍ਰੋਗਰਾਮ ਹੈ। ਕਈ ਵਾਰ ਮੇਰੇ ਵੀਰ ਕਹਿੰਦੇ ਨੇ ਵੀ ਇਦਾਂ ਦਾ ਪ੍ਰੋਗਰਾਮ ਜਿਹੜਾ ਹੈ ਉਹ ਲੰਬਾ ਨਹੀਂ ਕਰਨਾ ਚਾਹੀਦਾ, ਪਰ ਮੈਂ ਤੁਹਾਡੇ ਨਾਲ ਵਾਅਦਾ ਕਰਦਾ ਕਿ ਹੋ ਸਕਦਾ ਹੈ ਕਿ ਗੁਰਦੁਆਰੇ ਦੇ ਕੀਰਤਨ ਦਰਬਾਰ ਦੇ ਵਿੱਚ ਬੈਠੇ ਬੈਠੇ ਕੋਈ ਸੌ ਜੇ, ਹੋ ਸਕਦਾ ਹੈ ਕੋਈ ਕਥਾ ਕਰਦੇ ਕਰਦੇ ਸੌ ਜੇ ਜਾਂ ਸੁਣਦੇ ਸੁਣਦੇ ਸੌ ਜੇ, ਪਰ ਇਹ ਜਿਹੜਾ ਪ੍ਰੋਗਰਾਮ ਇਸ ਤਰੀਕੇ ਨਾਲ ਲਿਖਿਆ ਗਿਆ ਕਿ ਕਿਸੇ ਨੂੰ ਸੁਸਤੀ ਨਹੀਂ ਪੈਣ ਦਿੱਤੀ ਜਾਊਗੀ। ਸੋ ਮੈਂ ਬੇਨਤੀ ਕਰਦਾ ਕਿ ਜਿਹੜੇ ਮੇਰੇ ਵੀਰ ਬਾਹਰ ਚਾਹ ਪਾਣੀ ਛਕ ਚੁੱਕੇ ਆ ਜਾਂ ਹੋਰ ਸੱਜੇ ਖੱਬੇ ਜਿਹੜੇ ਖੜੇ ਆ, ਉਹਨਾਂ ਨੂੰ ਦੋਵੇਂ ਹੱਥ ਜੋੜ ਕੇ ਸਾਡੀ ਬੇਨਤੀ ਹੈ ਕਿ ਉਹ ਹੁਣ ਆ ਜਾਣ ਤਾਂ ਕਿ ਪ੍ਰੋਗਰਾਮ ਜਿਹੜਾ ਅਸੀਂ ਸ਼ੁਰੂ ਕਰ ਸਕੀਏ। ਭਾਈ ਮਨਜੀਤ ਸਿੰਘ ਜੀ ਪੱਤੜ ਤੇ ਨਾਲ ਭਾਈ ਸਰਦੂਲ ਸਿੰਘ ਜੀ, ਉਹ ਦੋਵੇਂ ਕਵੀਸ਼ਰੀ ਜੱਥਾ ਜੋ ਹੈ ਉਹ ਆਪ ਜੀ ਨਾਲ ਵਿਚਾਰ ਸਾਂਝੇ ਕਰਨਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕੌਮੇ ਮੇਰੀਏ ਸਮੇਂ ਨੇ ਢੋਲ ਮਾਰੇ, ਤੇ ਐ ਪਰੇ ਉਸ ਵਿੱਚ ਤੇਰੀ ਆਵਾਜ਼ ਕੋਈ ਨਾ। ਜਿਹੜਾ ਮੁਰਦਿਆਂ ਤਾਹੀਂ ਨਚਾ ਦੇਵੇ, ਕਿਸੇ ਕੋਲ ਤਾਂ ਇਹੋ ਜਿਹਾ ਸਾਜ ਕੋਈ ਨਾ। ਹੋ ਲੱਖਾਂ ਝੱਖੜ ਚੁੱਲੇ ਇਨਕਲਾਬ ਆਏ, ਤੇ ਅਰਸ਼ ਫਰਸ਼ ਦੀ ਤੂੜ ਅਢਾਉਣ ਵਾਲਾ, ਤੇਰੇ ਸੋਹਣੇ ਸ਼ਹੀਦਾਂ ਦੇ ਖੂਨ ਉੱਤੇ ਕੋਈ ਨਹੀਂ ਜੰਮਿਆ, ਧੂੜ ਵੀ ਪਾਉਣ ਵਾਲਾ। ਹਰ ਵੇਲੇ ਦਿੱਲੀ ਰਹਿੰਦੀ ਸਿੱਖਾਂ ਨੂੰ ਦਬਾਉਂਦੀ ਆ, ਤਾਈਓ ਸਿੱਖਾਂ ਸਿਰ ਸਦਾ ਫਾਂਸੀ ਹਿੱਸੇ ਆਉਂਦੀ ਆ। ਕੱਲ ਦਿਸ ਰਿਹਾ ਪੱਕ ਸ਼ਰੇਆਮ ਆ, ਦੇਸ਼ ਤਾਂ ਯਾਦ ਪਰ ਸਿੱਖ ਤਾਂ ਗੁਲਾਮ ਆ। ਉਹ ਹਰ ਵੇਲੇ ਦਿੱਲੀ ਰਹਿੰਦੀ ਸਿੱਖਾਂ ਨੂੰ ਦਬਾਉਂਦੀ ਆ, ਤਾਈਓ ਸਿੱਖਾਂ ਸਿਰ ਸਦਾ ਫਾਂਸੀ ਹਿੱਸੇ ਆਉਂਦੀ ਆ। ਅੱਜ ਕੱਲ ਦਿਸ ਰਿਹਾ ਪੱਕ ਸ਼ਰੇਆਮ ਆ, ਦੇਸ਼ ਤਾਂ ਯਾਦ ਪਰ ਸਿੱਖ ਤਾਂ ਗੁਲਾਮ ਆ। ਉਹ ਗੇੜਦੇ ਰਖੂ ਕਾਲੇ ਪਾਣੀ ਵਾਲੇ ਘੁੰਮ ਕੇ, ਖੱਟਿਆ ਕੀ ਫਾਂਸੀਆਂ ਦੇ ਰੱਸੀ ਅਸੀਂ ਚੁੰਮਾਂਗੇ। ਸਿਖਰਤ ਪੈਰੇ ਸਾਡੀ ਢਾਲ ਚੁੱਕੀ ਸ਼ਾਮ ਆ, ਦੇਸ਼ ਤਾਂ ਯਾਦ ਪਰ ਸਿੱਖ ਤਾਂ ਗੁਲਾਮ ਆ। ਉਹ ਆਪਣਾ ਆਪ ਅਸੀਂ ਪੱਠੀਆਂ 'ਚ ਚੁੱਕਿਆ, ਥੱਲੇ ਪੈ ਕੇ ਚੱਲਦੀਆਂ ਰੇਲਾਂ ਨੂੰ ਵੀ ਰੋਕਿਆ। ਅਜੇ ਨਹੀਂ ਮਿਟੇ ਪੱਕੇ ਲਹੂ ਦੇ ਨਿਸ਼ਾਨ ਆ, ਦੇਸ਼ ਤਾਂ ਯਾਦ ਪਰ ਸਿੱਖ ਤਾਂ ਗੁਲਾਮ ਆ। ਉਹ ਜਾਣਿਆ ਕਿ ਗਾਉਣਾ ਇਹਨਾਂ ਸੋਹਣ ਸਿੰਘ ਬਾਬੇ ਦਾ, ਮਿੱਟੀ ਵਿੱਚ ਰੋੜ ਦਿੱਤਾ ਸੁਪਨਾ ਸਰਾਬੇ ਦਾ। ਜਿਹਦਾ ਕਿਹਾ ਜਿੰਦ ਕੀਤੀ ਦੇਸ਼ ਦੇ ਮੈਦਾਨ ਆ,
ਦੇਸ਼ ਤਾਂ ਯਾਦ ਪਰ ਸਿੱਖ ਤਾਂ ਗੁਲਾਮ ਆ। ਗੋਰਿਆਂ ਨੇ ਬੱਬਰਾਂ ਨੂੰ, ਗੋਰਿਆਂ ਨੇ ਬੱਬਰਾਂ ਨੂੰ ਰੂਹ ਵਾਂਗ ਪਿੰਜਿਆ, ਹਿੰਦ ਦਾ ਚਮਾਨਾ ਜਨਾ ਖੂਨ ਪਾ ਕੇ ਸਿੰਜਿਆ। ਉਹਨਾਂ ਦੇ ਘਰ ਵਿੱਚ ਅਜੇ ਵੀ ਬਰਾਨ ਆ, ਦੇਸ਼ ਤਾਂ ਯਾਦ ਪਰ ਸਿੱਖ ਤਾਂ ਗੁਲਾਮ ਆ। ਸਾਰੇ ਹੀ ਪੰਜਾਬ ਦੀਆਂ ਗੰਦੜਾਂ ਨੂੰ ਪਾਨਾਂ ਦੇ ਆਸ਼ੂਤੋਸ਼ ਪਾਨਿਹਾਰੇ ਸਰਸੇ ਜਹੇ ਨਿਤ ਜੰਮਦੇ। ਉਹਨਾਂ ਦੇ ਨਿਸ਼ਾਨਿਆਂ ਤੇ ਸਾਡੇ ਗੁਰੂ ਧਾਮਿਆ, ਦੇਸ਼ ਤਾਂ ਯਾਦ ਪਰ ਸਿੱਖ ਤਾਂ ਗੁਲਾਮ ਆ। ਉਹ ਮੰਗੀਏ ਕੀ ਹੱਕ ਅਸੀਂ ਹੋ, ਮੰਗੀਏ ਕੀ ਹੱਕ ਅਸੀਂ ਅੱਤਵਾਦੀ ਹਾਂ, ਇਹਨਾਂ ਦੀਆਂ ਨਜ਼ਰਾਂ 'ਚ ਵੱਖਵਾਦੀ ਹਾਂ। ਕਹੋ ਜਈ ਸਾਡੀ ਵਫਾਦਾਰੀ ਦਾ ਇਨਾਮ ਆ, ਦੇਸ਼ ਤਾਂ ਯਾਦ ਪਰ ਸਿੱਖ ਤਾਂ ਗੁਲਾਮ ਆ। ਖਾਲਸੇ ਦਾ ਵੈਰੀ ਹਾਰ ਪੱਤਾ ਹਰ ਥਾਂ ਹੈ, ਸਿੰਘ ਉੱਚੀ ਸਾ ਲਵੇ ਇਹ ਵੀ ਤਾਂ ਗੁਨਾਹ ਹੈ। ਛੱਲੀ ਰਾਮ ਸਤ ਖੂਨ ਕਰੇ ਤਾਮੀ ਤਾਂ ਪਰਵਾਨ ਆ, ਦੇਸ਼ ਤਾਂ ਯਾਦ ਪਰ ਸਿੱਖ ਤਾਂ ਗੁਲਾਮ ਆ। ਉਹ ਦਿੱਲੀ ਸਨਮਾਨ ਦੀ ਹੈ ਹੋ, ਦਿੱਲੀ ਸਨਮਾਨ ਦੀ ਹੈ ਸਦਾ ਹੀ ਗਦਾਰਾਂ ਨੂੰ ਗੈਰੀ ਅੱਖ ਨਾਲ ਵੇਖੇ ਸਦਾ ਸਰਦਾਰਾਂ ਨੂੰ। ਗੁਰਮੁਖ ਸਿੱਖਾਂ ਪਿੱਛੇ ਹੈ ਨੌਜਵਾਨ ਆ, ਦੇਸ਼ ਤਾਂ ਆਜ਼ਾਦ ਪਰ ਸਿੱਖ ਤਾਂ ਗੁਲਾਮ ਆ। ਅੱਜ ਦੇ ਇਸ ਸੈਮੀਨਾਰ ਵਿੱਚ ਪਹੁੰਚੇ ਹੋਏ ਵੱਖ-ਵੱਖ ਸ਼ਹਿਰਾਂ ਤੋਂ ਗੁਰਮੁਖ ਵੀਰ ਭੈਣ ਭਰਾ ਜਿੰਨੇ ਵੀ ਆਪਣੇ ਕੰਮਾਂ ਕਾਰਾਂ ਨੂੰ ਸੰਕੋਚਦੇ ਹੋਏ ਪ੍ਰਬੰਧਕਾਂ ਦੇ ਸੱਦੇ ਪੱਤਰ ਪਰ ਪਹੁੰਚੇ ਹੋ, ਬਹੁਤ ਘੱਟ ਇਹੋ ਜਿਹਾ ਸਮਾਗਮ ਹੁੰਦੇ ਨੇ ਜਿੱਥੇ ਕੌਮ ਦੀ ਗੱਲ ਕਰਨ ਦਾ ਮੌਕਾ ਮਿਲਦਾ ਜਾਂ ਕੌਮ ਦੀ ਗੱਲ ਸੁਣਨ ਦਾ ਮੌਕਾ ਮਿਲਦਾ। ਬਹੁਤਾ ਜਿਹੜਾ ਅੱਜ ਸਾਡੇ ਵਿੱਚ ਰੁਝਾਨ ਬਣ ਗਿਆ, ਅਸੀਂ ਖਾਣ ਪੀਣ ਤੱਕ ਹੀ ਤਰਜੀਹ ਦਿੰਦੇ, ਉਸ ਤੋਂ ਬਾਅਦ ਫਿਰ ਚਾਲੇ ਪੱਤਰੇ ਬਾਤ ਜਾਂਦੇ ਹਾਂ। ਪਰ ਇਹ ਕੰਮ ਦ੍ਰਿੜਤਾ ਨਾਲ ਕਰਨੇ ਪੈਂਦੇ ਨੇ। ਪ੍ਰਬੰਧਕ ਵਧਾਈ ਦੇ ਪਾਤਰ ਨੇ ਜਿਹੜੇ ਇਹੋ ਜਿਹੇ ਪ੍ਰੋਗਰਾਮ ਉਲੀਕਦੇ ਨੇ, ਕੌਮ ਦੇ ਲਈ ਸੁਹਿਰਦ ਨੇ। ਸੋ ਸ਼ੁਰੂਆਤ ਦੇ ਵਿੱਚ ਫਤਿਹ ਬੁਲਾ ਰਿਹਾ ਜੀ, ਚੜ੍ਹਦੀ ਕਲਾ ਦਾ ਜਵਾਬ ਦਿਓ। ਜਿਹੜੇ ਸਿੱਖ ਵੀਰ ਜਾਂ ਸਾਡੇ ਪ੍ਰਬੰਧਕ ਸੱਜਣ ਮਗਰ ਚਾਹ ਦਾ ਗੱਫਾ ਛਕਦੇ ਨੇ, ਸੋ ਉਧਰੋਂ ਥੋੜਾ ਜਿਹਾ ਸਮਾਂ ਕੱਢ ਕੇ ਇੱਧਰ ਆ ਜਾਓ, ਕਿਉਂਕਿ ਆਪਾਂ ਕੌਮ ਦੀ ਵੀ ਗੱਲ ਕਰ ਲਈਏ। ਸਾਰਾ ਜਿਹੜਾ ਪ੍ਰੋਗਰਾਮ ਆ ਉਹ ਇੰਟਰਨੈਟ ਦੇ ਜਗ੍ਹਾ ਦੁਨੀਆ ਭਰ ਦੇ ਵਿੱਚ ਪਹੁੰਚ ਰਿਹਾ। ਸੋ ਆਪਾਂ ਵੀ ਇੱਥੇ ਹਾਜ਼ਰੀ ਰੂਪ ਦੇ ਵਿੱਚ ਬੈਠੇ ਚੜ੍ਹਦੀ ਕਲਾ ਵਿੱਚ ਫਤਿਹ ਦਾ ਜਵਾਬ ਫਤਿਹ ਵਿੱਚ ਦਿਓ, ਤਾਂ ਕਿ ਕੁਝ 2-3 ਕਵਿਤਾਵਾਂ ਹੋਰ ਅੱਜ ਦੇ ਹਾਲਾਤਾਂ ਦੀਆਂ ਜੋ ਪ੍ਰਬੰਧਕਾਂ ਵੱਲੋਂ ਹੁਕਮ ਹੋਇਆ ਉਹ ਕਹਿ ਕੇ ਤੁਹਾਡੇ ਨਾਲ ਸਾਂਝ ਪਾਉਣੀ ਆ। ਫਤਿਹ ਬੁਲਾਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਮਾਂ 10 ਮਿੰਟ ਰਹਿ ਗਿਆ। ਮੈਂ 10 ਮਿੰਟਾਂ ਵਿੱਚ 2 ਕਵਿਤਾ ਕਹਿਣੀਆਂ ਤਾਂ ਮੈਂ 4-5 ਸੀ, ਪਰ ਸਮੇਂ ਨੂੰ ਮੁੱਖ ਰੱਖਦਿਆਂ ਮੈਂ 2 ਕਵਿਤਾ ਪੰਜਾਬ ਦੇ ਨਾਲ ਰਿਲੇਟਡ ਕਹਿਣੀਆਂ, ਕਿਉਂਕਿ ਅੱਜ ਕੱਲ੍ਹ ਸੋਸ਼ਲ ਮੀਡੀਆ ਦਾ ਯੁੱਗ ਹੈ। ਪਹਿਲਾਂ ਸਾਨੂੰ ਖਬਰਾਂ ਦਾ ਪਤਾ ਨਹੀਂ ਸੀ ਲੱਗਦਾ, ਜਦੋਂ ਖਬਰ ਦਾ ਪਤਾ ਲੱਗਦਾ ਸੀ ਉਦੋਂ ਗਈ ਉਹੀ ਗੱਲ ਹੋ ਜਾਂਦੀ ਸੀ। ਪਰ ਅੱਜ ਮਿੰਟ ਬਾਅਦ ਸਾਡੀ ਜਿਹੜੀ ਆ ਉੱਥੇ ਪੰਜਾਬ, ਕਿਉਂਕਿ ਅਕਸਰ
ਮੇਰੀਆਂ ਸਤਿਕਾਰਯੋਗ ਭੈਣਾਂ ਬੈਠੀਆਂ ਨੇ, ਜੇ ਇਹਨਾਂ ਭੈਣਾਂ ਦੇ ਪੇਕੇ ਤਕੜੇ ਹੋਣਗੇ ਤੇ ਸਹੁਰੇ ਘਰ ਵੀ ਇਹਨਾਂ ਨੂੰ ਇੱਜ਼ਤ ਮਿਲਦੀ ਆ। ਸਾਡੇ ਪੇਕੇ ਨੇ ਪੰਜਾਬ, ਜੇ ਉਹ ਸਾਡਾ ਪੰਜਾਬ ਹੱਸਦਾ ਵਸਦਾ ਰੰਗਲਾ, ਜਿਹਨੂੰ ਗੁਰਾਂ ਦੀ ਧਰਤੀ ਪੰਜ ਆਪ ਅਸੀਂ ਕਹਿੰਦੇ, ਜੇ ਉਹ ਚੜ੍ਹਦੀ ਕਲਾ ਵਿੱਚ ਹੋਊਗਾ ਤਾਂ ਇਹਨਾਂ ਮੁਲਕਾਂ ਦੇ ਵਿੱਚ ਵੀ ਤਾਂ ਹੀ ਸਾਨੂੰ ਸਤਿਕਾਰ ਮਿਲੂਗਾ। ਆਓ ਪਹਿਲੀ ਕਵਿਤਾ ਮੈਂ ਕਹਿਣ ਲੱਗਾ, ਜਿਹੜਾ ਅੱਜ ਦਾ ਪੰਜਾਬ ਦਾ ਨੌਜਵਾਨ ਆ, ਸਰਕਾਰਾਂ ਨੇ ਸਾਨੂੰ ਤਰੀਕੇਬੱਧ ਅਨੁਸਾਰ ਮਾਰਿਆ, ਸਾਨੂੰ ਗੋਲੀਆਂ ਨੇ ਮਾਰਿਆ, ਸਾਨੂੰ ਜਿਹੜੀਆਂ 2.5 ਫੁੱਟ ਦੀਆਂ ਤਲਵਾਰਾਂ ਸੀਗੀਆਂ ਜਾਂ AK-47 ਦੀਆਂ ਗੰਨਾਂ ਸੀਗੀਆਂ ਉਹ ਸਾਨੂੰ ਨਹੀਂ ਮਾਰ ਸਕੀਆਂ। ਪਰ ਦੁੱਖ ਨਾਲ ਕਹਿਣਾ ਪੈਂਦਾ 2.5 ਇੰਚ ਦੀ ਸਿਰਿੰਜ ਜਿਹੜੀ ਆ, ਕੱਲ ਦੀ ਖਬਰ ਆ, ਤੁਸੀਂ ਸਾਰਿਆਂ ਨੇ ਵੇਖੀ ਹੋਵੇਗੀ, 6 ਨੌਜਵਾਨ ਪੰਜਾਬ ਦੇ ਮਾਵਾਂ ਦੇ, ਇੱਕ ਇਕਲੌਤੀ ਮਾਂ ਦਾ ਇੱਕੋ ਇੱਕ ਪੁੱਤ ਉਹ ਚੜ੍ਹਦੀ ਵਰੇਸ ਦੇ ਵਿੱਚ ਇਸ ਫਾਨੀ ਸੰਸਾਰ ਨੂੰ ਅਲਵਿਦਾ ਕਹਿ ਗਿਆ। ਸਰਕਾਰ ਕੋਈ ਹੋਵੇ ਉਹ ਇਹੋ ਗੱਲ ਪਾਉਂਦੇ ਜੀ, ਅੱਜ ਨਹੀਂ ਸੀ ਕੱਲ ਹੈ ਤੇ ਕੱਲ ਨਹੀਂ ਸੀ ਪਰਸੋਂ ਹੈ, ਪਰ ਮਾਵਾਂ ਦੇ ਪੁੱਤ ਮਰਦੇ ਜਾ ਰਹੇ ਨੇ। ਉਹ ਕਵਿਤਾ ਕਹਿ ਰਹੇ ਆ, ਕਵਿਤਾ ਦਾ ਸਰਲੇਖ ਹੈ, ਦੇਸ਼ ਮੇਰੇ ਦਾ ਬੰਕਾ ਗੱਭਰੂ ਖਾ ਲਿਆ ਨਜ਼ਰਾਂ ਨੇ। ਸੋਹਣੇ ਦੇਸ਼ ਪੰਜਾਬ ਦੀ ਸਵਰਗਾ ਤੋਂ ਵੱਧ ਸ਼ਾਨ, ਅੱਜ ਵੀ ਦੇਸ਼ ਨੂੰ ਜੋਗਿਆ ਗੱਭਰੂਆਂ ਤੇ ਮਾਣ। ਉਹ ਧਰਤੀ ਜੋ ਅੱਜ ਤੱਕ ਨਾ ਗੁਰੂਆਂ ਦੇ ਜਿਉਂਦੀ ਸੀ, ਜਿਸ ਧਰਤੀ ਨੂੰ ਸਾਰੀ ਖਲਕਤ ਸੀਸ ਝੁਕਾਉਂਦੀ ਸੀ, ਉਸ ਧਰਤੀ ਤੇ ਹਰ ਥੈ ਡੇਰਾ ਲਾ ਲਿਆ ਨਸ਼ਿਆਂ ਨੇ, ਦੇਸ਼ ਮੇਰੇ ਦਾ ਬਾਂਕਾ ਗੱਭਰੂ ਖਾ ਲਿਆ ਨਸ਼ਿਆਂ ਨੇ। ਉਹ ਧਰਤੀ ਜੋ ਅੱਜ ਤੱਕ ਨਾ ਗੁਰੂਆਂ ਦੇ ਜਿਉਂਦੀ ਸੀ, ਜਿਸ ਧਰਤੀ ਨੂੰ ਸਾਰੀ ਖਲਕਤ ਸੀਸ ਝੁਕਾਉਂਦੀ ਸੀ, ਉਸ ਧਰਤੀ ਤੇ ਹਰ ਤੈ ਡੇਰਾ ਲਾ ਲਿਆ ਨਸ਼ਿਆਂ ਨੇ, ਦੇਸ਼ ਮੇਰੇ ਦਾ ਬਾਂਕਾ ਗੱਭਰੂ ਖਾ ਲਿਆ ਨਸ਼ਿਆਂ ਨੇ। ਜਿਸ ਧਰਤੀ ਲਈ ਦਸਵੇਂ ਸਤਿਗੁਰ ਸਭ ਕੁਝ ਵਾਰ ਦਿੱਤਾ, ਉਸ ਧਰਤੀ ਦੇ ਜਣਿਆ ਸਭ ਕੁਝ ਦਿਲੋਂ ਵਿਸਾਰ ਦਿੱਤਾ, ਕੰਮ ਸਭ ਸੋਚਣ ਨੂੰ ਉਲਝਾ ਲਿਆ ਨਸ਼ਿਆਂ ਨੇ, ਦੇਸ਼ ਮੇਰੇ ਦਾ ਬਾਂਕਾ ਗੱਭਰੂ ਖਾ ਲਿਆ ਨਸ਼ਿਆਂ ਨੇ। ਛਿੜਦੀ ਸੀ ਗੱਲ ਹਰ ਥਾਂ ਜਿਸ ਦੇ ਜੋਰ ਜਵਾਨੀ ਦੀ, ਜਨਮ ਤੋਂ ਮਿਲਦੀ ਗੁੜਤੀ ਜਿਸ ਨੂੰ ਸੀ ਪਲਵਾਨੀ ਦੀ, ਉਹ ਹਰ ਖੇਤਰ ਦਾ ਮੋਰੀ ਰੁਸਤਮ ਢਾ ਲਿਆ ਨਸ਼ਿਆਂ ਨੇ, ਦੇਸ਼ ਮੇਰੇ ਦਾ ਗੱਭਰੂ ਬਾਂਕਾ ਖਾ ਲਿਆ ਨਸ਼ਿਆਂ ਨੇ। ਅਫੀਮ ਮਸ਼ੂਕਾਂ ਕੈਪਸੂਲ ਕਿਧਰੇ ਦੌਰ ਸ਼ਰਾਬਾਂ ਦੇ, ਚੜ੍ਹਦੀ ਉਮਰੇ ਬਣ ਗਏ ਬੈਲੀ ਪੁੱਤ ਨਵਾਬਾਂ ਦੇ, ਸਮੇਂ ਦੇ ਅੰਗਰ ਆਪਣੇ ਰੰਗ ਬਟਾ ਲਿਆ ਨਸ਼ਿਆਂ ਨੇ, ਦੇਸ਼ ਮੇਰੇ ਦਾ ਬਾਂਕਾ ਗੱਭਰੂ ਖਾ ਲਿਆ ਨਸ਼ਿਆਂ ਨੇ। ਉਹ ਦਾਨਸ਼ਮੰਦਾਂ ਦੀ ਇਸ ਥਾਂ ਕੋਈ ਪੇਸ਼ ਨਾ ਜਾਂਦੀ ਏ, ਨਵੀਂ ਪਨੀਰੀ ਮਾਪਿਆਂ ਦਾ ਅੱਜ ਖੌਫ ਨਾ ਖਾਂਦੀ ਏ, ਉਮਰੇ ਇਸ਼ਕ ਦੇ ਚੱਟ ਲਾ ਲਿਆ ਨਸ਼ਿਆਂ ਨੇ, ਦੇਸ਼ ਮੇਰੇ ਦਾ ਬਾਂਕਾ ਗੱਭਰੂ ਖਾ ਲਿਆ ਨਸ਼ਿਆਂ ਨੇ। ਉਹ ਖੋਲ ਕਬੱਡੀਆਂ ਖਾੜੇ ਹੁਣ ਕਿਧਰੇ ਨਾ ਲੱਗਦੇ ਨੇ, ਰੁੜਦੀ ਜਾਏ ਜਵਾਨੀ ਹੜ ਨਸ਼ਿਆਂ ਦੇ ਵਗਦੇ ਨੇ, ਪਰਿੰਦਾ ਮੌਤ ਦੇ ਪਿੰਜੜੇ ਪਾ ਲਿਆ ਨਸ਼ਿਆਂ ਨੇ, ਦੇਸ਼ ਮੇਰੇ ਦਾ ਬਾਂਕਾ ਗੱਭਰੂ ਖਾ ਲਿਆ ਨਸ਼ਿਆਂ ਨੇ। ਉਹ ਇਸ ਸਮੁੰਦਰ ਵਿੱਚ ਕਈ ਰੁੜ ਗਏ ਹੀਰੇ ਮਾਵਾਂ ਦੇ, ਯਾਰ ਨਾ ਸਕਦੀਆਂ ਪਹਿਣਾ ਵੜਦੇ ਸਿਵੇ ਭਰਾਵਾਂ ਦੇ, ਮਾਦੀਆਂ ਰੀਝਾਂ ਦਾ ਚੰਦ ਜਦੋਸ਼ ਪਾ ਲਿਆ ਨਸ਼ਿਆਂ ਨੇ, ਦੇਸ਼ ਮੇਰੇ ਦਾ ਬਾਂਕਾ ਗੱਭਰੂ ਖਾ ਲਿਆ ਨਸ਼ਿਆਂ ਨੇ। ਉਹ ਸ਼ਹਿਰ ਸ਼ਬੀਲਾ ਗੱਭਰੂ ਨਸ਼ਿਆਂ ਨਾਲ ਪ੍ਰੀਤਾਂ ਨੇ, ਰਹਿੰਦੀ ਕਸਰ ਜੋ ਬਾਕੀ ਕੱਢਤੀ ਗੰਦਿਆਂ ਗੀਤਾਂ ਨੇ, ਬਾਜ ਨੂੰ ਧੋਖੇ ਨਾਲ ਫਸਾ ਲਿਆ ਨਸ਼ਿਆਂ ਨੇ,
ਦੇਸ਼ ਮੇਰੇ ਦਾ ਬਾਂਕਾ ਗੱਭਰੂ ਖਾ ਲਿਆ ਨਸ਼ਿਆਂ ਨੇ ਉਹ ਦੇਸ਼ ਮੇਰੇ ਦਾ ਲੀਡਰ ਬਣਦਾ ਫਰਜ਼ ਭੁਲਾ ਬੈਠਾ ਕੁਰਸੀ ਖਾਤਰ ਦੇਸ਼ ਦੀ ਅਜ਼ਮਤ ਦਾਤੇ ਲਾ ਬੈਠਾ ਹਰ ਖੇਤਰ ਵਿੱਚ ਮੌਤ ਦਾ ਪੀੜਾ ਡਾਲਿਆ ਨਸ਼ਿਆਂ ਨੇ ਦੇਸ਼ ਮੇਰੇ ਦਾ ਬਾਂਕਾ ਗੱਭਰੂ ਖਾ ਲਿਆ ਨਸ਼ਿਆਂ ਨੇ ਨਿਤ ਪੀਣ ਦੀ ਆਦਤ ਖਾ ਗਈ ਕਈ ਬਲਵਾਨਾਂ ਨੂੰ ਪੱਗ ਵਾਲਿਆ ਲੈ ਬੈਠੀ ਏ ਕਈ ਵਿਦਵਾਨਾਂ ਨੂੰ ਉਹ ਕਈ ਦਾਨੀਆਂ ਦੀ ਅਕਲ ਤੇ ਪਰਦਾ ਪਾ ਲਿਆ ਨਸ਼ਿਆਂ ਨੇ ਦੇਸ਼ ਮੇਰੇ ਦਾ ਬਾਂਕਾ ਗੱਭਰੂ ਖਾ ਲਿਆ ਨਸ਼ਿਆਂ ਨੇ ਇਹ ਜਿਹੜੀ ਤਸਵੀਰ ਸੀ ਇਹ ਅੱਜ ਦੇ ਨੌਜਵਾਨ ਦੀ ਆ ਆਓ ਸਮਾਂ ਮੇਰਾ ਤਕਰੀਬਨ 2 ਮਿੰਟ ਰਹਿੰਦਾ ਤਾਂ ਮੈਂ ਇੱਕ ਕਵਿਤਾ ਜਿਹੜੀ ਆ ਪੰਜਾਬ ਦੀ ਆ ਉਹ ਤੁਹਾਡੇ ਨਾਲ ਸਾਂਝੀ ਕਰਨੀ ਕਿ ਜਿਹੜੇ ਸਾਡੇ ਲੀਡਰ ਇਹ ਕਹਿੰਦੇ ਆ ਕਿ ਜੀ ਪੰਜਾਬ ਨੇ ਤਰੱਕੀ ਕਰ ਲਈ ਆ ਪੰਜਾਬ ਨੇ ਆਹ ਕਰ ਲਿਆ ਪਰ ਹਕੀਕਤ ਕੀ ਆ ਉਹ ਕਵਿਤਾ ਦੇ ਰਾਹੀਂ ਤੁਹਾਡੇ ਨਾਲ ਸਾਂਝ ਪਾਉਣ ਲੱਗਾ ਜਥਾ ਜੀ ਕਵਿਤਾ ਦਾ ਸਿਰਲੇਖ ਹੈ ਕਹਿੰਦੇ ਆਖਾਂ ਪੰਜਾਬ ਮੇਰੇ ਨੇ ਕਰੀ ਤਰੱਕੀ ਹੈ ਗੱਲਾਂ ਕੌੜੀਆਂ ਨੇ ਪਰ ਸਾਨੂੰ ਸੁਣਨੀਆਂ ਪੈਣੀਆਂ ਜੇਕਰ ਅਸੀਂ ਉਹਨੂੰ ਪੰਜਾਬ ਨੂੰ ਹੱਸਦਾ ਵਸਦਾ ਵੇਖਣਾ ਚਾਹੁੰਦੇ ਆ ਕਵਿਤਾ ਜਥਾ ਬਿਆਨ ਕਰ ਰਿਹਾ ਜੀ ਉਹ ਪੰਜਾਬੀ ਜਿਨ੍ਹਾਂ ਦਾ ਹਰ ਲੋਹਾ ਮੰਨਦਾ ਸੀ ਖੱਬੀ ਖਾਵੀ ਇਹਨਾਂ ਮੂਰੇ ਕਨਹੀ ਭੰਨਦਾ ਸੀ ਉਹ ਹਾਲਤ ਵੇਖ ਦਿਨਾਂ ਦੀ ਦੁਨੀਆ ਹੱਕੀ ਬੱਕੀਆ ਕਹਿੰਦੀ ਆਖਾਂ ਪੰਜਾਬ ਮੇਰੇ ਨੇ ਕਰੀ ਤਰੱਕੀਆ ਉਹ ਪੰਜਾਬੀ ਜਿਨ੍ਹਾਂ ਦਾ ਹਰ ਲੋਹਾ ਮੰਨਦਾ ਸੀ ਖੱਬੀ ਖਾਵੀ ਇਹਨਾਂ ਮੋਰੇ ਕਨਹੀ ਭੰਨਦਾ ਸੀ ਉਹ ਹਾਲਤ ਦੇਖ ਇਹਨਾਂ ਦੀ ਦੁਨੀਆ ਹੱਕੀ ਬੱਕੀਆ ਕਹਿੰਦੇ ਆਕਾ ਪੰਜਾਬ ਮੇਰੇ ਨੇ ਕਰੀ ਤਰੱਕੀਆ ਉਹ ਦੁੱਧ ਮੱਖਣ ਜੋ ਖਾਂਦੇ ਅੱਜ ਨਸ਼ਿਆਂ ਤੇ ਡੁੱਲੇ ਨੇ ਹਰ ਇੱਕ ਗਲੀ ਮੁਹੱਲੇ ਦੇ ਵਿੱਚ ਯਾਰੋ ਠੇਕੇ ਖੁੱਲੇ ਨੇ ਬਾਗ ਬਦਾਮਾ ਪੰਜਾਬੀ ਰਲ ਜਾਂਦੇ ਚੱਕੀਆ ਕਹਿੰਦੇ ਆਕਾ ਪੰਜਾਬ ਮੇਰੇ ਨੇ ਕਰੀ ਤਰੱਕੀਆ ਵਿੱਚ ਪੰਜਾਬ ਦੇ ਹੁੰਦੀ ਨਹੀਂ ਸਮੈਕ ਕਿੱਥੋਂ ਆਵੇ ਜੀ 10 ਸਾਲ ਦਾ ਬੱਚਾ ਵੀ ਅੱਜ ਸੂਟੇ ਪਿਆ ਲਾਵੇ ਜੀ ਉਹ ਚਿੱਟਾ ਵਿਕਦਾ ਹੁਣ ਪਿੰਡਾਂ ਵਿੱਚ ਹੱਟੀ ਪੱਠੀਆ ਕਹਿੰਦੇ ਆਕਾ ਪੰਜਾਬ ਮੇਰੇ ਨੇ ਕਰੀ ਤਰੱਕੀਆ ਉਹ ਧੀਆਂ ਦੀ ਹੁਣ ਇੱਜ਼ਤ ਵੀ ਮਹਿਫੂਜ਼ ਨਾ ਰਹਿ ਗਈ ਆ ਵਾੜ ਖੇਤ ਨੂੰ ਜਾਪੇ ਅੱਜ ਤਾਂ ਖਾਣ ਜਿਉ ਪੈ ਗਈ ਆ ਆਪਣਿਆਂ ਹੱਥੋਂ ਰੁਲਦੀ ਜਾਂਦੀ ਇੱਜ਼ਤ ਆ ਕਹਿੰਦੇ ਆਕਾ ਪੰਜਾਬ ਮੇਰੇ ਨੇ ਕਰੀ ਤਰੱਕੀਆ ਉਹ ਨਸ਼ਾ ਮਕਾਉਣਾ ਉਥੋਂ ਉਂਝ ਤਾਂ ਲੀਡਰ ਕਹਿੰਦੇ ਨੇ ਪੁਲਿਸ ਵਾਲੇ ਵੀ ਖੇਪ ਨਸ਼ੇ ਦੀ ਨਿਤ ਫੜਦੇ ਰਹਿੰਦੇ ਨੇ ਮਿਲਾ ਕੇ ਜਾਪ ਦਾ ਮਾਮਲਾ ਹੈਗਾ ਚੱਕੀਆ ਕਹਿੰਦੇ ਆਕਾ ਪੰਜਾਬ ਮੇਰੇ ਨੇ ਕਰੀ ਤਰੱਕੀਆ ਅਨਦਾਤਾ ਜੋ ਦੇਸ਼ ਮੇਰੇ ਦਾ ਭੁੱਖਾ ਤ੍ਰੇਹਾਂ ਜਰਦਾ ਏ ਕਰਦੇ ਹੱਥੋਂ ਤੰਗ ਹੈ ਓ ਨਿਤ ਫਾਹੇ ਲੈ ਕੇ ਮਰਦਾ ਏ ਵਪਾਰੀ ਮਿਹਨਤ ਇਸ ਦੀ ਜਾਂਦੇ ਫੱਕੀਆ ਕਹਿੰਦੇ ਆਕਾ ਪੰਜਾਬ ਮੇਰੇ ਨੇ ਕਰੀ ਤਰੱਕੀਆ ਉਹ ਬੇਨਾਸ਼ ਕਹਾਂ ਜਾਂ ਕਹਾਂ ਤਰੱਕੀ ਹਰ ਕੋਈ ਸੋਚੀ ਪੈਂਦਾ ਏ 1 ਲੱਖ ਜਾਂਦਾ ਅੱਜ ਮਰਦਾ ਸੱਚ ਪਾਰਸ ਜੀ ਕਹਿੰਦਾ ਏ ਪੁਰੀ ਕੋਲ ਬਜ਼ੁਰਗ ਦੀ ਜੋ ਤੱਕੀਆ ਕਿਹਦੀ ਆਖਾਂ ਪੰਜਾਬ ਮੇਰੇ ਨੇ ਕਰੀ ਤਰੱਕੀਆ
ਸਮਾਂ ਤਕਰੀਬਨ ਆਪਣੀ ਸੂਈ ਤੇ ਸੂਈ ਚੜ੍ਹ ਚੱਕੀ ਆ। ਸਕੱਤਰ ਸਾਹਿਬ ਉੱਠ ਚੁੱਕੇ ਨੇ, ਸਮਝਦਾਰ ਲਈ ਇਸ਼ਾਰਾ ਹੀ ਕਾਫੀ ਹੁੰਦਾ। ਬੋਲਦਿਆਂ ਤੋਂ ਬਹੁਤ ਗੱਲਾਂ ਅਯੋਗ ਬੋਲ ਗਏ ਹੋਵਾਂਗੇ, ਸੋ ਖਿਮਾ ਕਰਨੀ ਜੀ। ਅੱਗੋਂ ਵਾਸਤੇ ਸਮੱਤ ਬਖਸ਼ੇ। ਗੁਰੂ ਗ੍ਰੰਥ ਸਾਹਿਬ ਦੇ ਚਰਨਾਂ ਵਿੱਚ ਅਰਦਾਸ ਬੇਨਤੀ ਕਰਨੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਅੱਜ ਅਸੀਂ ਇੱਥੇ ਇਕੱਠੇ ਹੋਏ ਜੀ ਪੀਕਾਕ ਬੈਂਕਟ ਹਾਲ ਹੇਵਰਡ ਦੇ ਵਿੱਚ। ਅੱਜ ਸਾਡਾ ਜਿਹੜਾ ਅੱਜ ਦਾ ਮੁੱਦਾ ਹੈ ਜੀ, ਉਹ ਪੰਜਾਬ ਦੇ ਰਿਗਾਰਡਿੰਗ ਹੈ ਜੀ, ਪੰਜਾਬ ਦੇ ਪਾਣੀਆਂ ਬਾਰੇ, ਪੰਜਾਬ ਵਿੱਚ ਵੱਧ ਰਹੇ ਨਸ਼ਿਆਂ ਬਾਰੇ। ਸੋ ਅੱਜ ਦੇ ਜਿਹੜੇ ਸਾਡੇ ਬੁਲਾਰੇ ਵੀ ਸਾਰੇ ਆ ਰਹੇ ਹਨ, ਅਸੀਂ ਉਹਦੇ ਰਿਗਾਰਡਿੰਗ ਇੱਥੇ ਇਕੱਤਰ ਹੋਏ ਹਾਂ ਆਪਣੇ ਸਿੱਖ ਕੌਮ ਦੀ ਪ੍ਰਾਪਤੀ ਲਈ, ਜਾਂ ਜੋ ਸਾਡੇ ਬੰਦੀ ਸਿੰਘਾਂ ਦੇ ਨਾਲ ਧੱਕਾ ਹੋ ਰਿਹਾ, ਅਸੀਂ ਉਸ ਦੇ ਰਿਗਾਰਡਿੰਗ ਇੱਥੇ ਇਕੱਠੇ ਹੋਏ ਹਾਂ। ਅਤੇ ਸਾਡਾ ਇਹੀ ਸਾਰਿਆਂ ਨੂੰ ਬੇਨਤੀ ਹੈ, ਵੱਧ ਚੜ੍ਹ ਕੇ ਇਸ ਦੇ ਵਿੱਚ ਆ ਕੇ ਹਿੱਸਾ ਲਓ ਅਤੇ ਆਪਣੀ ਕੌਮ ਦੇ ਲਈ ਆਪਾਂ ਇੱਕ ਦੂਜੇ ਨਾਲ ਮੋਢਾ ਲਾ ਕੇ ਖੜ੍ਹ ਸਕੀਏ ਅਤੇ ਨਸ਼ਿਆਂ ਤੋਂ ਸਾਰਿਆਂ ਨੂੰ ਦੂਰ ਕਰੀਏ, ਨਸ਼ਿਆਂ ਤੋਂ ਆਪਾਂ ਬਾਕੀ ਸਾਰਿਆਂ ਨੂੰ ਦੂਰ ਕਰੀਏ ਅਤੇ ਵੱਧ ਚੜ੍ਹ ਕੇ ਆਪਣਾ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ USA ਵੈਸਟ ਦੀ ਸਪੋਰਟ ਕਰੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਾਣੀ ਤੇ ਪਾਣੀ ਸਾਡਾ ਰੋਲ ਤਾ, ਕਿਸਾਨੀ ਤੇ ਜਵਾਨੀ ਸਾਡੀ ਰੋਲ ਤੀ। ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਦੀ ਕੁਛ ਸੋਨੇ ਦੀ ਚਿੜੀ ਕੌਡੀਆਂ ਦੇ ਭਾਅ ਤੋਲਤੀ, ਕੌਡੀਆਂ ਦੇ ਭਾਅ ਤੋਲਤੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਵੈਸਟ ਵੱਲੋਂ ਕੈਲੀਫੋਰਨੀਆ ਦੇ ਵਿੱਚ ਇੱਕ ਸੈਮੀਨਾਰ ਕਰਵਾਇਆ ਜਾ ਰਿਹਾ ਹੈ, ਜਿਸ ਦੇ ਵਿੱਚ ਜੋ ਮੌਜੂਦਾ ਪੰਜਾਬ ਦੇ ਹਾਲਾਤ ਚੱਲ ਰਹੇ ਨੇ ਉਹਦੇ ਨਾਲ ਸੰਬੰਧੀ ਗੱਲਬਾਤ ਕੀਤੀ ਜਾ ਰਹੀ ਹੈ। ਤਾਂ ਸੋ ਸਾਰੀ ਹੀ ਕੌਮ ਨੂੰ ਇਕਜੁੱਟ ਹੋਣ ਦੀ ਲੋੜ ਆ ਕਿ ਕਿਸ ਤਰ੍ਹਾਂ ਪੰਜਾਬ ਦੇ ਵਿੱਚ ਇਸ ਟਾਈਮ ਪਾਣੀ ਦਾ ਮਸਲੇ ਬਣੇ ਹੋਏ ਨੇ, ਕਿ ਕਿਸ ਤਰ੍ਹਾਂ ਇਸ ਵਕਤ ਨਸ਼ਿਆਂ ਦੀ ਮਾਰ ਪੈ ਰਹੀ ਆ ਪੰਜਾਬ ਨੂੰ, ਕਿਸਾਨੀ ਦੀ ਮਾਰ ਪੈ ਰਹੀ ਆ ਪੰਜਾਬ ਨੂੰ, ਅਤੇ ਹਰ ਪਾਸਿਓਂ ਅੱਜ ਜੇ ਵੇਖੀਏ ਕੌਮ ਪਿਛੜਦੀ ਜਾ ਰਹੀ ਹੈ। ਉਹ ਆਪਣੇ ਉਹਨਾਂ ਹੱਕਾਂ ਦੇ ਜੋ ਉਹਨਾਂ ਦੇ ਹੱਕ ਬਣਦੇ ਆ ਪੰਜਾਬ ਦੇ ਸੰਬੰਧੀ, ਸੋ ਸਾਨੂੰ ਸਾਰੇ ਪੰਜਾਬੀ ਭਰਾਵਾਂ ਨੂੰ ਇਕਜੁੱਟ ਹੋ ਕੇ ਉਸ ਦੇ ਉੱਪਰ ਪਹਿਰਾ ਦੇਣ ਦੀ ਲੋੜ ਆ। ਸੋ ਸਾਰੇ ਵੀਰ ਹੀ ਇਸ ਦੀ ਬੁਲੰਦ ਆਵਾਜ਼ ਬਣੀਏ ਅਤੇ ਆਪਾਂ ਇੱਕ ਦੂਸਰੇ ਦਾ ਸਾਥ ਦਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭਾਈ ਮਨਜੀਤ ਸਿੰਘ ਜੀ ਤੇ ਭਾਈ ਸਰਦੂਲ ਸਿੰਘ ਜੀ ਦੇ ਕਵੀਸ਼ਰੀ ਜਥੇ ਦਾ ਬਹੁਤ ਬਹੁਤ ਧੰਨਵਾਦ, ਜਿਨ੍ਹਾਂ ਨੇ ਅੱਜ ਦੇ ਹਾਲਾਤ ਦੇ ਉੱਤੇ ਦੋ ਕਵਿਤਾਵਾਂ ਤੁਹਾਡੇ ਨਾਲ ਸ਼ੇਅਰ ਕੀਤੀਆਂ ਨੇ। अपनी तबाही की दास्तान लिखूं कैसे, अपनी तबाही की दास्तान लिखूं कैसे, दुश्मन की साजिश में अपनों का हवाला है। जो कुछ कौम नाल होया है ਉਹਦੇ 'ਚ ਸਿੱਖੀ ਸਰੂਪ ਵਾਲਿਆਂ ਨੇ ਜਿਹੜਾ ਰੋਲ ਕੀਤਾ ਹੈ ਉਹ ਸਾਨੂੰ ਸਾਰਿਆਂ ਨੂੰ ਪਤਾ ਹੈ। ਸਭ ਤੋਂ ਪਹਿਲਾਂ ਮੈਂ ਬੇਨਤੀ ਕਰਾਂਗਾ ਕਿ ਸਾਡੇ ਮੁੱਖ ਮਹਿਮਾਨ ਜਾਂ ਸਾਡੇ ਸਾਰੇ ਉਹ ਮਹਿਮਾਨ ਜਿਨ੍ਹਾਂ ਨੇ ਅੱਜ ਸੰਬੋਧਨ ਕਰਨਾ ਹੈ, ਉਹਨਾਂ ਨੂੰ ਦੋਵੇਂ ਹੱਥ ਜੋੜ ਕੇ ਬੇਨਤੀ ਹੈ ਕਿ ਉਹ ਸਟੇਜ 'ਤੇ ਆ ਜਾਣ। ਡਾਕਟਰ ਸੁਖਪ੍ਰੀਤ ਸਿੰਘ ਜੀ ਉਦੋਕੇ, ਡਾਕਟਰ ਅਮਰਜੀਤ ਸਿੰਘ ਜੀ, ਸਰਦਾਰ ਤਰਲੋਚਨ ਸਿੰਘ ਜੀ ਦਪਾਲਪੁਰ ਸਾਬਕਾ ਮੈਂਬਰ SGPC, ਸਰਦਾਰ ਹਰਪ੍ਰੀਤ ਸਿੰਘ ਜੀ ਸੰਧੂ, ਉਹਨਾਂ ਨੂੰ ਬੇਨਤੀ ਹੈ ਕਿ ਉਹ ਇੱਥੇ ਸਟੇਜ 'ਤੇ ਆ ਜਾਣ ਅਤੇ ਬਿਰਾਜਮਾਨ ਹੋਣ ਤਾਂ ਕਿ ਅਸੀਂ ਅਗਲਾ ਆਪਣਾ ਪ੍ਰੋਗਰਾਮ ਜਿਹੜਾ ਉਹ ਸ਼ੁਰੂ ਕਰ ਸਕੀਏ। ਸਭ ਤੋਂ ਪਹਿਲਾਂ ਮੈਂ ਸਾਡੇ ਵੈਸਟ ਕੋਸਟ ਦੇ ਪ੍ਰਧਾਨ ਸਰਦਾਰ ਜਗਤਾਰ ਸਿੰਘ, ਉਹਨਾਂ ਨੂੰ ਬੇਨਤੀ ਕਰਦਾ ਕਿ ਆਏ ਮਹਿਮਾਨਾਂ ਨੂੰ ਜੀ ਆਇਆਂ ਕਹਿਣ, ਅਤੇ ਉਸ ਤੋਂ ਬਾਅਦ ਜਿਹੜੀ ਬੁਲਾਰਿਆਂ ਦੀ ਕਾਰਵਾਈ ਜਿਹੜੀ ਸ਼ੁਰੂ ਕਰਾਂਗੇ। ਸਰਦਾਰ ਜਗਤਾਰ ਸਿੰਘ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦੇ ਇਸ ਕੌਮੀ ਸੈਮੀਨਾਰ ਦੇ ਵਿੱਚ ਦੂਰ ਦੂਰ ਤੋਂ ਬਹੁਤ ਸਾਰੀਆਂ ਸੰਗਤਾਂ ਪਹੁੰਚੀਆਂ, ਉਹਨਾਂ ਦਾ ਅਸੀਂ ਵੈਲਕਮ ਕਰਦੇ ਹਾਂ ਔਰ ਇਹਨਾਂ ਨੂੰ ਸਾਰਿਆਂ ਨੂੰ ਜੀਓ ਆਇਆਂ ਕਹਿੰਦੇ ਹਾਂ। ਸੰਗਤਾਂ ਦੇ ਨਾਲ ਨਾਲ ਹੀ ਸਾਡੇ ਮੁੱਖ ਮਹਿਮਾਨ, ਸਾਡੀ ਕੌਮ ਦੇ ਬਹੁਤ ਹੀ ਸੂਝਵਾਨ ਨੁਮਾਇੰਦੇ, ਮੁੱਖ ਸ਼ਖਸੀਅਤਾਂ ਸਾਡੇ ਦਰਮਿਆਨ ਪਹੁੰਚੀਆਂ ਹੋਈਆਂ ਨੇ, ਜਿਨ੍ਹਾਂ ਦੇ ਵਿੱਚ ਡਾਕਟਰ ਅਮਰਜੀਤ ਸਿੰਘ ਜੀ ਵਾਸ਼ਿੰਗਟਨ DC ਤੋਂ TV 84 ਦੇ ਸੰਚਾਲਕ, ਜਿਨ੍ਹਾਂ ਬਾਰੇ ਸਾਡੀ ਸਾਰੀ ਕੌਮ ਜਾਣਦੀ ਹੈ ਕਿ ਉਹਨਾਂ ਦੀ ਕੌਮ ਨੂੰ ਕੀ ਦੇਣ ਹੈ। ਅਜਿਹੇ ਲੋਕਾਂ ਦੀ ਬਹੁਤੀ ਜ਼ਿਆਦਾ ਭੀੜ ਨਹੀਂ ਹੋਇਆ ਕਰਦੀ। ਡਾਕਟਰ ਅਮਰਜੀਤ ਸਿੰਘ ਜੀ ਵਰਗੇ ਸਾਡੇ ਕੋਲੇ ਬਹੁਤ ਘੱਟ ਸ਼ਖਸੀਅਤਾਂ ਹੈਗੀਆਂ। ਮੈਂ ਉਹਨਾਂ ਦਾ ਇੱਥੇ ਪਹੁੰਚਣ 'ਤੇ ਵੀ ਬਹੁਤ ਬਹੁਤ ਧੰਨਵਾਦ ਕਰਦਾ। ਨਾਲ ਹੀ ਮੈਂ
ਸਰਦਾਰ ਤਲੋਚਨ ਸਿੰਘ ਜੀ ਦੁਪਾਲਪੁਰ ਉੱਗੇ ਕਾਰਬਨਵੀਸ ਨੇ ਔਰ ਸਾਬਕਾ ਮੈਂਬਰ ਸ਼੍ਰੋਮਣੀ ਕਮੇਟੀ, ਅਸੀਂ ਇਹਨਾਂ ਨੂੰ ਅਕਸਰ ਪੜ੍ਹਦੇ ਰਹਿੰਦੇ ਹਾਂ ਕਾਫੀ ਸਮੇਂ ਤੋਂ, ਔਰ ਬਹੁਤ ਹੀ ਸੂਝਵਾਨ ਸ਼ਖਸੀਅਤਾਂ ਜਿਹੜੀਆਂ ਅੱਜ ਇੱਥੇ ਪਹੁੰਚੀਆਂ ਨੇ। ਮੈਂ ਸਰਦਾਰ ਤਲੋਚਨ ਸਿੰਘ ਜੀ ਦੁਪਾਲਪੁਰ ਦਾ ਵੀ ਮੈਂ ਬਹੁਤ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ USA ਵੈਸਟ ਵੱਲੋਂ ਇੱਥੇ ਪਹੁੰਚਣ ਤੇ ਧੰਨਵਾਦ ਕਰਦਾ ਹਾਂ। ਨਾਲ ਹੀ ਸਾਡੇ ਹਰਪ੍ਰੀਤ ਸਿੰਘ ਜੀ ਸੰਧੂ ਅਮਰੀਕਨ ਕਾਕਸ, ਇਹ ਜਿਹੜਾ ਅਮਰੀਕਾ ਦਾ ਸਿਸਟਮ ਹੈਗਾ ਉਹਨਾਂ ਦੇ ਵਿੱਚ ਵੀ ਇਹ ਆਪਣੇ ਐਜ਼ ਏ ਕਮਿਊਨਿਟੀ ਬਹੁਤ ਸਾਰਾ ਵਰਕ ਸਾਡੀ ਕੌਮ ਦੇ ਲਈ ਕਰ ਰਹੇ ਆ। ਸੋ ਮੈਂ ਹਰਪ੍ਰੀਤ ਸਿੰਘ ਜੀ ਸੰਧੂ ਉਹਨਾਂ ਦਾ ਵੀ ਬਹੁਤ ਧੰਨਵਾਦ ਕਰਦਾ। ਨਾਲ ਹੀ ਸਾਡੇ ਇੱਥੇ ਪਹੁੰਚੇ ਹੋਏ ਨੇ ਡਾਕਟਰ ਸੁਖਪ੍ਰੀਤ ਸਿੰਘ ਜੀ ਉਦੋਕੇ, ਜਿਹੜੇ ਤੁਹਾਨੂੰ ਪਤਾ ਹੋਣਾ ਵੀ ਜਿਨ੍ਹਾਂ ਨੇ ਸਾਡਾ ਬਹੁਤ ਸਾਰਾ ਇਤਿਹਾਸ ਜੋ ਹੈ ਉਹਨੂੰ ਦਰੁਸਤ ਵੀ ਕੀਤਾ ਹੈ। ਸੋ ਉਹਨਾਂ ਦੀ ਸਾਡੀ ਕੌਮ ਨੂੰ ਬਹੁਤ ਵੱਡੀ ਦੇਣ ਹੈ, ਜਿਹੜਾ ਇਤਿਹਾਸ ਸਾਡੇ ਕੋਲੋਂ ਵਿਸਰਿਆ ਹੋਇਆ ਸੀ ਔਰ ਜਿਸ ਇਤਿਹਾਸ ਨੂੰ ਗਲਤ ਢੰਗ ਦੇ ਨਾਲ ਵੀ ਸਾਡੇ ਲੋਕਾਂ ਦੇ ਵਿੱਚ ਪੇਸ਼ ਕੀਤਾ ਗਿਆ ਸੀ। ਔਰ ਸਾਨੂੰ ਬਹੁਤ ਮਾਣ ਹੈ ਉਹਨਾਂ ਤੇ, ਕੌਮੀ ਮਾਣ ਹੈ। ਡਾਕਟਰ ਸੁਖਪ੍ਰੀਤ ਸਿੰਘ ਜੀ ਉਦੋਕੇ ਉਹ ਵੀ ਸਾਡੇ ਦਰਮਿਆਨ ਅੱਜ ਸੈਮੀਨਾਰ ਦੇ ਵਿੱਚ ਪਹੁੰਚੇ ਹੋਏ ਆ। ਉਹਨਾਂ ਦਾ ਵੀ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ USA ਵੈਸਟ ਵੱਲੋਂ ਬਹੁਤ ਧੰਨਵਾਦ ਕਰਦੇ ਹਾਂ। ਤੇ ਹੋਰ ਵੀ ਸ਼ਖਸੀਅਤਾਂ, ਸਾਡੇ ਵੀਰ ਮਨਜੀਤ ਸਿੰਘ ਜੀ ਪੱਤੜ, ਸਾਡੇ ਪੰਥਕ ਕਵਿਸਰੀ ਜਥਾ, ਜਿੱਥੇ ਵੀ ਪੰਥ ਦਾ ਕੋਈ ਪ੍ਰੋਗਰਾਮ ਹੁੰਦਾ ਹੈ ਇਹ ਹਰ ਵੇਲੇ ਸਾਡਾ ਸਾਥ ਦਿੰਦੇ ਨੇ ਔਰ ਬਹੁਤ ਹੀ ਪਿਆਰੇ ਸਾਡੇ ਵੀਰ ਨੇ। ਇਹ ਵੀ ਆਪਣਾ ਜੱਥਾ ਲੈ ਕੇ ਸਾਡੇ ਵਿੱਚ ਇਹ ਸੈਮੀਨਾਰ ਦੇ ਵਿੱਚ ਪਹੁੰਚੇ ਆ। ਅਸੀਂ ਇਹਨਾਂ ਦਾ ਵੀ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ USA ਵੈਸਟ ਵੱਲੋਂ ਧੰਨਵਾਦ ਕਰਦੇ ਹਾਂ। ਔਰ ਸਾਡੇ ਪਰਮਜੀਤ ਸਿੰਘ ਜੀ ਸਿਆਟਲ ਦੇ ਪ੍ਰਧਾਨ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ, ਉਹ ਵੀ ਸਿਆਟਲ ਤੋਂ ਵਿਸ਼ੇਸ਼ ਤੌਰ ਤੇ ਸਾਡੇ ਵਿੱਚ ਪਹੁੰਚੇ ਨੇ। ਅਸੀਂ ਉਹਨਾਂ ਦਾ ਵੀ ਇੱਥੇ ਆਉਣ ਤੇ ਬਹੁਤ ਧੰਨਵਾਦ ਕਰਦੇ ਹਾਂ। ਬਾਕੀ ਆਪਾਂ ਇਸੇ ਤਰ੍ਹਾਂ ਹੀ ਜਿਹੜਾ ਪ੍ਰੋਗਰਾਮ ਹੈ ਇਹਨੂੰ ਅਸੀਂ ਜਾਰੀ ਰੱਖਾਂਗੇ। ਅੱਜ ਨੌਜਵਾਨ ਕਾਫੀ ਗਿਣਤੀ ਦੇ ਵਿੱਚ ਆ ਵੀ ਰਹੇ ਨੇ, ਕੁਝ ਮੇਰੇ ਵੀਰ ਬਾਹਰ ਵੀ ਹੈਗੇ, ਉਹਨਾਂ ਨੂੰ ਬੇਨਤੀ ਕਰਦਾ ਕਿ ਤੁਸੀਂ ਪੰਡਾਲ ਦੇ ਵਿੱਚ ਆ ਜਾਓ। ਇਹ ਸੈਮੀਨਾਰ ਦਾ ਜਿਹੜਾ ਮੁੱਖ ਮਕਸਦ ਹੈਗਾ ਇਹ ਸਾਡੇ ਧਰਮ ਸਿਆਸਤ ਦੇ ਨਾਲ ਜੁੜਿਆ ਹੋਇਆ ਅਸੀਂ ਜਿਹੜਾ ਵਿਸ਼ਾ ਲੈ ਕੇ ਚੱਲੇ ਹਾਂ। ਅੱਜ ਆਪ ਸਭ ਨੂੰ ਪਤਾ ਹੀ ਹੈ ਕਿ ਅਸੀਂ ਪੰਜਾਬ ਨੂੰ ਬਿਲੋਂਗ ਕਰਦੇ ਹਾਂ। ਸਾਡੀਆਂ ਸਭ ਦੀਆਂ ਜੜ੍ਹਾਂ ਪੰਜਾਬ ਦੇ ਵਿੱਚ ਹਨ। ਤੋਂ ਪੰਜਾਬ ਦਾ ਅੱਜ ਕੀ ਹਾਲ ਹੈ ਇਹ ਤੁਹਾਨੂੰ ਸਾਰਿਆਂ ਨੂੰ ਖੁਦ ਪਤਾ ਹੈ ਔਰ ਇਹਨਾਂ ਵਿਸ਼ਿਆਂ ਨੂੰ ਲੈ ਕੇ ਹੀ ਅਸੀਂ ਅੱਜ ਇਹਨਾਂ ਸ਼ਖਸੀਅਤਾਂ ਨੂੰ ਇੱਥੇ ਬੁਲਾਇਆ ਹੈ ਤਾਂ ਕਿ ਸਾਨੂੰ ਇਹ ਸਾਡੇ ਪੰਜਾਬ ਦੀ, ਸਾਡੀ ਕੌਮ ਦੀ ਤਰਸਯੋਗ ਜਿਹੜੀ ਹਾਲਾਤ ਹੈਗੀ ਉਹਦੇ ਤੋਂ ਜਾਣੂ ਕਰਵਾਉਣ। ਔਰ ਸਾਡਾ ਸਾਰਿਆਂ ਦਾ ਫਰਜ਼ ਬਣਦਾ ਹੈ, ਕਿਉਂਕਿ ਕਿਸੇ ਸ਼ਾਇਰ ਨੇ ਲਿਖਿਆ, इलाही वो ही दिन होगा जब अपनी जमी होगी और अपना आसमां होगा। तो साडे कोल साडी जमीन है पर साडी जमीन दे उत्ते काबज कोई होर है। साडी कौम अज गुलाम है। तो इस दे लई ये जिहड़ा सैमीनार हैगा सानू गुलामी ते भी झात मरवाएगा। और इस सैमीनार दे विच सरदार सिमरनजीत सिंह जी मान भी ਤੁਹਾਡੇ ਰੂਬਰੂ ਵੀਡੀਓ ਕਾਨਫਰੰਸਿੰਗ ਰਾਹੀਂ ਹੋਣਗੇ ਔਰ ਡਾਕਟਰ ਧਰਮਵੀਰ ਗਾਂਧੀ ਜੀ ਵੀ ਤੁਹਾਡੇ ਰੂਬਰੂ ਹੋਣਗੇ। ਸੋ ਇੱਥੇ ਪਹੁੰਚੀਆਂ ਸਾਰੀਆਂ ਹੀ ਸ਼ਖਸੀਅਤਾਂ ਦਾ, ਪੰਥਕ ਨੁਮਾਇੰਦਿਆਂ ਦਾ, ਇਤਿਹਾਸਕਾਰਾਂ ਦਾ ਔਰ ਮੀਡੀਆ ਦਾ ਖਾਸ ਕਰਕੇ ਅਸੀਂ ਧੰਨਵਾਦ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਹੁਤ ਬਹੁਤ ਧੰਨਵਾਦ ਜੀ ਜਗਤਾਰ ਸਿੰਘ ਜੀ। ਤੇ ਮੈਂ ਡਾਕਟਰ ਸਾਹਿਬ ਡਾਕਟਰ ਸੁਖਪ੍ਰੀਤ ਸਿੰਘ ਜੀ ਉਦੋਂ ਕਿ ਉਹਨਾਂ ਨੂੰ ਬੇਨਤੀ ਕਰਦਾ ਕਿ ਉਹ ਵੀ ਸਟੇਜ ਤੇ ਆ ਜਾਣ ਤੇ ਤਾਂ ਕਿ ਅਸੀਂ ਆਪਣਾ ਪ੍ਰੋਗਰਾਮ ਜਿਹੜਾ ਉਹ ਸ਼ੁਰੂ ਕਰ ਸਕੀਏ। ਸੋ ਇਹਦੇ ਨਾਲ ਮੈਂ ਥੋੜ੍ਹੀ ਜਿਹੀ ਜਾਣਕਾਰੀ ਹੋਰ ਤੁਹਾਡੇ ਨਾਲ ਸਾਂਝੀ ਕਰਨੀ ਚਾਹੁੰਦਾ ਹਾਂ ਕਿ ਬਹੁਤ ਸਾਰੇ ਸਵਾਲ ਜਿਹੜੇ ਆ ਕੀਤੇ ਜਾ ਰਹੇ ਨੇ ਕਿ ਗਾਂਧੀ ਜੀ ਨੇ ਆਉਣਾ ਸੀ
ਮੈਂ ਥੋੜ੍ਹਾ ਆਪਣੇ ਵੀਰਾਂ ਨੂੰ ਸਾਰਿਆਂ ਨੂੰ ਕਲੀਅਰ ਕਰ ਦੇਣਾ ਚਾਹੁੰਦਾ ਕਿ ਉਹਨਾਂ ਨੇ ਮੇਰੇ ਨਾਲ 10 ਜੂਨ ਨੂੰ ਮੇਰੀ ਉਹਨਾਂ ਨਾਲ ਗੱਲਬਾਤ ਹੋਈ ਸੀ। ਉਸ ਤੋਂ ਬਾਅਦ 3 ਦਿਨ ਬਾਅਦ ਫਿਰ ਮੇਰੀ ਉਹਨਾਂ ਨਾਲ ਦੁਬਾਰਾ ਗੱਲਬਾਤ ਹੋਈ ਹੈ। ਉਹਨਾਂ ਨੇ ਮੈਨੂੰ ਕਿਹਾ ਸੀ ਕਿ ਮੈਂ ਨਿਊਜ਼ੀਲੈਂਡ ਹੋਣਾ ਹੈ ਅਤੇ ਮੈਂ 20 ਤਰੀਕ ਤੱਕ 22 ਤਰੀਕ ਤੱਕ ਮੈਂ ਉੱਥੋਂ ਵਿਹਲਾ ਹੋ ਜਾਣਾ ਅਤੇ ਉਸ ਤੋਂ ਬਾਅਦ ਮੈਂ ਸਿੱਧਾ ਅਮਰੀਕਾ ਪਹੁੰਚਾਂਗਾ ਤੁਹਾਡੇ ਕੋਲ। ਹੁਣ ਕੱਲ੍ਹ ਉਹਨਾਂ ਨੇ ਸ਼ਾਮੀ ਆਪਣੀ ਵੀਡੀਓ ਬਣਾ ਕੇ ਉਹਨਾਂ ਨੇ ਕਾਰਨ ਵੀ ਦੱਸਿਆ ਕਿ ਮੈਂ ਕਿਉਂ ਨਹੀਂ ਪਹੁੰਚ ਸਕਿਆ ਅਤੇ ਉਹਨਾਂ ਨੇ ਆਪਣਾ ਮੈਸੇਜ ਜਿਹੜਾ ਉਹ ਵੀਡੀਓ ਰਾਹੀਂ ਦਿੱਤਾ ਹੈ, ਜਿਹੜਾ ਅਸੀਂ ਬਹੁਤ ਜਲਦ ਜਿਹੜਾ ਤੁਹਾਡੇ ਰੂਬਰੂ ਕਰਾਂਗੇ। ਸੋ ਮੈਂ ਡਾਕਟਰ ਸਾਹਿਬ ਨੂੰ, ਡਾਕਟਰ ਸੁਖਪ੍ਰੀਤ ਸਿੰਘ ਜੀ ਉਦੋਂ ਕਿ ਉਹਨਾਂ ਨੂੰ ਬੇਨਤੀ ਕਰਦਾ ਹਾਂ ਕਿ ਉਹ ਸਟੇਜ 'ਤੇ ਆ ਜਾਣ ਤਾਂ ਕਿ ਅਸੀਂ ਪ੍ਰੋਗਰਾਮ ਜਿਹੜਾ ਉਹ ਅੱਗੇ ਚਲਾ ਸਕੀਏ। ਅਤੇ ਉਸ ਤੋਂ ਪਹਿਲਾਂ ਮੈਂ ਬੇਨਤੀ ਕਰਦਾ ਹਾਂ ਸਰਦਾਰ ਤਰਲੋਚਨ ਸਿੰਘ ਜੀ ਦੁਪਾਲਪੁਰ, ਜਿੱਥੋਂ ਸਾਡੀ ਕੌਮ ਦੀ ਗੱਲ ਚੱਲਦੀ ਹੈ, ਜਿਹਨੂੰ ਅਸੀਂ ਸਿੱਖ ਕੌਮ ਦਾ ਮਿੰਨੀ ਪਾਰਲੀਮੈਂਟ ਕਹਿੰਦੇ ਹਾਂ, ਉੱਥੇ ਜਿਹੜੀਆਂ ਗੱਲਾਂ, ਜਿਹੜੇ ਮਸਲੇ ਧਾਰਮਿਕ ਤੌਰ 'ਤੇ ਸਾਡੇ 'ਚ ਉੱਭਰੇ ਸੀ, ਉਹਨਾਂ ਨੂੰ ਬੜੇ ਸਲੀਕੇ ਨਾਲ, ਬੜੇ ਤਰੀਕੇ ਨਾਲ ਸੁਲਝਾਇਆ ਜਾਣਾ ਸੀ, ਪਰ ਉਹ ਕਿਉਂ ਨਹੀਂ ਹੋ ਸਕਿਆ, ਅੱਜ ਹਾਲਾਤ ਕੀ ਨੇ, ਉਹਦੇ 'ਤੇ ਮੈਂ ਬੇਨਤੀ ਕਰਦਾ ਸਰਦਾਰ ਤਰਲੋਚਨ ਸਿੰਘ ਜੀ ਦੁਪਾਲਪੁਰ, ਉਹ ਆਪਣੇ ਵਿਚਾਰ 15 ਕੁ ਮਿੰਟ ਦੇ ਵਿੱਚ ਸਾਂਝੇ ਕਰਨ। ਸਰਦਾਰ ਤਰਲੋਚਨ ਸਿੰਘ ਜੀ ਦੁਪਾਲਪੁਰ। ਪਰਮ ਸਤਿਕਾਰਯੋਗ ਪੰਥ, ਪੰਜਾਬ ਅਤੇ ਪੰਜਾਬੀਅਤ ਦੀ ਚਿੰਤਾ ਵਿੱਚ ਇਕੱਤਰ ਹੋਏ ਬੈਠੇ ਗੁਰੂ ਪਿਆਰਿਓ, ਅਦਬ ਸਤਿਕਾਰ ਸਹਿਤ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਮੈਂ ਇਹ ਸਪਸ਼ਟ ਕਰ ਦਿਆਂ ਕਿ ਅੱਜ ਦੇ ਇਸ ਸਮਾਗਮ ਵਿੱਚ ਜਿਹੜੇ ਬੁਲਾਰੇ ਪ੍ਰਬੰਧਕ ਸਾਹਿਬ ਨੇ ਬੁਲਾਏ ਹੋਏ ਨੇ, ਮੈਂ ਆਪਣੇ ਤੌਰ 'ਤੇ ਉਹਨਾਂ ਦੇ ਪਾਇਦਾ ਨਹੀਂ ਸਮਝਦਾ। ਮੈਂ ਇੱਕ ਕਲਮ ਦਾ ਸੇਵਕ ਹੈਗਾ ਅਤੇ ਫਿਰ ਵੀ ਮੈਨੂੰ ਭਾਈ ਰੇਸ਼ਮ ਸਿੰਘ ਹੁਣਾਂ ਨੇ, ਪ੍ਰਬੰਧਕ ਸਾਹਿਬਾਨ ਨੇ ਇਸ ਸਮਾਗਮ ਨੂੰ ਸੰਬੋਧਨ ਕਰਨ ਵਾਸਤੇ ਸੱਦਿਆ। ਮੈਂ ਧੰਨਵਾਦੀ ਹਾਂ। ਖਾਲਸਾ ਜੀ, ਗੁਰਬਾਣੀ ਵਿੱਚ ਇੱਕ ਤੁਕ ਆਉਂਦੀ ਹੈ ਕਿ ਲੋਕ ਜਾਣੈ ਇਹ ਗੀਤ ਹੈ, ਇਹ ਤਾਂ ਬ੍ਰਹਮ ਵਿਚਾਰ। ਜਿਹੜਾ ਇਹੋ ਜਿਹੇ ਸਮਾਗਮਾਂ ਦੇ ਵਿੱਚ ਜੋ ਸਾਨੂੰ ਪ੍ਰਸਿੱਧ ਵਿਦਵਾਨ ਬੁਲਾਰੇ ਸਾਨੂੰ ਬੋਲਦੇ ਨੇ, ਦੱਸਦੇ ਨੇ, ਅਸੀਂ ਉਹ ਤੋਂ ਕੋਈ ਪ੍ਰੇਰਨਾ ਲੈਣ ਦੀ ਬਜਾਏ ਉਹਨੂੰ ਜ਼ਿਆਦਾ ਕਾਨਰਸ ਦੇ ਤੌਰ 'ਤੇ ਲੈ ਲੈਂਦੇ ਹਾਂ। ਮੈਂ ਨਹੀਂ ਚਾਹੁੰਦਾ ਕਿ, ਮੇਰਾ ਇਹ ਨਹੀਂ ਕਹਿਣਾ ਹੈਗਾ ਕਿ ਜਿਹੜਾ ਉਹ ਗੀਤ ਹੈ ਵੀ ਉਹਨੂੰ ਨਾ ਹੀ ਗਾਇਆ ਜਾਵੇ। ਇਤਿਹਾਸ ਨੂੰ ਗਾਓ, ਗੁਰਬਾਣੀ ਨੂੰ ਗਾਓ, ਸੁਣੋ, ਇਤਿਹਾਸ ਨੂੰ ਵਿਚਾਰੋ। ਜਿਵੇਂ ਕੱਲ੍ਹ ਸਾਡੇ ਮਲਪੀਟਸ ਗੁਰਦੁਆਰਾ ਸਾਹਿਬ ਸੈਮੀਨਾਰ ਹੋਇਆ ਅਤੇ ਭਾਵੇਂ ਅਸੀਂ ਬਾਬਾ ਬੰਦਾ ਸਿੰਘ ਬਹਾਦਰ ਜੀ ਦਾ ਅਤੇ ਮਹਾਰਾਜਾ ਰਣਜੀਤ ਸਿੰਘ ਦਾ ਇਤਿਹਾਸ ਬਹੁਤ ਵਾਰੀ ਢਾਡੀਆਂ ਕੋਲੋਂ, ਪ੍ਰਚਾਰਕਾਂ ਪਾਸੋਂ, ਵਿਦਵਾਨਾਂ ਪਾਸੋਂ ਸੁਣਿਆ ਹੈ, ਪਰ ਕੱਲ੍ਹ ਬਹੁਤ ਸਾਰੀਆਂ ਗੱਲਾਂ, ਬਹੁਤ ਸਾਰੇ ਇਤਿਹਾਸਕ ਨੁਕਤੇ ਇਹੋ ਜਿਹੇ ਮਿਲੇ ਨੇ ਜਿਨ੍ਹਾਂ ਨੂੰ ਸੁਣ ਕੇ ਸਾਨੂੰ ਮਹਿਸੂਸ ਹੋਇਆ ਕਿ ਅਸੀਂ ਇਹਨਾਂ ਨੁਕਤਿਆਂ ਤੋਂ, ਇਹਨਾਂ ਗੰਭੀਰ ਗੱਲਾਂ ਤੋਂ ਹਾਲੇ ਤੱਕ ਵੀ ਅਣਭਿੱਜ ਸੀਗੇ। ਲੇਕਿਨ ਉਹ ਜਿਹੜੇ ਇਤਿਹਾਸਕ ਨੁਕਤੇ, ਇਤਿਹਾਸਕ ਵਾਰਤਾਵਾਂ, ਇਹੋ ਜਿਹੇ ਸੈਮੀਨਾਰ ਹੁੰਦੇ ਨੇ, ਉਹਨਾਂ ਨੂੰ ਸਿਰਫ ਉਸ ਚਾਰ ਦੀਵਾਰੀ ਦੇ ਵਿੱਚ ਜਿੱਥੇ ਹੁੰਦੇ ਨੇ ਉੱਥੇ ਹੀ ਛੱਡ ਦੇਣਾ, ਜਾਂ ਉਸ ਦੇ ਵਿੱਚ ਜਿਹੜੀ ਚਰਚਾ ਹੋਣੀ ਉਹਨੂੰ ਘਰਾਂ ਤੱਕ ਲੈ ਜਾਣਾ ਵੀ ਫਲਾਣਾ ਵਿਦਵਾਨ ਬਹੁਤ ਸੋਹਣਾ ਬੋਲਿਆ, ਫਲਾਣੇ ਵਿਦਵਾਨ ਨੇ ਆਹ ਗੱਲ ਕਹੀ, ਅਤੇ ਇੱਥੋਂ ਤੱਕ ਅਸੀਂ ਸੀਮਿਤ ਕਰ ਦਿੰਦੇ ਹਾਂ। ਗੱਲ ਇਹ ਹੈ ਕਿ ਜਿਹੜੇ ਇਹੋ ਜਿਹੇ ਸੈਮੀਨਾਰਾਂ ਵਿੱਚ, ਵਿਚਾਰ ਗੋਸ਼ਟੀਆਂ ਵਿੱਚ ਸਾਡੇ ਵਿਦਵਾਨ ਕੋਈ ਸਿੱਟੇ ਕੱਢਦੇ ਨੇ, ਉਹਨਾਂ ਸਿੱਟਿਆਂ ਨੂੰ ਸਾਨੂੰ ਕਿਰਿਆ ਰੂਪ, ਉਹਨੂੰ ਅਮਲ ਰੂਪ ਦੇਣਾ, ਉਹ ਕਿਵੇਂ ਦੇਣਾ, ਇਹ ਕਿਸੇ ਨਾ ਕਿਸੇ ਹੱਦ ਤੱਕ ਜ਼ਰੂਰ ਸਾਨੂੰ ਉਹਦਾ ਆਪਣੀ ਵਿਚਾਰਧਾਰਾ ਦਾ ਨਿੱਜੀ ਜਿਹੜਾ ਯੋਗਦਾਨ ਆ ਉਹਦਾ ਹਿੱਸਾ ਬਣਾਉਣਾ ਚਾਹੀਦਾ। ਬਹੁਤ ਚਿਰ ਪਹਿਲਾਂ ਇੱਕ ਦਿੱਲੀ ਦੇ ਵਿਦਵਾਨ ਹੋਏ ਨੇ ਡਾਕਟਰ ਮਹੀਪ ਸਿੰਘ, ਉਹਨਾਂ ਨੇ ਵਿਸਾਖੀ ਬਾਰੇ ਇੱਕ ਆਰਟੀਕਲ ਲਿਖਿਆ ਸੀ। ਉਹਦੇ ਵਿੱਚ ਭਾਵੇਂ ਉਹਨਾਂ ਨੇ ਮਜ਼ਾਕ ਦੇ ਤੌਰ 'ਤੇ ਗੱਲ ਲਿਖੀ ਸੀ, ਪਰ ਉਹ ਸਾਡਾ ਜਿਹੜਾ ਕੌਮੀ ਚਰਿੱਤਰ ਆ ਉਹਦੇ ਉੱਤੇ ਪੂਰੀ ਢਿੱਕਦੀ ਹੈ। ਉਹਨਾਂ ਲਿਖਿਆ ਸੀ ਕਿ 10ਵੇਂ ਪਾਤਸ਼ਾਹ ਜੀ ਨੇ ਜਦੋਂ ਖਾਲਸਾ ਸਾਜਿਆ
ਤੇ ਉਹਨਾਂ ਨੇ ਪੰਜਾਂ ਪਿਆਰਿਆਂ ਨੂੰ, ਜਿਹੜੇ ਪਹਿਲੇ ਪੰਜ ਪਿਆਰੇ ਸਾਡੇ ਕੌਮ ਦੇ ਪਹਿਲੇ ਜਥੇਦਾਰ ਥਾਪੇ, ਉਹਨਾਂ ਵਿੱਚ ਕੋਈ ਵੱਡਾ ਛੋਟਾ ਜਾਂ ਵਿਚਕਾਰਲਾ ਜਾਂ ਕਿਸੇ ਦੀ ਕੋਈ ਜਿਹੜੀ ਪਾਵਰ ਦੇ ਵਿੱਚ ਫਰਕ ਨਹੀਂ ਪਾਈ। ਉਹਨਾਂ ਨੇ ਮਿਸਾਲ ਦਿੱਤੀ ਕਿ ਜਿਵੇਂ ਇੱਕ ਗੱਡੀ ਦਾ ਇੰਜਣ ਹੁੰਦਾ ਹੈ, ਇੰਜਣ ਦੇ ਪਿੱਛੇ ਡੱਬੇ ਹੁੰਦੇ ਨੇ, ਤੇ ਉਹ ਜਿਹੜਾ ਇੰਜਣ ਹੈ ਉਹ ਪਾਵਰਫੁਲ ਹੁੰਦਾ ਤੇ ਡੱਬੇ ਉਹਦੇ ਨਾਲ ਜੁੜਦੇ ਨੇ, ਤੇ ਇਸ ਤਰ੍ਹਾਂ ਜਿਹੜੇ ਯਾਤਰੀ ਆ ਸਫ਼ਰ ਆਪਣਾ ਨਿਬੇੜਦੇ ਨੇ। ਉਹ ਕਹਿੰਦਾ ਕਿ ਖਾਲਸਾ ਪੰਥ ਦੇ ਵਿੱਚ ਇਹਨੂੰ ਗੁਣ ਕਹਿ ਲਓ ਕਿ ਹਰੇਕ ਸਿੰਘ ਜਿਹੜਾ ਉਹ ਗੱਡੀ ਦੇ ਇੰਜਣ ਜਿੰਨੀ ਪਾਵਰ ਰੱਖਦਾ ਹੈ, ਡੱਬਾ ਬਣ ਕੇ ਕੋਈ ਰਾਜੀ ਨਹੀਂ ਹੈ। ਇਹੀ ਮਿਸਾਲ ਸਾਡੀਆਂ ਅੱਜ ਦੀਆਂ ਸੰਸਥਾਵਾਂ ਵਿੱਚ ਢੁਕਦੀ ਆ। ਤੁਸੀਂ ਕਿਸੇ ਸਮੇਂ ਜਦੋਂ ਹੀ ਛੋਟੇ ਛੋਟੇ ਹੁੰਦੇ ਸਾਨੂੰ ਵਿਰਸੇ ਵਿੱਚ ਮਿਲਿਆ ਕਿ ਸਿੱਖਾਂ ਦੀ ਜਮਾਤ ਹੈ ਜੀ ਸ਼੍ਰੋਮਣੀ ਅਕਾਲੀ ਦਲ, ਤੇ ਅੱਜ ਹੁਣ ਤੁਸੀਂ ਦੇਖ ਲਓ ਕਿ ਕੋਈ ਬਾਦਲ ਦਲ ਬਣ ਗਿਆ, ਕਿਸੇ ਦੇ ਪਿੱਛੇ ਕੁਛ ਲੱਗ ਗਿਆ, ਤੇ ਬਾਦਲ ਦਲ ਦਾ ਤਾਂ ਤੁਸੀਂ ਉਹ ਵਰਕਾ ਪਾੜ ਦਿਓ ਕਿ ਉਹਨੇ ਕੋਈ ਸਿੱਖੀ ਦੀ ਗੱਲ ਕਰਨੀ ਆ। ਤੁਹਾਡੇ ਸਾਹਮਣੇ ਉਹਦਾ ਇਤਿਹਾਸ ਹੈ ਦਹਾਕਿਆਂ ਤੋਂ ਲੰਮਾ। ਮੇਰੇ ਜਿਵੇਂ ਸਰਦਾਰ ਰੇਸ਼ਮ ਸਿੰਘ ਨੇ ਕਿਹਾ ਕਿ ਸ਼੍ਰੋਮਣੀ ਕਮੇਟੀ ਬਾਰੇ ਦੱਸਿਆ ਜਾਵੇ। ਖਾਲਸਾ ਜੀ, ਸ਼੍ਰੋਮਣੀ ਕਮੇਟੀ ਦਾ ਜੋ ਚਰਿੱਤਰ ਹੈ ਅੱਜ ਹੁਣ ਤੱਕ ਬਣ ਗਿਆ ਹੈ। ਹੁਣ ਤਾਂ ਇਹ ਗੱਲ ਹੈ ਕਿ ਕਾਫੀ ਸਮਾਂ ਲੰਬੇ ਸਮੇਂ ਤੱਕ ਮੈਂ ਬੜੇ ਫਖਰ ਨਾਲ ਕਹਿੰਦਾ ਰਿਹਾ ਕਿ ਮੈਂ ਸ਼੍ਰੋਮਣੀ ਕਮੇਟੀ ਦਾ ਸਾਬਕਾ ਮੈਂਬਰ ਹਾਂ, ਤੇ ਲੇਕਿਨ ਹੁਣ ਜਦੋਂ ਦਸੀਦਾ ਹੁਣ ਥੋੜੀ ਸ਼ਰਮਿੰਦਗੀ ਆਉਂਦੀ ਹੈ। ਲੋਕ ਸੋਚਦੇ ਨੇ, ਲੋਕ ਪੁੱਛਦੇ ਨੇ ਕਿ ਉਹੀ ਸ਼੍ਰੋਮਣੀ ਕਮੇਟੀ ਜਿਹੜੀ ਜੋ ਬਾਦਲ ਕਹਿੰਦਾ ਉਹਦੇ ਉੱਤੇ ਫੁੱਲ ਚੜਾ ਦਿੰਦੇ ਆ। ਤੇ ਲੰਬੇ ਅਰਸੇ ਤੋਂ ਜਦੋਂ ਮੈਂ ਸ਼੍ਰੋਮਣੀ ਕਮੇਟੀ 1996 ਚ ਮੈਂਬਰ ਬਣਿਆ, ਉਸ ਵੇਲੇ ਆਮ ਪੰਥਕ ਵਿਦਵਾਨਾਂ ਦੇ ਲਿਹਾਜ਼ ਨਾਲ ਕੁਝ ਹਾਲਾਤ ਚੰਗੇ ਸਨ, ਕਿਉਂਕਿ ਉਸ ਵੇਲੇ ਸਾਡੀ ਪੰਜਾਬ ਦੀ ਜਿਹੜੀ ਸਾਡੀ ਸਿੱਖੀ ਸਿਆਸਤ ਹੈ ਉਹਦੇ ਦੋ ਧੁਰੇ ਸਨ। ਇੱਕ ਸੀ ਬਾਦਲ, ਇੱਕ ਸਨ ਜਥੇਦਾਰ ਟੌੜਾ ਜੀ। ਤੇ ਉਹਨਾਂ ਦੋਹਾਂ ਦੀ ਸਿਆਸਤ ਇਸ ਤਰ੍ਹਾਂ ਵੰਡੀ ਹੋਈ ਸੀ ਕਿ ਭਾਈ ਤੂੰ ਚੰਡੀਗੜ੍ਹ ਦਾ ਕੰਮ ਦੇਖੀ ਜਾ ਸਿਆਸਤ ਨਾਲ, ਤੇ ਮੈਨੂੰ ਅੰਮ੍ਰਿਤਸਰ ਦਾ ਕੰਮ ਨਿਬੇੜ ਲੈਣ ਦੇ। ਤੇ ਜਿਹੜੀ ਟੌੜਾ ਸਾਹਿਬ ਦੀ ਗੱਲ ਸੀ, ਆਮ ਸਿੱਖ ਵਿਦਵਾਨ ਇਹ ਮੰਨਦੇ ਆ ਕਿ ਬਾਦਲ ਅਤੇ ਟੌੜਾ ਹੈਗੇ ਦੋਵੇਂ ਜਿਹੜੀ ਖਿੱਦੋ ਆ ਲੀਰਾਂ ਦੀ, ਦੋਹਾਂ ਦੀ ਇਹ ਲੀਰਾਂ ਦੀ ਖਿੱਦੋ ਨੇ ਦੋਵੇਂ ਹੀ। ਲੇਕਿਨ ਜਿਹੜੀ ਬਾਦਲ ਦੀ ਲੀਰਾਂ ਦੀ ਖਿੱਦੋ ਹੈ, ਉਹਦੀ ਇਸ ਖਿੱਦੋ ਨੂੰ ਉਧੇੜੀ ਜਾਵੋ, ਸਾਰੀਆਂ ਲੀਰਾਂ ਸਿਆਸਤ ਦੀਆਂ ਲਿਬੜੀਆਂ ਆਉਂਦੀਆਂ ਹੈਗੀਆਂ। ਜਿਹੜੀ ਟੌੜੇ ਦੀ ਖਿੱਦੋ ਸੀ, ਜਦੋਂ ਮੈਂ ਮੈਂਬਰ ਬਣਿਆ, ਕਿਉਂਕਿ ਮੈਂ ਟੌੜਾ ਸਾਹਿਬ ਨਾਲ ਵੀ ਥੋੜ੍ਹਾ ਕੰਮ ਕੀਤਾ, ਤੇ ਉਹਨਾਂ ਦੀ ਜਿਹੜੀ ਖਿੱਦੋ ਸੀ ਉਹਦੀ ਸਿਆਸਤ ਨੂੰ ਜਦੋਂ ਉਖੇੜੋ ਤਾਂ ਉਹਦੇ ਵਿੱਚੋਂ ਉੱਪਰ ਦੀਆਂ 5-7 ਲੀਰਾਂ ਸਿਆਸਤ ਦੀਆਂ ਲੈ ਕੇ ਵਿੱਚੋਂ ਕੋਈ ਨਾ ਕੋਈ ਧਰਮ ਦੀ ਵੀ ਨਿਕਲ ਆਉਂਦੀ ਸੀ। ਉਹਦਾ ਮਤਲਬ ਇਹ ਹੈ ਕਿ ਉਹ ਕਿਸੇ ਨਾ ਕਿਸੇ ਹੱਦ ਤੱਕ ਕਦੇ ਨਾ ਕਦੇ ਧਰਮ ਦੀ ਗੱਲ ਕਰ ਲੈਂਦਾ ਸੀ, ਚਾਹੇ ਉਹ ਮੌਕੇ ਦੀ ਲੋੜ ਅਨੁਸਾਰ ਹੁੰਦੀ ਸੀ, ਚਾਹੇ ਉਹਦੀ ਸਿਆਸੀ ਲੋੜ ਹੁੰਦੀ ਸੀ, ਲੇਕਿਨ ਉਹ ਫਿਰ ਵੀ ਧਰਮ ਦੀ ਗੱਲ ਕਰ ਲੈਂਦਾ ਸੀਗਾ। ਤੇ ਉਹਦੀ ਵਾਹਿਗੁਰੂ ਦਾ ਸੱਦਾ ਆ ਗਿਆ ਉਹਨਾਂ ਨੂੰ, ਤੇ ਉਹਦੇ ਮਗਰੋਂ ਜੋ ਹਾਲ ਹੋਇਆ ਸ਼੍ਰੋਮਣੀ ਕਮੇਟੀ ਦਾ, ਉਹ ਦਿਨ ਬ ਦਿਨ ਨਿਘਾਰ ਵੱਲ ਹੀ ਜਾਂਦਾ ਜਾ ਰਿਹਾ ਹੈ। ਤੇ ਅੱਜ ਹੁਣ ਇਹ ਹਾਲ ਉੱਥੇ ਹੋਈ ਆ ਕਿ ਚਾਹੇ ਕੋਈ ਐਗਜ਼ੈਕਟਿਵ ਕਮੇਟੀ ਮੈਂਬਰ ਹੋਵੇ, ਚਾਹੇ ਕੋਈ ਸੀਨੀਅਰ ਮੀਤ ਪ੍ਰਧਾਨ ਹੋਵੇ, ਚਾਹੇ ਕੋਈ ਹੋਵੇ, ਉਹਨਾਂ ਸਾਰਿਆਂ ਨੇ, ਉਹਨਾਂ ਦਾ ਸਾਰਿਆਂ ਦਾ ਮੂੰਹ ਸਿਰਫ ਬਾਦਲ ਵੱਲ ਨੂੰ ਹੁੰਦਾ ਹੈ ਕਿ ਉਧਰੋਂ ਉਹ ਇਸ਼ਾਰਾ ਡਿੱਗਦੇ ਰਹਿੰਦੇ ਹੈਗੇ ਆ। ਕੁਝ ਦਿਨ ਪਹਿਲਾਂ ਮੇਰੀ ਬੀਬੀ ਕਿਰਨਜੋਤ ਨਾਲ ਗੱਲ ਹੋਈ, ਤੇ ਮੈਂ ਉਹਨਾਂ ਨੂੰ ਵਧਾਈ ਦਿੱਤੀ ਕਿ ਮੈਂ ਬੀਬੀ ਜੀ ਤੁਸੀਂ ਆਪਣੇ ਨਾਨਕਸ਼ਾਹੀ ਕੈਲੰਡਰ ਦੇ ਵਿਸ਼ੇ ਉੱਤੇ, ਤੇ ਹੁਣ ਜਿਹੜਾ ਇੱਕ ਸੌਦੇ ਸਾਹਿਬ ਨੂੰ ਮਾਫੀ ਦਿੱਤੀ ਉਹਦੇ ਉਸ ਕਾਂਡ ਵਿੱਚ, ਤੇ ਹੁਣ ਵੀ ਜਿਹੜਾ ਆਹ GST ਮਾਫ ਕਰਨ ਦਾ ਪਖੰਡ ਰਚਿਆ, ਇਹਦੇ ਬਾਰੇ ਵੀ ਤੁਸੀਂ ਬੜਾ ਵਧੀਆ ਸਟੈਂਡ ਲਿਆ, ਤੇ ਸਾਨੂੰ ਤੁਹਾਡੇ ਤੇ ਫਖਰ ਹੈ ਕਿ ਤੁਹਾਡੇ ਵਰਗੇ ਮੈਂਬਰ ਸ਼੍ਰੋਮਣੀ ਕਮੇਟੀ ਹਾਲੇ ਹੈਗੇ ਨੇ ਕਿ ਜਿਹੜੇ ਪੰਥਕ ਸੋਚ ਅਨੁਸਾਰ ਆਪਣੀ ਜ਼ਮੀਰ ਨੂੰ ਜਗਦਾ ਰੱਖਦੇ ਨੇ। ਤੇ ਪਤਾ ਉਹ ਮੈਨੂੰ ਕੀ ਕਹਿੰਦੀ, ਉਹ ਕਹਿੰਦੀ ਜੀ ਵੀ ਤੁਸੀਂ ਤਾਂ ਵਾਹ ਕਰ ਲੈਂਦੇ, ਤੁਹਾਡੇ ਵਰਗੇ ਹੋਰ ਸੱਜਣ ਮੈਨੂੰ ਵਧਾਈ ਦੇ ਦਿੰਦੇ ਆ, ਪਰ ਇਹ ਮੈਨੂੰ ਹੀ ਪਤਾ ਕਿ ਮੈਨੂੰ ਉੱਪਰੋਂ ਕਿਹੋ ਜਿਹੀਆਂ ਗੱਲਾਂ ਸੁਣਨੀਆਂ ਪੈਂਦੀਆਂ। ਤੇ ਮੈਨੂੰ ਕੋਈ ਕਹਿੰਦਾ ਲੜਾਕੀ ਆ, ਕੋਈ ਕਹਿੰਦਾ ਵੀ ਇਹ ਪੰਥ ਨਾਲ ਇਹਦਾ ਵਿਸ਼ਵਾਸਯੋਗ ਨਹੀਂ ਮੈਂਬਰ ਹੈਗੀ ਇਹ। ਤੇ ਮਤਲਬ ਇਦਾਂ ਦੇ ਹਾਲਾਤ ਉੱਤੇ ਪੈਦਾ ਹੋ ਗਏ ਵੀ ਉੱਥੇ ਪੰਥ ਪ੍ਰਸਤੀ ਨਹੀਂ, ਸਿਰਫ ਇੱਕ ਟੱਬਰ ਪ੍ਰਸਤੀ ਹੋ ਗਈ ਆ। ਤੇ ਜਿਹੜਾ ਟੱਬਰ ਪ੍ਰਸਤੀ ਦੀ ਹਾਮੀ ਭਰਦਾ ਉਹ ਬੰਦਾ ਉਹਨਾਂ ਦੇ ਫਿੱਟ ਰਹਿੰਦਾ, ਤੇ ਜਿਹੜਾ ਪੰਥ ਪ੍ਰਸਤੀ ਰੀਣ ਜਿੰਨੀ ਵੀ ਪੰਥ ਪ੍ਰਸਤੀ ਜਾਗ ਪੈਂਦੀ ਆ। ਹੁਣ ਕੁਝ ਦਿਨ ਹੋਏ ਜਥੇਦਾਰ ਸੁਖਦੇਵ ਸਿੰਘ ਭੌਰ ਜਿਹੜੇ ਲੰਬਾ ਸਮਾਂ ਜਨਰਲ ਸਕੱਤਰ ਰਹੇ, ਉਹ ਅਮਰੀਕਾ ਆ ਕੇ ਗਏ ਨੇ, ਤੇ ਉਹਨਾਂ ਦੇ ਵੀ ਕਸੂਰ ਸਿਰਫ ਇਹੀ ਆ ਨਾ ਵੀ ਜਦੋਂ ਉਹਨਾਂ ਨੇ ਪੰਥ ਪ੍ਰਸਤੀ ਦੀ ਗੱਲ ਕੀਤੀ, ਨਾਨਕਸ਼ਾਹੀ ਕੈਲੰਡਰ ਦੀ ਗੱਲ ਕੀਤੀ, ਜਾਂ ਕੋਈ ਹੋਰ ਪੰਥ ਪ੍ਰਸਤੀ ਐਗਜ਼ੈਕਟਿਵ ਦੇ ਵਿੱਚ ਮਤਾ ਆਇਆ, ਤੇ ਉਹਨਾਂ ਨੇ ਬਾਦਲ ਦਾ ਕਹਿਣਾ ਮੰਨਣ ਤੋਂ ਇਲਾਵਾ ਪੰਥ ਦੀ ਗੱਲ ਕੀਤੀ ਆ, ਤੇ ਇਸੇ ਕਰਕੇ ਉਹਨਾਂ ਨੂੰ ਬਾਹਰ ਦਾ ਰਸਤਾ ਦਿਖਾ ਦਿੱਤਾ ਗਿਆ। ਸੋ ਖਾਲਸਾ ਜੀ, ਮੇਰੀ ਬੇਨਤੀ ਇਹੀ ਆ ਕਿ ਮੈਂ ਨਹੀਂ ਚਾਹੁੰਦਾ ਕਿ ਆਪਾਂ ਐਡੇ ਚੋਟੀ ਦੇ ਵਿਦਵਾਨਾਂ ਦਾ ਟਾਈਮ ਜਿਹੜਾ ਉਹ ਵੇਸਟ ਕਰੀਏ, ਤੇ ਜੋ ਕੁਝ ਇਹ ਵਿਦਵਾਨ ਸਾਨੂੰ ਕਹਿੰਦੇ ਨੇ ਉਸ ਨੂੰ ਆਪਣੇ ਅਮਲ ਦੇ ਵਿੱਚ ਜ਼ਰੂਰ ਲਿਆਇਆ ਕਰੀਏ। ਕਿਉਂਕਿ ਅੱਜ ਦੇ ਹਾਲਾਤ ਵਿੱਚ ਇਹ ਹੈ ਵੀ
ਸੈਮੀਨਾਰ ਵੀ ਬਹੁਤ ਹੋ ਰਹੇ ਆ, ਵਿਚਾਰ ਗੋਸ਼ਟੀਆਂ ਬਹੁਤ ਹੋ ਰਹੀਆਂ, ਜੋੜ ਮੇਲੇ ਬਹੁਤ ਹੋ ਰਹੇ ਆ, ਲੇਕਿਨ ਜਿਹੜੀ ਜਿੰਨੀ ਗੰਭੀਰਤਾ ਨਾਲ ਪੰਜਾਬ ਦੀ ਸਥਿਤੀ ਨੂੰ ਅੱਜ ਕੰਟਰੋਲ ਕਰਨਾ ਚਾਹੀਦਾ, ਜਿੰਨੀ ਬਹੁਤ ਮਹੀਨ ਬੁੱਧੀ ਦੇ ਨਾਲ ਉਹਦੇ ਬਾਰੇ ਸੋਚਣਾ ਚਾਹੀਦਾ, ਉਹ ਜਿਹੜੇ ਸਾਡੇ 'ਚ ਗੰਭੀਰਤਾ ਖਤਮ ਹੋ ਗਈ ਆ। ਅਸੀਂ ਇੱਕ ਉਹਨੂੰ ਮਜ਼ਾਕੀਆ ਤੌਰ ਤੇ ਕਈ ਵਾਰੀ ਲੈ ਲੈਂਦੇ ਆ ਤੇ ਕਈ ਵਾਰੀ ਉਹਨੂੰ ਚਲਵੀਂ ਤੌਰ ਤੇ ਉਸ ਸਮੱਸਿਆ ਨੂੰ ਲੈ ਲੈਂਦੇ ਆ। ਇਸ ਕਰਕੇ ਜਿਹੜੇ ਕੋਈ ਵੀ ਜਿਹੜੇ ਮਿਸ਼ਨ ਹੈਗੇ ਕੌਮ ਦੇ ਆ, ਉਹ ਬੜੀ ਗੰਭੀਰਤਾ ਦੇ ਨਾਲ ਉਹ ਤੇ ਅਮਲ ਕਰਕੇ ਤਾਂ ਉਹ ਸਿਰੇ ਚੜ੍ਹਦੇ ਆ। ਆਪਾਂ ਜਿਸ ਧਰਤੀ ਤੇ ਬੈਠੇ ਆ, ਅਮਰੀਕਾ ਵਿੱਚੋਂ ਗਦਰੀ ਬਾਬਿਆਂ ਨੇ ਇੱਥੇ ਤਕਰੀਰਾਂ ਕੀਤੀਆਂ, ਪ੍ਰੈਸ ਲਾਏ, ਲੇਕਿਨ ਠੱਲ ਉਦੋਂ ਪਈ ਜਦੋਂ ਇੱਥੋਂ ਬਾਬੇ ਪੰਜਾਬ ਗਏ ਤੇ ਪੰਜਾਬ ਜਾ ਕੇ ਉਹਨਾਂ ਨੇ ਟੱਕਰ ਲਈ ਤੇ ਦੁਨੀਆ ਭਰ ਨੂੰ ਪਤਾ ਲੱਗਾ ਕਿ ਹਾਂ ਵੀ ਗਦਰੀ ਬਾਬੇ ਪੰਜਾਬ ਤੋਂ ਆਏ ਆ। ਠੀਕ ਹੈ, ਉਹਨਾਂ ਨੇ ਜ਼ੁਲਮ ਤਸ਼ੱਦਦ ਸਰਕਾਰ ਦਾ ਝੱਲਿਆ, ਪਰ ਨਿਰਾ ਇੱਦਾਂ ਨਹੀਂ ਹੈ ਵੀ ਸਿਰਫ ਅਖਬਾਰੀ ਬਿਆਨ ਦੇ ਤੇ ਦਾ ਕੋਈ ਫੇਸਬੁੱਕ ਤੇ ਕਰ ਲਿਆ। ਅਮਲੀ ਰੂਪ ਵਿੱਚ ਸਾਨੂੰ ਜਿਹੜਾ ਕੁਛ ਉਹਦਾ ਜਿਹੜਾ ਸਾਡਾ ਕੌਮੀ ਮਿਸ਼ਨ ਆ, ਉਹਨੂੰ ਅਮਲੀ ਰੂਪ ਦੇਣ ਲਈ ਸਾਨੂੰ ਜ਼ਰੂਰ ਕੋਈ ਨਾ ਕੋਈ ਸਿੱਟੇ ਕੱਢਣੇ ਚਾਹੀਦੇ ਆ। ਸੋ ਮੈਂ ਭਾਈ ਰੇਸ਼ਮ ਸਿੰਘ ਹੋਣਾ ਦਾ, ਸਾਰੀ ਜਥੇਬੰਦੀ ਦਾ ਧੰਨਵਾਦੀ ਹਾਂ ਕਿ ਇਹਨਾਂ ਨੇ ਇਸ ਪ੍ਰੋਗਰਾਮ ਨੂੰ ਜਿਹੜਾ ਇੱਕ ਇਹੋ ਜਿਹਾ ਰੂਪ ਦਿੱਤਾ ਕਿ ਡਾਕਟਰ ਧਰਮਵੀਰ ਗਾਂਧੀ ਵਰਗੇ ਸਿਆਣੇ ਬੰਦੇ ਨੂੰ ਵੀ ਇੱਥੇ ਸੱਦਿਆ। ਇਹ ਵੱਖਰੀ ਗੱਲ ਹੈ ਕਿ ਉਹ ਨਹੀਂ ਆ ਸਕੇ, ਕੋਈ ਮਜਬੂਰੀ ਬਣ ਗਈ, ਪਰ ਕਈ ਵਾਰੀ ਅਸੀਂ ਸਿਰਫ ਆਪਣੇ ਹੀ ਸਿੱਖ ਭਰਾਵਾਂ ਨੂੰ ਸੱਦ ਕੇ ਸਾਨੂੰ ਇਹ ਉਲਾਂਭਾ ਦੁਨੀਆ ਦਾ ਖੱਟ ਲੈਂਦੇ ਆ ਕਿ ਜੀ ਇਹ ਆਪਣੀ ਜਿਹੜੀ ਲੜਾਈ ਆ ਉਹਨੂੰ ਸਾਰੀਆਂ ਧਿਰਾਂ ਨੂੰ ਨਾਲ ਲੈ ਕੇ ਨਹੀਂ ਚੱਲਦੇ। ਸੋ ਅੱਜ ਦਾ ਜਿਹੜਾ ਇੱਕ ਸਮਾਂ ਆ ਉਹ ਇਹੋ ਜਿਹਾ ਬਣ ਗਿਆ ਕਿ ਤੁਸੀਂ ਜਿਹੜੀ ਵੀ ਕੋਈ ਲੜਾਈ ਲੜਨੀ ਆ, ਕਿਸੇ ਧੱਕੇਸ਼ਾਹੀ ਦੇ ਖਿਲਾਫ ਲੜਨੀ ਆ, ਤਾਂ ਤੁਹਾਨੂੰ ਸਾਰਿਆਂ ਦਾ ਹੀ ਸਹਿਯੋਗ ਲੈ ਕੇ ਉਹ ਨਾਲ ਚੱਲਣਾ ਚਾਹੀਦਾ। ਸੋ ਮੈਂ ਇੰਨੀਆਂ ਕਿ ਬੇਨਤੀਆਂ ਕਰਕੇ ਆਪਣੇ ਵਿਚਾਰਾਂ ਨੂੰ ਖਤਮ ਕਰਦਾ ਹੈਗਾ, ਕਿਉਂਕਿ ਮੈਂ ਨਹੀਂ ਚਾਹੁੰਦਾ ਕਿ ਡਾਕਟਰ ਉਦੋਕੇ ਵਰਗੇ ਵਿਦਵਾਨ ਦਾ ਸਮਾਂ ਜਿਹੜਾ ਉਹ ਘਟੇ ਮੇਰੇ ਬੋਲਣ ਕਰਕੇ। ਸੋ ਮੇਰੀ ਮੁੱਖ ਜ਼ਿੰਮੇਵਾਰੀ ਇਹ ਆ, ਕਿਉਂਕਿ ਮੈਂ ਇਸ ਸਮਾਗਮ ਦੀਆਂ ਖਬਰਾਂ ਲਾਈਆਂ ਪੰਜਾਬ ਦੇ ਵਿੱਚ, ਔਰ ਮੈਂ ਹੈਰਾਨ ਰਹਿ ਗਿਆ ਕਿ ਉੱਥੇ ਦੀਆਂ ਸਾਰੀਆਂ ਅਖਬਾਰਾਂ ਨੇ ਮੈਨੂੰ ਕਿਹਾ ਕਿ ਜੀ ਜਦੋਂ ਸਮਾਗਮ ਹੋ ਕੇ ਰਾਈਟ ਹੋਏ ਸਾਨੂੰ ਕਹਿੰਦੇ ਸਾਰੀ ਕਾਰਵਾਈ ਭੇਜ ਦਿਓ ਤਾਂ ਕਿ ਅਸੀਂ ਇਹਨੂੰ ਪ੍ਰਮੁੱਖਤਾ ਨਾਲ ਛਾਪੀਏ। ਸੋ ਮੈਂ ਉਹ ਕਲਮ ਕਰਨ ਲਈ ਅੱਜ ਤੁਹਾਡੇ ਵਿੱਚ ਹਾਜ਼ਰ ਹੋਇਆ, ਤਾਂ ਮੇਰੀ ਹਾਜ਼ਰੀ ਪ੍ਰਵਾਨ ਕਰਿਓ। ਭੁੱਲਾਂ ਚੁੱਕਾਂ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਥੈਂਕ ਯੂ ਜੀ। ਖਾਲਸਾ ਜੀ ਫਤਿਹ ਅਰਜ਼ ਕਰਦਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਸਨ ਸਰਦਾਰ ਤਲੋਚਨ ਸਿੰਘ ਜੀ ਦੁਪਾਲਪੁਰ। ਇਹਨਾਂ ਨੇ ਗੱਲ ਕਹੀ ਕਿ ਹੁਣ ਤਾਂ ਇਹ ਕਹਿਣ ਤੋਂ ਵੀ ਸ਼ਰਮ ਆਉਂਦੀ ਆ ਵੀ ਅਸੀਂ ਸ਼੍ਰੋਮਣੀ ਕਮੇਟੀ ਮੈਂਬਰ ਰਹੇ ਹਾਂ। ਸਰਦਾਰ ਸਾਹਿਬ ਬੇਨਤੀ ਇਹ ਆ ਵੀ ਕਦੀ ਸਮਾਂ ਸੀ ਬੜੇ ਮਾਣ ਨਾਲ ਅਸੀਂ ਕਹਿੰਦੇ ਹੁੰਦੇ ਸੀ ਵੀ ਅਸੀਂ ਅਕਾਲੀਆਂ ਦੇ ਬੱਚੇ ਹਾਂ, ਪਰ ਹੌਲੀ ਹੌਲੀ ਇਹ ਸ਼ਬਦ ਵੀ ਸਾਡੇ ਇਹਨਾਂ ਪੋਲੀਟੀਕਲ ਲੋਕਾਂ ਨੇ ਇੰਨਾ ਬਦਨਾਮ ਕਰ ਦਿੱਤਾ ਹੈ ਕਿ ਇਸੇ ਕਰਕੇ ਹੁਣ ਵੱਖਰੇ ਵੱਖਰੇ ਨਾਂ ਜਿਹੜੇ ਉਹ ਸਾਹਮਣੇ ਆ ਰਹੇ ਆ। ਸੋ ਮੈਂ ਸਾਰਿਆਂ ਨੂੰ ਇੱਕ ਵਾਰ ਫੇਰ ਫਤਿਹ ਅੱਜ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਪ੍ਰੋਗਰਾਮ ਇਸ ਤਰ੍ਹਾਂ ਹੈ ਕਿ ਥੋੜ੍ਹੀ ਜਿਹੀ ਚੇਂਜ ਆ। ਅਸੀਂ ਪਹਿਲਾਂ ਚਾਹੁੰਦੇ ਸੀ ਕਿ ਡਾਕਟਰ ਸਾਹਿਬ ਡਾਕਟਰ ਸੁਖਪ੍ਰੀਤ ਸਿੰਘ ਜੀ ਉਦੋਂ ਕਿ ਉਹਨਾਂ ਨੂੰ ਤੁਹਾਡੇ ਰੂਬਰੂ ਕੀਤਾ ਜਾਂਦਾ ਹੈ। ਹੁਣ ਅਸੀਂ ਸਰਦਾਰ ਸਿਮਰਨ ਸਿੰਘ ਮਾਨ ਪ੍ਰਧਾਨ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ, ਉਹਨਾਂ ਨੂੰ ਅਸੀਂ ਟਾਈਮ ਦਿੱਤਾ ਸੀ 4 ਵਜੇ ਦਾ, ਇੱਥੋਂ ਦੇ 3:30 ਦੇ ਹਿਸਾਬ ਨਾਲ, ਅਤੇ ਪ੍ਰੋਗਰਾਮ ਥੋੜ੍ਹਾ ਸਾਡਾ ਲੇਟ ਚੱਲ ਰਿਹਾ, ਪਹਿਲਾਂ ਹੀ ਸ਼ੁਰੂ ਲੇਟ ਹੋਇਆ ਅਤੇ ਉਹਨਾਂ ਨੇ 10 ਮਿੰਟ ਦੇ ਵਿੱਚ ਸਾਡੇ ਰੂਬਰੂ ਹੋਣਾ। ਉਸ ਤੋਂ ਪਹਿਲਾਂ ਅਸੀਂ ਸਾਡੇ ਕੋਲ 20 ਮਿੰਟ ਦੀ ਵੀਡੀਓ ਹੈਗੀ ਆ ਡਾਕਟਰ ਧਰਮਵੀਰ ਜੀ ਗਾਂਧੀ, ਜਿਹੜੇ ਮੈਂਬਰ ਪਾਰਲੀਮੈਂਟ ਨੇ ਪਟਿਆਲੇ ਤੋਂ। ਉਹਨਾਂ ਨੇ ਆਪਣਾ ਰੀਜ਼ਨ ਵੀ ਦੱਸਿਆ ਕਿ ਕਿਉਂ ਨਹੀਂ ਆ ਸਕੇ, ਅਤੇ ਉਹਨਾਂ ਨੇ ਆਪਣਾ ਮੈਸੇਜ ਵੀ ਦਿੱਤਾ ਹੈ। ਸੋ ਮੈਂ ਆਪਣੇ ਵੀਰਾਂ ਨੂੰ ਬੇਨਤੀ ਕਰਦਾ ਕਿ ਡਾਕਟਰ ਧਰਮਵੀਰ ਜੀ ਗਾਂਧੀ ਉਹਨਾਂ ਦਾ ਜਿਹੜਾ ਮੈਸੇਜ ਸਾਨੂੰ ਪਹੁੰਚਿਆ ਉਹ ਪਲੇ ਕੀਤਾ ਜਾਵੇ। ਉਹਦੇ ਨਾਲ ਹੀ ਪਾਰਟੀ ਪ੍ਰਧਾਨ ਸਰਦਾਰ ਸਿਮਰਨ ਸਿੰਘ ਮਾਨ ਉਹ ਸਾਡੇ ਸਾਰਿਆਂ ਦੇ ਰੂਬਰੂ ਹੋਣਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪਣੀ ਜੰਮਣ ਹੋਏ ਪੰਜਾਬ ਤੋਂ ਹਜ਼ਾਰਾਂ ਮੀਲ ਦੂਰ ਅਮਰੀਕਾ ਦੀ ਧਰਤੀ ਉੱਤੇ ਧਾਰਮਿਕ, ਸਿਆਸੀ ਤੇ ਖੇਤਰੀ ਮਸਲਿਆਂ ਬਾਰੇ ਗੰਭੀਰਤਾ ਨਾਲ ਚਰਚਾ ਕਰਨ ਲਈ ਦੁਨੀਆ ਭਰ ਦੇ ਕੋਨੇ-ਕੋਨੇ 'ਚੋਂ ਇਕੱਤਰ ਹੋਏ ਪੰਥਕ ਵਿਦਵਾਨੋਂ, ਮੈਂ ਡਾਕਟਰ ਧਰਮਵੀਰ ਗਾਂਧੀ, ਮੈਂਬਰ ਪਾਰਲੀਮੈਂਟ, ਤੁਹਾਨੂੰ ਮੁਖਾਤਬ ਹਾਂ। ਅੱਜ ਤੁਸੀਂ ਨਾ ਸਿਰਫ ਸਿੱਖ ਧਰਮ ਅੰਦਰ
ਜੋ ਸੰਕਟ ਹੈ, ਜੋ ਇੱਕ ਟੁੱਟ ਭੱਜ ਹੈਗੀ ਹੈ, ਪੰਥਕ ਤਰ੍ਹਾਂ ਟੁੱਟ ਭੱਜ ਹੈ, ਉਸ ਤੇ ਚਰਚਾ ਕਰ ਰਹੇ ਹੋ, ਬਲਕਿ ਇਸ ਨਾਲ ਜੋੜ ਕੇ ਤੁਸੀਂ ਪੰਜਾਬ ਦੀ ਜੋ ਦਸ਼ਾ ਤੇ ਦਿਸ਼ਾ ਹੈਗੇ ਉਸ ਵਾਸਤੇ ਵੀ ਆਪਣਾ ਇੱਕ ਜੋ ਉਦਮ ਕਰ ਰਹੇ ਹੋ ਉਹ ਸੱਚਮੁੱਚ ਸਲਾਹੁਣਯੋਗ ਹੈ। ਤੇ ਮੈਂ ਤੁਹਾਡੇ ਇਸ ਉਦਮ ਦੀ ਸ਼ਲਾਘਾ ਵੀ ਕਰਦਾ ਹਾਂ ਤੇ ਇਸ ਦੀ ਕਾਮਯਾਬੀ ਲਈ ਮੈਂ ਕਾਮਨਾ ਵੀ ਕਰਦਾ ਹਾਂ। ਇਸ ਮੌਕੇ ਮੇਰਾ ਨਹੀਂ ਖਿਆਲ ਕਿ ਮੈਨੂੰ ਤੁਹਾਡੇ ਵਰਗੇ ਵਿਦਵਾਨਾਂ ਨੂੰ ਇਹ ਚਰਚਾ ਕਰਨੀ ਚਾਹੀਦੀ ਹੈ, ਦੱਸਣਾ ਚਾਹੀਦਾ ਹੈਗਾ ਕਿ ਭਾਰਤ ਇੱਕ ਬਹੁ ਕੌਮੀ, ਬਹੁ ਧਰਮੀ, ਬਹੁ ਭਾਸ਼ੀ, ਬਹੁਤ ਸੱਭਿਆਚਾਰਕ, ਬਹੁਤ ਨਸਲੀ ਦੇਸ਼ ਹੈਗਾ ਤੇ ਭਾਰਤੀ ਸੰਵਿਧਾਨ ਖੁਦ ਕਹਿੰਦਾ ਹੈ ਕਿ ਭਾਰਤ ਇੱਕ ਦੇਸ਼ ਨਹੀਂ ਬਲਕਿ ਇੱਕ ਯੂਨੀਅਨ ਆਫ ਸਟੇਟਸ ਹੈ, ਰਾਜਾਂ ਦਾ ਸੰਘ ਹੈਗਾ, ਜਿਸ ਵਿੱਚ ਅਨੇਕਾਂ ਵਿਲੱਖਣਤਾਵਾਂ ਨੇ, ਜਿਵੇਂ ਮੈਂ ਪਹਿਲਾਂ ਜ਼ਿਕਰ ਕੀਤਾ ਹੈਗਾ, ਇਲਾਕਾਈ ਵਿਲੱਖਣਤਾਵਾਂ ਨੇ, ਧਾਰਮਿਕ ਵਿਲੱਖਣਤਾਵਾਂ ਨੇ, ਕੌਮੀ ਵਿਲੱਖਣਤਾਵਾਂ ਨੇ, ਭਾਸ਼ਾਈ ਵਿਲੱਖਣਤਾਵਾਂ ਨੇ, ਸੱਭਿਆਚਾਰਕ ਵਿਲੱਖਣਤਾਵਾਂ ਨੇ, ਨਸਲੀ ਵਿਲੱਖਣਤਾਵਾਂ ਨੇ ਤੇ ਇਹਨਾਂ ਸਾਰਿਆਂ ਨੂੰ ਵਿਲੱਖਣਤਾਵਾਂ ਨੂੰ ਸਮੋ ਕੇ ਇਕੱਠੇ ਕਰਕੇ ਹੀ ਇਹ ਜਿਹੜਾ ਮੁੱਖ ਸੰਕਲਪ ਹੈ ਉਹ ਚਿਤਵਿਆ ਗਿਆ ਸੀਗਾ ਤੇ ਤਾਂ ਹੀ ਕਿਹਾ ਗਿਆ ਸੀ ਕਿ ਇੱਥੇ ਅਨੇਕਤਾ 'ਚ ਅਨੇਕਤਾ, ਇਸ ਨੂੰ ਚਲਾਉਣ ਦਾ ਇੱਕ ਫਾਰਮੂਲਾ ਘੜਿਆ ਗਿਆ ਸੀਗਾ, ਇੱਕ ਤਰੀਕਾ ਅਪਣਾਇਆ ਗਿਆ ਸੀਗਾ ਤੇ ਫੈਡਰਲਿਜ਼ਮ ਯਾਨੀ ਸੰਘੀ ਢਾਂਚਾ ਉਸ ਨੂੰ ਚਲਾਉਣ ਦਾ ਇੱਕ ਸੰਦ ਸੀਗਾ, ਇੱਕ ਤੌਰ ਤਰੀਕਾ ਸੀਗਾ ਜਿਹੜਾ ਸੰਵਿਧਾਨ ਨੇ ਮੰਨਿਆ ਸੀਗਾ। ਪਰ ਪਿਛਲੇ 17 ਸਾਲਾਂ ਦੌਰਾਨ ਜਿਵੇਂ ਕਾਂਗਰਸ ਨੇ ਕੌਮੀ ਏਕਤਾ ਦੇ ਨਾਂ ਤੇ, ਨੈਸ਼ਨਲ ਇੰਟੈਗ੍ਰਿਟੀ ਦੇ ਨਾਂ ਤੇ ਔਰ ਭਾਜਪਾ ਨੇ ਸਿੱਧਾ ਰਾਸ਼ਟਰਵਾਦ ਦੇ ਨਾਂ ਤੇ, ਭਾਰਤੀ ਰਾਸ਼ਟਰਵਾਦ ਦੇ ਨਾਂ ਤੇ ਮੁਲਕ ਦੀਆਂ ਅਨੇਕਾਂ ਵਿਲੱਖਣਤਾਵਾਂ ਨੂੰ, ਅਨੇਕਾਂ ਐਂਟੀਟੀਜ਼ ਨੂੰ, ਚਾਹੇ ਉਹ ਭਾਸ਼ਾਈ ਹੋਣ, ਚਾਹੇ ਉਹ ਧਾਰਮਿਕ ਹੋਣ, ਚਾਹੇ ਉਹ ਇਲਾਕਾਈ ਹੋਣ, ਚਾਹੇ ਉਹ ਕੌਮੀ ਹੋਣ, ਚਾਹੇ ਉਹ ਸੱਭਿਆਚਾਰਕ ਹੋਣ, ਜਿਸ ਤਰ੍ਹਾਂ ਉਹਨਾਂ ਦਾ ਲਗਾਤਾਰ ਗਲਾ ਘੁੱਟਿਆ ਜਾਂਦਾ ਰਿਹਾ, ਜਿਸ ਤਰ੍ਹਾਂ ਇਸ ਨੂੰ ਉਹਨਾਂ ਇੱਕ ਬਹੁ ਗਿਣਤੀ ਦਾ, ਜੋ ਬਹੁਤ ਸੰਖਿਅਕਵਾਦ ਦਾ ਜੋ ਦਬਦਬਾ ਸੀ, ਦਾਬਾ ਸੀ, ਧੌਣ ਸੀ, ਦਾਬਾ ਸੀ, ਇੱਕ ਉਹਨਾਂ ਦਾ ਕਾਇਮ ਕਰਨ ਦੀ ਕੋਸ਼ਿਸ਼ ਕੀਤੀ ਗਈ। ਉਸਨੇ ਇਸ ਮੁਲਕ ਦਾ ਜੋ ਕੁਦਰਤੀ ਵਿਕਾਸ ਹੋਣਾ ਸੀ ਇੱਕ ਫੈਡਰਲ ਢਾਂਚੇ ਅੰਦਰ, ਜੋ ਇੱਕ ਹਰ ਇੱਕ ਨੂੰ ਆਪਣੇ ਅਕੀਦਿਆਂ ਨੂੰ, ਆਪਣੇ ਵਿਸ਼ਵਾਸਾਂ ਨੂੰ ਖੁੱਲੇ ਅਸਮਾਨ 'ਚ ਇੱਕ ਉਹਨਾਂ ਦੇ ਵਿਕਸਿਤ ਹੋਣ ਦਾ, ਪਲਣ ਪਸੰਦ ਦਾ ਜੋ ਮੌਕਾ ਮਿਲਣਾ ਸੀਗਾ, ਉਸ ਦਾ ਜਿਸ ਤਰ੍ਹਾਂ ਨਾਲ ਕਾਂਡ ਕੀਤਾ ਗਿਆ, ਉਹ ਇਸ ਦਾ ਜਿਹੜਾ ਜਮਹੂਰੀ ਖਾਸਾ ਸੀਗਾ, ਜੋ ਫੈਡਰਲ ਖਾਸਾ ਸੀਗਾ, ਉਸ ਨੂੰ ਜਿੰਨੀ ਢਾਲ ਲਾਈ ਗਈ ਹੈ ਉਹ ਤੁਹਾਡੇ ਸਭ ਦੇ ਸਾਹਮਣੇ ਹੈਗਾ। ਮੈਨੂੰ ਤੁਹਾਡੇ ਵਰਗੇ ਵਿਦਵਾਨਾਂ ਸਾਹਮਣੇ ਉਸ ਦਾ ਵਿਸਤਾਰ ਵਿੱਚ ਜ਼ਿਕਰ ਕਰਨ ਦੀ ਲੋੜ ਨਹੀਂ। ਮੈਂ ਦੱਸਣਾ ਚਾਹੁੰਦਾ ਹੈਗਾ ਕਿ ਇਸੇ ਸੰਦਰਭ ਵਿੱਚ ਜੋ ਪੰਜਾਬ ਦਾ ਪਿਛਲੇ 17 ਸਾਲਾਂ 'ਚ ਆਰਥਿਕ ਤੌਰ ਤੇ ਵੀ ਤੇ ਜਜ਼ਬਾਤੀ ਤੌਰ ਤੇ ਵੀ ਔਰ ਹਰ ਤਰੀਕੇ ਨਾਲ ਸ਼ੋਸ਼ਣ ਕੀਤਾ ਗਿਆ ਹੈਗਾ, ਜੋ ਪੰਜਾਬ ਨਾਲ ਧੱਕਾ ਕੀਤਾ ਗਿਆ ਹੈਗਾ, ਚਾਹੇ ਪੰਜਾਬ ਦੇ ਪਾਣੀ ਦਾ ਮਾਮਲਾ ਹੋਵੇ, ਚਾਹੇ ਪੰਜਾਬੀ ਭਾਸ਼ਾ ਦਾ ਮਾਮਲਾ ਹੋਵੇ, ਚਾਹੇ ਪੰਜਾਬੀ ਬੋਲਦੇ ਇਲਾਕਿਆਂ ਦਾ ਮਾਮਲਾ ਹੋਵੇ, ਚਾਹੇ ਸਾਡੀ ਰਾਜਧਾਨੀ ਚੰਡੀਗੜ੍ਹ ਦਾ ਮਾਮਲਾ ਹੋਵੇ, ਚਾਹੇ ਸਾਡੇ ਪਣ ਬਿਜਲੀ ਪ੍ਰੋਜੈਕਟਾਂ ਦਾ ਸਾਡੇ ਕੋਲ ਖੋਹਣ ਦਾ ਮਾਮਲਾ ਹੋਵੇ, ਚਾਹੇ ਪੰਜਾਬੀ ਸਮਾਜ ਵਿੱਚ ਇੱਕ ਸਾਜ਼ਿਸ਼ ਰਾਹੀਂ ਇੱਕ ਬੜੇ ਕੌਂਸਪੀਰੇਸੀ ਰਾਹੀਂ ਇੱਕ ਭਾਈਚਾਰੇ ਅੰਦਰ ਇੱਕ ਫੁੱਟ ਦੇ ਬੀਜ ਕੇ ਪੰਜਾਬੀ ਕੌਮ ਨੂੰ ਤੋੜਨ ਦਾ ਮਾਮਲਾ ਹੋਵੇ, ਉਹ ਪੂਰੀਆਂ ਸਾਜ਼ਿਸ਼ਾਂ ਰਚ ਕੇ ਉਹ ਪੰਜਾਬੀ ਕੌਮ ਜਿਹੜੀ ਦੁਨੀਆ ਦੀ ਮਹਾਨਤਮ ਕੌਮਾਂ ਦੀ ਕੌਮ ਸੀ, ਜਿਸ ਕੌਮ ਨੇ ਦੁਨੀਆ ਵਿੱਚ ਆਪਣੇ ਝੰਡੇ ਗੱਡੇ ਸੀਗੇ, ਜਾਂ ਜਿਹੜੀ ਮੋਹਨਜੋਦੜੋ ਦੀ ਸਭਿਅਤਾ ਸੀਗੀ, ਜਿਸ ਵਿੱਚ ਆਜ਼ਾਦੀ ਤੋਂ ਪਹਿਲਾਂ 8 ਕਰੋੜ ਮੁਸਲਮਾਨ ਵੀ ਪੰਜਾਬੀ ਕੌਮ ਦਾ ਹਿੱਸਾ ਸੀਗੇ। ਉਸ ਤੋਂ ਬਾਅਦ ਜਿਨ੍ਹਾਂ ਲੋਕਾਂ ਨੇ ਜਾਂ ਜਿਨ੍ਹਾਂ ਮੁੱਖ ਘਟਕਾਂ ਨੇ, ਜਿਨ੍ਹਾਂ ਵਿੱਚ ਸਿੱਖ ਬਹੁਤ ਗਿਣਤੀ ਹੈਗੀ ਹੈ, ਉਹਨਾਂ ਨੇ, ਹਿੰਦੂ ਭਾਈਚਾਰੇ ਨੇ ਤੇ ਦਲਿਤ ਭਾਈਚਾਰੇ ਨੇ ਹਿੰਦੁਸਤਾਨੀ ਪੰਜਾਬ ਨਾਲ ਜਾਂ ਹਿੰਦੁਸਤਾਨ ਨਾਲ ਆਪਣੀ ਕਿਸਮਤ ਜੋੜੀ ਸੀਗੀ। ਉਸ ਕੌਮ ਨੂੰ ਵੀ ਕਿਵੇਂ ਇੱਕ ਪੂਰੀ ਸਾਜ਼ਿਸ਼ ਰਾਹੀਂ, ਚਾਹੇ ਉਹ ਹਿੰਦੂ ਭਰਾਵਾਂ ਨੂੰ ਵਰਗਲਾ ਕੇ ਜਾਂ ਉਹਨਾਂ ਨੂੰ ਇੱਕ ਪਿੱਛੇ ਲਾ ਕੇ ਆਪਣੀ ਮਾਤ ਭਾਸ਼ਾ ਤੋਂ ਮੁਨਕਰ ਕਰਾਉਣ ਦਾ ਮਾਮਲਾ ਹੋਵੇ, ਚਾਹੇ ਉਹ ਹਿੰਦੂ ਭਾਈਚਾਰੇ ਦੇ ਔਰ ਸਿੱਖ ਭਾਈਚਾਰੇ ਵਿਚਕਾਰ ਤਰੇੜਾਂ ਪਾਉਣ ਦਾ ਮਾਮਲਾ ਹੋਵੇ ਜਾਂ ਤਰੇੜਾਂ ਨੂੰ ਦਰਾਰਾਂ 'ਚ ਤਬਦੀਲ ਕਰਨ ਦਾ ਮਾਮਲਾ ਹੋਵੇ, ਇੰਡੀਅਨ ਯੂਨੀਅਨ ਨੇ ਉਸ ਪਾਸੇ ਕਸਰ ਬਾਕੀ ਨਹੀਂ ਛੱਡੀ ਤੇ ਪੰਜਾਬੀ ਕੌਮ ਨੂੰ ਜੋ ਖੇਰੂ ਕਰਨ ਦਾ ਜੋ ਇੱਕ ਸਾਜ਼ਿਸ਼ ਸੀਗੀ, ਉਹਨੂੰ ਨੇਪਰੇ ਚਾੜਨ ਵਾਸਤੇ ਉਹਨਾਂ ਨੇ ਆਪਣਾ ਪੂਰਾ ਜ਼ੋਰ ਲਾਇਆ ਤੇ ਜਿਸ ਦੇ ਨਤੀਜੇ ਵਜੋਂ ਅੱਜ ਪੰਜਾਬੀ ਸਮਾਜ ਵੀ, ਪੰਜਾਬ ਦੀ ਸਿਆਸਤ ਵੀ ਪੂਰੀ ਟੁੱਟ ਭੱਜ ਦਾ ਸ਼ਿਕਾਰ ਹੈਗੀ ਹੈ। ਤੁਸੀਂ ਖੁਦ ਜਾਣਦੇ ਹੋ ਕਿ ਪੰਥਕ ਧਿਰਾਂ ਕਿਵੇਂ ਟੁੱਟ ਭੱਜ ਦਾ ਸ਼ਿਕਾਰ ਨੇ, ਦਲਿਤ ਧਿਰਾਂ ਕਿਵੇਂ ਟੁੱਟ ਭੱਜ ਦਾ ਸ਼ਿਕਾਰ ਨੇ। ਸੋ ਜਿਹੜਾ ਪੰਜਾਬੀ ਕੌਮ ਦਾ ਸੰਕਲਪ ਸੀਗਾ, ਜਿਸ ਨੇ ਹਿੰਦੁਸਤਾਨੀ ਇੰਡੀਅਨ ਯੂਨੀਅਨ ਨਾਲ ਇੱਕ ਆਪਣੇ ਹੱਕਾਂ ਵਾਸਤੇ ਲੜਾਈ ਲੜਨੀ ਸੀਗੀ, ਉਸ ਨੂੰ ਕਿਵੇਂ ਕਮਜ਼ੋਰ ਕੀਤਾ ਗਿਆ, ਜਿਸ ਦੇ ਇੱਕ ਤੋਂ ਬਾਅਦ ਦੂਜੇ ਤੋਂ ਬਾਅਦ ਤੀਜਾ ਘਟਨਾਵਾਂ ਵਾਪਰਦੀਆਂ ਗਈਆਂ, ਜਿਸ ਵਿੱਚੋਂ ਪੰਜਾਬ ਦਾ ਜੋ ਹੱਕ ਸੀਗੇ ਉਹ ਲਗਾਤਾਰ ਖੋਏ ਜਾਂਦੇ ਰਹੇ, ਪੰਜਾਬ ਦੇ ਪਾਣੀ ਲੁੱਟੇ ਜਾਂਦੇ ਰਹੇ, ਪੰਜਾਬ ਦਾ ਜੋ ਕੁਦਰਤੀ ਸਾਧਨ ਸੀਗੇ ਉਹ ਲੁੱਟੇ ਜਾਂਦੇ ਰਹੇ, ਪੰਜਾਬ ਦਾ ਭਾਈਚਾਰਾ ਏਕਾ ਖੇਰੂ ਕੀਤਾ ਗਿਆ ਹੈਗਾ ਤੇ ਪੰਜਾਬ ਦੇ ਜਿਹੜੇ ਤਿੰਨੋਂ ਮੁੱਖ ਘਟਕ ਹੈਗੇ ਆ, ਸਿੱਖ,
ਹਿੰਦੂ ਤੇ ਦਲਿਤ ਭਰਾਵਾਂ ਵਿਚਕਾਰ ਜੋ ਮਤਲਬ ਇੱਕ ਸਾਂਝ ਬਣਨੀ ਸੀਗੀ, ਜਿਹਨੇ ਸਾਂਝੇ ਪੰਜਾਬੀ ਕੌਮ ਦੇ ਨਕਸ਼ ਤੇ ਲਕਸ਼ ਉਭਾਰਨੇ ਸੀਗੇ, ਉਸ ਨੂੰ ਵਿਕਸਿਤ ਹੋਣ ਦਾ ਮੌਕਾ ਨਹੀਂ ਦਿੱਤਾ ਗਿਆ, ਸਗੋਂ ਉਸ ਨੂੰ ਤੋੜਨ ਦਾ ਤੇ ਉਸ ਨੂੰ ਕਰੂਪ ਬਣਾਉਣ ਦਾ ਜਿਹੜੀ ਕੋਸ਼ਿਸ਼ ਕੀਤੀ ਗਈ ਹੈਗੀ ਹੈ, ਉਹ ਇੱਕ ਪੰਜਾਬੀ ਕੌਮ ਦੇ ਨਾਲ ਬਹੁਤ ਵੱਡਾ ਧਰੋਹ ਹੈਗਾ। ਕੇਂਦਰ ਸਰਕਾਰ ਜੋ ਉਸ ਪਿਛਲੀ ਸਦੀ ਦੌਰਾਨ ਯਾਨੀ ਕਿ 20ਵੀਂ ਸਦੀ ਦੌਰਾਨ ਜੋ ਖੇਤਰੀ ਭਾਵਨਾਵਾਂ ਨੂੰ ਪ੍ਰਤੀਨਿਧਤਾ ਕਰਦੀਆਂ ਹੋਈਆਂ ਪਾਰਟੀਆਂ ਸੀਗੀਆਂ, ਜਦੋਂ ਪੈਦਾ ਹੋਈਆਂ ਤਾਂ ਉਹਨਾਂ ਨੇ ਕੁਝ ਸਮੇਂ ਵਾਸਤੇ ਆਪਣੀ ਖੇਤਰੀ ਭਾਵਨਾਵਾਂ ਦੀ ਪ੍ਰਤੀਨਿਧਤਾ ਕੀਤੀ ਹੈਗੀ ਹੈ ਔਰ ਆਪਣੀ ਖੇਤਰੀ ਭਾਵਨਾ ਨੂੰ ਪ੍ਰਤੀਨਿਧਤਾ ਕਰਦੇ ਹੋਏ ਕੁਝ ਪ੍ਰਾਪਤੀਆਂ ਵੀ ਕੀਤੀਆਂ ਹੈਗੀਆਂ। ਪਰ 70ਵੇਂ ਦੇ ਆਂਦੇ ਉਹ ਸਾਰੀਆਂ ਖੇਤਰੀ ਪਾਰਟੀਆਂ ਹੌਲੀ ਹੌਲੀ ਕੇਂਦਰ ਨੇ ਆਪਣੇ ਅੰਦਰ ਆਤਮਸਾਤ ਵੀ ਕਰ ਲਈਆਂ ਔਰ ਭ੍ਰਿਸ਼ਟ ਵੀ ਕਰ ਦਿੱਤੀਆਂ। ਦੇ ਵਰ ਕੋਆਪਟਡ ਐਂਡ ਕਰਪਟਡ ਬੋਥ। ਜੇ ਤੁਸੀਂ ਪੰਜਾਬ ਦੀ ਉਦਾਹਰਨ ਲੈਣੀ ਹੋਵੇ ਤਾਂ ਅਕਾਲੀ ਦਲ, ਹਰਿਆਣੇ 'ਚ ਇਨੈਲੋ, यूपी च मुलायम सिंह यादव की पार्टी सपा, ते चाहे वो लालू की पार्टी राष्ट्रीय जनता दल होवे, चाहे जयललिता होरां दी पार्टी तमिलनाडु विच AIDMK होवे या DMK होवे कन्ना दी पार्टी, ये सारियां पिछली सदी दियां जो खेतरी पार्टियां सीगियां, ये मुकम्मल रूप विच केंद्र इंडियन यूनियन ने केंद्र ने आत्मसात भी कीतियां, मैं दोबारा कहना, और एक करप्ट भी कर दित्तियां, जिस करके अज ये पार्टियां अपने अपने खेतरी हितां दी अपने अपने राज्यां दे हितां दी नुमाइंदगी नहीं करदियां हैगियां, अपने अपने राज्यों के हितों को बदावा लिख चुकी है। अजिही हालत में पंजाब को एक मजबूत खेतरी पार्टी की लोड़ हैगी है जो पंजाब के हितों की राखी कर सके, पंजाब के पानी की राखी कर सके, पंजाब के इलाकों की राखी कर सके, पंजाबी सभ्यता, पंजाबी भाषा, पंजाबी सभ्याचार और पंजाब का धरोहर विरसा उसनों मतलब उसकी राखी कर सके और एक नवा पंजाब 21वीं सदी का हाण का पंजाब वो बना सके। सो अजिहियां हालतां जो पंजाब की अज जो पंजाब पिछले 17 सालों भाजपा अकाली गठबंधन ਜਾਂ फिर कांग्रेस राही उत्तर काटो मैच की खेड राही हर 25 साली जो जिस तरह का इत्थे राजतंत्र स्थापित किया गया, जिस तरह एक केंद्र के हत्थां 'च खेड के पंजाब नाल धरोह कमाया गया हैगा, पंजाब नाल धोखा किया गया हैगा और पंजाब के पानी की लुट विच पंजाब के जिहड़े पंजाबी बोलते इलाके खुहाण विच चंडीगढ़ केंद्र की झोली पाण विच जां पंजाब के पन बिजली प्रोजैक्ट है वो केंद्र की झोली पाण विच और पंजाब नूं एक तरह नाल बंजर बनाउण विच जो साडी खेतरी पार्टी ते पंजाब नूं जो केंद्रीकृत पार्टियां कांग्रेस वर्गियां भाजपा वर्गियां इन्हां ने जो रोल अदा किया हैगा, जो एक पंजाब नाल धरोह कमाया हैगा, उसका नतीजा हैगा कि अज पंजाब चतरफे संकट का शिकार है। अज पंजाब की किसानी खुदकशियां कर रही हैगी है, नशियाग्रस्त पंजाब हैगा है, विद्या तो वांझा पंजाब हैगा, सेहत प्रबंध बिल्कुल ढैटेरी हो चुका हैगा, वातावरण साडी जमीन साडा पानी साडा आसमान सब गंदले हुए ने और पंजाबी सभ्याचार जो निगार हैगा वो तुहाडे सब दे सामने हैगा। रोजगार नहीं हैगा, नौजवान रोजगार लई बाहरले विदेशी धरतियां ते जाण लई उतावले हन, हर बच्चा पासपोर्ट बनाई बैठा है, कोई पंजाब विच रहना नहीं चाहता हैगा। सो जे पंजाब दा हशर जिहड़ा होया एक अचानक नहीं होया, पिछले 70 सालां दियां केंद्र सरकार दी साजिशां ते साडे अपने हुक्मरानां दियां अकाली दल होवे जां पंजाब दी कांग्रेस होवे, इन्हां दियां जो पंजाब नाल कमाए धरोह करके अज पंजाबी कौम बुरी तरह एक गुरबत दा पछड़ेपन का और टुट भज का और एक खास तरह की जो एक माफिया राज है उसका मतलब शिकार है, चाहे वह ड्रग माफिया है, चाहे वह भू माफिया है, चाहे वह ट्रांसपोर्ट माफिया है, चाहे वह नशा माफिया है, चाहे वह अपना रेता बजरी माफिया है, चाहे केबल माफिया है। भाव जिंदगी का हर आर्थिक खेतर जिथे भी जिंदगी तुरती हैगी है वो सारे खेतर आर्थिक गतिविधियों के सारे जेडे फील्ड है वो माफिया की जकड़ विच है, वो माफिया कांग्रेस विच भी है, वो माफिया अकालियां विच भी है, वो माफिया दूजी पार्टी विच भी है। सो अज पंजाब के लोग एक त्रासदी का शिकार ने, एक संकट का शिकार ने जिस तो निकलने का रास्ता और कोई सानू दिखाई नहीं दे रहा। असी बहुत सोच विचार के पंजाबी कौम का जो एक जुट पंजाब के 3 मुख घटक जो धिरां ने जिन्हां सिख मुख धिर बनती हैगी है, वड्डी धिर बनती हैगी है, बाकी हिंदू ते दलित उन्हां दे एके नाल उन्हां दे इकट्ठ नाल उन्हां दी जिहड़ी एक जिहड़ा उन्हां आपां कहंदे उन्हां दी ऑर्गेनिक यूनिटी करके उन्हां दे एका करके असी मतलब पंजाबी कौम नूं पैरां सिर खड़ी करके केंद्र तो अपने हक्कां लई लड़ाई हैगी है, एक फैडरल ढांचे हेठ जो सानूं हक मिलने चाहिए हैगे है, जो पंजाब दे हक है, पंजाबी दे हक है, पानी दे हक है, भाषा
ਭਾਸ਼ਾ ਦੇ ਹੱਕ ਹੈ ਜਾਂ ਉਹ ਇਲਾਕਾਈ ਹੱਕ ਹੈਗੇ ਆ, ਉਹਨਾਂ ਵਾਸਤੇ ਅਸੀਂ ਜਿਹੜੀ ਇੱਕ ਸੰਘਰਸ਼ ਕਰਨ ਦੀ ਅਸੀਂ ਹਰ ਇੱਕ ਉਹ ਦਰਵਾਜ਼ਾ ਖੜਖੜਾਉਣ ਨੂੰ ਤਿਆਰ ਹੈ, ਭਾਵੇਂ ਉਹ ਪੰਥਕ ਧਿਰਾਂ ਹੋਣ, ਭਾਵੇਂ ਉਹ ਦਲਿਤ ਧਿਰਾਂ ਹੋਣ, ਭਾਵੇਂ ਹਿੰਦੂ ਧਿਰਾਂ ਹੋਣ, ਸਭ ਨੂੰ ਨਾਲ ਲੈ ਕੇ ਅਸੀਂ ਪੰਜਾਬ ਦਾ, ਕਿਉਂਕਿ ਅਸੀਂ ਸਮਝਦੇ ਹਾਂ ਕਿ ਪੰਜਾਬ ਅੰਦਰ ਸਾਡਾ ਤਿੰਨਾਂ ਧਿਰਾਂ ਦਾ ਜੀਣਾ ਮਰਨਾ ਸਾਂਝਾ ਹੈਗਾ, ਸਾਡਾ ਜਿਹੜਾ ਸਾਡੀ ਜ਼ਿੰਦਗੀ ਸਾਂਝੀ ਹੈ, ਸਾਡਾ ਭੂਤ ਸਾਂਝਾ ਹੈਗਾ, ਸਾਡਾ ਵਰਤਮਾਨ ਸਾਂਝਾ, ਸਾਡਾ ਭਵਿੱਖ ਸਾਂਝਾ ਹੈਗਾ। ਇੱਕ ਦੂਜੇ ਤੋਂ ਅਸੀਂ ਟੁੱਟ ਕੇ ਕਦੀ ਪੰਜਾਬ ਨੂੰ ਅਸੀਂ ਤਰੱਕੀ ਰਸਤੇ ਨਹੀਂ ਲਿਜਾ ਸਕਦੇ ਹੈਗੇ ਆ। ਸੋ ਅਜਿਹੀ ਹਾਲਤਾਂ ਵਿੱਚ ਪੰਜਾਬੀ ਕੌਮ ਦਾ ਏਕਾ ਸਾਡਾ ਮੁੱਖ ਏਜੰਡਾ ਹੈਗਾ ਤੇ ਅਸੀਂ ਜੋ ਨਾਰਾ ਘੜਿਆ ਪਿਛਲੇ 2 ਸਾਲ ਲਗਾਤਾਰ ਮਿਹਨਤ ਕਰਕੇ, ਜਿਸ ਕਰਕੇ ਮੈਂ ਤੁਹਾਡੇ ਵਿਚਕਾਰ ਅੱਜ ਆਉਣ ਦੇ ਕਾਬਲ ਹੋਇਆ ਹੈਗਾ, ਉਹ ਨਾਰਾ ਹੈਗਾ ਫੈਡਰਲ ਇੰਡੀਆ ਜਮਹੂਰੀ ਪੰਜਾਬ, ਫੈਡਰਲ ਇੰਡੀਆ ਜਮਹੂਰੀ ਪੰਜਾਬ। ਸੋ ਇਸ ਕਰਕੇ ਅੱਜ ਦੇ ਜੋ ਸਮੇਂ ਦੇ ਹਾਣ ਦਾ ਨਾਰਾ ਹੈਗਾ, ਜੋ ਜਮਹੂਰੀਅਤ ਵਾਸਤੇ ਬਿਲਕੁਲ ਇੱਕ ਢੁਕਵਾਂ ਨਾਰਾ ਹੈਗਾ, ਜੋ ਫੈਡਰਲਿਜ਼ਮ ਵਾਸਤੇ ਢੁਕਵਾਂ ਨਾਰਾ ਹੈਗਾ, ਜੋ ਸੰਘੀ ਭਾਵਨਾ ਦੇ ਅਨੁਸਾਰੀ ਨਾਰਾ ਹੈਗਾ, ਉਹ ਨਾਰਾ ਹੀ ਬਣਦਾ ਹੈਗਾ ਕਿ ਫੈਡਰਲ ਇੰਡੀਆ ਜਮਹੂਰੀ ਪੰਜਾਬ। ਜਿਸ ਕਰਕੇ ਅਸੀਂ ਅੱਜ ਅਸੀਂ ਤੁਹਾਡੇ ਮੈਂ ਇਸ ਕਾਨਫਰੰਸ ਵਿੱਚ ਖੁਦ ਸ਼ਾਮਲ ਹੋਣਾ ਸੀ, ਪਰ ਨਿਊਜ਼ੀਲੈਂਡ ਦੇ ਦੌਰੇ ਕਰਕੇ ਮੈਂ ਉਹ ਤੁਹਾਡੇ ਵਿਚਕਾਰ ਨਹੀਂ ਆ ਸਕਿਆ। ਆਪਣਾ ਛੋਟਾ ਜਿਹਾ ਸੰਖੇਪ ਜਿਹਾ ਇਹ ਸੁਨੇਹਾ ਜੋ ਵੀ ਅਸੀਂ ਸੋਚਦੇ ਹਾਂ ਖੁੱਲੇ ਮਨ ਨਾਲ ਅੱਜ ਅਸੀਂ ਤੁਹਾਡੀ ਇਸ ਸੰਜੀਦਾ ਸੰਵਾਦ ਵਿੱਚ ਅਸੀਂ ਸੰਵਾਦ ਰਚਾਉਣ ਆਏ ਹੈਗੇ ਹਾਂ ਔਰ ਇਹਨੂੰ ਅੱਗੇ ਵਧਾਉਣ ਆਏ ਹੈਗੇ ਹਾਂ, ਤਾਂ ਜੋ ਅਸੀਂ ਇੱਕ ਮੁਸ਼ਤ ਹੋ ਕੇ ਸ਼ਾਨਾ ਮੱਤੀ ਜੋ ਪੰਜਾਬੀ ਕੌਮ ਹੈਗੀ ਹੈ, ਜਿਹਦਾ ਇੱਕ ਬਹੁਤ ਸ਼ਾਨਦਾਰ ਇਤਿਹਾਸ ਹੈ, ਬਹੁਤ ਜੁਝਾਰੂ ਇਤਿਹਾਸ ਹੈ, ਬਹੁਤ ਇੱਕ ਪ੍ਰਾਪਤੀਆਂ ਦਾ ਇਤਿਹਾਸ ਹੈ, ਦੁਨੀਆ ਦੀ ਮਹਾਨਤਮ ਕੌਮਾਂ ਚੋਂ ਇੱਕ ਕੌਮ ਹੈ ਪੰਜਾਬੀ ਕੌਮ, ਤਾਂ ਕਿ ਅਸੀਂ ਉਹਨੂੰ ਨਵੀਆਂ ਬੁਲੰਦੀਆਂ ਤੇ ਲਿਜਾ ਸਕੀਏ, ਜਿੰਨੇ ਸੰਕਟ ਨੇ ਉਹਨਾਂ ਸਾਰਿਆਂ ਦਾ ਹੱਲ ਲੱਭ ਸਕੀਏ, ਪਾਣੀਆਂ ਦੇ ਬਾਰੇ ਜੋ ਸਾਡੀ ਲੁੱਟ ਹੋਈ ਹੈਗੀ ਹੈ ਉਹਦੇ ਮੁਆਵਜ਼ੇ ਲੈ ਸਕੀਏ, ਔਰ ਆਉਣ ਵਾਲੇ ਜੋ ਸਾਡੇ ਪਾਣੀ ਖੋਏ ਜਾ ਰਹੇ ਨੇ ਉਹਨਾਂ ਦਾ ਭਵਿੱਖ ਵਾਸਤੇ ਅਸੀਂ ਮੁਆਵਜ਼ਾ ਤੈਅ ਕਰ ਸਕੀਏ। ਚੰਡੀਗੜ੍ਹ ਪੰਜਾਬ ਵਾਸਤੇ ਸਾਡੀ ਰਾਜਧਾਨੀ ਹੈ, ਰਾਜਧਾਨੀ ਕਿਸੇ ਰਾਜ ਦਾ ਉਹਦਾ ਮੁਕਤ ਹੁੰਦੀ ਹੈਗੀ ਹੈ, ਉਹਦੀ ਕਲਚਰਲ ਕੈਪੀਟਲ ਹੁੰਦੀ ਹੈ, ਸੱਭਿਆਚਾਰਕ ਰਾਜਧਾਨੀ ਹੁੰਦੀ ਹੈ। ਸਾਡਾ ਮੂੰਹ ਸਾਡਾ ਮੱਥਾ ਉਹ ਸਾਡੇ ਕੋਲੋਂ ਖੋਲਿਆ ਗਿਆ। ਸਾਡੇ ਜਿਹੜੇ ਪਣ ਬਿਜਲੀ ਪ੍ਰੋਜੈਕਟ ਹੈ ਜਿੱਥੇ 1 ਰੁਪਏ ਬਿਜਲੀ ਪੈਦਾ ਹੁੰਦੀ ਹੈ ਉਹ ਛੱਡ ਕੇ ਉਹਦਾ ਜਾਰੀ ਦੂਜੇ ਰਾਜਾਂ ਨੂੰ ਜਾਂ ਦਿੱਲੀ ਨੂੰ ਸਾਨੂੰ ਕੋਲਾ ਫੱਕ ਕੇ ਕੋਲਾ ਸਿਰ 'ਚ ਪਵਾ ਕੇ ਸਾਨੂੰ 6 ਰੁਪਏ ਯੂਨਿਟ ਬਿਜਲੀ ਵਰਤਣੀ ਪੈ ਰਹੀ ਹੈ। ਤੇ ਉਸ ਤੋਂ ਇਲਾਵਾ ਜੋ ਪੰਜਾਬ ਦੀ ਕਿਸਾਨੀ ਦੀ ਲੁੱਟ ਹੋ ਰਹੀ ਹੈ, ਜੋ ਪੰਜਾਬ ਦੇ ਬਾਕੀ ਸਾਧਨਾਂ ਸਰੋਤਾਂ ਦੀ ਲੁੱਟ ਹੋ ਰਹੀ ਹੈ, ਚਾਹੇ ਉਹ ਇੱਥੋਂ ਦੇ ਸਥਾਨਕ ਹਾਕਮ ਕਰਨ ਚਾਹੇ ਕੇਂਦਰ ਸਰਕਾਰ ਕਰੇ, ਉਹ ਸਭ ਨੂੰ ਖਤਮ ਕਰਨ ਲਈ ਅਸੀਂ ਸਮਝਦੇ ਹਾਂ ਕਿ ਪੰਜਾਬੀ ਕੌਮ ਦੇ ਤਿੰਨਾਂ ਘਟਕਾਂ ਨੂੰ ਆਪਸੀ ਸਾਰੇ ਜਿਹੜੇ ਗਿਲੇ ਸ਼ਿਕਵੇ ਗਲਤੀਆਂ ਜੋ ਵੀ ਕਿਸੇ ਕੋਲੋਂ ਕੁਤਾਹੀਆਂ ਹੋਈਆਂ ਹੈਗੀਆਂ ਉਹਨਾਂ ਨੂੰ ਦੂਰ ਕਰਦੇ ਹੋਏ ਹਿੰਦੁਸਤਾਨੀ ਜਿਹੜੀ ਇੰਡੀਅਨ ਯੂਨੀਅਨ ਹੈ ਉਹਦੇ ਪੰਜਾਬੀ ਕੌਮ ਦਾ ਆਪਣਾ ਥਾਂ ਸ਼ਾਨਾ ਮੱਤਾ ਥਾਂ ਬਣਾਉਣ ਵਾਸਤੇ ਇਹ ਜ਼ਰੂਰੀ ਹੈਗਾ ਹੈ ਕਿ ਆਪਾਂ ਸਾਰੇ ਰਲ ਮਿਲ ਕੇ ਇੱਕ ਸੰਵਾਦ ਰਚਾਈਏ। ਉਹ ਸੰਵਾਦ ਰਚਾਉਣ ਦੀ ਨੀਤ ਨਾਲ ਆਪਣੇ ਬਿਲਕੁਲ ਮਨੋ ਸ਼ੁੱਧ ਵਿਚਾਰਾਂ ਨਾਲ, ਮਨੋ ਸੱਚੇ ਵਿਚਾਰਾਂ ਨਾਲ ਅਸੀਂ ਤੁਹਾਡੇ ਨਾਲ ਇਸ ਅੱਜ ਅਸੀਂ ਮੁਖਾਤਬ ਹੈਗੇ ਆ ਔਰ ਸਾਨੂੰ ਉਮੀਦ ਹੈ ਸਾਨੂੰ ਤੁਸੀਂ ਭਰਵਾਂ ਹੰਗਾਰਾ ਦਿਓਗੇ ਤਾਂ ਜੋ ਅਸੀਂ ਪੰਜਾਬੀ ਕੌਮ ਨੂੰ ਇੱਕ ਮੁਸ਼ਤ ਕਰਕੇ ਜਿਹੜੇ ਪੰਜਾਬ ਦੇ 70 ਸਾਲ ਤੋਂ ਪੰਜਾਬ ਨਾਲ ਧੱਕਾ ਹੁੰਦਾ ਆ ਰਿਹਾ, ਪੰਜਾਬ ਨਾਲ ਵਾਅਦਾ ਖਿਲਾਫੀ ਹੁੰਦੀ ਆ ਰਹੀ ਹੈ, ਪੰਜਾਬ ਵਿੱਚ ਜੋ ਪੰਜਾਬ ਨੇ ਸੰਤਾਪ ਹੰਢਾਇਆ ਹੈਗਾ ਜਿਹਦੇ ਵਿੱਚ ਹਜ਼ਾਰਾਂ ਪੰਜਾਬੀ ਮਰੇ ਨੇ, ਹਜ਼ਾਰਾਂ ਪੰਜਾਬੀ ਕਿਵੇਂ ਝੂਠੇ ਪੁਲਿਸ ਮੁਕਾਬਲਿਆਂ ਰਾਹੀਂ ਮੌਤ ਦੇ ਘਾਟ ਉਤਾਰੇ ਗਏ ਨੇ, ਨੌਜਵਾਨਾਂ ਨੂੰ ਕਿਵੇਂ ਨਸ਼ਾ ਰਾਹੀਂ ਪੂਰੀ ਪੀੜ੍ਹੀ ਪਹਿਲਾਂ ਖਾੜਕੂਵਾਦ ਦੇ ਨਾਂ ਤੇ ਹੁਣ ਨਸ਼ਾ ਦੇ ਨਾਂ ਤੇ ਖਤਮ ਹੋ ਰਹੀ ਹੈਗੀ ਹੈ ਔਰ ਜੋ ਮਤਲਬ ਇੱਕ ਪੰਜਾਬ ਹਰ ਪਾਸੇ ਸੰਕਟ ਦਾ ਸ਼ਿਕਾਰ ਹੈਗਾ, ਹਰ ਪਾਸੇ ਮਾਫੀਆ ਰਾਜ ਦੀ ਜਕੜ ਹੇਠ ਹੈਗਾ ਹੈ। ਉਸ ਪੰਜਾਬ ਮਿਸ਼ਨ ਹੈਗਾ ਹੈ ਇੱਕ ਮਿਸ਼ਰਣ ਨਹੀਂ ਜਿਵੇਂ ਖੰਡ ਤੇ ਲੂਣ ਦਾ ਮਿਸ਼ਰਣ ਹੁੰਦਾ, ਬਲਕਿ ਜਿਵੇਂ ਖੰਡ ਪਾਣੀ 'ਚ ਘੁਲੀ ਹੁੰਦੀ ਹੈ, ਇੱਕ ਮਿਸ਼ਰਣ ਤਿਆਰ ਕਰੀਏ, ਮਿਸ਼ਰਣ ਬਣਾਈਏ ਪੰਜਾਬੀ ਕੌਮ ਦੇ ਤਿੰਨਾਂ ਘਟਕਾਂ ਦਾ, ਹਿੰਦੂਆਂ ਸਿੱਖਾਂ ਦਲਿਤਾਂ ਦਾ, ਜੋ ਦਲਿਤ ਭਾਈਚਾਰਾ ਨਾਲ ਜੋ ਪਿਛਲਾ ਸਾਰੇ ਹਜ਼ਾਰਾਂ ਸਾਲਾਂ ਤੋਂ ਜੋ ਮਨੂਵਾਦੀ ਸਮਾਜ ਕਰਦਾ ਆ ਰਿਹਾ ਉਹਨੂੰ ਤੋੜ ਕੇ ਜੋ ਗੁਰੂ ਸਾਹਿਬਾਨ ਦਾ ਜੋ ਆਸ਼ਾ ਸੀਗਾ ਕਿ ਜਾਤਾਂ ਸਾਰੀਆਂ ਖਤਮ ਕਰਨੀਆਂ ਹੈਗੀਆਂ, ਜੋ ਜਾਤ ਵੰਡ ਹੈ ਉਹਨੂੰ ਖਤਮ ਕਰਨਾ ਹੈਗਾ, ਅਸੀਂ ਘੱਟੋ ਘੱਟ ਪੰਜਾਬ ਵਿੱਚ ਇਹ ਖਤਮ ਕਰਕੇ ਦੁਨੀਆ ਨੂੰ ਦਿਖਾ ਦਈਏ ਉਹ ਧਰਮ ਜਿਹੜਾ ਕਿ ਦੁਨੀਆ ਨੂੰ ਕੜਾਵੇ 'ਚ ਲੈਣ ਵਾਲੀ ਸਮਰੱਥਾ ਰੱਖਦਾ ਹੈਗਾ, ਉਸ ਨੂੰ ਉਸਦੇ ਅਸਲੀ ਰੂਪ ਵਿੱਚ ਅਸਲੀ ਮਾਨੇ ਵਿੱਚ ਉਸ ਨੂੰ ਸਥਾਪਿਤ ਕਰੀਏ ਤੇ ਸਾਰੇ ਪੰਜਾਬ ਨੂੰ ਆਪਾਂ ਇੱਕ ਚੰਗਾ ਪੰਜਾਬ, ਸੁਨੱਖਾ ਪੰਜਾਬ, ਜੀਵਨ ਯੋਗਾ ਪੰਜਾਬ ਬਣਾਉਣ ਵਿੱਚ ਆਪਣਾ ਯੋਗਦਾਨ ਪਾਈਏ। ਬਹੁਤ ਬਹੁਤ ਧੰਨਵਾਦ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ USA ਵੈਸਟ ਵੱਲੋਂ ਅੱਜ ਪੀਕੌਕ ਰੈਸਟੋਰੈਂਟ ਹੇਵਰਡ ਕੈਲੀਫੋਰਨੀਆ ਦੇ ਵਿੱਚ ਸਮੂਹ ਜਥੇਬੰਦੀਆਂ ਦੇ ਸਹਿਯੋਗ ਦੇ ਨਾਲ ਜਿਹੜੀਆਂ ਵੀ ਜਥੇਬੰਦੀਆਂ ਸਾਡੀ ਕੌਮ ਦੀ ਆਜ਼ਾਦੀ ਦੇ ਲਈ ਸੰਘਰਸ਼ ਕਰ ਰਹੀਆਂ ਨੇ ਉਹਨਾਂ ਦੀ ਸਹਿਮਤੀ ਦੇ ਨਾਲ ਅਤੇ ਉਹਨਾਂ ਦੇ ਸਹਿਯੋਗ ਦੇ ਨਾਲ ਅੱਜ ਅਸੀਂ ਇੱਥੇ ਇੱਕ ਸੈਮੀਨਾਰ ਰੱਖਿਆ ਹੋਇਆ ਹੈ ਜਿਸ ਦੇ ਵਿੱਚ ਸਾਡੇ ਕੌਮ ਦੇ ਬਹੁਤ ਵੱਡੇ ਸੂਝਵਾਨ ਆਗੂ ਡਾਕਟਰ ਅਮਰਜੀਤ ਸਿੰਘ ਜੀ ਵਾਸ਼ਿੰਗਟਨ DC TV 84 ਵਾਲੇ,
ਐਂਡ ਸਾਡੇ ਡਾਕਟਰ ਸੁਖਪ੍ਰੀਤ ਸਿੰਘ ਜੀ ਉਦੋਕੇ ਤੇ ਹੋਰ ਵੀ ਸਾਡੇ ਕੌਮ ਦੇ ਸਾਡੇ ਲੋਕਲ ਜਿਹੜੇ ਇੱਥੋਂ ਦੇ ਆਗੂ ਹੈਗੇ ਨੇ ਉਹ ਵੀ ਪਹੁੰਚ ਰਹੇ ਨੇ। ਸੋ ਅਸੀਂ ਸਾਰਿਆਂ ਨੂੰ ਇਸ ਦੇ ਵਿੱਚ ਪਹੁੰਚਣ ਦੀ ਵੀ ਅਪੀਲ ਕਰਦੇ ਹਾਂ ਔਰ ਨਾਲ ਹੀ ਸਾਰੀਆਂ ਜਿੰਨੀਆਂ ਵੀ ਜਥੇਬੰਦੀਆਂ ਹੈਗੀਆਂ ਉਹਨਾਂ ਦੇ ਸਹਿਯੋਗ ਦੇ ਨਾਲ ਇਹ ਪ੍ਰੋਗਰਾਮ ਹੋ ਰਿਹਾ ਹੈਗਾ ਤੇ ਅਸੀਂ ਆਪਣੀ ਜਿਹੜੀ ਜਦੋਜਹਿਦ ਹੈ ਸਿੱਖ ਕੌਮ ਦੀ ਆਜ਼ਾਦੀ ਤੱਕ ਜਾਰੀ ਰੱਖਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਅੱਜ ਹੇਵਰਡ ਕੈਲੀਫੋਰਨੀਆ ਵਿੱਚ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਵੱਲੋਂ ਸੈਮੀਨਾਰ ਕਰਾਇਆ ਜਾ ਰਿਹਾ। ਇਸ ਸੈਮੀਨਾਰ ਦਾ ਸਬੰਧ ਖਾਲਿਸਤਾਨ ਦੀ ਪ੍ਰਾਪਤੀ ਹੈ ਤੇ ਇਹ ਜਿਹੜਾ ਸੈਮੀਨਾਰ ਹੈ ਉਹ ਖਾਲਿਸਤਾਨ ਦੀ ਪ੍ਰਾਪਤੀ ਵਾਸਤੇ ਕਰਵਾਇਆ ਜਾ ਰਿਹਾ। ਸੋ ਸਾਰੇ ਨੌਜਵਾਨ ਵੀਰਾਂ ਨੂੰ ਬੇਨਤੀ ਆ ਕਿ ਜਿਹੜੇ ਵੀ ਸਾਨੂੰ ਸੁਣ ਰਹੇ ਆ, ਜਿਨ੍ਹਾਂ ਤੱਕ ਵੀ ਸਾਡੀ ਆਵਾਜ਼ ਪਹੁੰਚ ਰਹੀ ਆ, ਉਹ ਸਾਰੇ ਸਿੱਖ ਰਾਜ ਦੇ ਸੰਘਰਸ਼ ਵਾਸਤੇ ਸਾਡੇ ਨਾਲ ਜੁੜਨ ਅਤੇ ਲੀਗਲ ਤਰੀਕੇ ਦੇ ਨਾਲ ਜੋ ਵੀ ਸਿੱਖ ਰਾਜ ਵਾਸਤੇ ਸੰਘਰਸ਼ ਕੀਤਾ ਜਾ ਸਕਦਾ ਉਹ ਕਰਨ। ਸਾਰੇ ਨੌਜਵਾਨ ਯੰਗ ਜਨਰੇਸ਼ਨ ਨੂੰ ਬੇਨਤੀ ਹੈ ਕਿ ਉਹ ਨਸ਼ਿਆਂ ਨੂੰ ਛੱਡ ਕੇ ਗੁਰਬਾਣੀ ਨਾਲ ਜੁੜਨ ਤੇ ਸਿੱਖ ਰਾਜ ਦੀ ਪ੍ਰਾਪਤੀ ਵਾਸਤੇ ਆਪਣਾ ਸੰਘਰਸ਼ ਜਾਰੀ ਰੱਖਣ। ਸੋ ਜਿਹੜੇ ਵੀਰ ਵੀ ਇੱਥੇ ਕੈਲੀਫੋਰਨੀਆ ਦੇ ਵਿੱਚ ਰਹਿੰਦੇ ਆ ਉਹ ਸਾਰੇ ਵੀਰਾਂ ਨੂੰ ਬੇਨਤੀ ਆ ਕਿ ਉਹ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਵੈਸਟ USA ਦਾ ਵੱਧ ਤੋਂ ਵੱਧ ਸਾਥ ਦੇਣ ਅਤੇ ਅਗਾਂਹ ਵਾਸਤੇ ਵੀ ਵੱਧ ਚੜ੍ਹ ਕੇ ਸਾਡੀਆਂ ਮੀਟਿੰਗਾਂ ਵਿੱਚ ਹਿੱਸਾ ਪਾਉਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਮੈਂ ਸਾਡੇ ਆਪਣੇ ਮਹਿਮਾਨ ਜੋ ਬਾਹਰੋਂ ਦੂਰੋਂ ਨੇੜਿਓਂ ਆਏ ਨੇ, ਖਾਸ ਕਰ ਸਾਡੇ ਸਪੀਕਰ ਸਾਹਿਬਾਨ ਜਿਹੜੇ ਜਿਨ੍ਹਾਂ ਨੇ ਬੋਲਣਾ, ਜਿਨ੍ਹਾਂ ਨੇ ਅਜੇ ਸੰਗਤ ਨੂੰ ਮੈਸੇਜ ਦੇਣਾ ਹੈ, ਜਿਨ੍ਹਾਂ 'ਚ ਡਾਕਟਰ ਸੁਖਪ੍ਰੀਤ ਸਿੰਘ ਜੀ ਉਦੋਕੇ, ਡਾਕਟਰ ਅਮਰਜੀਤ ਸਿੰਘ ਜੀ, ਸਰਦਾਰ ਤਲੋਚਨ ਸਿੰਘ ਜੀ, ਸਰਦਾਰ ਹਰਪ੍ਰੀਤ ਸਿੰਘ ਜੀ ਸੰਧੂ, ਉਹਨਾਂ ਨੂੰ ਬੇਨਤੀ ਕਰਦਾ ਕਿ ਉਹ ਸਟੇਜ 'ਤੇ ਆ ਜਾਣ ਤਾਂ ਕਿ ਅਸੀਂ ਕਾਰਵਾਈ ਜਿਹੜੀ ਅਗਲੀ ਸ਼ੁਰੂ ਕਰੀਏ। ਸੋ ਮੈਂ ਇਹਦੇ ਨਾਲ ਹੀ ਇਹ ਦੱਸ ਦਿਆਂ ਕਿ 2-4 ਮਿੰਟ ਹੋਰ ਲੱਗਣਗੇ। ਸਰਦਾਰ ਸਿਮਰਨ ਸਿੰਘ ਮਾਨ ਉਹ ਸਾਡੇ ਨਾਲ ਲਾਈਵ ਗੱਲਬਾਤ ਕਰਨਗੇ ਅਤੇ ਉਹਦੇ ਪਹਿਲਾਂ ਮੈਂ ਜਿਹੜੇ ਸਾਡੇ ਜਥੇਬੰਦੀਆਂ ਦੇ ਅਹੁਦੇਦਾਰ ਜਾਂ ਉਹਨਾਂ ਦੇ ਆਗੂ ਉਹ ਇਸ ਪ੍ਰੋਗਰਾਮ ਦੇ ਵਿੱਚ ਸ਼ਿਰਕਤ ਕਰ ਰਹੇ ਹੈ, ਮੈਂ ਉਹਨਾਂ ਦਾ ਤਹਿ ਦਿਲੋਂ ਧੰਨਵਾਦੀ ਹਾਂ। ਮੈਂ ਖਾਸ ਤੌਰ 'ਤੇ ਜੀ ਆਇਆਂ ਕਹਿਣਾ ਚਾਹੁੰਦਾ ਸਰਦਾਰ ਜਸਵੰਤ ਸਿੰਘ ਜੀ ਹੋਠੀ ਜੋ AGPC ਦੇ ਪ੍ਰਧਾਨ ਨੇ, ਸਰਦਾਰ ਡਾਕਟਰ ਪ੍ਰਿਤਪਾਲ ਸਿੰਘ ਜੀ ਜੋ ਕੋਆਰਡੀਨੇਟਰ ਨੇ AGPC ਦੇ, ਅਤੇ ਉਹਨਾਂ ਦੇ ਨਾਲ ਸਰਦਾਰ ਦਵਿੰਦਰ ਸਿੰਘ ਜੀ ਜਿਨ੍ਹਾਂ ਨੂੰ ਬੱਬਰ ਵੀ ਕਹਿੰਦੇ ਅਸੀਂ, ਉਹ ਵੀ ਇੱਥੇ ਪਹੁੰਚੇ ਨੇ, ਉਹਨਾਂ ਨੂੰ ਵੀ ਜੀ ਆਇਆਂ। ਸਰਦਾਰ ਪਰਮਿੰਦਰ ਸਿੰਘ ਜੀ ਗਰੇਵਾਲ ਯੂਬਾ ਸਿਟੀ ਤੋਂ ਉਹ ਇੱਥੇ ਪਹੁੰਚੇ ਨੇ, ਉਹਨਾਂ ਦਾ ਵੀ ਧੰਨਵਾਦ। ਹੋਰ ਵੀ ਜਿਹੜੇ ਮੇਰੇ ਵੀਰ ਜਿਸ ਤਰ੍ਹਾਂ ਪਹੁੰਚਣਗੇ, ਮੈਨੂੰ ਪਤਾ ਸੰਗਤ ਜਿਹੜੀ ਆ ਈਵਨ LA ਤੋਂ ਰਿਵਰ ਸਾਈਡ ਤੱਕ ਵੀ ਇੱਥੇ ਸੰਗਤ ਪਹੁੰਚੀ ਹੈ, ਅਤੇ ਖਾਸ ਕਰ ਮੇਰੇ ਆਪਣੇ ਸ਼ਹਿਰ ਬੇਕਰਸਫੀਲਡ ਤੋਂ ਵੀ ਬਹੁਤ ਸਾਰੇ ਮੇਰੇ ਵੀਰ ਜਿਹੜੇ ਇੱਥੇ ਪਹੁੰਚੇ ਆ, ਅਤੇ ਜਿਨ੍ਹਾਂ 'ਚ ਜਗਤਾਰ ਸਿੰਘ ਟੁੱਟ ਜਾਂ ਹੋਰ ਮੇਰੇ ਵੀਰ ਜਿਹੜੇ ਆ ਇੱਥੋਂ ਪਹੁੰਚੇ ਆ, ਜਗਤਾਰ ਸਿੰਘ ਸਾਡੇ ਰਿਸ਼ਤੇਦਾਰ ਵੀ ਨੇ ਉਹ ਵੀ ਪਹੁੰਚੇ ਨੇ, ਸਾਡਾ ਪੂਰਾ ਪਰਿਵਾਰ ਇੱਥੇ ਪਹੁੰਚਿਆ। ਬਾਕੀ ਹੋਰ ਜਿਹੜੇ ਮੇਰੇ ਵੀਰ ਜਿੱਥੋਂ ਆਏ ਆ ਉਹਨਾਂ ਨੂੰ ਮੈਂ ਜੀ ਆਇਆਂ ਕਹਿੰਦਾ। ਜਸਵਿੰਦਰ ਸਿੰਘ ਜੀ ਜੰਡੀ ਅਤੇ ਸਰਦਾਰ ਧਾਮੀ ਜਿਹੜੇ ਫਰੀਮਨ ਗੁਰਦੁਆਰੇ 'ਚ ਲੰਮਾ ਸਮਾਂ ਜਿਨ੍ਹਾਂ ਨੇ ਕਮੇਟੀ 'ਚ ਵੀ ਸੇਵਾ ਕੀਤੀ ਹੈ। ਹੋਰ ਵੀ ਜਿਹੜੇ ਮੇਰੇ ਵੀਰ ਪਹੁੰਚੇ ਆ, ਮੈਂ ਜ਼ਰੂਰ ਸਮੇਂ-ਸਮੇਂ 'ਤੇ ਉਹਨਾਂ ਨੂੰ ਧਿਆਨ 'ਚ ਲੈ ਕੇ ਤਾਂ ਉਹਨਾਂ ਦਾ ਜੀ ਆਇਆਂ ਜ਼ਰੂਰ ਕਹਾਂਗਾ, ਉਹਨਾਂ ਨੂੰ ਇੰਟਰੋਡਿਊਸ ਕਰਾਉਂਗਾ। ਸਾਡੀ ਪਾਰਟੀ ਦੇ ਸੀਨੀਅਰ ਆਗੂ ਸਰਦਾਰ ਬਲਵਿੰਦਰ ਸਿੰਘ ਜੀ ਮਿੱਠੂ ਅਤੇ ਸਾਡੇ ਕੈਲੀਫੋਰਨੀਆ ਦੇ ਪ੍ਰਧਾਨ ਸਰਦਾਰ ਕੁਲਜੀਤ ਸਿੰਘ ਜੀ ਨਿੱਜਰ, ਉਹਨਾਂ ਨੂੰ ਵੀ ਮੈਂ ਖਾਸ ਤੌਰ 'ਤੇ ਬੇਨਤੀ ਕਰਦਾ ਕਿ ਉਹ ਮੋਹਰੇ ਅੱਗੇ ਆ ਜਾਣ ਇੱਥੇ ਸਾਰਿਆਂ ਤੋਂ। ਅਤੇ ਇਹਦੇ ਨਾਲ ਇੱਕ ਮੈਂ ਜਾਣਕਾਰੀ ਦੇਣਾ ਚਾਹੁੰਦਾ ਸਾਰੇ ਵੀਰਾਂ ਨੂੰ ਜਿਹੜੇ ਇੱਥੇ ਪਹੁੰਚੇ ਆ ਕਿ ਜਿਨ੍ਹਾਂ ਸਾਡੇ ਵੀਰਾਂ ਨੇ, ਜਥੇਬੰਦੀਆਂ ਨੇ, ਗੁਰਦੁਆਰਾ ਕਮੇਟੀਆਂ ਦੇ ਪ੍ਰਬੰਧਕਾਂ ਨੇ, ਹਾਂਜੀ, ਅਤੇ ਉਹਨਾਂ ਨੂੰ ਸਾਰਿਆਂ ਨੂੰ ਸਨਮਾਨਿਤ ਕੀਤਾ ਜਾਣਾ। ਸੋ ਸਾਡੇ ਨਾਲ ਮਾਨ ਸਾਹਿਬ ਜੁੜ ਚੁੱਕੇ ਨੇ ਅਤੇ ਮੈਂ ਸਾਰਿਆਂ ਦੇ ਨਾਲ ਇੰਟਰੋਡਿਊਸ ਕਰਾਉਣਾ ਚਾਹੁੰਦਾ ਸਰਦਾਰ ਸਿਮਰਨ ਸਿੰਘ ਮਾਨ, ਪਾਰਟੀ ਪ੍ਰਧਾਨ ਜੋ ਫਤਿਹਗੜ੍ਹ ਸਾਹਿਬ ਤੋਂ ਸਾਡੇ ਨਾਲ ਜੁੜ ਚੁੱਕੇ ਆ। ਪ੍ਰਧਾਨ ਸਾਹਿਬ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂਜੀ ਪ੍ਰਧਾਨ ਸਾਹਿਬ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਪ੍ਰਧਾਨ ਸਾਹਿਬ, ਸਭ ਤੋਂ ਪਹਿਲਾਂ ਤੁਹਾਡਾ ਬਹੁਤ ਬਹੁਤ ਧੰਨਵਾਦ ਅਤੇ ਮਾਫੀ ਵੀ ਚਾਹੁੰਦੇ ਹਾਂ, ਤੁਹਾਨੂੰ ਸਮੇਂ ਤੋਂ ਬਹੁਤ ਪਹਿਲਾਂ ਅਸੀਂ ਜਗਾ ਦਿੱਤਾ ਅੱਜ। ਅਤੇ ਅੱਜ ਜਿਹੜਾ ਇਹ ਪ੍ਰੋਗਰਾਮ ਹੈ ਇਹ
ਕੌਮ ਦੇ ਜਿਹੜੇ ਅੱਜ ਦੇ ਮਸਲੇ ਹੈਗੇ ਉਹਨਾਂ ਨੂੰ ਲੈ ਕੇ ਅਸੀਂ ਕਰਵਾਇਆ ਹੈ, ਤੁਹਾਡੇ ਆਸ਼ੀਰਵਾਦ ਦੇ ਨਾਲ, ਤੁਹਾਡੀ ਇਜਾਜ਼ਤ ਦੇ ਨਾਲ। ਤੇ ਸਭ ਤੋਂ ਪਹਿਲਾਂ ਮੈਂ ਤੁਹਾਡੇ ਧਿਆਨ 'ਚ ਲਿਆਉਣਾ ਚਾਹੁੰਦਾ ਕਿ ਅੱਜ ਦੇ ਇਸ ਪ੍ਰੋਗਰਾਮ ਦੇ ਵਿੱਚ ਸਾਡੇ ਜਿਹੜੇ ਮੇਨ ਬੁਲਾਰੇ ਸਰਦਾਰ ਸੁਖਪ੍ਰੀਤ ਸਿੰਘ ਜੀ ਉਦੋਕੇ, ਡਾਕਟਰ ਅਮਰਜੀਤ ਸਿੰਘ ਜੀ ਤੇ ਡਾਕਟਰ ਧਰਮਵੀਰ ਜੀ ਗਾਂਧੀ ਜੀ ਪਟਿਆਲੇ ਤੋਂ ਮੈਂਬਰ ਪਾਰਲੀਮੈਂਟ, ਉਹਨਾਂ ਦੀ ਵੀਡੀਓ ਅਸੀਂ ਆਲਰੇਡੀ ਦਿਖਾ ਚੁੱਕੇ ਹਾਂ। ਤੇ ਸਰਦਾਰ ਤਲੋਚਨ ਸਿੰਘ ਜੀ ਦਪਾਲਪੁਰ ਜਿਹੜੇ ਸਾਬਕਾ ਮੈਂਬਰ ਪਾਰਲੀਮੈਂਟ ਨੇ, ਤੇ ਸਰਦਾਰ ਹਰਪ੍ਰੀਤ ਸਿੰਘ ਸੰਧੂ ਜਿਹੜੇ ਇੱਥੋਂ ਦੇ ਅਮਰੀਕਨ ਸਿਸਟਮ ਦੇ ਵਿੱਚ ਜਿਹੜੇ ਉਹ ਕੰਮ ਕਰਦੇ ਨੇ ਤੇ ਆਪਣੇ ਭਾਈਚਾਰੇ ਨੂੰ ਅਮਰੀਕਨ ਪੋਲਿਟਿਕਸ ਦੇ ਵਿੱਚ ਜਿਹੜਾ ਉਹ ਲੀਡ ਕਰ ਰਹੇ ਆ, ਤੇ ਸਿੱਖ ਕਾਕਸ ਦੇ ਵਿੱਚ ਵੀ ਉਹ ਇਸ ਵੇਲੇ ਕੰਮ ਕਰ ਰਹੇ ਆ। ਇਹ ਸਾਡੇ ਅੱਜ ਦੇ ਮੇਨ ਬੁਲਾਰੇ ਹੈ ਜੀ, ਤੇ ਸਾਰਿਆਂ ਨੂੰ, ਤੁਹਾਨੂੰ ਸਾਰੀ ਸੰਗਤ ਵੱਲੋਂ ਜਿੱਥੇ ਜੀ ਆਇਆਂ ਕਹਿੰਦਾ ਤੇ ਬਹੁਤ ਬਹੁਤ ਧੰਨਵਾਦ ਵੀ ਕਰਦਾ। ਤੇ ਤੁਸੀਂ ਹੁਣ ਆਪਣਾ ਅਗਲਾ ਮੈਸੇਜ ਜਿਹੜਾ ਜੀ ਉਹ ਸੰਗਤ ਨਾਲ ਸਾਂਝਾ ਕਰੋ ਜੀ। ਸਤਿਕਾਰਯੋਗ ਅਮਰੀਕਾ ਦੀ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪ ਜੀ ਦੇ ਦਰਸ਼ਨ ਕਰਕੇ ਸਰਦਾਰ ਰੇਸ਼ਮ ਸਿੰਘ ਜੀ ਤੇ ਇਹਨਾਂ ਦੇ ਸਾਥੀਆਂ ਨੇ ਜੋ ਅੱਜ ਦਾ ਪ੍ਰੋਗਰਾਮ ਕੀਤਾ, ਮੈਂ ਤੇ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਆਪ ਜੀ ਦੇ ਸਾਰਿਆਂ ਦੇ ਬਹੁਤ ਰਿਣੀ ਹੈਗੇ ਹੈ। ਆਪ ਜੀ ਨੇ ਮੈਨੂੰ ਇੰਨੀ ਦੂਰੋਂ ਸਟੇਜ ਦੇ ਉੱਤੇ ਬੁਲਾਇਆ ਹੈਗਾ, ਇਹ ਉਚਿਤ ਹੋਊਗਾ ਕਿ ਸਮੇਂ-ਸਮੇਂ ਸਿਰ ਜਿਹੜੀ ਚੀਜ਼ ਤੁਸੀਂ ਜਾਣਨਾ ਚਾਹੋਗੇ, ਜੇ ਮੈਨੂੰ ਪੁੱਛੋਗੇ ਮੈਂ ਜਵਾਬ ਦੇਈ ਜਾਊਂਗਾ। ਪ੍ਰਧਾਨ ਸਾਹਿਬ, ਹਾਂਜੀ, ਸਭ ਤੋਂ ਪਹਿਲਾਂ ਤਾਂ ਜਿਵੇਂ ਅਸੀਂ ਮੀਡੀਆ 'ਚ ਵੀ ਆਪਣੀਆਂ ਐਡਸ ਦੇ ਵਿੱਚ ਵੀ ਸਾਰੇ ਜਿੰਨੇ ਵੀ ਸਾਡੇ ਸਪੀਕਰ ਸਾਹਿਬਾਨ ਸੀਗੇ ਜਾਂ ਤੁਹਾਡੇ ਵੱਲੋਂ ਅਸੀਂ ਇਹ ਸਾਰਾ ਕੁਝ ਜਿਹੜਾ ਵਿਸ਼ੇ ਜਿਹੜੇ ਅਸੀਂ ਮੀਡੀਆ 'ਚ ਹਾਈਲਾਈਟ ਕਰਤੇ ਸੀ, ਪਰ ਫਿਰ ਵੀ ਮੈਂ ਆਪਣੀ ਜ਼ਿੰਮੇਵਾਰੀ ਸਮਝਦਾ ਕਿ ਤੁਸੀਂ ਅੱਜ ਜੋ 34 ਸਾਲਾਂ ਦੇ ਵਿੱਚ ਪੰਜਾਬ ਦੇ ਵਿੱਚ ਸਿੱਖਾਂ 'ਤੇ ਜ਼ੁਲਮ ਹੋਇਆ, ਉਹ ਜ਼ੁਲਮ ਝੱਲ ਰਹੀ ਕੌਮ ਜਿਹੜੀ ਹੈ ਉਹਦੀ ਮਾਨਸਿਕ ਦਸ਼ਾ ਜਿਹੜੀ ਹੈਗੀ ਹੈ, ਜੇ ਉਹਦੇ ਬਾਰੇ ਸਾਡੇ ਸਰੋਤਿਆਂ ਨਾਲ ਤੁਸੀਂ ਸਾਂਝ ਕਰੋ ਕਿ ਕਿੰਨੀ ਬੁਰੇ ਹਾਲਾਤਾਂ ਦੇ ਵਿੱਚੋਂ ਸਿੱਖ ਕੌਮ ਜਿਹੜੀ ਲੰਘ ਰਹੀ ਹੈ, ਜਿਵੇਂ ਸ਼ਿਲੌਂਗ ਦੇ ਵਿੱਚ ਹੋਇਆ, ਪੰਜਾਬ ਦੇ ਵਿੱਚ ਵਾਰ-ਵਾਰ ਰੋਜ਼ ਹੁੰਦਾ ਹੈ। ਸੋ ਇਹਦੇ ਬਾਰੇ ਜੇ ਤੁਸੀਂ ਸਿੱਖਾਂ ਦੀ ਜਿਹੜੀ ਮਾਨਸਿਕਤਾ ਹੈਗੀ ਹੈ ਜਾਂ ਸਿੱਖਾਂ ਦੇ ਵਿੱਚ ਜਿਹੜੀ ਉਹ ਇਤਿਹਾਸ ਜਿਹੜਾ ਅਸੀਂ ਵਾਰ-ਵਾਰ ਦੁਹਰਾਉਂਦੇ ਹਾਂ, ਉਹ ਅੱਜ ਉਹ ਮੋਰਲ ਜਿਹੜੀ ਚੜ੍ਹਦੀ ਕਲਾ ਜਿਹਨੂੰ ਕਹਿੰਦੇ ਅਸੀਂ, ਉਹ ਨਹੀਂ ਰਹੀ, ਰੋਜ਼ ਖੁਦਕਸ਼ੀਆਂ ਹੋ ਰਹੀਆਂ ਨੇ। ਇਹਦੇ ਬਾਰੇ ਅਸੀਂ ਚਾਹੁੰਦੇ ਹਾਂ ਕਿ ਤੁਸੀਂ ਕੁਝ ਵਿਚਾਰ ਜਿਹੜੇ ਆ ਆਪਣੀ ਸੰਗਤ ਦੇ ਨਾਲ ਸਾਂਝੇ ਕਰੋ। ਜੋ ਤੁਸੀਂ ਮੈਨੂੰ ਪੁੱਛੀ ਜਾਓਗੇ ਮੈਂ ਦੱਸੀ ਜਾਊਂਗਾ ਜੀ। ਪਰ ਸ਼ੁਰੂ ਕਰਦੇ ਹਾਂ 1947 ਦੇ ਵਿੱਚ, ਜਦੋਂ ਸਾਡੀ ਕੌਮ ਦਾ ਕੋਈ ਪ੍ਰੋਗਰਾਮ ਨਹੀਂ ਸੀਗਾ, ਮੁਸਲਮਾਨ ਮੁਹੰਮਦ ਅਲੀ ਜਿੰਨਾ ਦੇ ਰਾਹੀਂ ਹਿੰਦੂ ਗਾਂਧੀ, ਨਹਿਰੂ, ਪਟੇਲ ਦੇ ਰਾਹੀਂ, ਰਜਿੰਦਰਾ ਪ੍ਰਸਾਦ ਦੇ ਰਾਹੀਂ 1947 ਦੀ ਆਜ਼ਾਦੀ ਦੇ ਮੌਕੇ ਦੇ ਲਈ ਬਿਲਕੁਲ ਉਹਨਾਂ ਨੇ ਤਿਆਰੀ ਕੀਤੀ ਹੋਈ ਸੀਗੀ। ਪਰ ਜਿੰਨਾ ਕੁਝ ਮੈਨੂੰ ਇਲਮ ਹੈਗਾ, ਸਿੱਖਾਂ ਦੀ ਲੀਡਰਸ਼ਿਪ ਨੇ ਇਸ ਮੌਕੇ ਦੇ ਲਈ ਤਿਆਰੀ ਨਹੀਂ ਸੀ ਕੀਤੀ। ਸਾਰਾ ਸਾਡਾ ਜਿਹੜਾ ਦੁਖਾਂਤ ਹੈ ਉਹ 1947 ਤੋਂ ਹੁੰਦਾ ਹੈ, ਜਦੋਂ ਹਿੰਦੂ ਨੂੰ ਆਪਣਾ ਵਤਨ ਇੰਡੀਆ ਮਿਲ ਗਿਆ ਤੇ ਮੁਸਲਮਾਨ ਨੂੰ ਆਪਣਾ ਵਤਨ ਪਾਕਿਸਤਾਨ ਮਿਲ ਗਿਆ। ਜਿਹੜੀ ਤੀਜੀ ਇੱਕ ਰੈਕਗਨਾਈਜ਼ਡ ਕੌਮ ਸੀ ਸਿੱਖ, ਉਹਨਾਂ ਨੂੰ ਕੱਖ ਨਹੀਂ ਮਿਲਿਆ। ਔਰ ਉਸ ਦਿਨ ਤੋਂ ਅੱਜ ਤੱਕ ਅਸੀਂ ਜਿਵੇਂ ਮੱਸਿਆ ਦੇ ਮੇਲੇ ਤੇ ਗੁਆਚੀਆਂ ਹੋਈਆਂ ਗਾਵਾਂ ਫਿਰਦੀਆਂ, ਇਸ ਤਰ੍ਹਾਂ ਸਾਰੇ ਜਹਾਨ ਦੇ ਵਿੱਚ ਅੱਜ ਫਿਰਦੇ ਤੁਰਦੇ ਰਹੇ ਹੈ, ਬੌਂਦਲੇ ਹੋਏ। ਅਜੇ ਤੱਕ ਵੀ ਸਾਡੀ ਕੌਮ ਨੇ ਕੋਈ ਨਿਸ਼ਾਨਾ ਨਹੀਂ ਤੈਅ ਕੀਤਾ, ਸਿਵਾਏ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਨੇ, ਜਿਸ ਨੇ ਸੰਤ ਜਰਨੈਲ ਸਿੰਘ ਭਿੰਡਰਾਂਵਾਲਿਆਂ ਦੀ ਲੀਹ ਫੜ ਕੇ, ਜਿੱਥੋਂ ਉਹਨਾਂ ਨੇ ਆਪਣੀ ਸ਼ਹਾਦਤ ਪ੍ਰਾਪਤ ਕੀਤੀ ਤੇ ਕਿਹਾ ਕਿ ਜਦੋਂ ਦਰਬਾਰ ਸਾਹਿਬ ਦੇ ਉੱਤੇ ਇੰਡੀਆ ਦੀਆਂ
ਫੌਜਾਂ ਹਮਲਾ ਕਰਨਗੀਆਂ ਤਾਂ ਖਾਲਿਸਤਾਨ ਦਾ ਨੀਂਹ ਪੱਥਰ ਰੱਖਿਆ ਜਾਊਗਾ। ਹੁਣ ਤੁਹਾਨੂੰ ਪਤਾ ਹੈ ਕਿ ਸਾਡੇ ਗੁਰੂ ਸਾਹਿਬਾਨ ਨੇ 10ਵੇਂ ਪਾਤਸ਼ਾਹ ਨੇ ਵੀ यही हुक्म किया है कि इन गरीब सिखों को दो पातशाही। पातशाही का मतलब है सॉवरेंटी, इंडिपेंडेंस, फ्रीडम। ते जिन्ना चेर अपने गुरुआं दा जिहड़ा हुक्म है उसका पालन नहीं होता उन्ना चेर सिख कौम ने टिकना नहीं है। साडी पार्टी ने 1984 तो लेके अज तक एक पूरी तरह प्रिंसिपल दस्या कि एक इंडिपेंडेंट एंड सॉवरेन सिख स्टेट बिटवीन इस्लामिक पाकिस्तान, हिंदू इंडिया एंड कम्युनिस्ट चाइना, that is the state of the Sikhs which can satisfy the Sikhs urge for a political settlement, a place under the sun, and we can live as an independent nation as destined by our 10 gurus and our Guru Granth Sahib। ਇਹ ਜਿੰਨਾ ਚਿਰ ਅਸੀਂ ਇਸ ਇੰਡੀਪੈਂਡੈਂਟ ਤੇ ਸੋਵਰਨ ਦੇ ਉੱਤੇ ਨਹੀਂ ਪਹੁੰਚਦੇ ਸਾਡੀ ਪਾਰਟੀ ਦਾ ਸਟਰਗਲ ਬਿਲਕੁਲ ਪੂਰਾ ਹੁੰਦਾ ਜਾਊਗਾ। ਹੁਣ ਜਿਹੜੀਆਂ ਸਾਨੂੰ ਇਹ ਮੁਸ਼ਕਲਾਂ ਹੋਈਆਂ ਉਹਦੇ ਵਿੱਚ ਗਵਰਨਮੈਂਟ ਆਫ ਇੰਡੀਆ ਜਿਹੜੀ ਹਿੰਦੁੱਤਵਾਦੀ ਪਾਲਿਸੀ ਦੇ ਉੱਤੇ ਚੱਲਦੀ ਹੈ, ਬੇਸ਼ੱਕ ਉਹ ਕਾਂਗਰਸ ਹੋਵੇ, ਬੀਜੇਪੀ ਹੋਵੇ, ਆਮ ਆਦਮੀ ਪਾਰਟੀ ਹੋਵੇ, ਕੋਈ ਵੀ ਹੋਵੇ, ਉਹ ਤੁਸੀਂ ਦੇਖੋਗੇ ਕਿ ਉਹ ਪ੍ਰੋ ਹਿੰਦੂ ਇੰਡੀਆ ਹੋਊਗੀ ਤੇ ਸਿੱਖਾਂ ਨੂੰ ਆਪਣਾ ਹਿੱਸਾ ਦੇਣ ਦੇ ਲਈ ਤਿਆਰ ਨਹੀਂ ਹੈਗੀਆਂ। ਸੋ ਜਿੰਨਾ ਚਿਰ ਅਸੀਂ ਆਪਣਾ ਆਜ਼ਾਦ ਮੁਲਕ ਨਹੀਂ ਬਣਾਉਂਦੇ उन्ना चिर असी भटकदियां हुई रूहां वर्गन इधर उधर फिरते रहांगे। हुण जिहड़ी साडी नस्ल खुशी 1984 तो बाद हुई है ते दरबार साहब के उत्ते 3 मुल्कां दा हमला किया, इंडिया, बरतानिया, सोवियत रूस ने, उस दे नाल साडा जिहड़ा एतबार है हिंदू इंडिया दे विच बिल्कुल टुट गया हैगा। ਸਿਆਣਿਆਂ ਦਾ ਤਾਂ ਪਹਿਲੇ 1947 ਦੇ ਵਿੱਚ ਟੁੱਟ ਗਿਆ ਸੀਗਾ, ਪਰ ਜਿਹੜੇ ਅੱਜ ਤਜਰਬੇ ਹੋਏ ਹੈ ਅਸੀਂ ਦੇਖਦੇ ਹਾਂ ਕਿ ਪਹਿਲਾਂ ਕੋਈ ਛਾਲ ਮਾਰਦਾ ਜੇ ਪਾਰ ਹੋ ਜੇ ਤਾਂ ਆਪਾਂ ਵੀ ਮਾਰੀਏ, ਪਰ ਸਾਡੀ ਕੌਮ ਅਜੇ ਫਟਕਦੀ ਰਹੀ ਹੈ ਤੇ ਵਿੱਚ ਬਹੁਤ ਸਾਰੀਆਂ ਅੰਕੜਾਂ ਆ ਰਹੀਆਂ ਹੈਗੀਆਂ ਇਸ ਦੇ ਵਿੱਚ। ਪਿਛਲੇ 2017 ਦੇ ਅਸੈਂਬਲੀ ਇਲੈਕਸ਼ਨਸ ਦੇ ਵਿੱਚ ਤੁਸੀਂ ਦੇਖਿਆ ਸਾਡੀ ਪਾਰਟੀ ਦੀ ਵੋਟ ਬਹੁਤ ਥੋੜੀ ਰਹੀ ਹੈ ਤੇ ਸਾਡੀ ਪਾਰਟੀ ਦੀਆਂ ਜ਼ਮਾਨਤਾਂ ਜ਼ਬਤ ਹੋ ਗਈਆਂ, ਜਿਹਦਾ ਮਤਲਬ ਹੈ ਕਿ ਸਾਡੀ ਆਵਾਜ਼ ਅਸੈਂਬਲੀ ਪੰਜਾਬ ਦੇ ਵਿੱਚ ਨਹੀਂ ਪਹੁੰਚੀ ਹੈਗੀ, ਨਾ ਹੀ ਇਸ ਵੇਲੇ ਇੰਡੀਆ ਦੀ ਪਾਰਲੀਮੈਂਟ ਦੇ ਵਿੱਚ ਹੈਗੀ ਹੈ। ਔਰ ਸਿੱਖਾਂ ਦੀਆਂ ਉਮੀਦਾਂ ਬਹੁਤ ਹੈ, ਪਰ माफ करना सिख कौम अज आम आदमी पार्टी नूं जां बादल बीजेपी नूं जां कांग्रेस वोट पा के तख्त दे उत्ते बिठाउंदी है। सिंपल जी मैं गल करना चाहुंदा कि एक पंजाबी दी कहावत है कि जे बकरे दी मां किन्ना चिर खैर मनाऊगी। हुण बकरे दी मां नूं पता है कि जिहड़े उहदे लेले है उन्हां ने तां ਜਿਹੜੀ ਕਸਾਈ ਹੈਗੇ ਆ, ਝਟਕਾਈ ਹੈਗੇ ਆ, ਉਹਨਾਂ ਨੇ ਵੱਡੇ ਹੋਣ ਦੇ ਉੱਤੇ ਵੱਢ ਦੇਣਾ। ਹੁਣ ਜੇ ਬੱਕਰੇ ਦੀ ਮਾਂ ਕਸਾਈਆਂ ਨੂੰ ਵੋਟਾਂ ਪਾਊਗੀ ਤਾਂ ਫਿਰ ਮੇਰਾ ਮਤਲਬ ਉਹਦਾ ਖੈਰ ਮੰਗਣ ਦੀ ਲੋੜ ਤਾਂ ਹੈ ਨਹੀਂ ਕਿ ਉਹਨੂੰ ਪਤਾ ਹੋਣਾ ਚਾਹੀਦਾ ਕਿ ਕੀ ਹੋਊਗਾ। ਇਸੇ ਤਰ੍ਹਾਂ ਹੀ ਜਿਹਦੇ ਨਾਲ ਆਪਸੀ ਪ੍ਰਾਪਤੀ ਹੋਣੀ ਹੈ ਸਾਡੀ ਕੌਮ ਆਮ ਆਦਮੀ ਪਾਰਟੀ, ਬੀਜੇਪੀ, ਬਾਦਲ ਤੇ ਕਾਂਗਰਸ ਪਾਰਟੀ ਨੂੰ ਵੋਟਾਂ ਪਾ ਰਹੀ ਹੈ ਜਿਹੜੇ ਸਾਡੇ ਕਾਤਲ ਹੈਗੇ ਹੈ। ਜਿੰਨਾ ਚਿਰ ਆਪਣੀ ਕੌਮ ਦੇ ਵਿੱਚ ਇਹ ਮੈਚੁਰਿਟੀ ਨਹੀਂ ਆਉਂਦੀ ਕਿ ਅਸੀਂ ਆਪਣੀ ਕੌਮ ਨੂੰ ਅਸੈਂਬਲੀ ਤੇ ਪਾਰਲੀਮੈਂਟ ਦੇ ਵਿੱਚ ਲੈ ਕੇ ਜਾਣਾ ਹੈ, ਉਹਨਾਂ ਚਿਰ ਮੈਂ ਸਮਝਦਾ ਕਿ ਪੋਲੀਟੀਕਲ ਮੈਚੁਰਿਟੀ
ਜਿੰਨਾ ਚਿਰ ਨਹੀਂ ਆਉਂਦੀ ਉਹਨਾਂ ਚਿਰ ਅਸੀਂ ਫਟਕਦੀਆਂ ਰੂਹਾਂ ਵਰਗਣ ਫਟਕਦੇ ਰਹਾਂਗੇ। ਸੋ ਜਿਹੜੇ ਹਿਊਮਨ ਰਾਈਟਸ ਦੇ ਇਸ਼ੂ ਸੀਗੇ ਅਸੀਂ ਕਿਤੇ ਵੀ ਨਹੀਂ ਲੈ ਕੇ ਜਾ ਸਕਦੇ। ਜਿਵੇਂ ਪਿਛਲੇ ਸਾਲ ਤੁਸੀਂ ਅਮਰੀਕਨਸ ਨੇ, ਕੈਨੇਡੀਅਨਸ ਨੇ, ਆਸਟ੍ਰੇਲੀਅਨਸ, ਯੂਰਪੀਅਨਸ, ਨਿਊਜ਼ੀਲੈਂਡ ਵਾਲਿਆਂ ਨੇ ਇੱਥੇ ਹੇੜਾਂ ਦੇ ਹੇਠ ਵਿੱਚ ਆ ਕੇ ਵੋਟਾਂ ਆਮ ਆਦਮੀ ਪਾਰਟੀ ਨੂੰ ਪਾਈਆਂ। ਹੁਣ ਤੁਸੀਂ ਮੈਨੂੰ ਦੱਸੋ ਕਿ ਤੁਸੀਂ ਕਹਿੰਦੇ ਹੋ ਕਿ 2020 ਦੇ ਵਿੱਚ ਰੈਫਰੈਂਡਮ ਹੋਣਾ ਹੈ। ਰੈਫਰੈਂਡਮ ਕਾਹਦਾ ਹੋਣਾ ਹੈ? ਪੰਜਾਬ ਦਾ ਹੋਣਾ ਹੈ। ਉਹਦਾ ਸਟੇਟਸ ਕੀ ਹੋਊਗਾ ਰੈਫਰੈਂਡਮ ਦੇ ਵਿੱਚ? ਇਹ ਰੈਫਰੈਂਡਮ ਕੌਣ ਕਰਾਊਗਾ? ਜਿੰਨਾ ਚਿਰ ਕੋਈ ਗਵਰਨਮੈਂਟ ਰੈਫਰੈਂਡਮ ਨਾ ਕਰਾਏ ਤਾਂ ਮੈਨੂੰ ਸਮਝ ਨਹੀਂ ਆ ਸਕਦੀ ਕਿ ਰੈਫਰੈਂਡਮ ਕਿਵੇਂ ਹੋਊਗਾ। ਹੁਣ ਬ੍ਰਿਟਾਨੀਆ ਦੇ ਵਿੱਚ 2 ਰੈਫਰੈਂਡਮ ਹੋਏ ਹੈ। ਇੱਕ ਰੈਫਰੈਂਡਮ ਹੋਇਆ ਹੈ ਸਕਾਟਲੈਂਡ ਦੀ ਆਜ਼ਾਦੀ ਦੇ ਲਈ, ਇੱਕ ਦੂਜਾ ਹੋਇਆ ਹੈ ਕਿ ਬ੍ਰਿਟਾਨੀਆ ਦੇ ਲੋਕਾਂ ਨੂੰ ਪੁੱਛਿਆ ਗਿਆ ਕਿ ਅਸੀਂ ਯੂਰਪੀਅਨ ਯੂਨੀਅਨ ਦੇ ਵਿੱਚੋਂ ਬਾਹਰ ਨਿਕਲੀਏ, ਉਹਦੇ ਵਿੱਚ ਰਹੀਏ। ਇੱਕ ਯੂਰਪ ਦੇ ਵਿੱਚ ਹੋਰ ਹੋਇਆ ਕੈਟਾਲੋਨੀਆ ਦੇ ਵਿੱਚ, ਉਹਦੇ ਵਿੱਚ ਵੀ ਰੈਫਰੈਂਡਮ ਦੇ ਵਿੱਚ ਪੁੱਛਿਆ ਗਿਆ ਕਿ ਕੈਟਾਲੋਨ ਦੇ ਲੋਕ ਸਪੇਨ ਤੋਂ ਜਿਹੜਾ ਹੋਣਾ ਚਾਹੁੰਦੇ ਹੈ ਕਿ ਨਹੀਂ ਹੋਣਾ ਚਾਹੁੰਦੇ। ਹੁਣ ਤੁਸੀਂ ਜਿਹੜੇ ਸਿਆਣੇ ਲੋਕ ਹੈਗੇ ਹੋ, ਤੁਸੀਂ ਮੈਨੂੰ ਦੱਸੋ ਕਿ ਇਹ ਰੈਫਰੈਂਡਮ ਕੌਣ ਕਰਾਊਗਾ? ਤੇ ਇਸ ਤਰ੍ਹਾਂ ਜਿਵੇਂ ਪਿਛਲੇ ਸਾਲ ਇਲੈਕਸ਼ਨਾਂ ਦੇ ਨਾਲ ਆਦਮੀ ਪਾਰਟੀ ਨਾਲ ਅਸੀਂ ਉਲਝ ਗਏ ਸੀਗੇ, ਬੌਂਦਰ ਗਏ ਸੀਗੇ, ਗੁਆਚੀਆਂ ਗਾਵਾਂ ਵਰਗਣ। ਹੁਣ ਰੈਫਰੈਂਡਮ ਕੌਣ ਕਰਾਊਗਾ? ਕੋਈ ਲੋਕ ਕਹਿੰਦੇ ਆ ਜੀ UN ਕਰਾਊਗੀ। ਮੈਂ ਤੁਹਾਨੂੰ ਦੱਸਣਾ ਚਾਹੁੰਦਾ ਕਿ UN ਤਾਂ ਰੈਫਰੈਂਡਮ ਕਰਾ ਸਕਦੀ ਹੈ ਜੇ ਉਹਦੇ ਪਿੱਛੇ ਕੋਈ ਸਰਕਾਰ ਇੰਡੀਪੈਂਡੈਂਟ ਸੋਵਰਨ ਹੋਵੇ। ਜੇ ਰੈਫਰੈਂਡਮ UN ਨੇ ਕਰਾ ਵੀ ਦੇਣਾ, ਪਰ ਜਿਹੜਾ 1948 ਦੇ ਵਿੱਚ ਕਸ਼ਮੀਰ ਦੇ ਵਿੱਚ UN ਸਿਕਿਉਰਿਟੀ ਕਾਉਂਸਲ ਦਾ ਹੁਕਮ ਹੈ ਕਿ ਉੱਥੇ ਪਲੇਬਸਾਈਟ ਹੋਊਗੀ, ਰਾਇਸ਼ੁਮਾਰੀ ਹੋਊਗੀ, ਉਹ ਅੱਜ ਤੱਕ ਕਿਉਂ ਨਹੀਂ ਹੋਈ? ਇਹ ਜਿਹੜਾ UN ਦਾ ਇਹ ਤੁਹਾਨੂੰ ਦੱਸਿਆ ਜਾਂਦਾ ਕਿ UN ਕਰਾਊਗੀ ਜਾਂ ਹੋਰ ਕੋਈ ਕਰਾਊਗੀ, ਇਹ ਕਿਵੇਂ ਹੋ ਸਕਦਾ ਹੈਗਾ ਜੇ established plebiscite by the UN Security Council has not come into being after 1948, which I think is about 70 years from now. How will these people conduct a referendum? And they say that we are going to have a referendum for a free Punjab. What does free Punjab mean? What are the territories of free Punjab? They haven't spelled out anything but keep repeating 2020, 2020. I want to hear some intelligent person telling me how this referendum is going to be held. ਇਹ ਇੱਕ ਵਾਰੀ ਫੇਰ ਸਾਡੀ ਕੌਮ ਨੂੰ ਭੰਬਲ ਭੂਸੇ ਦੇ ਵਿੱਚ ਪਾਉਣ ਦੇ ਲਈ ਜਿਵੇਂ ਆਮ ਆਦਮੀ ਪਾਰਟੀ ਨੇ ਪਾਇਆ, ਹੁਣ ਜਿਹੜੇ ਆਮ ਆਦਮੀ ਪਾਰਟੀ ਦੇ MLA ਜਾਂ ਉੱਥੋਂ ਦੇ MP ਹੈਗੇ ਆ, ਉਹ ਤੁਸੀਂ ਮੈਨੂੰ ਦੱਸੋ ਕਿ ਉਹਨਾਂ ਨੂੰ ਵੋਟਾਂ ਪਾਈਆਂ, ਖਾਸ ਕਰਕੇ ਪਾਰਲੀਮੈਂਟ ਦੇ ਵਿੱਚ ਉਹਨਾਂ ਦੇ ਇੰਨੇ ਜ਼ਿਆਦਾ ਤੁਸੀਂ MP ਭੇਜੇ ਆ ਬੇਹਿਸਾਬੇ। ਕਦੇ ਕਿਸੇ ਨੇ ਤੁਹਾਡੀ ਆਜ਼ਾਦੀ ਦੀ ਜਿਹੜੇ ਹਿਊਮਨ ਰਾਈਟ ਵਾਇਲੇਸ਼ਨਸ ਹੋ ਰਹੀਆਂ ਉਹਦੀ ਗੱਲ ਕੀਤੀ ਹੈਗੀ? ਬਰਗਾੜੀ ਦੇ ਵਿੱਚ ਸਿੰਘ ਸਾਹਿਬ ਭਾਈ ਮੰਡ, ਉਹਨਾਂ ਨੇ ਬਹੁਤ ਅੱਛਾ ਕਦਮ ਚੱਕਿਆ ਜਿਹੜਾ ਉੱਥੇ ਇਕੱਠ ਕੀਤਾ ਹੋਇਆ ਹੈ ਔਰ ਉਹ ਬਹੁਤ ਸੋਹਣੀ ਤਰ੍ਹਾਂ ਹੋ ਰਿਹਾ ਹੈ। ਉਹਦੇ ਸਿਰਫ 3 ਸਿੰਪਲ ਚੀਜ਼ਾਂ ਹੈਗੀਆਂ ਆਸਾਨ, ਕਿ ਜਿਹੜੇ ਸਾਡੇ ਇੰਨੇ ਚਿਰ ਦੇ ਕੈਦੀ ਬੰਦ ਕੀਤੇ ਹੋਏ ਹੈ ਉਹਨਾਂ ਦੀ ਰਿਹਾਈ ਹੋਵੇ, ਜਿਨ੍ਹਾਂ ਨੇ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਕੀਤੀ ਹੈ ਉਹਨਾਂ ਦੀ ਗ੍ਰਿਫਤਾਰੀ ਹੋਵੇ, ਔਰ ਜਿਹੜੀ ਪੁਲਿਸ ਨੇ 2 ਸਿੱਖ ਉੱਥੇ ਕਤਲ ਕੀਤੇ ਸੀਗੇ ਉਹਨਾਂ ਨੂੰ ਗ੍ਰਿਫਤਾਰ ਕੀਤਾ ਜਾਵੇ। ਹੁਣ ਜੇ 3 ਚੀਜ਼ਾਂ ਦੇ ਲਈ ਜਿਹਨੂੰ ਤੁਸੀਂ ਸਾਰਿਆਂ ਨੇ ਆਮ ਆਦਮੀ ਪਾਰਟੀ, ਕਾਂਗਰਸ ਨੂੰ, BJP ਬਾਦਲ ਨੂੰ ਵੋਟਾਂ ਪਾਈਆਂ, ਤੁਸੀਂ ਮੈਨੂੰ ਦੱਸੋ ਕਿਹੜੀ ਪਾਰਟੀ ਤੁਹਾਨੂੰ ਇਹਨਾਂ ਇਸ਼ੂਜ਼ ਦੇ ਉੱਤੇ ਸਿੱਧੇ ਤਰ੍ਹਾਂ ਸਪੋਰਟ ਕਰ ਰਹੀ ਹੈ? ਖਾਲਿਸਤਾਨ ਦੀ ਗੱਲ ਤਾਂ ਬੜੀ, ਮੇਰਾ ਮਤਲਬ ਕਹਿਣ ਦਾ ਹੈ ਕਿ
ਓਪਰੀ ਲੱਗੂਗੀ ਤੁਹਾਨੂੰ ਜਦੋਂ ਤੁਹਾਡੀਆਂ ਤਿੰਨ ਚੀਜ਼ਾਂ ਹੀ ਮੰਨੀਆਂ ਜਾਂਦੀਆਂ ਇੰਡੀਆ ਦੀ ਹਕੂਮਤ, ਤਾਂ ਫਿਰ ਤੁਸੀਂ ਮੈਨੂੰ ਦੱਸੋ ਕਿ ਤੁਹਾਡੀ ਜਿਹੜੀ ਵੋਟਾਂ ਦੀ ਤਾਕਤ ਹੈ, ਸ਼ਕਤੀ ਹੈ, ਉਹ ਤੁਸੀਂ ਆਪਣੇ ਦੁਸ਼ਮਣਾਂ ਨੂੰ ਕਿਉਂ ਦੇ ਦਿੱਤੀ ਹੈ? ਇਹ ਤਾਂ ਸਿੱਖ ਕੌਮ ਨੂੰ, ਇਤਿਹਾਸ ਨੂੰ ਜਵਾਬ ਦੇਣਾ ਪਊਗਾ। ਤੇ ਹੁਣ ਜਿਹੜੀ 2020 ਦੀ ਗੱਲ ਹੋ ਰਹੀ ਹੈ, ਫਿਰ ਇੱਕ ਵਾਰੀ ਸਾਨੂੰ ਤੁਸੀਂ ਆਪਣੇ ਡੋਲਿਆਂ ਦੇ ਨਾਲ ਫਿਰ ਰਗੜ ਕੇ ਦੇ ਦੇਣਾ ਕਿ ਮੈਂ ਪੁੱਛਦਾ ਕਿ ਅਗਲੇ ਸਾਲ 2019 ਦੇ ਵਿੱਚ ਪਾਰਲੀਮੈਂਟ ਇਲੈਕਸ਼ਨਸ ਆ ਰਹੇ ਹੈ। ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਹਮੇਸ਼ਾ ਸਿੱਖ ਕੌਮ ਦੀ ਆਜ਼ਾਦੀ ਤੇ ਇੰਡੀਪੈਂਡੈਂਸ ਤੇ ਸੋਵਰਨ ਸਟੇਟਸ ਦੇ ਉੱਤੇ ਇਲੈਕਸ਼ਨ ਲੜ ਰਹੀ ਹੈ। ਹੁਣ ਜੇ 2020 ਪੰਜਾਬ ਮੰਗਦੀ ਹੈ ਤਾਂ ਫਿਰ ਇਹਦੇ ਵਿੱਚ ਕੀ ਹਰਜ ਹੈ ਕਿ ਜੇ ਇਹੀ ਪਾਰਟੀ ਕਹਿ ਦੇਵੇ ਕਿ 2019 ਦੇ ਵਿੱਚ ਅਸੀਂ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਜਿਹੜੀ ਆਜ਼ਾਦੀ ਮੰਗਦੀ ਹੈ ਉਸ ਨੂੰ ਸਪੋਰਟ ਕਰਾਂਗੇ। ਮੇਰਾ ਸਮਝ ਇਹ ਹੈ ਕਿ ਇਹ ਸਾਰਾ ਦਾਲ ਦੇ ਵਿੱਚ ਕੁਝ ਕਾਲਾ ਕਾਲਾ ਹੈਗਾ। ਅਸੀਂ ਸਿੱਖਾਂ ਨੇ ਫੇਰ ਬੌਂਦਰਿਆ ਹੋਇਆ ਜਿਵੇਂ ਗਵਾਚੀਆਂ ਹੋਈਆਂ ਗਾਵਾਂ, ਜਿਵੇਂ ਮੈਂ ਕਿਹਾ ਮੱਸਿਆ ਦੇ ਮੇਲੇ ਦੇ ਉੱਤੇ ਫਿਰਦੀਆਂ ਘੁੰਮਦੀਆਂ ਹੁੰਦੀਆਂ, ਉਸੇ ਤਰ੍ਹਾਂ 2019 ਦੇ ਵਿੱਚ ਅਸੀਂ ਫੇਰ ਗਲਤੀ ਕਰਨੀ ਕੀ ਹੈ। ਸੋ ਜਿੰਨਾ ਚਿਰ ਸਾਡੀ ਕੌਮ ਦੇ ਵਿੱਚ ਮੈਚਿਓਰਿਟੀ ਨਹੀਂ ਆਉਂਦੀ, ਜਿੰਨਾ ਚਿਰ ਸਾਡੀ ਲੌਬਿੰਗ ਨਹੀਂ ਅਮਰੀਕਾ ਦੇ ਵਿੱਚ, ਲੰਡਨ ਦੇ ਵਿੱਚ, ਹੋਰ ਮੁਲਕਾਂ ਦੇ ਵਿੱਚ ਤਕੜੀ ਹੁੰਦੀ, ਔਰ ਠੀਕ ਹੈ ਅਸੀਂ ਬਹੁਤ ਵੱਡੇ ਜਲੂਸ ਵਿਸਾਖੀ ਦੇ ਦਿਹਾੜੇ ਦੇ ਉੱਤੇ ਸਾਰੇ ਸ਼ਹਿਰਾਂ ਦੇ ਵਿੱਚ, ਖਾਸ ਕਰਕੇ ਨਿਊਯਾਰਕ ਦੇ ਵਿੱਚ ਹੋਰਾਂ ਦੇ ਕੱਢਦੇ ਹੈ, ਪਰ ਮੈਨੂੰ ਦੱਸੋ ਕਿ ਸਰਦਾਰ ਗੰਗਾ ਸਿੰਘ ਢਿੱਲੋਂ ਤੋਂ ਬਾਅਦ ਤੇ ਔਰਤ ਸਾਹਿਬ ਤੋਂ ਬਾਅਦ ਵਾਸ਼ਿੰਗਟਨ DC ਦੇ ਵਿੱਚ ਸਾਡੀ ਲੌਬਿੰਗ ਕਿੱਥੇ ਹੋ ਰਹੀ ਹੈ? ਕਿਹੜਾ ਤੁਹਾਡਾ ਸੈਨੇਟਰ ਹੈ, ਕਿਹੜਾ ਤੁਹਾਡਾ ਕਾਂਗਰਸਮੈਨ ਹੈ, ਬਰਤਾਨੀਆ ਦੇ ਵਿੱਚ ਕਿਹੜੇ ਤੁਹਾਡੇ ਮੈਂਬਰਸ ਆਫ ਪਾਰਲੀਮੈਂਟ ਨੇ ਜਿਹੜੇ ਤੁਹਾਡੀ ਗੱਲ ਬਰਤਾਨੀਆ ਦੀ ਪਾਰਲੀਮੈਂਟ ਦੇ ਵਿੱਚ ਕਰਦੇ ਹੈ? ਬਰਤਾਨੀਆ ਦੀ ਪਾਰਲੀਮੈਂਟ ਦੇ ਵਿੱਚ ਹਰੇਕ ਕੌਮ ਦੀ ਗੱਲ ਹੁੰਦੀ ਹੈ, ਕਸ਼ਮੀਰੀਆਂ ਦੀ ਹੁੰਦੀ ਹੈ, ਨਾਗਿਆਂ ਦੀ ਹੁੰਦੀ ਹੈ, ਸਾਰਿਆਂ ਦੀ ਹੁੰਦੀ ਹੈ। ਪਰ ਸਿੱਖਾਂ ਦੀ ਗੱਲ ਅਜੇ ਤੱਕ ਸੈਨੇਟ ਤੇ ਕਾਂਗਰਸ ਦੇ ਵਿੱਚ ਕਿਉਂ ਨਹੀਂ ਅਸੀਂ ਭੇਜ ਸਕੇ, ਜਦ ਅਮਰੀਕਾ ਦੇ ਵਿੱਚ ਸਾਡੀ ਹੁਣ ਪੜ੍ਹੀ ਲਿਖੀ ਕੌਮ ਵਸਣ ਲੱਗੀ ਹੈ। ਔਰ ਠੀਕ ਹੈ ਕਿ ਅਸੀਂ ਆਪਣੀ ਆਇਡੈਂਟੀਟੀ ਦੇ ਲਈ ਇੰਨੀ ਐਡਵਰਟਾਈਜ਼ਮੈਂਟ ਕਰਦੇ ਹਾਂ, ਪਰ ਮੈਂ ਤੁਹਾਨੂੰ ਇਹ ਦੱਸਣਾ ਚਾਹੁੰਦਾ ਕਿ ਜਿੰਨਾ ਚਿਰ ਤੁਹਾਡੇ ਪੇਕੇ ਤਕੜੇ ਨਹੀਂ ਹੈ, ਉਨਾ ਚਿਰ ਕੁੜੀ ਨੇ ਸਹੁਰੇ ਜਾ ਕੇ ਨਹੀਂ ਵਸਣਾ। ਬੇਸ਼ੱਕ ਇਹ ਤੱਕ ਪੰਜਾਬ ਛੋਟਾ ਹੈ ਜਾਂ ਕੁਛ ਵੀ ਹੈ, ਜਿੰਨਾ ਚਿਰ ਪੰਜਾਬ ਤੋਂ ਆਵਾਜ਼ ਤੁਹਾਡੇ ਹਿਫਾਜ਼ਤ ਦੇ ਲਈ, ਤੁਹਾਡੇ ਫਲਣ ਫੁੱਲਣ ਦੇ ਲਈ ਨਹੀਂ ਨਿਕਲੂਗੀ, ਉਨਾ ਚਿਰ ਜਿੰਨਾ ਮਰਜ਼ੀ ਤੁਸੀਂ ਜ਼ੋਰ ਲਾ ਲਓ ਕਿ ਅਸੀਂ ਸਿੱਖ ਹੈ, ਆਇਡੈਂਟਿਟੀ ਐਸਟੈਬਲਿਸ਼ ਕਰ ਲਓ, ਕਿਹੜੇ ਨੂੰ ਨਹੀਂ ਪਤਾ ਕਿ ਅਸੀਂ ਸਿੱਖ ਹੈਗੇ ਹਾਂ। ਸਾਡੇ ਸਿੱਖ ਕਦੋਂ ਦੇ ਗਏ ਹੋਏ ਹੈ, 100 ਸਾਲ ਤੋਂ ਉੱਤੇ ਹੋ ਗਏ ਹੈ। ਕੈਨੇਡਾ ਤੇ ਅਮਰੀਕਾ ਦੇ ਵਿੱਚ, ਬਰਤਾਨੀਆ ਦੇ ਵਿੱਚ, ਸਾਰੇ ਪਾਸੇ ਅਸੀਂ ਫੈਲੇ ਹੋਏ ਹਾਂ। ਤੇ ਹੁਣ ਆਇਡੈਂਟਿਟੀ ਦੇ ਉੱਤੇ ਤਾਂ ਜ਼ਰੂਰ, ਪਰ ਮੇਰਾ ਮਤਲਬ ਹੈ ਕਿ ਤੁਹਾਡਾ ਕਾਂਗਰਸ ਦੇ ਵਿੱਚ, ਸੈਨੇਟ ਦੇ ਵਿੱਚ, ਵਾਈਟ ਹਾਊਸ ਦੇ ਵਿੱਚ ਅਜੇ ਤੱਕ ਤੁਹਾਡੀ ਆਵਾਜ਼ ਕਿਉਂ ਨਹੀਂ ਪਹੁੰਚ ਰਹੀ? ਠੀਕ ਹੈ, ਸਾਡੇ ਵੱਲੋਂ ਤੁਸੀਂ ਕਹੋਗੇ ਤੁਸੀਂ ਅਜੇ ਅਸੈਂਬਲੀ ਦੇ ਵਿੱਚ, ਪਾਰਲੀਮੈਂਟ ਦੇ ਵਿੱਚ ਕਿਉਂ ਨਹੀਂ ਪਹੁੰਚ ਸਕੇ। ਅਸੀਂ ਪੂਰਾ ਜ਼ੋਰ ਲਾਉਂਦੇ ਹਾਂ। ਤੁਸੀਂ ਸਾਰੇ ਓਪਨ ਪ੍ਰੈਸ ਦੇਖੀ ਹੈ ਕਿ ਜਿਹੜਾ ਵੀ ਇਲੈਕਸ਼ਨ ਹੁੰਦਾ ਅਸੀਂ ਲੜਦੇ ਹਾਂ, ਪਰ ਉਹਦੇ ਵਿੱਚ ਸਾਨੂੰ ਵੋਟ ਨਹੀਂ ਪੈਂਦੀ। ਜਿਵੇਂ ਬਿੱਲੀ ਜਾਂ ਬਾਂਦਰ ਹੁੰਦੀ ਹੈ ਕਿਨਾਰੇ ਦੇ ਉੱਤੇ ਬੈਠੇ ਹੋਏ, ਮੌਕੇ ਤੇ ਆ ਕੇ ਅਕਾਲੀ ਦਲ ਅੰਮ੍ਰਿਤਸਰ ਦੀ ਵੋਟ ਚੋਰੀ ਕਰਕੇ ਹੋ ਜਾਂਦੀ ਹੈ, ਲੈ ਜਾਂਦੇ ਆ। ਸੋ ਜਿੰਨਾ ਚਿਰ ਤੁਸੀਂ ਭਰਾ ਬੀਬੀਆਂ ਜਿਹੜੀਆਂ ਬਾਹਰ ਬੈਠੀਆਂ, ਜਿਨ੍ਹਾਂ ਦੇ ਸਿਰ ਦੇ ਉੱਤੇ ਕੋਈ ਇਹੋ ਜਿਹਾ ਡਰ ਨਹੀਂ ਹੈ, ਕੋਈ ਕਿਸੇ ਨੇ ਤੰਗ ਨਹੀਂ ਕਰ ਸਕਦਾ, ਫ੍ਰੀ ਸਪੀਚ ਹੈ,
ਰੂਲ ਆਫ ਲਾਅ ਹੈ, ਪ੍ਰਿੰਸੀਪਲ ਨੈਚੁਰਲ ਜਸਟਿਸ ਹੈਗੇ ਹੈ ਤੁਹਾਡੇ ਦੇਸ਼ਾਂ ਦੇ ਵਿੱਚ, ਫਿਰ ਤੁਸੀਂ ਆਪਣੀ ਜਥੇਬੰਦੀ ਨੂੰ ਤਕੜਾ ਕਰਕੇ ਤੁਸੀਂ ਲੌਬੀ ਕਿਉਂ ਨਹੀਂ ਕਰ ਸਕਦੇ ਹੈਗੇ? ਅੱਜ ਸਰ ਰੇਸ਼ਮ ਸਿੰਘ ਨੇ ਸ਼ਿਲੌਂਗ ਦੀ ਗੱਲ ਕੀਤੀ ਹੈ, ਸ਼ਿਲੌਂਗ ਦੀ ਗੱਲ ਅਸੀਂ ਕਰਦੇ ਹਾਂ ਇੱਥੇ, ਪਰ ਜਿੰਨਾ ਚਿਰ ਸਾਡਾ ਰਿਪਰੈਜ਼ੈਂਟੇਟਿਵ ਤੁਸੀਂ ਵੋਟਾਂ ਪਾ ਕੇ ਅਸੈਂਬਲੀ ਦੇ ਵਿੱਚ ਜਾਂ ਪਾਰਲੀਮੈਂਟ ਦੇ ਵਿੱਚ ਨਹੀਂ ਭੇਜਦੇ, ਤੁਸੀਂ ਭੇਜਦੇ ਹੋ ਪਾਰਲੀਮੈਂਟ ਦੇ ਵਿੱਚ, ਅਸੈਂਬਲੀ ਦੇ ਵਿੱਚ, ਪਰ ਤੁਸੀਂ ਅਜੇ ਤੱਕ ਤੁਹਾਡੇ ਨੁਮਾਇੰਦਿਆਂ ਨੇ ਜਿਹੜੇ ਇੱਥੇ ਬੇਸ਼ੱਕ ਬੋਲ ਕੇ ਗਏ ਹੁਣ ਤੁਹਾਡੇ ਫੋਰਮਸ ਦੇ ਉੱਤੇ, ਉਹਨਾਂ ਦੀ ਡਿਊਟੀ ਨਹੀਂ ਹੈ ਕਿ ਉਹ ਪਾਰਲੀਮੈਂਟ ਦੇ ਵਿੱਚ ਗੱਲ ਕਰਨ, ਅਸੈਂਬਲੀ ਦੇ ਵਿੱਚ ਗੱਲ ਕਰਨ, ਲੋਕਾਂ ਦੇ ਵਿੱਚ ਕਰਨ, ਤੁਹਾਡੀ ਸੈਨੇਟ ਦੇ ਵਿੱਚ ਜਾਵੇ, ਤੁਹਾਡੀ ਕਾਂਗਰਸ ਦੇ ਵਿੱਚ ਜਾਵੇ। ਤਾਂ ਮੇਰਾ ਮਤਲਬ ਹੈ ਕਿ ਜਿਹੜੇ ਤੁਸੀਂ ਜ਼ਿੰਮੇਵਾਰ ਹੈਗੇ ਹੋ, ਤੁਸੀਂ ਜਿਵੇਂ ਤੁਸੀਂ ਵੋਟਾਂ ਪਾਉਂਦੇ ਹੋ ਉਸੇ ਤਰ੍ਹਾਂ ਹੀ ਦਾ ਰਿਜ਼ਲਟ ਨਿਕਲੇ ਹੁੰਦਾ ਹੈ। ਹੋਰ ਅਸੀਂ ਚੜ੍ਹਦੀ ਕਲਾ ਦੇ ਵਿੱਚ ਹੈਗੇ ਹਾਂ, ਅਖੀਰ ਤੱਕ ਲੜਾਂਗੇ ਔਰ ਅਸੀਂ ਕਦੇ ਹਾਰ ਨਹੀਂ ਮੰਨਣੀ। Sikhs never accept defeat. They dare and endure. That is the historic perspective of Sikhs, that we never give in. Till the last, we'll keep fighting. But it's also your responsibility to support the home party, to get into the assembly and the parliament. And you must think that if you vote for 2020, where is it going to lead you? Is it going to lead you into the Punjab Assembly? Is it going to lead you into the Parliament in Delhi? You must ascertain where you are going to go if you are going to support 2020 or some other Aam Aadmi Party, which, like the Congress, Badal Dal, BJP, has already betrayed us Sikhs. So, ਪ੍ਰਧਾਨ if you ਸਾਹਿਬ, ask me any questions, I shall tell you. Any specific question that you ask, I shall answer. But in a nutshell, that's what I want to speak, and I've said what I have to say. Thank you. ਹਾਂਜੀ ਪ੍ਰਧਾਨ ਸਾਹਿਬ, ਇੱਕ ਛੋਟਾ ਜਿਹਾ ਸਵਾਲ ਹੈਗਾ ਹਾਂਜੀ, ਕਿ ਅਸੀਂ ਜਿਹੜੀ ਗੱਲ ਕਰਦੇ ਆ, ਇਹ ਤਕਰੀਬਨ ਜਿਹੜੇ ਬਾਹਰ ਸਿੱਖ ਬੈਠੇ ਆ, ਇਹ ਸਾਰੇ ਇਸ ਗੱਲ ਨੂੰ ਜਾਣਦੇ ਆ ਕਿ ਪੰਜਾਬ ਦੇ ਵਿੱਚ ਵੋਟਾਂ ਕਿਵੇਂ ਹੁੰਦੀਆਂ, ਕੌਣ ਕਿਹਨੂੰ ਪਾਉਂਦਾ ਹੈ, ਕਿਉਂ ਪਾਉਂਦੇ ਆ। ਪਰ ਜਿਹੜੇ ਹਾਲਾਤ ਪਿਛਲੇ 34 ਸਾਲਾਂ ਦੇ ਵਿੱਚ ਪੰਜਾਬ ਦੇ ਵਿੱਚ ਬਣੇ ਆ, ਜਿਨ੍ਹਾਂ ਪੁਲਿਸ ਵੱਲੋਂ, ਸਰਕਾਰਾਂ ਵੱਲੋਂ, ਏਜੰਸੀਆਂ ਵੱਲੋਂ ਜੋ ਤਸ਼ੱਦਦ 34 ਸਾਲਾਂ 'ਚ ਕੀਤਾ ਗਿਆ ਜਾਂ ਅੱਜ ਵੀ ਕੀਤਾ ਜਾ ਰਿਹਾ ਹੈ, ਉਹਨਾਂ ਹਾਲਾਤਾਂ ਦੇ ਵਿੱਚ ਕੀ ਅਸੀਂ ਉਹ ਵੋਟ ਜਿਹੜੀ ਅਸੀਂ ਚਾਹੁੰਦੇ ਹਾਂ ਕਿ ਜਿਹੜੇ ਦਿਲੋਂ ਚਾਹੁੰਦੇ ਆ ਕਿ ਸਿੱਖ ਰਾਜ ਬਣੇ, ਖਾਲਿਸਤਾਨ ਬਣੇ, ਖਾਲਸੇ ਦਾ ਆਪਣਾ ਰਾਜ ਹੋਵੇ, ਤਾਂ ਕਿ ਅਸੀਂ ਵੀ ਉਸ ਆਜ਼ਾਦੀ ਦਾ ਨਿੱਘ ਮਾਣ ਸਕੀਏ, ਸਾਡੇ ਵੀ ਬੱਚੇ ਜਿਹੜੇ ਆ ਉਹ ਸੁੱਖ ਦਾ ਸਾਹ ਲੈ ਸਕਣ। ਉਹਨਾਂ ਹਾਲਾਤਾਂ ਦੇ ਵਿੱਚ ਜਦੋਂ ਅੱਜ ਲੋਕ ਇੰਨੇ ਡਰੇ ਹੋਏ ਆ, ਕੁਛ ਨਸ਼ੇ ਦੇ ਮਾਰੇ ਹੋਏ ਆ, ਕੁਛ ਗੁਰਬਤ ਦੇ ਮਾਰੇ ਹੋਏ ਆ, ਸੋ ਇਹਨਾਂ ਹਾਲਾਤਾਂ ਦੇ ਵਿੱਚ ਜਿਹੜਾ ਵੋਟਿੰਗ ਸਿਸਟਮ ਹੈ ਉਹ ਫੇਲ ਹੋ ਰਿਹਾ। ਅਸੀਂ ਵਾਰ-ਵਾਰ ਲੋਕਾਂ ਤੱਕ ਅਪਰੋਚ ਵੀ ਕਰਦੇ ਹਾਂ, ਪਰ ਕਿਹੜੇ ਕਾਰਨ ਨੇ ਜਿਨ੍ਹਾਂ ਕਰਕੇ ਲੋਕ ਅੱਜ ਵੀ ਪ੍ਰੈਫਰ ਕਰਦੇ ਨੇ ਉਹਨਾਂ ਲੋਕਾਂ ਨੂੰ ਵੋਟਾਂ ਪਾਉਣੀਆਂ ਜਿਹੜੇ ਬਾਰ-ਬਾਰ ਜਿਹੜੇ ਕੌਮ ਨੂੰ ਕੁੱਟਦੇ ਵੀ ਆ ਤੇ ਲੁੱਟਦੇ ਵੀ ਆ। ਅੰਗਰੇਜ਼ੀ 'ਚ ਕਹਾਵਤ ਹੈ, ਪੀਪਲ ਗੈਟ ਦ ਗਵਰਨਮੈਂਟ ਦੇ ਡਿਜ਼ਰਵ। ਹੁਣ ਲੈਟ ਅਸ ਨਾਟ blame the voting system. We want this sort of a government which supports drugs, which supports repression on the people, which doesn't want the voice of the people to be heard outside one's house or one's conscience. Now let's be very clear that you will get the government which you deserve, and you are the voters who elect a government. Let's be very, very clear about this sort of a thing, and let's not skirt the issues by saying that the police and the other forces create the ruckus or cause the repression. What is the police? Police is just the executive arm of the government that
you have elected. You have elected. Now, if you have elected the Congress government, the police will always and the army will always follow the rules or the orders set by that government. Let us not skirt the issue that it is the fault of the people who have been threatened. Now, when you go for voting, I don't see any person threatening you. We've just had an election at Shahkot. Our party only got 900 votes in Doaba. Now, Doaba is the most intelligent lot of people that we have amongst our Sikhs. Now, you tell me, where was the threat, where was the fear of anyone voting for the Shromani Akali Dal Amritsar, which stands for all the questions that you are asking? There was no fear, there was no bullying, there was nothing. It is because the people wanted to elect the Congress candidate who was a drug mafia person who was involved in all these things. Well, you've got what you wanted, you voted for it. ਹੁਣ ਇਹਦੇ 'ਚ ਆਪਾਂ ਨਾ ਕਹੀਏ ਕਿ ਸਾਡੇ ਤੇ ਡਰ ਬੜਾ ਹੈਗਾ, ਸਾਡੇ ਤੇ ਉਹ ਹੈਗਾ, ਸਾਡੇ ਤੇ ਇਹ ਹੈਗਾ, ਤਾਂ ਮੇਰਾ ਮਤਲਬ ਹੈ ਕਿ ਇਹ ਡਰ ਕਦੋਂ ਲੱਥੂਗਾ ਫਿਰ ਸਰਦਾਰ ਸਾਹਿਬ? ਅਸੀਂ ਤੁਹਾਨੂੰ ਖਾਲਿਸਤਾਨ ਕਹਿਣ ਦੀ ਤੁਹਾਡੇ ਲਈ ਸਾਰੀ ਆਜ਼ਾਦੀ ਲੈ ਕੇ ਦਿੱਤੀ ਹੈ ਸੁਪਰੀਮ ਕੋਰਟ ਤੋਂ। ਤੁਸੀਂ ਕਾਨਫਰੰਸ ਵੀ ਕਰ ਸਕਦੇ ਹੋ, ਤੁਸੀਂ ਪ੍ਰੋਪਗੇਟ ਵੀ ਕਰ ਸਕਦੇ ਹੋ, ਸਾਰਾ ਕੁਝ ਕਰ ਸਕਦੇ ਹੋ। ਤੇ ਜੇ ਅਸੀਂ ਤੁਹਾਨੂੰ ਕਨਸਟੀਟਿਊਸ਼ਨਲ ਹੱਕ ਲੈ ਦਿੱਤਾ ਹੈਗਾ ਕਿ ਤੁਸੀਂ ਖਾਲਿਸਤਾਨ ਕਹਿ ਸਕਦੇ ਹੋ, ਮੈਨੂੰ ਤੁਸੀਂ ਦੱਸੋ ਕਿ ਜਦ ਦਾ ਸਾਨੂੰ ਖਾਲਿਸਤਾਨ ਦਾ ਹੱਕ ਸੁਪਰੀਮ ਕੋਰਟ ਤੇ ਮਿਲਿਆ ਕਹਿਣ ਦਾ, ਕਾਨਫਰੰਸਿਸ ਕਰਨ ਦਾ, ਕਦੋਂ ਉਹਦੇ ਵਿੱਚ ਅਰੈਸਟ ਹੋਏ ਹੈ? ਜਿਹੜਾ ਸਰਬੱਤ ਖਾਲਸਾ ਹੋਇਆ ਸੀਗਾ ਉਹਦੇ ਵਿੱਚ ਅਰੈਸਟਾਂ ਜ਼ਰੂਰ ਹੋਈਆਂ, ਪਰ ਮੇਰਾ ਮਤਲਬ ਹੈ ਕਿ ਉਦੋਂ ਵੀ ਤਾਂ ਡਰ ਸੀਗਾ। ਫਿਰ 8 ਲੱਖ ਸਿੱਖ ਉੱਥੇ ਇਕੱਠੇ ਕਿਵੇਂ ਹੋ ਗਏ? ਫਿਰ 8 ਲੱਖ ਵੋਟ ਕਿੱਧਰ ਗਈ? ਇਹ ਤਾਂ ਫਿਰ ਸਾਨੂੰ ਪਤਾ ਹੋਣਾ ਚਾਹੀਦਾ ਹੈ। ਜੇ ਉੱਥੇ ਡਰ ਹੁੰਦਾ ਤੇ 8 ਲੱਖ ਲੋਕ ਉੱਥੇ ਕਿਵੇਂ ਜਮ੍ਹਾਂ ਹੋ ਜਾਂਦੇ ਸਰਬੱਤ ਖਾਲਸੇ ਦੇ ਲਈ? ਅੱਜ ਜਿਹੜਾ ਬਰਗਾੜੀ ਦੇ ਵਿੱਚ ਇਕੱਠ ਹੋ ਰਿਹਾ ਹੈ, ਸਾਰੇ ਅਸੀਂ ਉੱਥੇ ਜਾ ਰਹੇ ਹਾਂ, ਉੱਥੇ ਕੋਈ ਡਰ ਨਹੀਂ ਹੈ, ਕੋਈ ਭੈ ਨਹੀਂ ਹੈਗਾ। ਉੱਥੇ ਗੱਤਕਾ ਦਿਵਸ ਵੀ ਆਪਾਂ ਨੇ ਮਨਾਇਆ, ਤੁਸੀਂ ਗੱਤਕਾ ਸਟੇਜ ਦੇ ਉੱਤੋਂ ਵੀ ਦੇਖਿਆ ਹੈਗਾ। ਹੁਣ ਅਸੀਂ ਢਾਡੀ ਦਰਬਾਰ ਵੀ ਉੱਥੇ ਲਾਵਾਂਗੇ। ਸੋ let's not confuse the people that there is fear. The fact is that we are not mature enough to vote for a party which stands for your rights and for your independence and a sovereign state. ਹਾਂਜੀ ਪ੍ਰਧਾਨ ਸਾਹਿਬ, ਅਖੀਰ ਦੇ ਵਿੱਚ ਬੇਨਤੀ ਆ ਕਿ ਜਿਹੜਾ ਬਾਹਰ ਬੈਠਾ ਹੋਇਆ ਸਿੱਖ ਹੈ ਉਹ ਪੰਜਾਬ ਲਈ ਬਹੁਤ ਜ਼ਿਆਦਾ ਫਿਕਰਮੰਦ ਹੈ ਕਿ ਉੱਥੇ ਅੱਜ ਜੋ ਬੱਚਿਆਂ ਨਾਲ ਹੋ ਰਿਹਾ, ਨਸ਼ਿਆਂ ਦਾ, ਬੇਰੁਜ਼ਗਾਰੀ ਦਾ ਜਾਂ ਹੋਰ ਜਿਹੜੇ ਕਈ ਕਾਰਨ ਹੈਗੇ ਆ ਜਿਹੜੇ ਪੰਜਾਬ ਦੇ ਉਜਾੜੇ ਦੇ। ਸੋ ਤੁਸੀਂ ਕੋਈ ਮਾਈਲਡ ਜਿਹਾ ਮੈਸੇਜ ਜਿਹੜਾ ਬਾਹਰਲੇ ਸਿੱਖਾਂ ਨੂੰ ਦਿਓ ਕਿ ਇਹ ਇੱਥੋਂ ਕੋਈ ਉਪਰਾਲਾ ਕੀਤਾ ਜਾਵੇ ਕਿ ਉੱਥੋਂ ਜਿਹੜੀ ਸਿੱਖ ਕੌਮ ਜਿਹੜੀ ਇਸ ਵੇਲੇ ਵਿਖਰੀ ਪਈ ਆ ਸਾਰੀ, ਉਹਨੂੰ ਕੋਈ ਇਕੱਠੇ ਕਰਨ ਦਾ ਕੋਈ ਤਰੀਕਾ, ਕੋਈ ਕੀ ਸੁਝਾਅ ਜਿਹੜਾ ਹੋ ਸਕਦਾ ਹੈ? ਮੈਂ ਤਾਂ ਜੀ ਇੰਨੇ ਚਿਰਾਂ ਦਾ ਜਦੋਜਹਿਦ ਦੇ ਵਿੱਚ ਲੱਗਿਆ ਹੈਗਾ, ਮੇਰੇ ਕੋਲੇ ਤਾਂ ਕੋਈ ਜਾਦੂ ਦੀ ਕੜੀ ਤਾਂ ਹੈਗੀ ਨਹੀਂ ਜਿਹੜੀ ਮੈਂ ਤੁਹਾਨੂੰ ਦੱਸ ਸਕਾਂ। ਪਰ ਜਿਹੜੀਆਂ ਗੱਲਾਂ ਤੁਸੀਂ ਕਰਦੇ ਹੋ ਕਿ ਸਾਡੇ ਕੋਲੇ ਮਾਲੀ ਤੌਰ ਦੇ ਉੱਤੇ ਬਹੁਤ ਘਾਟ ਹੈ, ਸਾਡੀ ਬੇਰੁਜ਼ਗਾਰੀ ਹੈ, ਤਾਂ ਮੇਰਾ ਕਹਿਣ ਦਾ ਮਤਲਬ ਹੈ ਕਿ ਜਿਹੜਾ ਚਾਈਨਾ ਪਾਕਿਸਤਾਨ ਨੇ ਇਕਨੋਮਿਕ ਕੋਰੀਡੋਰ ਖੋਲ੍ਹਿਆ ਹੈਗਾ, ਇੱਕ ਨਵੀਂ ਬੰਦਰਗਾਹ ਗਵਾਡਰ ਦੇ ਵਿੱਚ ਬਣਾਤੀ ਹੈ, ਤੇ ਜੇ ਵਾਹਗਾ ਤੇ ਹਸੈਨੀਵਾਲਾ ਖੋਲ੍ਹ ਦਿੱਤਾ ਜਾਵੇ, ਸਾਡੇ ਬੱਚਿਆਂ ਨੂੰ ਨੌਕਰੀ ਵੀ ਮਿਲਦੀਆਂ। ਅੱਜ ਲੋਕੀ ਜਾ ਰਹੇ ਹੈ ਗਲਫ ਦੇ ਵਿੱਚ, ਅਮਰੀਕਾ ਦੇ ਵਿੱਚ ਜਾਂ ਹੋਰ ਕਿਤੇ। ਜੇ ਵਾਹਗਾ ਤੇ ਹਸੈਨੀਵਾਲਾ ਬਾਰਡਰ ਸਾਡਾ ਖੁੱਲ੍ਹਦਾ ਤੇ ਅਸੀਂ ਪਾਕਿਸਤਾਨ
ਚੀਨ ਦੇ ਕੋਰੀਡੋਰ ਦੇ ਵਿੱਚ ਸ਼ਰੀਕ ਹੁੰਦੇ ਆ ਤਾਂ ਮੈਂ ਸਮਝਦਾ ਕਿ ਸਾਡੀ ਟ੍ਰੇਡ ਬਹੁਤ ਜ਼ਿਆਦਾ ਵੱਧ ਜੂਗੀ ਤੇ ਜਿਹੜਾ ਮਾਲੀ ਸੰਕਟ ਹੈਗਾ ਉਹ ਵੀ ਖਤਮ ਹੋ ਜਾਊਗਾ। ਸੋ ਇਹ ਤਾਂ ਸਰ ਰੇਸ਼ਮ ਸਿੰਘ ਜੀ ਸਾਰੀ ਚੀਜ਼ ਉੱਥੇ ਖੜੀ ਹੈ ਕਿ ਅਸੀਂ ਲੌਬੀ ਕਿਵੇਂ ਕਰਦੇ ਹੈਗੇ ਆ। ਜੇ ਅਸੀਂ ਚੰਗੀ ਲੌਬੀ ਕਰ ਸਕਾਂਗੇ ਤਾਂ ਫਿਰ ਸਾਡੀ ਗੱਲ ਸੈਨੇਟ ਦੇ ਵਿੱਚ, ਕਾਂਗਰਸ ਦੇ ਵਿੱਚ, ਤੁਹਾਡੀ ਸਟੇਟਸ ਦੇ ਗਵਰਨਰਸ ਵੀ ਕਰਨਗੇ। ਉਨਾ ਚਿਰ ਆਪਣਾ ਨਹੀਂ ਹੋ ਸਕਦਾ ਜਿੰਨਾ ਚਿਰ ਬਾਹਰ ਤੋਂ ਆਵਾਜ਼ ਨਹੀਂ ਉੱਠਦੀ। ਇਜ਼ਰਾਈਲ ਬਣਿਆ, ਬਾਹਰ ਦੇ ਜਿਹੜੇ ਯਹੂਦੀ ਜੂ ਸੀਗੇ ਉਹਨਾਂ ਨੇ ਬਰਤਾਨੀਆ ਦੇ ਉੱਤੇ, ਅਮਰੀਕਾ ਦੇ ਉੱਤੇ, ਦੂਜੇ ਮੁਲਕਾਂ ਦੇ ਉੱਤੇ ਜ਼ੋਰ ਪਾਇਆ, ਜਦ ਕਿ 6 ਮਿਲੀਅਨ Jews were executed during Second World War. Nothing worse could have happened. And if the Sikhs genuinely want their homeland, they will have to lobby and they'll have to work. They can't be Saturday, Sunday Khalistanis and other 5 days go and do something else. You have to concentrate on what you want. Till you don't concentrate on what you want, you will never achieve it or get it. ਪ੍ਰਧਾਨ ਸਾਹਿਬ ਤੁਹਾਡਾ ਬਹੁਤ ਬਹੁਤ ਧੰਨਵਾਦ। ਤੁਸੀਂ ਸੰਗਤਾਂ ਦੇ ਰੂਬਰੂ ਹੋਏ ਤੇ ਤੁਹਾਡੇ ਵਿਚਾਰ ਜਿਹੜੇ ਆ ਸੰਗਤਾਂ ਨੇ ਸੁਣੇ। ਜਿਹੜੇ ਵੀ ਕੋਈ ਸਵਾਲ ਹੋਣਗੇ ਅਸੀਂ ਉਹ ਮੀਡੀਆ ਰਾਹੀਂ ਕਿਸੇ ਨਾ ਕਿਸੇ ਤਰੀਕੇ ਨਾਲ ਤੁਹਾਡੇ ਤੱਕ ਪਹੁੰਚਾਵਾਂਗੇ। ਤੇ ਅੱਜ ਦਾ ਜਿਹੜਾ ਸਮਾਂ ਤੁਸੀਂ ਦਿੱਤਾ ਹੈ ਉਹ ਬਹੁਤ ਵਧੀਆ, ਤੁਸੀਂ ਜਿਹੜੇ ਵਿਚਾਰ ਰੱਖੇ ਆ। ਸੋ ਕਈ ਸਵਾਲ ਜਿਹੜੇ ਆ ਉਹਦੇ ਨਾਲ ਖੜੇ ਵੀ ਹੋਏ ਆ। ਸੋ ਅਸੀਂ ਅੱਜ ਦੇ ਸੈਮੀਨਾਰ ਦੇ ਵਿੱਚ ਉਹਨਾਂ 'ਤੇ ਵਿਚਾਰ ਵੀ ਕਰਾਂਗੇ। ਤੇ ਤੁਹਾਡਾ ਸਮਾਂ ਦੇਣ ਲਈ ਬਹੁਤ ਬਹੁਤ ਧੰਨਵਾਦ। ਤੇ ਸਾਰੀ ਸੰਗਤ ਵੱਲੋਂ ਆਪ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਬਹੁਤ ਬੜੀ ਹੈ ਤੁਹਾਡੀ ਮਿਹਰਬਾਨੀ ਸਾਰੇ। ਹਾਂਜੀ, ਗੁਰੂ ਪਿਆਰੀ ਸਾਧ ਸੰਗਤ ਜੀ, ਫਤਿਹ ਅੱਜ ਕਰਦਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਡਾਕਟਰ ਧਰਮਵੀਰ ਗਾਂਧੀ ਜੀ ਅਤੇ ਸਰਦਾਰ ਸਿੰਘ ਮਾਨ ਉਹਨਾਂ ਦੇ ਵਿਚਾਰ ਸੁਣੇ। ਅਸੀਂ ਉਹਨਾਂ ਨੂੰ ਕਿਵੇਂ ਲੈਂਦੇ ਹਾਂ? ਤੁਹਾਡੇ ਵੀ ਮਨ 'ਚ ਬਹੁਤ ਸਵਾਲ ਹੋਣਗੇ, ਮੇਰੇ ਵੀ ਮਨ 'ਚ ਹੈਗੇ ਆ। ਜਿਹੜਾ ਅਸਲ ਮੁੱਦਾ ਉਹ ਇਹ ਹੈ ਕਿ ਜਿਹੜੇ ਸਾਨੂੰ ਇਕੱਠੇ ਹੋਣ ਦੀਆਂ ਸਲਾਹਾਂ ਦਿੰਦੇ ਆ, ਭਾਈਚਾਰੇ ਦੀਆਂ ਸਲਾਹਾਂ ਦਿੰਦੇ ਆ, ਜਿਹੜੇ ਸਾਨੂੰ ਮਿਲ ਬੈਠਣ ਦੀਆਂ, ਹੋਏ ਇਕੱਤਰ ਮਿਲੋ ਮੇਰੇ ਭਾਈ, ਦੁਬਿਧਾ ਦੂਰ ਕਰੋ ਲੈ ਬੁਲਾਏ। ਇਹ ਦੁਬਿਧਾ ਜਿਹੜੀ ਹੈ, ਇਹਦੀ ਪਛਾਣ ਜਿਹੜੀ ਹੈ, ਇਹ ਕੌਣ ਕਰੇ, ਕਿਵੇਂ ਕਰੇ। ਔਰ ਸਿੱਖ ਕੌਮ ਦੇ ਵਿੱਚ ਜਿਹੜੇ 24-35 ਸਾਲ ਤੋਂ ਜਿਹੜੇ ਇੰਨੇ ਡੂੰਘੇ ਜ਼ਖਮ ਹੈ, ਜਿਨ੍ਹਾਂ ਦੀ ਅੱਜ ਤੱਕ ਵੀ ਕੋਈ ਰੱਤੀ ਭਰ ਵੀ ਕੋਈ ਭਰਪਾਈ ਨਹੀਂ ਹੋਈ, ਉਹ ਜ਼ਖਮਾਂ ਦੀ ਪੀੜ ਨੂੰ ਕੌਣ ਸਮਝੇ, ਕੌਣ ਉਹਦਾ ਦਾਰੂ ਕਰੇ। ਇਹ ਬੜੇ ਵੱਡੇ ਸਵਾਲ ਸਾਡੇ ਸਾਹਮਣੇ ਅੱਜ ਵੀ ਪਏ ਆ। ਜਿਹੜੀਆਂ ਗੱਲਾਂ ਮੈਂ ਇਹ ਗੱਲ ਤੁਹਾਡੇ ਸਾਹਮਣੇ ਕਹਿਣਾ, ਲਾਈਵ ਚੱਲ ਰਿਹਾ TV 'ਤੇ, ਕਿ ਬਹੁਤ ਸਾਰੀਆਂ ਗੱਲਾਂ ਸਾਨੂੰ ਸਖਤ ਲੱਗੀਆਂ ਹੋਣਗੀਆਂ ਮਾਨ ਸਾਹਿਬ ਦੀਆਂ। ਜਦੋਂ ਇਹ ਸਾਰੀਆਂ ਗੱਲਾਂ ਅਸੀਂ ਆਪਣੇ 'ਤੇ ਹੰਢਾ ਕੇ ਦੇਖਦੇ ਹਾਂ ਕਿ ਜਿਹੜੇ ਹਾਲਾਤਾਂ 'ਚ ਉਹ ਆਪਣੀ ਗੱਲ ਕਰ ਰਹੇ ਆ, ਜਿਹੜੀ ਹਾਲਾਤਾਂ 'ਚ ਅੱਜ ਉਹ ਗੱਲ ਤੋਰ ਰਹੇ ਆ, ਜਿੱਥੇ ਅੱਜ ਉਹ 100 ਡਿਗਰੀ ਟੈਂਪਰੇਚਰ ਦੇ ਵਿੱਚ ਜਾ ਕੇ ਸੜਕਾਂ 'ਤੇ ਬਹਿੰਦੇ ਨੇ, ਕੀ ਉਹਨਾਂ ਦੇ ਮਨ 'ਚ ਸਵਾਲ ਨਹੀਂ ਆਉਂਦਾ ਹੈ ਕਿ ਮੈਂ ਤਾਂ ਚੰਗੇ ਘਰ ਦੇ ਵਿੱਚ ਨੂੰ ਬਿਲੋਂਗ ਕਰਦਾ ਹਾਂ, ਚੰਗੀ ਰੋਟੀ ਖਾਂਦਾ ਸੀ, ਮੇਰੇ ਮਾਂ ਪਿਓ ਅਮੀਰ ਸੀਗੇ, ਚੰਗੀ ਐਜੂਕੇਸ਼ਨ ਆ, ਸਾਰਾ ਕੁਛ ਹੈ, ਫਿਰ ਮੈਂ ਆ ਕੇ ਸੜਕਾਂ 'ਤੇ ਕਿਉਂ ਬਹਿਣਾ ਧੁੱਪੇ। ਸੋ ਇਹ ਸਾਰੀਆਂ ਗੱਲਾਂ ਵੀ ਜਿਹੜੀਆਂ ਬੰਦੇ ਦੇ ਸੁਭਾਅ ਨੂੰ ਥੋੜ੍ਹਾ ਕਰੜਾ ਕਰ ਦਿੰਦੀਆਂ। ਪਰ ਅਸੀਂ ਹਮੇਸ਼ਾ ਆਪਣੇ ਤੌਰ 'ਤੇ ਇਹੀ ਪ੍ਰਧਾਨ ਸਾਹਿਬ ਨੂੰ ਮੈਸੇਜ ਵੀ ਲਾਉਂਦੇ ਹਾਂ, ਬੇਨਤੀ ਵੀ ਕਰਦੇ ਹਾਂ ਕਿ ਕੌਮ ਨੂੰ ਅਗਰ ਅਸੀਂ ਲੈ ਕੇ ਇਕੱਠੇ ਕਰਕੇ ਤੁਰਨਾ ਚਾਹੁੰਦੇ ਹਾਂ ਤਾਂ ਇੱਕ ਗੱਲ ਜਿਹੜੀ ਹੈ ਸਾਨੂੰ ਆਪਣੇ ਮਨ 'ਚ ਵਸਾਉਣੀ ਪਊਗੀ ਕਿ ਸਾਡੇ ਦੁੱਖ ਜਿਹੜੇ ਆ, ਸਾਡੇ ਦਰਦ ਜਿਹੜੇ ਆ, ਉਹ ਕਿੰਨੇ ਵੀ ਡੂੰਘੇ ਹੋਣ,
ਸਾਨੂੰ ਉਹ ਆਪਣੇ ਬੱਚਿਆਂ ਤੋਂ, ਆਪਣੀ ਸੰਗਤ ਤੋਂ, ਆਪਣੀ ਕੌਮ ਤੋਂ ਬਚਾ ਕੇ, ਲੁਕਾ ਕੇ ਰੱਖਣੇ ਪੈਣਗੇ ਤੇ ਆਪਣੀ ਚੜ੍ਹਦੀ ਕਲਾ ਦਾ ਪ੍ਰਤੀਕ ਜਿਹੜਾ ਪ੍ਰਚਾਰਾ ਉਹ ਕਰਨਾ ਪਊਗਾ ਤੇ ਤਾਂ ਸਾਡੀ ਗੱਲ ਜਿਹੜੀ ਅੱਗੇ ਤੁਰ ਸਕੂਗੀ। ਮੈਂ ਤੁਹਾਡਾ ਬਹੁਤਾ ਸਮਾਂ ਨਾ ਲਵਾਂ ਤੇ ਮੈਂ ਸਾਡੇ ਮਹਿਮਾਨ ਜਿਹੜੇ ਨੇ ਉਹਨਾਂ ਨੂੰ ਬੇਨਤੀ ਕਰਦਾ ਕਿ ਉਹ ਸਟੇਜ ਤੇ ਆ ਜਾਣ। ਉਹਨਾਂ ਦੀਆਂ ਵੀ ਕਾਫੀ ਅੱਜ ਅਸੀਂ ਬੈਠਕਾਂ ਕਢਾ ਦੀਆਂ ਨੇ, ਸੋ ਮੈਂ ਮਾਫੀ ਵੀ ਮੰਗਦਾ ਇਸ ਗੱਲ ਦੀ। ਸੋ ਭਾਈ ਸਾਹਿਬ ਜੀ, ਡਾਕਟਰ ਸਾਹਿਬ, ਤੁਸੀਂ ਆ ਜਾਓ ਸਾਰੇ ਸਟੇਜ ਤੇ ਮੈਂ ਲੇਟ ਨਾ ਕਰਾਂ ਇਸ ਗੱਲ ਨੂੰ। ਤੇ ਮੈਂ ਡਾਕਟਰ ਸੁਖਪ੍ਰੀਤ ਸਿੰਘ ਜੀ ਉਦੋਂ ਕੇ ਉਹਨਾਂ ਨੂੰ ਬੇਨਤੀ ਕਰਦਾ ਕਿ ਓਕੇ ਜੀ। ਤੇ ਕੁਛ ਮੇਰੇ ਵੀਰ ਸਟਾਕਟਨ ਤੋਂ ਜਾਂ ਉਸ ਇਲਾਕੇ ਚੋਂ ਜਿਨ੍ਹਾਂ ਨੇ ਅੱਜ ਇਸ ਸੈਮੀਨਾਰ ਦੇ ਵਿੱਚ ਪਹੁੰਚੇ ਨੇ ਔਰ ਸਾਡਾ ਮਾਣ ਵਧਾਇਆ ਹੈ, ਉਹਨਾਂ 'ਚ ਜਗਤਾਰ ਸਿੰਘ ਰੱਕੜ, ਸਰਦਾਰ ਜਸਵਿੰਦਰ ਸਿੰਘ ਗੁਰਾਇਆ, ਪ੍ਰਧਾਨ ਸਟਾਕਟਨ, ਸਰਦਾਰ ਦਵਿੰਦਰ ਸਿੰਘ ਜੀ ਬੱਬਰ, ਸਰਦਾਰ ਕਸ਼ਮੀਰ ਸਿੰਘ ਜੀ ਭੋਲਾ, ਸਰਦਾਰ ਬਲਵਿੰਦਰ ਪਾਲ ਸਿੰਘ ਜੀ ਜਿਹੜੇ ਸ਼ਹੀਦ ਪਰਿਵਾਰਾਂ ਦੀ ਜਥੇਬੰਦੀ ਨੂੰ ਵੀ ਲੀਡ ਕਰਦੇ ਆ, ਤੇ ਸਟਾਕਟਨ ਗੁਰੂ ਘਰ ਦੀ ਕਮੇਟੀ ਦੇ ਜਿਹੜੇ ਵੀ ਮੈਂਬਰ ਇੱਥੇ ਪਹੁੰਚੇ ਆ ਉਹਨਾਂ ਦਾ ਮੈਂ ਤਹਿ ਦਿਲੋਂ ਧੰਨਵਾਦੀ ਹਾਂ। ਔਰ ਅਸੀਂ ਉਹਨਾਂ ਦੇ ਬੜੇ ਰਿਣੀ ਆ ਕਿ ਉਹਨਾਂ ਨੇ ਆਪਣੇ ਇਸ ਰੁਝੇਵਿਆਂ ਦੇ ਵਿੱਚੋਂ ਸਮਾਂ ਕੱਢ ਕੇ ਦਰਸ਼ਨ ਦਿੱਤੇ। ਅਤੇ ਸਾਡੇ ਪ੍ਰਸਿੱਧ ਸਿੱਖ ਆਗੂ ਸਰਦਾਰ ਗੁਰਮੀਤ ਸਿੰਘ ਜੀ ਖਾਲਸਾ ਉਹ ਵੀ ਪਹੁੰਚੇ ਨੇ, ਉਹਨਾਂ ਨੂੰ ਵੀ ਮੈਂ ਜੀ ਆਇਆਂ ਕਹਿੰਦਾ ਅਤੇ ਧੰਨਵਾਦ ਕਰਦਾ। ਸੋ ਇੱਥੇ ਮੈਂ ਜ਼ਰੂਰ ਬੇਨਤੀ ਕਰਦਾ ਕਿ ਜਿਹੜੇ ਜਥੇਬੰਦੀਆਂ, ਜਿਹੜੇ ਵੀਰ ਲੰਮੇ ਸਮੇਂ ਤੋਂ ਸੰਘਰਸ਼ ਨਾਲ ਜੁੜੇ ਹੋਏ ਆ, ਅਸੀਂ ਉਹਨਾਂ ਨੂੰ ਅੱਜ ਸਨਮਾਨਿਤ ਵੀ ਕਰਨਾ ਹੈ। ਸੋ ਬੇਨਤੀ ਹੈ ਕਿ ਸਾਰਾ ਪ੍ਰੋਗਰਾਮ ਦੇਖ ਕੇ ਅਤੇ ਫਿਰ ਜਾਣ। ਕੁਛ ਅਖੀਰ ਦੇ ਵਿੱਚ ਅਸੀਂ ਡਾਕਟਰ ਸਾਹਿਬ ਤੋਂ ਬਾਅਦ ਜਿਹੜੇ 5-6 ਮਤੇ ਅਸੀਂ ਤੁਹਾਡੇ ਅੱਗੇ ਰੱਖਣੇ ਆ, ਉਹਨਾਂ ਦੀ ਪ੍ਰਵਾਨਗੀ ਵੀ ਲੈਣੀ ਹੈ। ਸੋ ਡਾਕਟਰ ਸੁਖਪ੍ਰੀਤ ਸਿੰਘ ਜੀ ਉਦੋਂ ਕੇ ਜਿਹੜੇ ਸਿੱਖ ਹਿਸਟੋਰੀਅਨ ਵੀ ਨੇ ਔਰ ਬਹੁਤ ਵੱਡੇ ਵਿਦਵਾਨ ਵੀ ਨੇ ਅਤੇ ਬਹੁਤ ਕੁਛ ਤੁਸੀਂ ਦੇਖਿਆ ਸੁਣਿਆ। ਮੈਂ ਹੁਣ ਬਹੁਤਾ ਸਮਾਂ ਨਾ ਲਵਾਂ ਤਾਂ ਉਹਨਾਂ ਨੂੰ ਦੋਵੇਂ ਹੱਥ ਜੋੜ ਕੇ ਬੇਨਤੀ ਕਰਦਾ ਕਿ ਸੰਗਤ ਦੇ ਰੂਬਰੂ ਹੋਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੇ ਵੱਲੋਂ ਆਯੋਜਿਤ ਇਸ ਸੈਮੀਨਾਰ ਦੇ ਵਿੱਚ ਸ਼ਿਰਕਤ ਕਰਨ ਵਾਸਤੇ ਆਏ ਬਹੁਤ ਹੀ ਸਤਿਕਾਰਯੋਗ ਅਜ਼ੀਜ਼ ਹਾਜ਼ਰੀਨ, ਆਓ ਗੁਰਦੇਵ ਪਾਤਸ਼ਾਹ ਦੀ ਬਖਸ਼ਿਸ਼ ਮੁਕੱਦਸ ਫਤਿਹ ਬੁਲੰਦ ਕਰੀਏ। ਗੱਜ ਕੇ ਆਖਿਓ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦੀਆਂ ਕੌਮੀ ਸਮੱਸਿਆਵਾਂ ਇਤਿਹਾਸ ਦੀ ਰੋਸ਼ਨੀ ਦੇ ਵਿੱਚ ਕਿਵੇਂ ਵਿਚਾਰੀਆਂ ਜਾਣ ਤੇ ਉਹ ਕੌਮ ਜਿਹੜੀ ਰੋਜ਼ ਇੱਕ ਨਹੀਂ ਬਲਕਿ ਅਨੇਕਾਂ ਵਾਰ ਸ਼ਬਦ ਗੁਰੂ ਦੇ ਸਨਮੁਖ ਖੜੀ ਹੋ ਕੇ ਅਰਦਾਸ ਕਰਨ ਤੋਂ ਬਾਅਦ ਰੋਜ਼ ਉਚਾਰਦੀ ਹੈ ਕਿ ਨਾਨਕ ਨਾਮ ਚੜ੍ਹਦੀ ਕਲਾ ਤੇਰੇ ਭਾਣੇ ਸਰਬੱਤ ਦਾ ਭਲਾ। ਉਹ ਜਿਹੜੇ ਹਾਈ ਸਪਿਰਿਟਸ ਦੇ ਪੈਰਾਮੀਟਰਸ ਨੇ, ਜਿਹੜੇ ਚੜ੍ਹਦੀ ਕਲਾ ਦੇ ਮਾਪਦੰਡ ਨੇ, ਉਹ ਅੱਜ ਢਹਿੰਦੀ ਕਲਾ ਵੱਲ ਕਿਉਂ? ਇਹ ਸਾਡੇ ਸਾਹਮਣੇ ਇਤਿਹਾਸ ਦੇ ਨੁਕਤਿਆਂ ਦੇ ਵਿੱਚੋਂ ਇੱਕ ਸਵਾਲ ਹੈ। ਜੇਕਰ 900 ਸਾਲ ਤੋਂ ਵੱਧ ਗੁਲਾਮ ਰਹਿਣ ਵਾਲੀ ਕੌਮ ਅੱਜ ਬ੍ਰਹਮਨਿਸਟਿਕ ਨੈਸ਼ਨਲਿਜ਼ਮ ਦੇ ਨਾਂ ਹੇਠ ਹਿੰਦੁਸਤਾਨ ਦੀ ਰਾਜ ਸੱਤਾ ਦੇ ਉੱਪਰ ਕਾਬਜ ਹੋ ਸਕਦੀ ਹੈ ਤੇ ਬੜਾ ਥੋੜਾ ਸਮੇਂ ਗੁਲਾਮੀ ਹਟਾਉਣ ਵਾਲੇ ਅਸੀਂ ਲੋਕ ਰਾਜਸੀ ਸੱਤਾ ਤੋਂ ਦੂਰ ਕਿਉਂ ਹਾਂ? ਕਿਤੇ ਸਾਡੀ ਮਾਨਸਿਕਤਾ ਦੇ ਵਿੱਚ ਗੁਲਾਮੀ ਦਾ ਅਹਿਸਾਸ ਤਾਂ ਨਹੀਂ ਘਰ ਕਰਦਾ ਜਾ ਰਿਹਾ, ਜਾਂ ਫਿਰ ਅਸੀਂ ਗੁਲਾਮੀ ਨੂੰ ਸਵੀਕਾਰਨਾ ਸ਼ੁਰੂ ਕਰ ਦਿੱਤਾ ਹੈ, ਤੇ ਜਾਂ ਫਿਰ ਅਸੀਂ ਅਜੇ ਤੱਕ ਆਪਣੇ ਦੁਸ਼ਮਣ ਦੀਆਂ ਮਾਨਸਿਕ ਨੀਤੀਆਂ ਦੀ ਸ਼ਨਾਖਤ ਨਹੀਂ ਕਰ ਸਕੇ। ਜਦੋਂ ਅਸੀਂ ਹਾਈ ਸਪਿਰਿਟਸ ਦੀ ਗੱਲ ਕਰਦੇ ਹਾਂ, ਚੜ੍ਹਦੀ ਕਲਾ ਦੀ ਗੱਲ ਕਰਦੇ ਹਾਂ, ਮਹਿਜ਼ ਇੱਕ ਇੰਨੇ ਜਿਹੇ ਸ਼ਬਦ ਨਹੀਂ ਹੈ ਕਿ ਅਸੀਂ ਗੁਰੂ ਦੀ ਗੋਦ 'ਚ ਖੜੇ ਹੋ ਕੇ ਕਹਿ ਦਿੰਦੇ ਹਾਂ ਕਿ ਨਾਨਕ ਨਾਮ ਚੜ੍ਹਦੀ ਕਲਾ ਤੇਰੇ ਭਾਣੇ ਸਰਬੱਤ ਦਾ ਭਲਾ। ਇਹ ਐਸੇ 3 ਥੰਮ ਨੇ ਜਿਨ੍ਹਾਂ ਤੋਂ ਬਿਨਾਂ ਚੜ੍ਹਦੀ ਕਲਾ ਦਾ ਤਸੱਵਰ ਨਹੀਂ ਕੀਤਾ ਜਾ ਸਕਦਾ। ਇੱਕ ਹੈ ਨਾਮ, ਸਪਿਰਿਚੁਅਲਿਟੀ। ਜਿੰਨਾ ਚਿਰ ਸਿੱਖ ਦੇ ਜੀਵਨ ਦੇ ਵਿੱਚ ਰੂਹਾਨੀਅਤ ਨਹੀਂ ਹੈ, ਉਹਨਾਂ ਚਿਰ ਤੱਕ ਹਾਈ ਸਪਿਰਿਟਸ ਨਹੀਂ ਹੋ ਸਕਦੀਆਂ। ਜਿੰਨਾ ਚਿਰ ਤੱਕ ਚੜ੍ਹਦੀ ਕਲਾ ਦਾ ਅਹਿਸਾਸ ਨਹੀਂ ਹੈ,
ਉਹਨਾਂ ਚਿਰ ਤੱਕ ਸਿੱਖ ਕਦੀ ਵੀ ਆਪਣੇ ਜੀਵਨ ਦੇ ਵਿੱਚ ਭਾਣਾ ਮੰਨਣ ਦੀ ਅਵਸਥਾ ਤੱਕ ਨਹੀਂ ਪਹੁੰਚ ਸਕਦਾ। ਤੇ ਜਿਹੜਾ ਸਿੱਖ ਭਾਣਾ ਮੰਨਣ ਦੇ ਤੌਰ ਤੇ ਮਾਨਸਿਕ ਤੌਰ ਤੇ ਤਿਆਰ ਨਹੀਂ ਹੈ, ਉਹ ਕਦੀ ਵੀ ਸਰਬੱਤ ਦੇ ਭਲੇ ਦਾ ਜ਼ਾਮਨ ਨਹੀਂ ਹੋ ਸਕਦਾ। ਸੋ ਜਿਹੜਾ ਸਾਡੀ ਰਾਜਸੀ ਸੱਤਾ ਦਾ ਸਾਕਾਰ ਸੁਪਨੇ ਦਾ ਰੂਪ ਹੈ, ਉਹ ਚੜ੍ਹਦੀ ਕਲਾ ਤੋਂ ਪੈਦਾ ਹੁੰਦਾ ਹੈ, ਸਰਬੱਤ ਦੇ ਭਲੇ ਤੇ ਖਤਮ ਹੁੰਦਾ ਹੈ। ਪਰ ਮੈਨੂੰ ਲੱਗਦਾ ਹੈ ਕਿ ਦੋ ਚੀਜ਼ਾਂ ਸਾਡੇ ਚੋਂ ਮਨਫੀ ਹੁੰਦੀਆਂ ਜਾ ਰਹੀਆਂ ਨੇ। ਉਹਦਾ ਕਾਰਨ ਕਿ ਸ਼ਾਇਦ ਅਸੀਂ ਆਪਣੇ ਦੁਸ਼ਮਣ ਦੀ ਸ਼ਨਾਖਤ ਔਰ ਉਸ ਦੀ ਮਾਨਸਿਕ ਨੀਤੀ ਨੂੰ ਸਮਝਣ ਤੋਂ ਅਸਮਰੱਥ ਹਾਂ। ਹਾਲੀ ਪਾਨੀਪਤੀ ਨੇ ਇੱਕ ਸ਼ੇਅਰ ਲਿਖਿਆ ਸੀ, ਉਸ ਸ਼ੇਅਰ ਦੇ ਪਿੱਛੇ ਬ੍ਰਾਹਮਣਿਸਟਿਕ ਨੇਚਰ ਦੀ ਬਹੁਤ ਵੱਡੀ ਮਾਨਸਿਕਤਾ ਨੂੰ ਉਸਨੇ ਰੀਪ੍ਰੈਜ਼ੈਂਟ ਕਰ ਦਿੱਤਾ ਸੀ। ਉਹ ਕਹਿੰਦਾ, ਜੇ ਦੀਦੇ ਹਿਜ਼ਾਜ਼ੀ ਕਾ ਬੇਬਾਕ ਬੇੜਾ, ਨਾ गेहूं में अटका ना सेहू में ठहरा, किए पार जिसने थे सातों समुंदर, वो डूबा दहने में गंगा के आकर। ਕਹਿੰਦਾ ਇਸਲਾਮ ਦੇ ਧਰਮ, ਰਾਜਨੀਤੀ ਔਰ ਵਿਚਾਰਧਾਰਾ ਦਾ ਇੰਨਾ ਵੱਡਾ ਕਾਫਲਾ ਜਿਹੜੀ ਸਾਰੀ ਦੁਨੀਆ ਦੇ ਉੱਪਰ ਕਾਬਜ਼ ਹੋਣ ਦੀ ਸਮਰੱਥਾ ਰੱਖਦਾ ਸੀ, ਉਹ ਗੰਗਾ ਦੇ ਪਾਣੀ 'ਚ ਆ ਕੇ ਡੁੱਬ ਗਿਆ। ਪਰ ਇਹਦੇ ਪਿੱਛੇ ਇਤਿਹਾਸ ਦੇ ਤੱਥ ਬੜੇ ਵੱਡੇ ਨੇ। 710 ਦੇ ਵਿੱਚ ਮੁਹੰਮਦ ਬਿਨ ਕਾਸਿਮ ਹਿੰਦੁਸਤਾਨ ਦੇ ਉੱਪਰ ਹਮਲਾਵਰ ਹੋ ਕੇ ਆਉਂਦਾ ਹੈ, ਰਾਜੇ ਦਾਹਰ ਨੂੰ ਹਰਾ ਦਿੰਦਾ ਹੈ। ਰਾਜੇ ਦਾਹਰ ਦੀਆਂ ਦੋ ਬੇਟੀਆਂ ਬੜੀਆਂ ਸੁੰਦਰ ਨੇ। ਇਸ ਮੁਹੰਮਦ ਬਿਨ ਕਾਸਿਮ ਦੇ ਮਨ ਦੇ ਵਿੱਚ ਆਉਂਦਾ ਹੈ ਕਿ ਰਾਜੇ ਦਾਹਰ ਦੀਆਂ ਇਹਨਾਂ ਬੇਟੀਆਂ ਨੂੰ, ਜਿਹੜਾ ਉਸ ਵੇਲੇ ਇਸਲਾਮ ਦਾ ਖਲੀਫਾ ਮੁਹੰਮਦ ਹਿਜਾਜ਼ ਹੈ, ਰਿਸ਼ਤੇ 'ਚ ਉਸ ਦਾ ਚਾਚਾ ਵੀ ਲੱਗਦਾ ਹੈ, ਮੈਂ ਉਹਨਾਂ ਦੇ ਵਾਸਤੇ ਲੈ ਕੇ ਜਾਵਾਂ। ਦੋਹਾਂ ਨੂੰ ਬੰਦੀ ਬਣਾਇਆ ਜਾਂਦਾ ਹੈ, ਪਾਲਕੀ 'ਚ ਬਿਠਾਇਆ ਜਾਂਦਾ ਹੈ, ਤੇ ਜਿਹੜੇ ਪਾਲਕੀ ਚੁੱਕਣ ਵਾਲੇ ਕਹਾਰ ਤੇ ਅੰਗ ਰੱਖਕ ਨੇ, ਉਹਨਾਂ ਨੂੰ ਇੱਕ ਤਾਕੀਦ ਕੀਤੀ ਜਾਂਦੀ ਹੈ ਕਿ ਇਹਨਾਂ ਬੱਚੀਆਂ ਦੇ ਚਿਹਰੇ ਵੱਲ ਕਿਸੇ ਨੇ ਨਹੀਂ ਵੇਖਣਾ। ਇਹਨਾਂ ਨੂੰ ਸਰੀਰਕ ਤੌਰ ਤੇ ਪਵਿੱਤਰ ਹੀ ਰੱਖ ਕੇ ਮੈਂ ਆਪਣੇ ਚਾਚੇ ਦੇ ਵਾਸਤੇ ਇੱਕ ਹਿੰਦੁਸਤਾਨ ਦੇ ਤੋਹਫੇ ਦੇ ਰੂਪ 'ਚ ਭੇਟਾ ਕਰਨਾ ਚਾਹੁੰਦਾ। 17 ਸਾਲ ਦੇ ਉਸ ਰਾਜਨੀਤਿਕ ਤੌਰ ਦੇ ਆਗੂ ਮੁਹੰਮਦ ਬਿਨ ਕਾਸਿਮ ਦਾ ਅਹਿਦ। ਪਰ ਪਾਲਕੀ 'ਚ ਬੈਠੀਆਂ ਇਹ ਬੱਚੀਆਂ ਕੀ ਸੋਚ ਰਹੀਆਂ ਨੇ? ਮੈਂ ਨੀਤੀ ਦੀ ਗੱਲ ਕਰਨ ਲੱਗਾ ਕਿ ਬ੍ਰਾਹਮਣਿਸਟਿਕ ਨੇਚਰ ਦੇ ਵਿੱਚ ਜਿਹੜੀ ਨੀਤੀ ਹੈ, ਚਾਹੇ ਅੱਜ ਅਸੀਂ ਉਸ ਨੂੰ ਕੌਟਾਲਿਆ ਅਰਥ ਸ਼ਾਸਤਰ ਕਹਿ ਦਈਏ, ਚਾਣਕਿਆ ਨੀਤੀ ਕਹਿ ਦਈਏ, ਵਿਦੁਰ ਨੀਤੀ ਕਹਿ ਦਈਏ, ਉਹਨਾਂ ਦੀ ਜਿਹੜੀ ਸੋਚ ਹੈ ਉਹਨੂੰ ਸਮਝਣਾ ਬੜਾ ਜ਼ਰੂਰੀ ਹੈ। ਉਹਨੂੰ ਸਮਝਣ ਦੇ ਵਾਸਤੇ ਸਾਡੇ ਕੋਲ ਗੁਰਦੇਵ ਪਾਤਸ਼ਾਹ ਨੇ ਸਾਨੂੰ ਗੁਰ ਵੀ ਦਿੱਤੇ ਨੇ, ਉਹਨਾਂ ਤੇ ਮੈਂ ਬਾਅਦ 'ਚ ਆਉਣਾ। ਪਹਿਲਾਂ ਨੀਤੀ ਨੂੰ ਡਿਫਾਈਨ ਕਰਨਾ ਬੜਾ ਜ਼ਰੂਰੀ ਹੈ। ਦੋਵੇਂ ਭੈਣਾਂ ਆਪਸ ਦੇ ਵਿੱਚ ਵਾਰਤਾਲਾਪ ਕਰਦੀਆਂ ਨੇ। ਰਾਜ ਸਾਡੇ ਕੋਲ ਜਾਂਦਾ ਰਿਹਾ, ਬਾਪ ਸਾਡਾ ਮਾਰਿਆ ਗਿਆ, ਰਾਜ ਤੇ ਕਬਜ਼ਾ ਮੁਹੰਮਦ ਬਿਨ ਕਾਸਿਮ ਨੇ ਕੀਤਾ। ਦੁਸ਼ਮਣ ਸਾਡਾ ਮੁਹੰਮਦ ਬਿਨ ਕਾਸਿਮ ਹੈ। ਸਾਡਾ ਜਿਉਂਦੇ ਰਹਿਣ ਦਾ ਤਾਂ ਯਤਨ ਸਾਰਥਕ ਹੈ ਜੇਕਰ ਅਸੀਂ ਆਪਣੇ ਬਾਪ ਦਾ ਬਦਲਾ ਲਈਏ। ਲੈ ਕੇ ਗਿਆ ਮੁਹੰਮਦ ਬਿਨ ਕਾਸਿਮ ਆਪਣੇ ਚਾਚੇ ਹਿਜਾਜ਼ ਦੇ ਸਾਹਮਣੇ ਜਦੋਂ ਪਾਲਕੀ ਰੱਖੀ ਤੇ ਬੜੇ ਫਖਰ ਦੇ ਨਾਲ ਕਹਿੰਦਾ ਚਾਚਾ ਜਾਨ, ਮੈਂ ਹਿੰਦੁਸਤਾਨ ਦੇ ਰਾਜੇ ਦਾਹਰ ਦੀਆਂ ਤੁਹਾਡੇ ਵਾਸਤੇ ਉਹ ਬੇਟੀਆਂ ਲੈ ਕੇ ਆਇਆ ਅਜੇ ਤੱਕ ਜਿਨ੍ਹਾਂ ਨੂੰ ਕਿਸੇ ਮਰਦ ਨੇ ਨਹੀਂ ਤੱਕਿਆ। ਪਾਲਕੀ ਦਾ ਪਰਦਾ ਚੁੱਕਿਆ ਗਿਆ ਤੇ ਦੋਵੇਂ ਰੋ ਕੇ ਕਹਿੰਦੀਆਂ ਐ ਇਸਲਾਮ ਦੇ ਖਲੀਫੇ, ਤੇਰਾ ਭਤੀਜਾ ਬਿਲਕੁਲ ਝੂਠ ਬੋਲਦਾ ਹੈ। ਰਸਤੇ ਦੇ ਵਿੱਚ ਸਭ ਤੋਂ ਪਹਿਲਾਂ ਇਹਨੇ ਸਾਡੇ ਨਾਲ ਬਲਾਤਕਾਰ ਕੀਤਾ। ਹਿਜਾਜ਼ ਨੇ 17 ਸਾਲ ਦਾ ਬਹਾਦਰ ਨੌਜਵਾਨ ਕਾਸਿਮ ਮਰਵਾ ਦਿੱਤਾ। ਜਦੋਂ ਕਾਸਿਮ ਨੂੰ ਮਰਵਾ ਦਿੱਤਾ, ਫਿਰ ਉਹ ਕਹਿੰਦੀਆਂ ਇਸਲਾਮ ਦੇ ਖਲੀਫੇ, ਹੁਣ ਚਾਹੇ ਸਾਡੀ ਵੀ ਜਾਨ ਲੈ ਲਾ, ਇਹਦੇ ਤੋਂ ਬਦਲਾ ਲੈਣਾ ਸੀ ਆਪਣੇ ਬਾਪ ਦਾ ਸੀ, ਉਹ ਲੈ ਲਿਆ। ਇਹ ਪਾਲਿਸੀ ਹੈ, ਇਹ ਉਹਨਾਂ ਦੇ ਖੂਨ ਦੇ ਵਿੱਚ ਨੀਤੀ ਹੈ। ਹੁਣ ਇਸ ਨੀਤੀ ਨੂੰ ਸਮਝਿਆ ਕਿਵੇਂ ਜਾਵੇ? ਇਹਨੂੰ ਸਮਝਿਆ ਜਾ ਸਕਦਾ ਹੈ ਗੁਰੂ ਨਾਨਕ ਸਾਹਿਬ ਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਦੀ ਵਿਚਾਰਧਾਰਾ ਦੇ ਵਿੱਚੋਂ, ਔਰ ਉਸ ਵਿਚਾਰਧਾਰਾ ਦੇ ਵਿੱਚੋਂ ਉਦੋਂ ਸਮਝਿਆ ਜਾ ਸਕਦਾ ਹੈ ਜਦੋਂ ਸਾਨੂੰ ਭਾਈ ਨੰਦ ਲਾਲ ਦੇ ਗੰਜਨਾਮੇ ਦਾ 104 ਨੰਬਰ ਸ਼ੇਅਰ ਸਾਡੀ ਮਾਨਸਿਕਤਾ ਦੇ ਵਿੱਚ ਹੋਵੇਗਾ। ਤੇਗ ਬਹਾਦਰ ਰਾ ਸਰਾਪਾ ਅਫਜ਼ਾਲ, ਜ਼ੀਨਤ ਅਰਾਏ ਮਹਿਫਿਲ ਜ਼ਾਹੋ ਜ਼ਲਾਲ। ਗੁਰੂ ਤੇਗ ਬਹਾਦਰ ਸਾਹਿਬ ਦੇ ਵਿੱਚ ਜਿੱਥੇ ਰੱਬੀ ਰੂਹਾਨੀਅਤ ਤੇ ਰਹਿਮ ਦੇ ਮੁਜੱਸਮੇ ਨੇ, ਉਹਦੇ ਨਾਲ ਨਾਲ ਉਹਨਾਂ ਦੇ ਕੋਲ ਜ਼ੀਨਤ ਅਰਾਏ ਮਹਿਫਿਲ ਦੇ ਵਿੱਚ
ਟੇਬਲ ਟਾਕ ਕਰਨ ਦਾ ਜਿਹੜਾ ਗੁਣ ਹੈ ਨਾ, ਉਹ ਇੰਨੇ ਉੱਚੇ ਪਾਏ ਦਾ ਹੈ ਕਿ ਉਹਨਾਂ ਦੇ ਮੁਕਾਬਲੇ ਤੇ ਕੋਈ ਗੱਲਬਾਤ ਨਹੀਂ ਕਰ ਸਕਦਾ। ਅੱਜ ਸਾਡੇ ਸਾਹਮਣੇ ਸਵਾਲ ਹੈ ਕਿ ਸਾਡੇ ਵਿੱਚੋਂ ਕਿਸੇ ਮੁੱਦੇ ਦੇ ਉੱਪਰ ਟੇਬਲ ਟਾਕ ਕਰਨ ਦਾ ਗੁਣ ਕਿਤੇ ਖਤਮ ਤਾਂ ਨਹੀਂ ਹੁੰਦਾ ਜਾ ਰਿਹਾ? ਕਿ ਉਸ ਗੁਰੂ ਨਾਨਕ ਦਾ ਸਿੱਖ ਜਿਹੜਾ ਗੁਰੂ ਨਾਨਕ ਪੜ੍ਹਨ ਵਾਸਤੇ ਜਾਂਦਾ ਹੈ ਤੇ ਪੜ੍ਹਾਉਣ ਵਾਲੇ ਨੂੰ ਪੜ੍ਹਾ ਕੇ ਆ ਜਾਂਦਾ ਹੈ, ਕਿਤੇ ਉਹਦਾ ਸਿੱਖ ਅਕੈਡਮਿਕ ਲੈਵਲ ਤੇ ਹੀਣਾ ਤਾਂ ਨਹੀਂ ਹੁੰਦਾ ਜਾ ਰਿਹਾ? ਕਿਤੇ ਅਕੈਡਮਿਕ ਤੇ ਸੋਲ ਪਰਸੈਪਸ਼ਨ, ਰੂਹਾਨੀਅਤ ਤੇ ਅਕੈਡਮਿਕ ਗੁਣ ਜਿਹੜੇ ਨੇ, ਉਹਨਾਂ ਦੀ ਸਿੱਖਾਂ ਦੇ ਵਿੱਚ ਸੁਮੇਲਤਾ ਜਿਹੜੀ ਉਹ ਖਤਮ ਤਾਂ ਨਹੀਂ ਹੁੰਦੀ ਜਾ ਰਹੀ? ਹੁਣ ਜਦੋਂ ਨੰਦ ਲਾਲ ਜ਼ੀਨਤ ਅਰਾਏ ਮਹਿਫਲ ਦੀ ਗੱਲ ਕਰਦੇ ਨੇ, ਤੇ ਆਮ ਮਹਿਫਲਾਂ ਦੇ ਵਿੱਚ ਗੱਲ ਕਰਨੀ ਤਾਂ ਬੜੀ ਸੌਖੀ ਹੁੰਦੀ ਹੈ। ਜਿਹੜੀ ਗੱਲ ਮਕਤਲ 'ਚ ਹੁੰਦੀ ਹੈ ਨਾ, ਜਿੱਥੇ ਸ਼ਹਾਦਤ ਦਿੰਦਾ ਹੈ ਕੋਈ ਸ਼ਹੀਦ, ਜਿੱਥੇ ਕਤਲ, ਕਾਤਲ, ਮਕਤਲ ਤੇ ਮਕਤੂਲ ਦੀ ਗੱਲ ਚੱਲਦੀ ਹੈ, ਜਿਸ ਨੂੰ ਫੈਜ਼ ਕਹਿੰਦਾ ਹੈ, ਜੇ ਜਾਨ ਤੋਂ ਆਨੀ ਜਾਨੀ ਹੈ ਇਸ ਜਾਨ ਕੀ तो कोई बात नहीं, जिस दज से कोई मकतल में गया वो शान सलामत रहती है। काजी वहाबुद्दीन गुरु तेग बहादुर साहब के सामने तरकाफ पेशकश। पहला काफ, कलमा ए कुरान पढ़ लवो जान तां भी बच सकती है। दूसरा काफ, करामात दिखा दो जान तां भी बच सकती है। तीसरा काफ, कक्का, 3 कक्के, ਜਾਂ कुरान ਜਾਂ करामात। तीसरा काफ, जे पहले 2 काफ प्रवान नहीं तो फिर कतल दे वास्ते तैयार हो। ਹੁਣ ਉੱਥੇ ਰੂਹਾਨੀਅਤ ਦੇ ਵਿੱਚੋਂ ਜਿਹੜੀ ਗੁਰੂ ਸਾਹਿਬ ਦੀ ਜ਼ੀਨਤ ਰਾਏ ਮਹਿਫਿਲ ਦਾ ਜਿਹੜਾ ਇੱਕ ਮੁਕੱਦਸ ਰੂਪ ਪੈਦਾ ਹੁੰਦਾ ਹੈ, ਉਹ ਗੁਰੂ ਸਾਹਿਬ ਦੇ ਸਵਾਲ ਦੇ ਜਵਾਬ ਦੇ ਵਿੱਚ ਹੈ। ਕਹਿੰਦੇ ਜੇ ਮੈਂ ਤੇਰੇ ਪਹਿਲੇ ਕਾਫ ਦੀ ਪੇਸ਼ਕਸ਼ ਪ੍ਰਵਾਨ ਕਰਦਾ, ਜਿਹੜੀ ਕਲਮਾ ਕੁਰਾਨ ਹੈ, ਮੇਰੇ ਧਰਮ ਦੀ ਸਰੀਰਕ ਮੌਤ ਹੁੰਦੀ ਹੈ। ਜੇ ਮੈਂ ਤੇਰਾ ਦੂਸਰਾ ਕਾਫ ਕਰਾਮਾਤ ਪ੍ਰਵਾਨ ਕਰਦਾ ਹੈ, ਮੇਰੇ ਧਰਮ ਦੀ ਆਤਮਿਕ ਮੌਤ ਹੁੰਦੀ ਹੈ। ਪਰ ਜੇ ਮੈਂ ਤੇਰਾ ਤੀਸਰਾ ਕਾਫ ਕਤਲ ਪ੍ਰਵਾਨ ਕਰਦਾ ਹੈ, ਤੇਰੇ ਲਈ ਕਤਲ ਹੈ, ਮੇਰੀ ਕੌਮ ਦੇ ਵਾਸਤੇ ਸ਼ਹਾਦਤ ਹੈ। ਇਸ ਸ਼ਹਾਦਤ ਦੇ ਵਿੱਚੋਂ ਮੇਰੀ ਕੌਮ ਦੇ ਸਰੀਰ ਤੇ ਮੇਰੀ ਕੌਮ ਦੀ ਆਤਮਾ ਦੋਹਾਂ ਨੂੰ ਬਲ ਮਿਲਦਾ। ਹੁਣ ਇਹ ਵੇਖਣਾ ਪਵੇਗਾ ਕੌਮ ਦਾ ਸਰੀਰ ਤੇ ਕੌਮ ਦੀ ਆਤਮਾ। ਇਹ ਕੌਮ ਦਾ ਸਰੀਰ ਤੇ ਕੌਮ ਦੀ ਆਤਮਾ ਜਿਹੜੀ ਹੈ, ਜਿਸ ਨੂੰ ਅਸੀਂ ਕਵਾਂਗੇ ਕਿ ਸਰੀਰ ਦਾ ਸੰਬੰਧ ਬਾਹਰੀ ਰਾਜਨੀਤੀ ਦੇ ਨਾਲ ਹੈ, ਆਤਮਾ ਦਾ ਸੰਬੰਧ ਰੂਹਾਨੀਅਤ ਦੇ ਨਾਲ ਹੈ। ਇਹ ਜਿਹੜੀ ਕੌਮੀ ਸਰੀਰ ਔਰ ਕੌਮੀ ਆਤਮਾ ਨੂੰ ਸੰਗਠਿਤ ਰੂਪ ਦੇ ਵਿੱਚ ਤੁਸੀਂ ਵੇਖਣਾ ਹੈ, ਉਹ ਵੇਖ ਸਕਦੇ ਹੋ ਗੁਰੂ ਨਾਨਕ ਸਾਹਿਬ ਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਦੀ ਉਸ ਸਮਰੂਪੀ ਵਿਚਾਰਧਾਰਾ ਨੂੰ, ਜਿਹਨੂੰ ਅੱਜ ਵੱਖਰਾ ਕਰਨ ਦੇ ਯਤਨ ਕੀਤੇ ਜਾ ਰਹੇ ਨੇ। ਜਿਹੜੀ ਸਾਡੀ ਮਾਨਸਿਕਤਾ ਦੇ ਵਿੱਚ ਇਹ ਗੱਲ ਪਾਈ ਜਾ ਰਹੀ ਹੈ ਕਿ ਰੂਹਾਨੀਅਤ ਦੇ ਪੱਧਰ ਦੇ ਉੱਪਰ ਤੁਸੀਂ ਆਤਮਿਕ ਰਸ ਨਾਲ ਜੁੜ ਜਾਓ, ਰਾਜ ਆਪੇ ਮਿਲ ਜਾਵੇਗਾ। ਨਹੀਂ, ਰਾਜ ਦੇ ਵਾਸਤੇ ਜਿਹੜੀ ਗੱਲ ਭੱਟ ਸਾਹਿਬਾਨ ਨੇ ਕਹਿ ਦਿੱਤੀ ਹੈ ਨਾ ਕਿ ਕਬ ਕਲਸ ਜਸ ਗਾਵੇ ਗੁਰੂ ਨਾਨਕ ਰਾਜ ਜੋਗ ਜਿਨ ਮਾਨਿਓ, ਉਹ ਜਿਹੜਾ ਰਾਜ ਔਰ ਜੋਗ ਦਾ ਕਨਸੈਪਟ ਹੈ, ਉਹ ਗੁਰੂ ਗੋਬਿੰਦ ਸਿੰਘ ਤੇ ਗੁਰੂ ਨਾਨਕ ਸਾਹਿਬ ਦੀ ਸਮੂਹਿਕ ਵਿਚਾਰਧਾਰਕ ਚੇਤਨਤਾ ਤੋਂ ਪੈਦਾ ਹੁੰਦਾ ਹੈ, ਜਿਹਨੂੰ ਨੰਦ ਲਾਲ ਕਹਿੰਦੇ ਨੇ, ਹਮੂ ਰਤਨ ਜੌਹਰ ਮਾਣਕ ਅਸਤ, ਹਮੂ ਗੁਰੂ ਗੋਬਿੰਦ ਨਾਨਕ ਅਸਤ। ਜੇਕਰ ਗੁਰੂ ਨਾਨਕ ਸਾਹਿਬ ਤੇ ਗੁਰੂ ਗੋਬਿੰਦ ਸਿੰਘ ਦੀ ਵਿਚਾਰਧਾਰਾ ਨੂੰ ਵੱਖਰੇ ਨਜ਼ਰੀਏ ਦੇ ਵਿੱਚ ਵੇਖੋਗੇ ਤੇ ਸੱਚ ਜਾਣਿਓ ਇਸ ਕਦੀ ਵੀ ਵੱਖ-ਵੱਖ ਨਜ਼ਰੀਏ ਦੇ ਵਿੱਚੋਂ ਹਲੇਮੀ ਰਾਜ ਦੀ ਵਿਚਾਰਧਾਰਾ ਦਾ ਸੰਕਲਪ ਪ੍ਰਗਟ ਹੋ ਹੀ ਨਹੀਂ ਸਕਦਾ। ਪਰ ਜਦੋਂ ਤੁਸੀਂ ਇਕੱਤਰ ਰੂਪ ਦੇ ਵਿੱਚ ਵੇਖੋਗੇ, ਫਿਰ ਤੁਹਾਨੂੰ ਇਹ ਪਤਾ ਲੱਗੇਗਾ ਕਿ ਜਿਹੜੇ ਤੁਹਾਡੇ ਅੱਜ ਸਾਹਮਣੇ ਦੁਨੀਆ ਦੇ ਫਿਨੋਮਨੇ ਨੇ, ਬਹੁਤ ਨੇ। ਜਿਹੜਾ ਮੰਗੋਲੀਅਨ ਫਿਨੋਮਨਾ ਹੈ, ਉਹ ਕਹਿੰਦਾ ਕਿ ਜਿੱਥੋਂ ਚੇਤਨਤਾ ਦੀ ਆਵਾਜ਼ ਆਉਂਦੀ ਹੈ ਨਾ, ਉਸ ਸਰੀਰ ਨੂੰ ਖਤਮ ਕਰੋ। ਗੁਰੂ ਅਰਜਨ ਸਾਹਿਬ ਦੀ ਸ਼ਹਾਦਤ ਮੰਗੋਲੀਅਨ ਸਕ੍ਰਿਪਚਰ ਚੋਂ ਆ ਰਹੀ ਹੈ, ਬਲੀਕ ਦਾ ਫਤਵਾ ਹੈ, ਸਿਆਸਤ ਬਾਬਾ ਯਾਸਾ ਰਸਾਨੰਦ। ਦੂਸਰਾ ਟਰਕਿਸ਼ ਫਿਨੋਮਨਾ ਹੈ ਕਿ ਜਿਸ ਕੇਂਦਰ ਦੇ ਵਿੱਚ ਇਹ ਆਵਾਜ਼ ਵਾਲਾ ਸਰੀਰ ਹੈ, ਉਹਨੂੰ ਢਾ ਦਿਓ, ਸ੍ਰੀ ਹਰਿਮੰਦਰ ਸਾਹਿਬ ਦਾ ਢਾਉਣਾ। ਤੀਸਰਾ ਬ੍ਰਿਟੈਨਿਕ ਫਿਲਾਸਫੀ ਹੈ। ਜਿਹੜਾ ਬ੍ਰਿਟੈਨਿਕ ਫਿਨੋਮਨਾ ਹੈ, ਉਹ ਕਹਿੰਦਾ ਕਿ ਇਤਿਹਾਸ ਨੂੰ ਇਸ ਤਰ੍ਹਾਂ ਰਚੋ ਕਿ ਜਿਸ ਕੌਮ ਦੇ ਉੱਪਰ ਤੁਸੀਂ ਕਾਬਜ ਹੋਣਾ ਹੈ, ਉਹਨੂੰ ਆਪਣੇ ਇਤਿਹਾਸ ਦੇ ਪ੍ਰਤੀ ਹੀਣਤਾ ਦਾ ਮੁਜੱਸਮਾ ਬਣਾ ਦਿੱਤਾ ਜਾਵੇ। ਵੈਸਟਰਨ ਕਲਚਰ ਦੇ ਵੱਲੋਂ ਜਿੰਨੀ ਵੀ ਸਾਡੀ ਇਤਿਹਾਸਕਾਰੀ ਕੀਤੀ ਗਈ ਹੈ, ਉਹ 'ਚ ਸਾਰੇ ਨੂੰ ਸਾਨੂੰ ਨੀਵਾਂ ਵਿਖਾਇਆ ਗਿਆ। ਉਸ ਤੋਂ ਅੱਗੇ ਤੁਹਾਡਾ ਵਾਈਟ ਹਾਊਸ ਫਿਨੋਮਨਾ ਹੈ।
ਵਾਈਟ ਹਾਊਸ ਫਿਨਾਮਨਾ ਕਹਿੰਦਾ ਕਿ ਜਿਸ ਕੌਮ ਨੂੰ ਖਤਮ ਕਰਨਾ ਉਹਦੇ ਸਰੋਤ ਖਤਮ ਕਰੋ, ਜੋ ਅੱਜ ਕੁਝ ਅਰਬ ਕੰਟਰੀਜ਼ ਦੇ ਵਿੱਚ ਹੋ ਰਿਹਾ ਤੇਲ ਦੀ ਜੰਗ ਦੇ ਉੱਪਰੋਂ, ਕਿ ਉਹਦੇ ਜਿਹੜੇ ਵਸੀਲੇ ਨੇ ਉਹਨਾਂ ਤੇ ਕਾਬਜ਼ ਹੋਵੋ। ਪਰ ਜਿਸ ਫਿਨੋਮਨੇ ਦੇ ਨਾਲ ਤੁਹਾਡੀ ਜੰਗ ਹੈ ਉਹ ਹੈ ਬ੍ਰਹਮਨਿਸਟਿਕ ਫਿਨੋਮੀਨਾ। ਜਿਹੜਾ ਬ੍ਰਹਮਨਿਸਟਿਕ ਫਿਨੋਮੀਨਾ ਉਹ ਕਹਿੰਦਾ ਹੈ ਕਿ ਕੇਂਦਰ ਨੂੰ ਵੀ ਖਤਮ ਕਰੋ, ਜਿੱਥੋਂ ਆਜ਼ਾਦੀ ਦੀ ਆਵਾਜ਼ ਪੈਦਾ ਹੁੰਦੀ ਹੈ ਉਸ ਆਵਾਜ਼ ਨੂੰ ਵੀ ਖਤਮ ਕਰੋ, ਪਰ ਖਤਮ ਕਰਨ ਦਾ ਤਰੀਕਾ ਇਹ ਹੈ ਕਿ ਉਸ ਆਵਾਜ਼ ਦੇ ਉੱਪਰ ਕਾਬਜ਼ ਹੋ ਕੇ ਉਸ ਆਵਾਜ਼ ਦੀਆਂ ਤਰੰਗਾਂ ਨੂੰ ਬਦਲ ਦਿਓ। ਇਹ ਸਭ ਤੋਂ ਘਾਤਕ ਹੈ, ਇਹ ਸਭ ਤੋਂ ਖਤਰਨਾਕ ਹੈ। ਹੁਣ ਇਸ ਫਿਨੋਮੀਨੇ ਨੂੰ ਸਮਝਿਆ ਕਿਵੇਂ ਜਾਵੇ, ਇਸ ਪੱਖ ਨੂੰ ਸਮਝਿਆ ਕਿਵੇਂ ਜਾਵੇ? ਬੜੇ ਰੰਗ ਨੇ ਸੰਸਾਰ ਦੇ ਵਿੱਚ, ਰੂਹਾਨੀਅਤ ਤੋਂ ਲੈ ਕੇ ਰਾਜਨੀਤਿਕ ਤੱਕ ਦੇ ਜਿਹੜੇ ਸਫ਼ਰ ਨੇ। ਜਦੋਂ ਨੰਦ ਲਾਲ ਉਹਨਾਂ ਰੰਗਾਂ ਦੀ ਗੱਲ ਕਰਦੇ ਨੇ ਨਾ, ਹੁਣ ਇੱਕ ਗੱਲ ਸਮਝਿਓ ਕਿ ਇਸ ਸਮੱਸਿਆ ਨੂੰ ਜਾਂ ਇਸ ਬ੍ਰਹਮਨਿਸਟਿਕ ਸਿਸਟਮ ਨੂੰ ਸਮਝਣ ਦੇ ਵਾਸਤੇ ਲੋੜ ਕਿਸ ਚੀਜ਼ ਦੀ ਹੈ? ਨੰਦ ਲਾਲ ਕਹਿੰਦੇ ਨੇ, ਗੁਲਾਬੋ ਅੰਬਰੋ ਮੁਸ਼ਕੋ ਅਬੀਰੇ ਚੁਬਾਰਾ ਬਾਰਸੂ ਅੱਜ ਸੂ ਬਸੂ ਕਰਦ। ਕਹਿੰਦੇ ਬੜੇ ਰੰਗ ਨੇ, ਰੂਹਾਨੀਅਤ ਦਾ ਰੰਗ ਹੈ, ਰਾਜਨੀਤੀ ਦਾ ਰੰਗ ਹੈ, ਸਮਾਜ ਦਾ ਰੰਗ ਹੈ, ਆਰਥਿਕਤਾ ਦਾ ਰੰਗ ਹੈ, ਸਾਰੇ ਰੰਗ ਨੇ ਇਸ ਬ੍ਰਹਿਮੰਡ ਦੇ ਵਿੱਚ। ਪਰ ਕਹਿੰਦੇ ਨੇ ਕਿ ਜ਼ਹ ਪਿਚਕਾਰੀਏ ਪੁਰਜ਼ਾਫਰਾਨੀ ਜ਼ਮੀਨੋ ਆਸਮਾਂ ਸੁਰਖਰੂ ਕਰਦ, ਗੁਲਾਲ ਆਫਸ਼ਾਨੀਏ ਦਸਤੇ ਮੁਬਾਰਕ ਹਰ ਬੇਰੰਗ ਕੋ ਖੁਸ਼ ਰੰਗੋ ਬੂ ਕਰਦ। ਕਹਿੰਦੇ ਗੁਰੂ ਗੋਬਿੰਦ ਸਿੰਘ ਮਹਾਰਾਜ ਦੀ ਵਿਲੱਖਣਤਾ ਤੇ ਖੂਬੀ ਇਹ ਹੈ ਕਿ ਉਹਨਾਂ ਨੇ ਜਿੰਨੇ ਵੀ ਸਮਾਜ ਦੇ ਵਿੱਚ ਧਾਰਮਿਕ ਚੇਤਨਤਾ ਦੇ ਰੰਗ ਸੀ ਉਹ ਸਾਰੇ ਸਿੱਖੀ ਦੇ ਵਿੱਚ ਭਰ ਦਿੱਤੇ, ਤੇ ਉਹਨਾਂ ਰੰਗਾਂ ਨੂੰ ਜਦੋਂ ਸਿੱਖੀ ਦੇ ਵਿੱਚ ਭਰ ਦਿੱਤਾ ਤੇ ਜਿਹੜੀ ਨਿਰਾਸ਼ਤਾ ਸੀ ਉਹ ਖੇੜੇ ਦੇ ਵਿੱਚ ਬਦਲ ਗਈ। ਹਰ ਬੇਰੰਗ ਕੋ ਖੁਸ਼ ਰੰਗੋ ਬੂ ਕਰਦ, ਜਿਹੜਾ ਬੇਰੰਗ ਸੀ ਉਸ ਨੂੰ ਖੁਸ਼ ਰੰਗ ਦੇ ਦਿੱਤਾ। ਸੋ ਮੈਨੂੰ ਇੰਜ ਲੱਗਦਾ ਹੈ ਕਿ ਜੇ ਅੱਜ ਰਾਜਸੀ ਤਾਕਤ ਨੂੰ ਲੈ ਕੇ ਸਾਡੀ ਮਾਨਸਿਕਤਾ ਦੇ ਵਿੱਚ ਕਿਤੇ ਨਾ ਕਿਤੇ ਨਿਰਾਸ਼ਤਾ ਜਨਮ ਲੈਂਦੀ ਹੈ, ਉਹਦਾ ਕਾਰਨ ਇਹ ਹੈ ਕਿ ਜਿਹੜੀ ਨੰਦ ਲਾਲ ਸਾਨੂੰ ਵਿਚਾਰਧਾਰਾ ਦੇ ਰਹੇ ਅਸੀਂ ਉਹਦੇ ਨਾਲ ਨਹੀਂ ਜੁੜੇ। ਅਸੀਂ ਗੁਰੂ ਨਾਨਕ ਸਾਹਿਬ ਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਦੀ ਵਿਚਾਰਧਾਰਾ ਤੋਂ ਵੱਖਰੇ ਹਾਂ। ਸੋ ਇਤਿਹਾਸਕ ਸਰੋਤਾਂ ਦੀ ਰੋਸ਼ਨੀ ਦੇ ਵਿੱਚ ਜਦੋਂ ਅਸੀਂ ਵੇਖਾਂਗੇ ਕਿ ਰਾਜ ਦੀ ਵਿਚਾਰਧਾਰਾ ਕਿਹੜੇ ਹਾਲਾਤਾਂ ਦੇ ਵਿੱਚ ਸਰਵਾਈਵ ਕਰਦੀ ਹੈ, ਉਹ ਕਿਵੇਂ ਜਨਮ ਲੈਂਦੀ ਹੈ, ਤੇ ਉਹਦੇ ਵਿੱਚ ਸਭ ਤੋਂ ਵੱਡੀ ਗੱਲ ਹੁੰਦੀ ਹੈ ਮਾਂ ਤੇ ਮਾਂ ਬੋਲੀ। ਜਿੰਨਾ ਚਿਰ ਤੱਕ ਸੱਭਿਆਚਾਰ ਦਾ ਮਾਂ ਤੇ ਮਾਂ ਬੋਲੀ ਦਾ ਰੂਪ ਨਹੀਂ ਸਿਰਜਿਆ ਜਾਂਦਾ, ਉਹਨਾਂ ਚਿਰ ਤੱਕ ਧਰਮ ਦੇ ਵਿੱਚ ਆਜ਼ਾਦੀ ਦੀ ਚੇਤਨਤੀ ਦੀ ਜਿਹੜੀਆਂ ਲਹਿਰਾਂ ਨੇ ਉਹ ਟਰੈਵਲ ਨਹੀਂ ਕਰਦੀਆਂ। ਇੱਕ ਉਦਾਹਰਨ ਦਾਗਿਸਤਾਨ, ਰਸੂਲ ਹਮਜ਼ਾ ਤੋਬ ਲਿਖਦਾ ਹੈ, ਕਹਿੰਦਾ ਕਿ ਮੇਰੇ ਕਬੀਲੇ ਦਾ ਇੱਕ ਬੱਚਾ ਕਬੀਲੇ ਤੋਂ ਦੂਰ ਚਲਾ ਗਿਆ, 1 ਸਾਲ ਵਾਪਸ ਨਹੀਂ ਆਇਆ, 2 ਸਾਲ ਨਹੀਂ ਆਇਆ, 3 ਸਾਲ ਨਹੀਂ ਆਇਆ, ਅਖੀਰ ਕਬੀਲੇ ਦੀ ਮਰਿਆਦਾ ਦੇ ਮੁਤਾਬਕ ਅੰਤਮ ਰਸਮਾਂ ਕਰ ਦਿੱਤੀਆਂ ਗਈਆਂ। ਜੰਗਲ 'ਚ ਗਿਆ, ਜਾਂ ਤਾਂ ਦੁਸ਼ਮਣ ਨੇ ਮਾਰ ਦਿੱਤਾ ਹੋਵੇਗਾ ਜਾਂ ਕਿਸੇ ਜੰਗਲੀ ਜਾਨਵਰ ਦਾ ਸ਼ਿਕਾਰ ਹੋ ਗਿਆ ਹੋਵੇਗਾ। ਰਸੂਲ ਕਹਿੰਦਾ ਹੈ, ਕਹਿੰਦਾ 35-40 ਸਾਲ ਬੀਤ ਗਏ ਤੇ ਮੈਂ ਜਦੋਂ ਫਰਾਂਸ ਗਿਆ ਤੇ ਪੈਰਿਸ ਦੀਆਂ ਸੜਕਾਂ ਦੇ ਉੱਪਰ ਮੈਨੂੰ ਲੱਗਾ ਕਿ ਮੇਰੇ ਕਬੀਲੇ ਦਾ ਉਹੀ ਬੱਚਾ ਹੈ। ਮੈਂ ਮਿਲਿਆ, ਬੜਾ ਖੁਸ਼ ਹੋਇਆ, ਮੈਨੂੰ ਘਰ ਲੈ ਗਿਆ। ਘਰ ਜਾ ਕੇ ਉਸਨੇ ਦੱਸਿਆ, ਕਹਿੰਦਾ ਕਿ ਇਹ ਮੇਰੇ ਬੱਚੇ ਨੇ, ਮੈਂ ਇੱਥੋਂ ਦੀ ਔਰਤ ਦੇ ਨਾਲ ਵਿਆਹ ਕਰਾ ਲਿਆ, ਮੈਂ ਚੰਗੀ ਨੌਕਰੀ ਕਰ ਰਿਹਾ, ਮੈਂ ਬੜਾ ਖੁਸ਼ ਹਾਂ। ਮੈਂ ਵਾਪਸ ਆਇਆ, ਕਹਿੰਦਾ ਸਭ ਤੋਂ ਪਹਿਲਾਂ ਆਪਣੇ ਘਰ ਜਾਣ ਤੋਂ ਪਹਿਲਾਂ ਉਹਦੇ ਘਰ ਗਿਆ। ਪਿਤਾ ਦੀ ਵਿਜੋਗ ਦੇ ਵਿੱਚ ਮੌਤ ਹੋ ਚੁੱਕੀ ਸੀ, ਮਾਂ ਜਿਉਂਦੀ ਸੀ। ਹੁਣ ਤੁਸੀਂ ਖਿਆਲ ਕਰਿਓ, 35 ਸਾਲ ਬਾਅਦ ਮਾਂ ਨੂੰ ਖਬਰ ਮਿਲੇ ਕਿ ਮਾਂ ਤੇਰਾ ਪੁੱਤ ਜਿੰਦਾ ਹੈ, ਖੁਸ਼ੀ ਕਿਵੇਂ ਦੀ ਹੋਵੇਗੀ। ਰਸੂਲ ਕਹਿੰਦਾ ਮੈਂ ਮਾਂ ਨੂੰ ਜਾ ਕੇ ਕਿਹਾ, ਮਾਂ ਜਿਸ ਪੁੱਤ ਦੀਆਂ ਅੰਤਮ ਰਸਮਾਂ ਕਬੀਲੇ ਨੇ ਕਰ ਦਿੱਤੀਆਂ ਸੀ ਉਹ ਪੁੱਤ ਜਿਉਂਦਾ ਹੈ। ਕਹਿੰਦਾ ਮਾਂ ਬੜੀ ਖੁਸ਼, ਅੱਖਾਂ ਦੇ ਵਿੱਚ ਖੁਸ਼ੀ ਦੇ ਹੰਝੂ ਵਹਿ ਰਹੇ ਸੀ। ਮਾਂ ਤੇਰੇ ਪੁੱਤਰ ਨੇ ਵਿਆਹ ਵੀ ਕਰਵਾ ਲਿਆ, ਹੁਣ ਤੇਰੇ ਪੋਤਰੇ ਵੀ ਨੇ। ਕਹਿੰਦਾ ਮਾਂ ਦੀਆਂ ਅੱਖਾਂ ਦੇ ਵਿੱਚ ਖੁਸ਼ੀ ਦੇ ਐਸੇ ਹੰਝੂ ਸੀ ਕਿ ਜਿਹੜੇ ਮੈਂ ਜ਼ਿੰਦਗੀ 'ਚ ਕਦੀ ਵੀ ਨਹੀਂ ਸੀ ਵੇਖੇ। ਇੰਨੀ ਨਿਰਾਸ਼ਤਾ ਦੇ ਆਲਮ ਦੇ ਵਿੱਚ ਜ਼ਿੰਦਗੀ ਜੀ ਰਹੀ ਸੀ। ਕਹਿੰਦਾ ਫਿਰ ਮੈਂ ਕਿਹਾ ਮਾਂ ਹੁਣ ਉਹ ਪਹਿਰਾਵਾ ਵੀ ਉੱਥੋਂ ਦਾ ਪਾਉਂਦਾ ਹੈ ਤੇ ਬੋਲੀ ਵੀ ਉੱਥੋਂ ਦੀ ਬੋਲਦਾ ਹੈ। ਤੇ ਕਹਿੰਦਾ ਉੱਚੀ ਸਾਰੀ ਦੁੱਥੜ ਮਾਰ ਕੇ ਕਹਿੰਦੀ ਅੱਗੇ ਨਹੀਂ ਸੀ ਮਰਿਆ, ਅੱਜ ਮਰ ਗਿਆ। ਜੇ ਉਸਨੇ ਆਪਣੇ
ਕਬੀਲੇ ਦੀ ਦਸਤਾਰ ਤੇ ਗੁਫਤਾਰ ਛੱਡ ਦਿੱਤੀ ਹੈ ਨਾ, ਅੱਗੇ ਨਹੀਂ ਸੀ ਮਰਿਆ, ਅੱਜ ਮਰ ਗਿਆ। ਅੱਗੇ ਮੇਰੀ ਸੋਚ ਦੇ ਵਿੱਚ ਜਿਉਂਦਾ ਸੀ, ਕਿਉਂਕਿ ਮੇਰੇ ਸੱਭਿਆਚਾਰ ਨਾਲ ਜੁੜਿਆ ਸੀ, ਭਾਵੇਂ ਉਹ ਸਰੀਰਕ ਤੌਰ ਤੇ ਮੇਰੇ ਤੋਂ ਦੂਰ ਸੀ। ਅੱਜ ਉਹ ਸੱਭਿਆਚਾਰ ਦੇ ਦਾਇਰੇ ਚੋਂ ਨਿਕਲ ਗਿਆ, ਅੱਜ ਮੇਰੀ ਮਾਨਸਿਕਤਾ ਦੇ ਵਿੱਚ ਮਰ ਗਿਆ। ਸੋ ਜਿਹੜਾ ਸੱਭਿਆਚਾਰ, ਜਿਹੜਾ ਵਿਚਾਰਧਾਰਕ ਪੱਖ ਦਾ ਉੱਚਾ ਰੂਪ ਹੁੰਦਾ ਹੈ, ਆਜ਼ਾਦੀ ਦੀ ਭਾਵਨਾ ਉੱਥੇ ਉਸ ਸੱਭਿਆਚਾਰ ਦੇ ਵਿੱਚੋਂ ਜਨਮ ਲੈਂਦੀ ਹੈ। ਉਹਦੇ ਵਿੱਚ ਬਹੁਤ ਅਹਿਮ ਯੋਗਦਾਨ ਹੁੰਦਾ ਹੈ ਮਾਂ ਦਾ। ਜਦੋਂ ਅਸੀਂ 18ਵੀਂ ਸਦੀ ਦੇ ਸਾਰੇ ਸੰਘਰਸ਼ ਨੂੰ ਵੇਖਦੇ ਹਾਂ, ਉਹਦੇ 'ਚ ਮਾਂ ਦਾ ਜਿਹੜਾ ਰੂਪ ਸਾਹਮਣੇ ਆਉਂਦਾ ਹੈ ਉਹ ਕਿਵੇਂ ਦਾ ਹੈ, ਤੇ ਮਾਂ ਦੇ ਰੂਪ ਦੇ ਨਾਲ ਨਾਲ ਜਿਹੜਾ ਸਾਡੀ ਲੀਡਰਸ਼ਿਪ ਦਾ ਰੂਪ ਸਾਹਮਣੇ ਆਉਂਦਾ ਉਹ ਕਿਵੇਂ ਦਾ, ਔਰ ਇਹਨਾਂ ਦੋਵਾਂ ਨੂੰ ਅਸੀਂ ਕੋਰਿਲੇਟ ਕਰਕੇ ਕਿਵੇਂ ਵੇਖਦੇ ਹਾਂ, ਇਹ ਆਪਣੇ ਆਪ ਦੇ ਵਿੱਚ ਇੱਕ ਬੜਾ ਅਹਿਮ ਪੱਖ ਹੈ, ਜਿਹੜਾ ਅੱਜ ਸਾਡੇ 'ਚ ਕਿਸੇ ਨਾ ਕਿਸੇ ਰੂਪ ਦੇ ਵਿੱਚ ਗੁਆਚਦਾ ਜਾ ਰਿਹਾ। ਲਾਹੌਰ ਦੇ ਸੂਬੇ ਨੂੰ ਨਾਦਰ ਸ਼ਾਹ ਦਾ ਸਵਾਲ, ਕਹਿੰਦਾ ਕੌਣ ਨੇ ਜਿਹੜੇ ਮੈਨੂੰ ਲੁੱਟਦੇ ਨੇ? ਕਹਿੰਦਾ ਸਿੱਖ। ਰਹਿੰਦੇ ਕਿੱਥੇ ਨੇ? ਜੰਗਲਾਂ ਦੇ ਵਿੱਚ, ਘਰ ਘਾਟ, ਘੋੜਿਆਂ ਦੀਆਂ ਕਾਠੀਆਂ। ਖਾਂਦੇ ਕੀ ਨੇ? ਕਹਿੰਦਾ ਇਹ ਨਹੀਂ ਪਤਾ ਕੀ ਖਾਂਦੇ ਨੇ, ਪਰ ਇਹ ਦੱਸ ਸਕਦਾ ਵੀ ਖਾਂਦੇ ਕਿਵੇਂ ਨੇ। ਕਹਿੰਦਾ ਕਿਵੇਂ ਖਾਂਦੇ ਨੇ? ਲੰਗਰ ਤਿਆਰ ਕਰਦੇ ਨੇ, ਨਗਾਰਾ ਵਜਾਉਂਦੇ ਨੇ, ਤੇ ਉੱਚੀ ਆਵਾਜ਼ 'ਚ ਕਹਿੰਦੇ ਨੇ, ਭੁੱਖਾ ਦੇਤ ਆਵਾਜ਼ਾਂ ਕੋਈ, ਆਓ ਦੇਗ ਤਿਆਰ ਗੁਰ ਹੋਈ। ਸਾਡਾ ਲੰਗਰ ਤਿਆਰ ਹੈ, ਕੋਈ ਵੀ ਆ ਕੇ ਛਕ ਸਕਦਾ ਹੈ। ਹੱਸਿਆ ਨਾਦਰ ਸ਼ਾਹ। ਬੜੇ ਅਜੀਬ ਨੇ, ਲੰਗਰ ਤਿਆਰ ਕਰਨਾ, ਦੁਸ਼ਮਣ 'ਚ ਘਿਰੇ ਹੋਣਾ, ਤੇ ਦੁਸ਼ਮਣ ਨੂੰ ਵੀ ਆਵਾਜ਼ ਦੇਣੀ ਕਿ ਆ ਕੇ ਖਾ ਸਕਦਾ ਹੈ। ਕਹਿੰਦਾ ਜੇ ਦੁਸ਼ਮਣ ਆ ਜਾਵੇ, ਕਹਿੰਦਾ ਆ ਜਾਵੇ। ਦੁਸ਼ਮਣ ਇਹਨਾਂ ਦਾ ਲੰਗਰ ਖਾ ਜਾਵੇ, ਕਹਿੰਦਾ ਖਾ ਜਾਵੇ। ਕਹਿੰਦੇ ਜੇ ਇਹਨਾਂ ਦੇ ਵਾਸਤੇ ਕੁਝ ਵੀ ਨਾ ਬਚੇ, ਕਹਿੰਦਾ ਫਿਰ ਕੀ ਹੋਇਆ? ਕੁਝ ਵੀ ਨਾ ਬਚੇ ਤਾਂ ਵੀ ਅਰਦਾਸ ਕਰਕੇ ਕਹਿੰਦੇ ਨੇ, ਬੱਚੇ ਤੋਂ ਦਾਨਾ ਆਪ ਖਲੇ ਹੈ, ਨਹੀਂ ਤਾਂ ਲੰਗਰ ਮਸਤ ਬਤੇ ਹੈ। ਫਿਰ ਕਹਿੰਦੇ ਲੰਗਰ ਮਸਤਾਨਾ ਹੋ ਗਿਆ। ਦੁਸ਼ਮਣ ਨੂੰ ਵੀ ਛਕਾ ਕੇ ਖੁਸ਼ ਨੇ। ਫਿਰ ਉਹਨੇ ਇੱਕ ਗੱਲ ਕਹੀ ਹੈ, ਕਹਿੰਦਾ ਅਜ਼ੀ ਕੌਮ ਬੂ ਬਾਦਸ਼ਾਹੀਏ ਆਮਦ। ਫਿਰ ਇਸ ਕੌਮ ਦੇ ਵਿੱਚੋਂ ਮੈਨੂੰ ਬਾਦਸ਼ਾਹਤ ਦੀ ਬੋ ਆਉਂਦੀ ਹੈ। ਹੁਣ ਉਹ ਬਾਦਸ਼ਾਹਤ ਦੀ ਜਿਹੜੀ ਬੋ ਆ ਰਹੀ ਹੈ ਉਹਨੂੰ, ਕਿ ਇਹ ਰਾਜ ਕਰਨਗੇ, ਉਹ ਕਿਹੜੇ ਗੁਣ 'ਚੋਂ ਆ ਰਹੀ ਹੈ? ਜਿਹੜਾ ਅੱਜ ਸਾਡੇ 'ਚੋਂ ਗਵਾਚਾ ਹੈ। ਉਦੋਂ ਸਿੱਖ ਦੁਸ਼ਮਣ ਨੂੰ ਖਵਾ ਕੇ ਵੀ ਖੁਸ਼ ਹੈ, ਤੇ ਅੱਜ ਆਪਣੇ ਨੂੰ ਖਾਂਦੇ ਨੂੰ ਵੇਖ ਕੇ ਦੁਖੀ ਹੈ। ਇਹ ਸਾਡੀ ਸਮੱਸਿਆ, ਇਹ ਸਾਡੀ ਅੱਜ ਦੀ ਸਮੱਸਿਆ ਹੈ। ਅੱਜ ਅਸੀਂ ਇਸ ਕਰਕੇ ਦੁਖੀ ਨਹੀਂ ਹਾਂ ਕਿ ਮੈਂ ਭੁੱਖਾ ਹਾਂ, ਮੈਂ ਦੁਖੀ ਇਸ ਕਰਕੇ ਹਾਂ ਕਿ ਮੇਰਾ ਗੁਆਂਢੀ ਰੋਟੀ ਖਾ ਰਿਹਾ। ਇਹ ਸਾਡੀ ਅੱਜ ਦੀ ਸਮੱਸਿਆ ਹੈ। ਹੁਣ ਜਿਸ ਗੁਣ ਦੇ ਵਿੱਚੋਂ ਬਾਦਸ਼ਾਹਤ ਦੀ ਬੋ ਆਉਂਦੀ ਹੈ, ਉਹ ਗੁਣ ਇਹ ਹੈ ਕਿ ਅਜ਼ੀ ਕੌਮ ਬਹੁ ਬਾਦਸ਼ਾਹੀਏ ਆਮਦ। ਇਸ ਕੌਮ ਦੇ ਵਿੱਚੋਂ ਬਾਦਸ਼ਾਹਤ ਦੀ ਬੋ ਆਉਂਦੀ ਹੈ, ਕਿਉਂਕਿ ਇਸ ਕੌਮ ਦੇ ਆਗੂ ਆਪ ਭੁੱਖੇ ਰਹਿ ਕੇ ਦੁਸ਼ਮਣ ਨੂੰ ਖਵਾ ਕੇ ਵੀ ਸ਼ੁਕਰ ਦਾ ਸਿਜਦਾ ਕਰਦੇ ਨੇ। ਅੱਜ ਸਿੱਖ ਜਿਹੜਾ ਹੈ ਉਹ ਆਪਣੇ ਗੁਆਂਢੀ ਦੇ ਖਾਣ ਦੇ ਉੱਪਰ ਵੀ ਰੰਜ਼ ਮਲਾਲ ਦੇ ਵਿੱਚ ਹੈ। ਰਾਜਸੀ ਭਾਵਨਾ ਦਾ ਉਹ ਚਿੰਤਨ ਕਿੱਥੋਂ ਜਨਮ ਲਵੇ ਸਾਡੀ ਚੇਤਨਤਾ ਦੇ ਵਿੱਚ। ਫਿਰ ਅਗਲੀ ਗੱਲ ਕਰਦਾ, ਜਿਹੜੀ ਘਟਨਾ ਮੀਰ ਮਨੂੰ ਦੇ ਸਮੇਂ ਵਾਪਰਦੀ ਹੈ। ਸਵਾਲ ਫਿਰ ਉਹੀ ਨੇ, ਜਵਾਬ ਫਿਰ ਉਹੀ ਨੇ। ਉਦੋਂ ਇੱਕ ਗੱਲ ਬੜੀ ਵੱਡੀ ਗੱਲ ਹੈ, ਕਹਿੰਦਾ ਕਿ ਇਹਨਾਂ ਦਾ ਆਗੂ ਕੌਣ ਹੈ? ਇਸ ਗੱਲ ਨੂੰ ਸਮਝਣਾ ਬਹੁਤ ਜ਼ਰੂਰੀ ਹੈ। ਇਹਨਾਂ ਦਾ ਆਗੂ ਕੌਣ ਹੈ? ਤੇ ਉਸ ਆਗੂ ਪ੍ਰਣਾਲੀ ਦੇ ਵਿੱਚ ਜਿਹੜਾ ਉਹ ਜਵਾਬ ਦਿੰਦਾ ਹੈ ਨਾ, ਕਹਿੰਦਾ ਸ਼ਹਿਨशाह खुद ही को भाखत कान न काहू की ए राखत। ਅੱਜ ਇਹ ਵੀ ਗੁਣ ਸਾਡੇ ਚੋਂ ਗਵਾਚ ਗਿਆ। ਕਹਿੰਦਾ ਜਿਹੜਾ ਵੀ ਸਿੱਖ ਮੈਦਾਨੇ ਜੰਗ ਦੇ ਵਿੱਚ ਘੋੜੇ ਤੇ ਸਵਾਰ ਹੋ ਕੇ ਜੰਗ 'ਚ ਜਾਂਦਾ ਹੈ ਨਾ, ਉਹ ਬਤੌਰ ਆਗੂ ਆਪਣੀ ਜ਼ਿੰਮੇਵਾਰੀ ਸਮਝਦਾ ਹੈ। ਅੱਜ ਅਸੀਂ ਜ਼ਿੰਮੇਵਾਰੀ ਨਹੀਂ ਸਮਝਦੇ, ਅਸੀਂ ਕਹਿੰਦੇ ਕਿ ਆਹ ਸਮੱਸਿਆ ਤੇ ਹੈ ਪਰ ਕਰੇ ਆ। ਅੱਜ ਅਸੀਂ ਕਹਿੰਦੇ ਕਿ ਆਹ ਸਮੱਸਿਆ ਹੈ, ਫਲਾਣਾ ਹੱਲ ਕਰੇ। ਕਦੀ ਵੀ ਸਾਡੀ ਮਾਨਸਿਕਤਾ ਦੇ ਵਿੱਚ ਇਹ ਸਵਾਲ ਜਨਮ ਨਹੀਂ ਲੈਂਦਾ ਕਿ ਕੌਮ ਲਈ ਮੈਂ ਕੀ ਕਰ ਰਿਹਾ। ਅਸੀਂ ਹਰ ਸਮੇਂ ਮਾਨਸਿਕ ਚੇਤਨਤਾ ਦੇ ਵਿੱਚ ਇੱਕੋ ਸ਼ਬਦ ਰੱਖਦੇ ਹਾਂ, ਕੌਮ ਲਈ ਫਲਾਣਾ ਕੀ ਕਰ ਰਿਹਾ। ਸਾਡੀ ਜ਼ਿੰਦਗੀ ਦਾ 80% ਚੇਤਨਾ ਦਾ ਜਿਹੜਾ ਇੱਕ ਹਿੱਸਾ ਹੈ ਨਾ, ਇਸੇ 'ਚ ਜਾ ਰਿਹਾ ਹੈ ਕਿ ਆਹ ਸਮੱਸਿਆ ਹੈ, ਕੋਈ ਕੀ ਕਰ ਰਿਹਾ ਹੈ। ਅਸੀਂ ਕਦੀ ਇਹ ਨਹੀਂ ਸੋਚਦੇ ਕਿ ਸਮੱਸਿਆ ਆਹ ਹੈ, ਉਹ ਸਮੱਸਿਆ ਦੇ ਵਾਸਤੇ ਮੈਂ ਕੀ ਕਰ ਰਿਹਾ। ਹੁਣ ਉਦੋਂ ਸਿੱਖ ਦੇ ਵਿੱਚ ਇਹ ਗੁਣ ਹੈ, ਸ਼ਹਿਨशाह ਖੁਦ ਹੀ ਕੋ ਭਾਖਤ ਕਾਨ ਨਾ ਕਾਹੂ ਕੀਏ ਰਾਖਤ। ਸਿੱਖ ਹਰ ਸਮੱਸਿਆ ਨੂੰ ਸਮਝਦਾ ਕਿ ਇਹ ਮੇਰੀ ਸਮੱਸਿਆ ਹੈ
ਤੇ ਮੈਂ ਇਸ ਸਮੱਸਿਆ ਦੇ ਹੱਲ ਦੇ ਬਾਰੇ ਆਪਣਾ ਆਪਾ ਕੁਰਬਾਨ ਕਰਨਾ ਹੈ, ਕਿਉਂਕਿ ਮੇਰੇ ਮੋਢਿਆਂ ਦੇ ਉੱਪਰ ਕੌਮ ਦੀ ਜ਼ਿੰਮੇਵਾਰੀ ਹੈ। ਹੁਣ ਉਹ ਜਿਹੜੀ ਜ਼ਿੰਮੇਵਾਰੀ ਹੈ ਉਹ ਮਾਂ ਦੀ ਗੋਦ ਦੇ ਨਾਲ ਕਿਵੇਂ ਜੁੜੀ ਹੈ? ਮੀਰ ਮੰਨੂ ਦਾ ਸਵਾਲ, ਇਹਨਾਂ ਸਿੱਖਾਂ ਨੂੰ ਰੋਟੀ ਕੌਣ ਪਹੁੰਚਾਉਂਦਾ ਹੈ? ਕਹਿੰਦਾ ਘਰਾਂ ਦੇ ਵਿੱਚ ਔਰਤਾਂ ਚੱਕੀ ਪੀਸਦੀਆਂ ਨੇ ਤੇ ਇਹਨਾਂ ਦੇ ਵਾਸਤੇ ਜੰਗਲ ਦੇ ਵਿੱਚ ਰੋਟੀ ਭੇਜਦੀਆਂ ਨੇ। ਗ੍ਰਿਫਤਾਰ ਕੀਤੀਆਂ ਜਾਣ, ਔਰਤਾਂ ਗ੍ਰਿਫਤਾਰ ਕੀਤੀਆਂ ਗਈਆਂ, ਲਾਹੌਰ ਦੀ ਜੇਲ੍ਹ ਦੇ ਵਿੱਚ ਬੰਦ ਨੇ। ਇਹਨਾਂ ਔਰਤਾਂ ਦੀ ਨੁਮਾਇੰਦਗੀ ਵੀ ਇੱਕ ਬੀਬੀ ਕਰ ਰਹੀ ਹੈ। ਮਾਫ ਕਰਨਾ, ਅੱਜ ਬੜਾ ਔਖਾ ਹੈ ਜੇ ਕਹਿ ਦਈਏ ਕਿ ਬੀਬੀਆਂ ਦਾ ਇੱਕ ਗਰੁੱਪ ਬਣਾਇਆ ਜਾਵੇ ਤੇ ਉਹਦੀ ਨੁਮਾਇੰਦਗੀ ਇੱਕ ਬੀਬੀ ਕਰੇ। ਬੜਾ ਔਖਾ। ਉਸ ਸਮੇਂ ਇੱਕ ਬੀਬੀ ਨੁਮਾਇੰਦਗੀ ਕਰ ਰਹੀ ਹੈ। ਉਹ ਨੁਮਾਇੰਦਗੀ ਕਰਨ ਵਾਲੀ ਬੀਬੀ ਕੌਣ ਹੈ? ਉਹ ਹੈ ਭਾਈ ਲੱਖੀ ਸ਼ਾਹ ਵਣਜਾਰੇ ਦੀ ਬੇਟੀ ਬੀਬੀ ਸੀਤੋ ਬਾਈ, ਜਿਹੜੀ ਅੰਮ੍ਰਿਤ ਛਕਣ ਤੋਂ ਬਾਅਦ ਬੀਬੀ ਬਸੰਤ ਕੌਰ ਬਣੀ ਤੇ ਭਾਈ ਮਨੀ ਸਿੰਘ ਦੀ ਧਰਮ ਪਤਨੀ ਸੀ। ਉਹਨਾਂ ਬੀਬੀਆਂ ਦੇ ਜਥੇ ਦੀ ਆਗੂ ਹੈ। ਹੁਣ ਮੀਰ ਮੰਨੂ ਵੱਲੋਂ ਉਹਨਾਂ ਦੇ ਸਾਹਮਣੇ ਇੱਕ ਪੇਸ਼ਕਸ਼ ਹੈ ਕਿ ਜੇਕਰ ਤੁਸੀਂ ਦੀਨੇ ਇਸਲਾਮ 'ਚ ਜਿਹੜੀ ਵੀ ਆਈ ਜਾਵੇ ਉਹ ਜ਼ਿੰਦਗੀ ਜੀ ਸਕਦੀ ਹੈ, ਤੇ ਜੇਕਰ ਦੀਨੇ ਇਸਲਾਮ ਦੇ ਵਿੱਚ ਨਹੀਂ ਆਉਣਾ ਤੇ ਫਿਰ ਤੁਹਾਨੂੰ ਰੋਜ਼ ਫੌਜ ਦੇ ਵਾਸਤੇ ਸਵਾ ਮਣ ਦਾ ਪੀਸਣਾ ਪਵੇਗਾ। ਗਰਮੀਆਂ ਦੇ ਦਿਨ ਨੇ, ਪੀਸੇ ਜਾਂਦੇ ਨੇ। ਅਬਦੁਲ ਹਕ ਉਸ ਸਮੇਂ ਦਾ ਕਾਜ਼ੀ, ਉਸ ਨੂੰ ਸਵਾਲ ਕਰਦਾ ਹੈ ਮੀਰ ਮੰਨੂ, ਕਹਿੰਦਾ ਅੱਜ ਐਸੇ ਹਾਲਾਤ ਇਹਨਾਂ ਦੇ ਨੇ, ਚੱਕੀ ਪੀਸਦੀਆਂ ਨੇ, ਸਾਰਾ ਦਿਨ ਚੱਕੀ ਪੀਸਣ ਤੋਂ ਬਾਅਦ ਰਾਤ ਨੂੰ ਅੱਧਾ ਪਿਆਲਾ ਪਾਣੀ ਦਾ ਔਰ ਅੱਧੀ ਰੋਟੀ। ਹੁਣ ਤਾਂ ਸਾਡੀ ਅਰਦਾਸ ਦੇ ਵਿੱਚੋਂ ਉਹ ਸ਼ਬਦ ਮੁੱਕ ਗਏ। ਪੁਰਾਣੇ ਬਜ਼ੁਰਗਾਂ ਨੂੰ ਪਤਾ ਹੈ, ਕਿਹਾ ਜਾਂਦਾ ਹੁੰਦਾ ਸੀ ਜਿਹੜੀਆਂ ਬੀਬੀਆਂ ਨੇ ਖੰਨੇ ਪ੍ਰਸ਼ਾਦੇ ਦੇ ਉੱਪਰ ਗੁਜ਼ਾਰਾ ਕੀਤਾ, ਬੱਚਿਆਂ ਦੇ ਟੁਕੜੇ ਝੋਲੀਆਂ 'ਚ ਪਵਾਏ। ਹੁਣ ਉਹ ਸ਼ਬਦ ਨਹੀਂ ਰਹੇ। ਅੱਧੀ ਰੋਟੀ, ਅੱਧਾ ਪਿਆਲਾ ਪਾਣੀ ਦਾ ਦਿੱਤਾ ਜਾਂਦਾ ਹੈ ਤੇ ਕਹਿੰਦਾ ਕਰਦੀਆਂ ਕੀ ਨੇ? ਕਹਿੰਦਾ ਸਾਰਾ ਦਿਨ ਚੱਕੀ ਪੀਸਦੀਆਂ ਨੇ, ਕਈ ਵਾਰੀ ਉਹ ਪਾਣੀ ਵੀ ਆਪਣੇ ਬੱਚਿਆਂ ਨੂੰ ਪਿਆ ਦਿੰਦੀਆਂ ਨੇ ਤੇ ਰਾਤ ਨੂੰ ਇਕੱਠੀਆਂ ਬਹਿ ਕੇ ਆਪਣੇ ਖੁਦਾ ਦੀ ਕਲਾਮ ਪੜ੍ਹਦੀਆਂ ਨੇ ਤੇ ਕਲਾਮ ਪੜ੍ਹਨ ਤੋਂ ਬਾਅਦ ਕਹਿੰਦੀਆਂ ਨੇ, ਹੇ ਅਕਾਲ ਪੁਰਖ ਵਾਹਿਗੁਰੂ, ਤੇਰੇ ਭਾਣੇ ਅੰਦਰ 4 ਪਹਿਰ ਦਿਨ ਸੁੱਖ ਦਾ ਬਤੀਤ ਹੋਇਆ, 4 ਪਹਿਰ ਰਾਤ ਸੁੱਖ ਦੀ ਬਤੀਤ ਹੋਏ, ਨਾਨਕ ਨਾਮ ਚੜ੍ਹਦੀ ਕਲਾ ਤੇਰੇ ਭਾਣੇ। ਕਹਿੰਦਾ ਜਿਹੜੀਆਂ ਔਰਤਾਂ ਗਰਭਵਤੀ ਨੇ ਇਹਨਾਂ ਦੇ ਗਰਭਪਾਤ ਕਰ ਦਿੱਤੇ ਜਾਣ। ਨਖਾਸ ਚੌਂਕ ਦੇ ਵਿੱਚ ਜਿਹੜੀਆਂ ਪ੍ਰੈਗਨੈਂਟ ਬੱਚੀਆਂ ਸੀ ਉਹਨਾਂ ਨੂੰ ਲਟਾਇਆ, ਪੇਟ ਦੇ ਉੱਪਰ ਪੱਥਰ ਮਾਰ ਦਿੱਤੇ ਗਏ। ਕੁਝ ਔਰਤਾਂ ਦੀ ਸ਼ਹਾਦਤ, ਕੁਝ ਅਣਜੰਮੇ ਬੱਚਿਆਂ ਦੀ ਸ਼ਹਾਦਤ। ਪਰ ਅਰਦਾਸ ਰਾਤ ਨੂੰ ਫਿਰ ਉਹੀ ਹੈ, ਨਾਨਕ ਨਾਮ ਚੜ੍ਹਦੀ ਕਲਾ ਤੇਰੇ ਭਾਣੇ ਸਰਬੱਤ ਦਾ ਭਲਾ। ਤੀਸਰੇ ਦਿਨ ਦਾ ਅਬਦੁਲ ਹਕ ਦਾ ਫਰਮਾਨ, ਕਹਿੰਦਾ ਬੱਚਿਆਂ ਦੇ ਟੁਕੜੇ ਕਰਕੇ ਝੋਲੀਆਂ 'ਚ ਪਾ ਦਿਓ। ਬਲਗਣ ਸਾਹਿਬ ਨੇ ਬਹੁਤ ਪਿਆਰਾ ਲਿਖਿਆ ਹੈ ਕਿ ਉੱਚਾ ਸੁੱਟ ਦੇ ਬੋਝ ਤੇ ਨੀਚਿਆਂ ਤੇ ਭੋਰਾ ਫੇਰ ਵੀ ਨਹੀਂ ਘਬਰਾਉਂਦੀਆਂ ਨੇ, ਟੋਟੇ ਜ਼ਿਗਰ ਦੇ ਸਾਹਮਣੇ ਕਰਨ ਟੋਟੇ ਮਾਵਾਂ ਟੁਕੜੇ ਝੋਲੀ ਪਾਉਂਦੀਆਂ ਨੇ। ਹੁਣ ਸੱਚ ਜਾਣਿਓ, ਮਾਂ ਦੀ ਗੋਦ, ਉਸ ਮਾਂ ਦੀ ਗੋਦ ਵੱਲ ਸੋਚੀਏ ਜਿਹੜੀ ਗਰਮੀ ਦੇ ਵਿੱਚ ਸਾਰਾ ਦਿਨ ਚੱਕੀ ਪੀਸਦੀ ਹੈ, ਜਿਹੜੀ ਮਾਂ ਚੱਕੀ ਪੀਸਣ ਤੋਂ ਬਾਅਦ ਭੁੱਖਾ ਸੌਂਦੀ ਹੈ, ਜਿਹੜੀ ਮਾਂ ਆਪਣੇ ਬੱਚੇ ਦੇ ਟੁਕੜੇ ਤੇ ਮੌਤ ਨੂੰ ਵੇਖਣ ਤੋਂ ਬਾਅਦ ਫਿਰ ਵੀ ਨਾਨਕ ਨਾਮ ਚੜ੍ਹਦੀ ਕਲਾ ਦੀ ਗੱਲ ਕਰਦੀ ਹੈ। ਮਾਫ ਕਰਨਾ, ਇੰਨੀਆਂ ਮੁਸ਼ਕਲਾਂ ਦੇ ਵਿੱਚ ਵੀ ਜੇਕਰ ਮਾਂ ਆਪਣੀ ਧਾਰਮਿਕ ਵਿਚਾਰਧਾਰਾ ਤੋਂ ਨਹੀਂ ਟੁੱਟਦੀ ਤੇ ਅੱਜ ਦੀ ਮਾਂ ਦੇ ਕੋਲ ਤਾਂ ਐਸਾ ਕੋਈ ਕਸ਼ਟ ਹੈ ਹੀ ਨਹੀਂ, ਉਹ ਫਿਰ ਵੀ ਵਿਚਾਰਧਾਰਾ ਤੋਂ ਟੁੱਟ ਚੁੱਕੀ ਹੈ। ਇਹ ਕਾਰਨ ਹੈ ਕਿ ਸੱਭਿਆਚਾਰ ਦਾ ਇੱਕ ਅੰਸ਼ ਜਦੋਂ ਬੱਚੇ ਦੇ ਧਾਰਮਿਕ ਜੀਵਨ ਚੋਂ ਮਾਂ ਦੀ ਗੋਦ ਦੇ ਵਿੱਚੋਂ ਖਤਮ ਹੁੰਦਾ ਹੈ ਤੇ ਬੱਚੇ ਦੇ ਵਿੱਚ ਉਹ ਜਿਹੜਾ ਵਿਚਾਰਧਾਰਾ ਦਾ ਪੱਖ ਹੈ ਹੌਲੀ ਹੌਲੀ ਬਨਫੀ ਹੋਣਾ ਸ਼ੁਰੂ ਹੋ ਜਾਂਦਾ ਹੈ। ਸੋ ਕਿਤੇ ਨਾ ਕਿਤੇ ਸਾਡੀ ਇਹ ਵੀ ਇੱਕ ਬਹੁਤ ਵੱਡੀ ਟ੍ਰੈਜਡੀ ਹੈ ਕਿ ਧਾਰਮਿਕ ਅੰਸ਼ ਤੇ ਧਾਰਮਿਕ ਵਿਚਾਰਧਾਰਾ ਦਾ ਪੱਖ ਜਿਹੜਾ ਬੱਚੇ ਨੂੰ ਮਾਂ ਦੀ ਗੋਦ ਦੇ ਵਿੱਚੋਂ ਮਿਲਣਾ ਸੀ ਉਹ ਖਤਮ ਹੁੰਦਾ ਜਾ ਰਿਹਾ। ਬੱਚਿਆਂ ਦੇ ਵਿੱਚ ਧਾਰਮਿਕ ਚੇਤਨਤਾ ਦਾ ਜਿਹੜਾ ਉੱਚ ਮਿਆਰੀ ਰੂਪ ਸੀ ਉਹ ਜਨਮ ਨਹੀਂ ਲੈ ਰਿਹਾ। ਵੇਖੋ, ਜਿਹੜੀਆਂ ਮਾਂ ਦੇ ਕੋਲੋਂ ਸੁਣੀਆਂ ਗਈਆਂ ਸਾਖੀਆਂ ਹੁੰਦੀਆਂ ਨੇ, ਨੋ ਡਾਊਟ ਕੋਈ ਬਹੁਤ ਜ਼ਿਆਦਾ ਅਥੈਂਟਿਕ ਨਹੀਂ ਹੁੰਦੀਆਂ, ਪਰ ਉਹਨਾਂ ਦਾ ਪ੍ਰਭਾਵ ਬੱਚੇ ਦੀ ਮਾਨਸਿਕਤਾ ਦੇ ਵਿੱਚੋਂ ਸਾਰੀ ਉਮਰ ਖਤਮ ਨਹੀਂ ਹੁੰਦਾ। ਔਰ ਜਦੋਂ ਵੀ ਉਹ ਅਥੈਂਟਿਕ ਇਤਿਹਾਸ ਨੂੰ ਜਾਂ ਪ੍ਰਮਾਣਿਤ ਇਤਿਹਾਸ ਨੂੰ ਸੁਣਦਾ ਹੈ, ਕਿਤੇ ਨਾ ਕਿਤੇ ਉਹਨੂੰ ਆਪਣੀ ਮਾਂ ਦੀ ਗੋਦ ਦੇ ਵਿੱਚ ਸੁਣੇ ਇਤਿਹਾਸ ਦੀ ਗਾਥਾ ਦੀ ਯਾਦ ਆਉਂਦੀ ਹੈ। ਉਹਦੇ ਉੱਥੋਂ ਰੂਪ ਬਦਲ ਜਾਂਦੇ ਨੇ, ਪਰ ਮਾਂ ਦੀ ਗੋਦ ਦੇ ਵਿੱਚੋਂ ਜਿਹੜਾ ਇਤਿਹਾਸ ਦਾ ਮਿਲਾਪ ਹੋਇਆ ਹੁੰਦਾ ਹੈ ਉਹ ਜ਼ਿੰਦਗੀ ਚੋਂ ਕਦੀ ਬਾਹਰ ਨਹੀਂ ਜਾਂਦਾ। ਅੱਜ ਸਾਡੇ ਵਿੱਚੋਂ
ਉਹ ਖਤਮ ਹੁੰਦਾ ਜਾ ਰਿਹਾ। ਅਗਲੀ ਗੱਲ ਕਿ ਸਾਡੇ ਵਿੱਚ ਇਤਿਹਾਸਿਕ ਤੌਰ ਤੇ ਜਿਹੜੀ ਰੱਦੋ ਬਦਲ ਦਾ ਸਿਲਸਿਲਾ ਸ਼ੁਰੂ ਹੋਇਆ, ਉਸ ਨੇ ਸਾਨੂੰ ਸਾਡੇ ਧਾਰਮਿਕ ਸਰੋਤਾਂ ਦੇ ਨਾਲੋਂ ਤੋੜਨ ਦੀ ਪ੍ਰਕਿਰਿਆ ਵੱਲ ਤੋਰ ਦਿੱਤਾ ਹੈ। ਬਹੁਤ ਐਸੀਆਂ ਪ੍ਰਕਿਰਿਆਵਾਂ ਨੇ ਜਿਨ੍ਹਾਂ ਦੇ ਪਿੱਛੇ ਸਾਡੇ ਇਤਿਹਾਸ ਦਾ ਬਹੁਤ ਵੱਡਾ ਇੱਕ ਹਿੱਸਾ ਹੈ, ਪਰ ਉਹ ਸਾਡੀ ਮਾਨਸਿਕਤਾ ਤੋਂ ਹੌਲੀ ਹੌਲੀ ਬਨਫੀ ਕਰ ਦਿੱਤੇ ਗਏ ਨੇ। ਮਾਫ ਕਰਨਾ, ਅੱਜ ਜਦੋਂ ਅਸੀਂ ਹਿੰਦੁਸਤਾਨ ਦੇ ਵਿੱਚ, ਮਾਨ ਸਾਹਿਬ ਨੇ ਵੀ ਗੱਲ ਕੀਤੀ ਸੀ, ਜਦੋਂ ਹਿੰਦੂਤਵ ਦੀ ਗੱਲ ਕਰਦੇ ਹਾਂ ਤੇ ਕੀ ਅੰਤਰ ਹੈ। ਜਿਸ ਵੇਲੇ ਔਰੰਗਜ਼ੇਬ ਕਹਿੰਦਾ ਹੈ ਕਿ ਨਕਸ਼ਬੰਦੀ ਕਬੀਲੇ ਦੀ ਪ੍ਰਭਾਵਸ਼ਤ ਜਿਹੜੀ ਸਿਲਸਿਲੇ ਦੀ ਪ੍ਰਭਾਸ਼ਿਤ ਉਸ ਵੇਲੇ ਦੀ ਰਾਜ ਦੀ ਵਿਧ ਹੈ, ਉਹ ਹੈ ਅਸ ਸ਼ਰਾ ਤਹਿਤਮ ਸੈਫ। ਅਸ ਸ਼ਰਾ, ਅਸ ਕਿਰਪਾਨ, ਸ਼ਰਾ ਧਰਮ, ਤਹਿਤਮ ਫੈਲਾ, ਬਰਾਬਰਤਾ। ਸਾਰੀ ਦੁਨੀਆ ਨੂੰ ਬਰਾਬਰਤਾ ਦੇ ਇਸਲਾਮਿਕ ਦਾਇਰੇ 'ਚ ਲੈ ਆਉਣਾ ਤਲਵਾਰ ਦੇ ਨਾਲ। ਅੱਜ ਜਿਹੜੀ ਵਿਧੀ ਹੈ ਹਿੰਦੂ ਹਿੰਦੀ ਹਿੰਦੂਤਵ, ਉਹਦੇ ਵਿੱਚ ਤੇ ਉਸ ਨੀਤੀ ਦੇ ਵਿੱਚ ਅੰਤਰ ਕੀ ਹੈ? ਨੀਤੀ ਉਹੀ ਹੈ, ਉਸ ਨੀਤੀ ਨੂੰ ਫੈਲਾਉਣ ਦੇ ਤਰੀਕੇ ਬਦਲੇ ਗਏ ਨੇ, ਪਰ ਜਿਹੜੀ ਉਸ ਸਮੇਂ ਦੀ ਨੀਤੀ ਸੀ, ਅਸੀਂ ਉਸ ਨੀਤੀ ਨੂੰ ਸਮਝਦੇ ਕਿਵੇਂ ਦੀ? ਕਿਉਂਕਿ ਸਾਡੇ ਸਾਹਮਣੇ ਗੁਰੂ ਨਾਨਕ ਸਾਹਿਬ ਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਦੀ ਵਿਚਾਰਧਾਰਾ ਸੀ, ਔਰ ਉਸ ਵਿਚਾਰਧਾਰਾ ਦੇ ਵਿੱਚੋਂ ਜਿਹੜਾ ਪੱਖ ਜਨਮ ਲੈਂਦਾ ਹੈ ਉਸ ਨੀਤੀ ਔਰ ਉਸ ਧਰਮ ਦੀ ਕਿਰਿਆ ਦੇ ਵਿੱਚੋਂ ਰਾਜ ਦਾ, ਉਹ ਜਿਹੜਾ ਪੱਖ ਹੈ, ਉਹ ਬਾਬਾ ਬੰਦਾ ਸਿੰਘ ਬਹਾਦਰ ਦੀ ਜਿਹੜੀ ਮੋਹਰ ਹੈ ਨਾ, ਉਹ ਸਾਡੇ ਸਾਹਮਣੇ ਸਾਬਤ ਕਰ ਦਿੰਦੀ ਹੈ। ਦੇ ਗੋ ਤੇ ਗੋ ਫਤਿਹ, ਨੁਸਰਤ ਬੇਦਰੰਗ। ਸਪਿਰਿਚੁਅਲਿਟੀ, ਸੋਸ਼ਲ ਤੇ ਇਕਨੋਮਿਕ, ਇਹ ਤਿੰਨ ਚੀਜ਼ਾਂ ਦੀ ਜਿਹੜੀ ਸਸਟੇਨਡ ਕੰਟੀਨਿਊਸ ਪ੍ਰੋਸਪੈਰਿਟੀ ਹੈ, ਨੁਸਰਤ ਬੇਦਰੰਗ, ਇਹ ਜਿਹੜਾ ਰੂਪ ਸਾਡੇ ਸਾਹਮਣੇ ਪੇਸ਼ ਹੁੰਦਾ ਹੈ, ਇਹ ਗੁਰੂ ਨਾਨਕ ਸਾਹਿਬ ਤੇ ਗੁਰੂ ਗੋਬਿੰਦ ਸਿੰਘ ਦੀ ਵਿਚਾਰਧਾਰਾ ਦੇ ਨਕਸ਼ੇ ਦੇ ਵਿੱਚੋਂ ਹੀ ਪੈਦਾ ਹੁੰਦਾ ਹੈ। ਪਰ ਜਿਹੜੇ ਬੜੇ ਵੱਡੇ ਸਾਡੇ ਰਾਜ ਦੇ ਪੱਖ ਨੇ, ਉਹ ਖਤਮ ਕਿਵੇਂ ਕੀਤੇ ਗਏ ਨੇ? 92 ਦੇ ਵਿੱਚ ਬਾਬਰੀ ਮਸਜਿਦ ਨੂੰ ਤੋੜਿਆ ਗਿਆ। ਹੁਣ 92 ਦੇ ਵਿੱਚ ਬਾਬਰੀ ਮਸਜਿਦ ਟੁੱਟਦੀ ਹੈ ਤੇ ਪਾਕਿਸਤਾਨ ਦੇ ਵਿੱਚ ਸਿੱਖ ਗੁਰਦੁਆਰਿਆਂ ਤੇ ਹਮਲਾ ਕਿਉਂ ਹੁੰਦਾ? ਇੱਕ ਸਵਾਲ ਹੈ ਸਾਡੇ ਸਾਹਮਣੇ। ਤੋੜੀ ਜਾਂਦੀ ਹੈ ਬਾਬਰੀ ਮਸਜਿਦ ਤੇ ਹਮਲਾ ਹੁੰਦਾ ਹੈ ਪਾਕਿਸਤਾਨ ਦੇ ਵਿੱਚ ਕੁਝ ਗੁਰਧਾਮਾਂ ਦੇ ਉੱਪਰ। ਉਹਦਾ ਕਾਰਨ ਇਹ ਹੈ ਕਿ RSS ਦੇ ਵੱਲੋਂ ਸਿੱਖ ਸਰੂਪ ਦੇ ਵਿੱਚ ਜਿਹੜੇ ਬਸ਼ਿੰਦੇ ਤਿਆਰ ਕੀਤੇ ਗਏ ਨੇ, ਜਦੋਂ ਬਾਬਰੀ ਮਸਜਿਦ ਨੂੰ ਢਾਇਆ ਜਾਂਦਾ, ਸਿੱਖ ਸਰੂਪ ਦੇ ਵਿੱਚ ਉਹਨਾਂ ਦੇ ਉਹ ਵਰਕਰ ਵੀ ਉੱਥੇ ਸ਼ਾਮਲ ਨੇ। ਔਰ ਮੀਡੀਆ ਦੇ ਵਿੱਚ ਇਹ ਅਸਰ ਜਾਂਦਾ ਹੈ ਕਿ ਬਾਬਰੀ ਮਸਜਿਦ ਨੂੰ ਤੋੜਨ ਦੇ ਵਿੱਚ ਸ਼ਾਇਦ ਸਿੱਖਾਂ ਦੀ ਵੀ ਸ਼ਮੂਲੀਅਤ ਹੈ, ਪਰ ਸਿੱਖ ਅਜੇ ਤੱਕ ਇਹ ਨਹੀਂ ਦੱਸ ਸਕੇ ਕਿ ਜੇ ਅੱਜ ਹਿੰਦੁਸਤਾਨ ਦੀ ਧਰਤੀ ਦੇ ਉੱਪਰ ਇਸਲਾਮ ਦੀ ਸਭ ਤੋਂ ਮੁਕੱਦਸ ਮਸਜਿਦ ਜਿਹੜੀ ਹੈ, ਜੇ ਅੱਜ ਉਹ ਸੁਸ਼ੋਭਿਤ ਹੈ ਤੇ ਇੱਕ ਸਿੱਖ ਦੀ ਕੁਰਬਾਨੀ ਦੇ ਕਰਕੇ ਨਹੀਂ ਦੱਸ ਸਕੇ ਅਸੀਂ। ਸਰਦਾਰ ਕਪੂਰ ਸਿੰਘ IAS ਦੀ ਇੱਕ ਕਿਤਾਬ ਹੈ ਬਹੁ ਵਿਸਥਾਰ। ਬਹੁ ਵਿਸਥਾਰ ਦੇ ਵਿੱਚ ਇੱਕ ਲੇਖ ਹੈ, ਐਸਾ ਏਕ ਗੁਰੂ ਕਾ ਚੇਲਾ, ਆਧਾ ਸਿੱਖ ਆਧਾ ਰੋਹਿਲਾ। ਇਹ ਕੌਣ ਸੀ? ਇਹ ਆਧਾ ਸਿੱਖ ਤੇ ਆਧਾ ਰੋਹਿਲਾ ਜਿਹੜਾ ਹੈ, ਇਹ ਗੁਲਾਮ ਕਾਦਰ ਰੋਹਿਲਾ ਸੀ। ਉਹੀ ਗੁਲਾਮ ਕਾਦਰ ਰੋਹਿਲਾ ਜਿਸ ਦਾ ਜ਼ਿਕਰ ਡਾਕਟਰ ਮੁਹੰਮਦ ਇਕਬਾਲ ਨੇ ਆਪਣੀ ਫਾਰਸੀ ਦੀ ਰਚਨਾ ਬਾਂਗੇ ਦਰਾ ਦੇ ਵਿੱਚ ਕੀਤਾ, ਔਰ ਉਸ ਰਚਨਾ ਦਾ ਟਾਈਟਲ ਹੈ ਜ਼ਾਲਮ ਰੋਹਿਲਾ। ਉਹ ਜਿਹੜੀ ਜ਼ਾਲਮ ਰੋਹਿਲਾ ਨਾਮ ਦੀ ਕਵਿਤਾ ਹੈ, ਉਹਦੇ ਵਿੱਚ ਉਹ ਗੁਲਾਮ ਕਾਦਰ ਰੋਹਿਲੇ ਦੇ ਬਾਰੇ ਦੱਸਦੇ ਨੇ ਕਿ ਬੜਾ ਜ਼ਾਲਮ ਹੈ ਰੋਹਿਲਾ, ਇਸ ਕਦਰ ਜ਼ਾਲਮ ਅਦੂਵਾ ਕੀਨਾ ਪਰਵਰ ਥਾ, ਨਿਕਾਲੀ ਸ਼ਾਹੇ ਤੈਮੂਰੀ ਕੀ ਆਂਖੇ ਉਸਨੇ ਖੰਜਰ ਸੇ। ਇਹ ਬੜੀ ਵੱਡੀ ਗੱਲ ਜੇ ਅਸੀਂ ਸਮਝੀਏ ਇਸ ਗੱਲ ਨੂੰ ਕਿ ਗੁਲਾਮ ਕਾਦਰ ਰੋਹਿਲੇ ਨੇ ਤੈਮੂਰ ਖਾਨਦਾਨ ਦੇ ਬਾਦਸ਼ਾਹ ਮੁਹੰਮਦ ਸ਼ਾਹ ਦੀਆਂ ਅੱਖਾਂ ਕੱਢ ਦਿੱਤੀਆਂ, ਅੰਨਾ ਕਰ ਦਿੱਤਾ। ਅੰਨਾ ਕਰਨ ਤੋਂ ਬਾਅਦ ਆਪਣੇ ਇੱਕ ਵਜ਼ੀਰ ਨੂੰ ਪੁੱਛਦਾ ਹੈ, ਕਹਿੰਦਾ ਮੈਂ ਉਸ ਨੂੰ ਕਬਜ਼ੇ 'ਚ ਕਰ ਲਿਆ, ਅੰਨਾ ਕਰ ਦਿੱਤਾ, ਰਾਜ ਤੇ ਕਾਬਜ ਹੋ ਗਿਆ। ਕੀ ਇੰਜ ਨਹੀਂ ਹੋ ਸਕਦਾ ਕਿ ਇਸ ਪਰਿਵਾਰ ਦੇ ਵਿੱਚੋਂ ਫਿਰ ਕੋਈ ਯੋਧਾ ਜਨਮ ਲਵੇ ਤੇ ਮੇਰੇ ਕੋ ਰਾਜ ਖੋਹ ਲਵੇ? ਉਹਨੇ ਕਿਹਾ ਬਾਦਸ਼ਾਹ ਸਲਾਮਤ, ਇੱਕ ਗੱਲ ਹੈ, ਜੇ ਕਿਤੇ ਇਸ ਖਾਨਦਾਨ ਦੀਆਂ ਔਰਤਾਂ ਦੇ ਵਿੱਚ ਅਣਖ ਖਤਮ ਕਰ ਦਿੱਤੀ ਜਾਵੇ ਤਾਂ ਇਸ ਖਾਨਦਾਨ ਦੇ ਵਿੱਚ ਪੈਦਾ ਹੋਣ ਵਾਲੀ ਔਲਾਦ ਕਦੀ ਵੀ ਆਜ਼ਾਦੀ ਦੀ ਗੱਲ ਨਹੀਂ ਕਰ ਸਕੇਗੀ। ਹੁਣ ਕੀ ਮਾਪਦੰਡ ਹੋਵੇ ਕਿ ਔਰਤਾਂ ਦੇ ਵਿੱਚੋਂ ਅਣਖ ਖਤਮ ਹੋ ਗਈ ਹੈ? ਕਿਹੜੀ ਐਸੀ ਪ੍ਰਕਿਰਿਆ ਹੈ ਜਿਹਦੇ ਵਿੱਚੋਂ ਲੰਘਾਇਆ ਜਾਵੇ? ਇਹਦੀ ਸਲਾਹ ਵੀ ਉਸ ਦੇ ਵਿੱਚ ਵਜ਼ੀਰ ਨੇ ਦਿੱਤੀ। ਗੁਲਾਮ ਕਾਦਰ ਰੋਹਿਲਾ ਇੱਕ ਤਖਤ ਦੇ ਉੱਪਰ ਲੇਟਿਆ,
ਆਪਣੀ ਸ਼ਮਸ਼ੀਰ ਨੂੰ ਬੇਮਿਆਨ ਕਰਕੇ ਸੀਨੇ ਤੇ ਰੱਖਿਆ। ਤੈਮੂਰ ਖਾਨਦਾਨ ਦੀਆਂ ਸਾਰੀਆਂ ਔਰਤਾਂ ਨੂੰ ਬੁਲਾਇਆ, ਹਰਮ ਦੇ ਵਿੱਚੋਂ ਆਪ ਸੌਣ ਦਾ ਨਾਟਕ ਕਰਨ ਲੱਗਾ ਤੇ ਕਹਿੰਦਾ ਕਿ ਮੇਰੇ ਸਾਹਮਣੇ ਨਿਰਵਸਤਰ ਹੋ ਕੇ ਨੱਚੋ। ਕਿਸੇ ਨੇ ਨੱਚਣਾ ਸ਼ੁਰੂ ਕੀਤਾ, ਕਿਸੇ ਨੇ ਗਾਉਣਾ ਸ਼ੁਰੂ ਕੀਤਾ, ਕਿਸੇ ਨੇ ਰੋਣਾ ਸ਼ੁਰੂ ਕੀਤਾ, ਕਿਸੇ ਨੇ ਨਮਾਜ਼ ਪੜ੍ਹਨੀ ਸ਼ੁਰੂ ਕੀਤੀ। ਬੜਾ ਚਿਰ ਇਹ ਨਾਟਕ ਚੱਲਦਾ ਰਿਹਾ। ਅਖੀਰ ਗੁਲਾਮ ਕਾਦਰ ਰਹੀਲਾ ਉੱਠਿਆ, ਕਹਿੰਦਾ ਬਸ ਰੁਕ ਜਾਓ ਤੈਮੂਰ ਖਾਨਦਾਨ ਦੀਆਂ ਔਰਤੋਂ। ਰੁਕ ਗਈਆਂ। ਤੇ ਜਿਹੜਾ ਉਹਨਾਂ ਉਸ ਔਰਤਾਂ ਦੇ ਨਾਲ ਵਾਰਤਾਲਾਪ ਕੀਤੀ, ਜਿਹੜਾ ਡਾਇਲੌਗ ਹੈ, ਉਸ ਡਾਇਲੌਗ ਦੇ ਬਾਰੇ ਗੁਲਾਮ ਕਾਦਰ ਰਹੀਲੇ ਦੀ ਉਸ ਰਚਨਾ ਦੇ ਵਿੱਚ ਡਾਕਟਰ ਮੁਹੰਮਦ ਇਕਬਾਲ ਕਹਿੰਦੇ ਨੇ, ਕਹਿੰਦਾ ਮੇਰਾ ਮਸਨਦ ਪੇ ਸੋ ਜਾਣਾ ਬਨਾਵਟ ਥੀ ਤਕੱਲਫ ਥਾ। ਇਸ ਤਖਤ ਦੇ ਉੱਪਰ ਮੇਰਾ ਸੋਣਾ ਅਸਲੀਅਤ ਨਹੀਂ ਸੀ, ਇੱਕ ਨਾਟਕ ਸੀ, ਇੱਕ ਡਰਾਮਾ ਸੀ। ਕਿ ਗਫਲਤ ਦੂਰ ਹੈ ਸ਼ਾਹਿਸ ਪਰ ਅਰਾਨੇ ਲਸ਼ਕਰ ਸੇ ਮੈਦਾਨੇ ਜੰਗ 'ਚ ਜੂਝਣ ਵਾਲੀਆਂ ਕੌਮਾਂ ਦੇ ਜਰਨੈਲ ਕਦੀ ਬੇਹੋਸ਼ੀ ਦੀ ਨੀਂਦ ਨਹੀਂ ਸੌਂਦੇ। ये मकसद था मेरा इनमें कोई तैमूर की बेटी मुझे गाफल समझकर मार डाले मेरे खंजर से। ਮੈਂ ਤਾਂ ਇੱਕ ਪ੍ਰੀਖਿਆ ਲੈ ਰਿਹਾ ਸੀ ਕਿ ਤੁਹਾਡੇ ਵਿੱਚੋਂ ਕਿਸੇ ਵੀ ਔਰਤ ਦੇ ਵਿੱਚ ਥੋੜੀ ਜਿਹੀ ਵੀ ਅਣਖ, ਬਹਾਦਰੀ ਤੇ ਦ੍ਰਿੜਤਾ ਦੀ ਕਣੀ ਬਚੀ ਹੋਈ ਨਾ, ਤੇ ਮੇਰੀ ਛਾਤੀ ਦੇ ਉੱਪਰ ਪਈ ਬੇਮਿਆਨ ਸ਼ਮਸ਼ੀਰ ਦੇ ਨਾਲ ਮੇਰਾ ਸਿਰ ਮੇਰੇ ਧੜ ਤੋਂ ਜੁਦਾ ਕਰ ਦੇਵੇਗੀ। मगर जे राज खुल गया जमाने भर से गैरत नाम है जिसका गई तैमूर के घर से। ਤੁਹਾਡੇ ਵਿੱਚੋਂ ਕਿਸੇ ਇੱਕ ਵੀ ਔਰਤ ਦੇ ਵਿੱਚ ਉਹ ਅਣਖ, ਉਹ ਜ਼ੁਰਤ, ਉਹ ਦਲੇਰੀ ਨਾ ਨਿਕਲੀ ਜਿਹੜੀ ਮੇਰਾ ਸਿਰ ਮੇਰੇ ਧੜ ਤੇ ਜ਼ੁਦਾ ਕਰ ਦਿੰਦੀ। ਤੇ ਹੁਣ ਮੈਂ ਦਾਅਵੇ ਨਾਲ ਕਹਿ ਸਕਦਾ ਕਿ ਤੁਹਾਡੀਆਂ ਕੁੱਖਾਂ ਚੋਂ ਪੈਦਾ ਹੋਣ ਵਾਲੀ ਔਲਾਦ ਕਦੀ ਆਜ਼ਾਦੀ ਦੀ ਗੱਲ ਨਹੀਂ ਕਰ ਸਕੇਗੀ। ਇਤਿਹਾਸ ਦੇ ਵਿੱਚ ਬਿਲਕੁਲ ਇੰਜ ਹੀ ਹੋਇਆ। ਨਹੀਂ ਰਾਜ ਲਿਆ ਗਿਆ ਉਸ ਪਰਿਵਾਰ ਦੇ ਕੋਲੋਂ। ਪਰ ਉਸ ਸਮੇਂ ਗੁਲਾਮ ਕਾਦਰ ਰਹੀਲਾ ਇੰਨੇ ਗੁੱਸੇ ਦੇ ਵਿੱਚ ਆਇਆ ਕਿ ਕਹਿੰਦਾ ਕਿ ਮੈਂ ਜਾਮਾ ਮਸਜਿਦ ਜਿਹੜੀ ਉਹ ਢਾਹ ਦੇਣੀ ਆ। ਸਾਰੇ ਦਿੱਲੀ ਸ਼ਹਿਰ ਦੇ ਮੁਸਲਮਾਨ ਇਕੱਠੇ ਹੋ ਕੇ ਆਉਂਦੇ ਨੇ ਉਹਦੇ ਇੱਕ ਵਜ਼ੀਰ ਦੇ ਕੋਲ। ਤੇ ਵਜ਼ੀਰ ਪਤਾ ਕੌਣ ਹੈ? ਥੋੜਾ ਜਿਹਾ ਪਿੱਛੇ ਚੱਲੀਏ। ਜਿਸ ਵੇਲੇ ਸਰਦਾਰ ਬਘੇਲ ਸਿੰਘ ਹੁਣਾਂ ਨੇ ਤੇ ਕਰਮ ਸਿੰਘ ਹੁਣਾਂ ਨੇ ਬਰੇਲੀ ਦਾ ਇਲਾਕਾ ਫਤਿਹ ਕੀਤਾ, ਉਸ ਬੰਦੇਲਖੰਡ ਦੇ ਇਲਾਕੇ ਦੇ ਵਿੱਚ ਇੱਕ ਮੁਸਲਮਾਨ ਜਰਨੈਲ ਸੀ ਜ਼ਾਬਤਾ ਖਾਨ। ਕੁਝ ਇਤਿਹਾਸਕਾਰ ਉਸ ਨੂੰ ਜ਼ਬੀਤਾ ਖਾਨ ਵੀ ਲਿਖਦੇ ਨੇ। ਉਹ ਜਿਹੜਾ ਜ਼ਬੀਤਾ ਖਾਨ ਸੀ ਉਹ ਬਘੇਲ ਸਿੰਘ ਹੁਣਾਂ ਦੇ ਕੋਲੋਂ ਹਾਰ ਵੀ ਮੰਨਦਾ, ਨਜ਼ਰਾਨੇ ਵੀ ਦਿੰਦਾ, ਪਰ ਉਹਨਾਂ ਦੀ ਸਿੱਖੀ ਰਹਿਤ ਬਹਿਤ ਤੇ ਵਿਚਾਰਧਾਰਾ ਤੋਂ ਇੰਨਾ ਪ੍ਰਭਾਵਿਤ ਹੁੰਦਾ ਹੈ ਕਿ ਉਹ ਸਿੱਖ ਬਣ ਗਿਆ। ਉਹਦਾ ਨਾਮ ਧਰਮ ਸਿੰਘ ਰੱਖਿਆ ਗਿਆ। ਜਦੋਂ ਸਰਦਾਰ ਬਘੇਲ ਸਿੰਘ ਹੋਣੀ ਉਹ ਇਲਾਕਾ ਜਿੱਤ ਕੇ ਵਾਪਸ ਆਏ ਤੇ ਉਹਨੇ ਇਹਨਾਂ ਨੂੰ ਇੱਕ ਬੇਨਤੀ ਕੀਤੀ ਕਿ ਬੇਸ਼ੱਕ ਮੈਂ ਸਿੱਖ ਸੱਜ ਗਿਆ ਹਾਂ, ਪਰ ਮੈਨੂੰ ਸਿੱਖ ਵਿਚਾਰਧਾਰਾ ਨੂੰ ਸਮਝਾਉਣ ਦੇ ਵਾਸਤੇ ਆਪਣਾ ਇੱਕ ਵਿਅਕਤੀ ਮੇਰੇ ਕੋਲ ਛੱਡ ਦਿਓ। ਉਹ ਵਿਅਕਤੀ ਜਿਹੜਾ ਉਹਦੇ ਕੋਲ ਛੱਡਿਆ ਗਿਆ ਉਹਦਾ ਨਾਂ ਸੀ ਭਾਈ ਮਨਿਆਰ ਸਿੰਘ, ਔਰ ਉਹੀ ਉਸ ਦੇ ਬੇਟੇ ਦਾ ਵਜ਼ੀਰ ਸੀ। ਜਿਸ ਵੇਲੇ ਦਿੱਲੀ ਦੇ ਮੁਸਲਮਾਨ ਇਕੱਠੇ ਹੋ ਕੇ ਭਾਈ ਮਨਿਆਰ ਸਿੰਘ ਦੇ ਕੋਲ ਆਏ ਨੇ ਕਿ ਸਾਨੂੰ ਪਤਾ ਲੱਗਾ ਕਿ ਗੁਲਾਮ ਕਾਦਰ ਰਹੀਲਾ ਜਿਹੜਾ ਉਹ ਸਾਡੀ ਜਾਮਾ ਮਸਜਿਦ ਨੂੰ ਢਾਉਣ ਲੱਗਾ, ਤੇ ਉਸ ਵੇਲੇ ਸਰਦਾਰ ਮਨਿਆਰ ਸਿੰਘ ਆਪਣੀ ਸ਼ਮਸ਼ੀਰ ਨੂੰ ਬੇਮਿਆਨ ਕਰਕੇ ਗੁਲਾਮ ਕਾਦਰ ਰਹੀਲੇ ਦੇ ਕਕਸ਼ ਦੇ ਵਿੱਚ ਗਏ ਤੇ ਜਾ ਕੇ ਕਹਿੰਦੇ ਗੁਲਾਮ ਕਾਦਰ ਰਹੀਲੇ ਮੇਰੀ ਇੱਕ ਗੱਲ ਸੁਣ, ਜੇਕਰ ਇਸ ਸ਼ਮਸ਼ੀਰ ਨੇ ਤੇਰੇ ਬਾਪ ਦੇ ਰਾਜ ਦੀ ਰੱਖਿਆ ਕੀਤੀ ਸੀ ਤੇ ਤੈਨੂੰ ਬਚਾਇਆ ਸੀ ਸਰਦਾਰ ਬਘੇਲ ਸਿੰਘ ਦੀ ਅਗਵਾਈ ਦੇ ਵਿੱਚ, ਅਸੀਂ ਉਸ ਕੌਮ ਦੇ ਬਸ਼ਿੰਦੇ ਆ ਜਿਹੜੇ ਕਿਸੇ ਵੀ ਕੌਮ ਦੇ ਧਾਰਮਿਕ ਸਥਾਨ ਦੇ ਉੱਪਰ ਹਮਲਾ ਨਹੀਂ ਕਰਦੇ। ਬੇਸ਼ੱਕ ਮੈਂ ਤੇਰਾ ਵਜ਼ੀਰ ਹਾਂ, ਪਰ ਜੇਕਰ ਅੱਜ ਤੂੰ ਮੁਸਲਮਾਨਾਂ ਦੀ ਮਸਜਿਦ ਨੂੰ ਢਾਉਣ ਦੀ ਕੋਸ਼ਿਸ਼ ਕੀਤੀ ਤਾਂ ਮੇਰੀ ਤਲਵਾਰ ਤੇਰੇ ਸਿਰ ਨੂੰ ਧੜ ਤੋਂ ਜੁਦਾ ਕਰ ਦੇਵੇਗੀ। ਹੁਣ ਖਿਆਲ ਕਰੋ, ਅੱਜ ਜੇ ਜਾਮਾ ਮਸਜਿਦ ਦਾ ਵਜੂਦ ਹੈ ਉਹ ਸਿੱਖ ਦੇ ਕਰਕੇ। ਤੇ ਮਾਫ ਕਰਨਾ, ਪਰ ਇਤਿਹਾਸ ਨੂੰ ਪੁੱਠਾ ਗੇੜਾ ਕਿਵੇਂ ਦਿੱਤਾ ਜਾ ਰਿਹਾ ਹੈ ਕਿ ਬਾਬਰੀ ਮਸਜਿਦ ਢਾਉਣ 'ਚ ਸਿੱਖਾਂ ਦਾ ਹੱਥ ਸੀ। ਕਿਉਂਕਿ ਇੱਕ ਬਹੁਤ ਵੱਡਾ ਵਰਗ RSS ਦੀ ਜਿਹੜੀ ਇੰਟੈਲੈਕਚੁਅਲ ਦੀ ਸ਼ਾਖਾ ਹੈ, ਦੀਨ ਦਿਆਲ ਸ਼ੋਧ ਸੰਸਥਾਨ, ਉਹਦੇ ਵਿੱਚ 3300 ਤੋਂ ਵੱਧ ਹੋਲ ਟਾਈਪਰ ਸਕਾਲਰ ਲੱਗੇ ਹੋਏ ਨੇ ਜਿਹੜੇ ਇਤਿਹਾਸ ਨੂੰ ਮਿਥਿਹਾਸ ਤੋਂ ਇਤਿਹਾਸ 'ਚ ਬਦਲ ਰਹੇ ਨੇ। ਮੈਂ ਤੁਹਾਡੇ ਸਾਹਮਣੇ ਇੱਕ ਸਵਾਲ ਰੱਖਣ ਲੱਗਾ। ਅਕਸਰ ਰਾਮ ਦੀ ਅਯੁੱਧਿਆ ਵਾਪਸੀ ਦੇ ਨਾਲ ਅਸੀਂ ਬੰਦੀ ਛੋੜ ਦਿਵਸ ਨੂੰ ਜੋੜਦੇ ਹਾਂ। ਇਹ ਤੁਹਾਨੂੰ ਸਮੱਸਿਆ ਅੱਜ ਬੜੀ ਛੋਟੀ ਲੱਗੇਗੀ, ਆਉਣ ਵਾਲੇ ਸਮੇਂ ਦੇ ਵਿੱਚ ਵੇਖਿਓ। ਉਹਨਾਂ ਦੇ ਵੱਲੋਂ ਆਪਣੇ ਇਤਿਹਾਸ ਦਾ ਕ੍ਰੋਨੋਗ੍ਰਾਫਿਕ ਫੇਸ ਜਿਹੜਾ ਡਿਸਾਈਡ ਕੀਤਾ ਜਾ ਰਿਹਾ। 3300 ਸਕਾਲਰ ਇਸ ਗੱਲ ਦੇ ਉੱਪਰ ਲੱਗਾ ਹੋਇਆ ਹੈ ਕਿ ਅਸੀਂ ਵੇਦਾਂ ਦੀ ਰਚਨਾ ਤੋਂ ਲੈ ਕੇ ਹੁਣ ਤੱਕ ਦੇ ਹਿੰਦੂ ਮਿਥਿਹਾਸ ਦੀਆਂ ਤਰੀਕਾਂ ਜਿਹੜੀਆਂ ਨੇ ਉਹ ਤੈਅ ਕਰਨੀਆਂ ਨੇ। ਮਿਥਿਹਾਸ ਤੇ ਇਤਿਹਾਸ 'ਚ ਅੰਤਰ ਕੀ ਹੁੰਦਾ ਹੈ? ਇਤਿਹਾਸ ਹੁੰਦਾ ਇੰਜ ਵਾਪਰਿਆ ਸੀ, ਮਿਥਿਹਾਸ ਹੁੰਦਾ ਕਿ ਇੰਜ ਮਿਥਿਆ ਗਿਆ।
ਮਿਥਿਹਾਸ ਮਿਥਿਆ ਜਾਂਦਾ ਹੈ ਕਿਉਂਕਿ ਮਿਥਿਹਾਸ ਦਾ ਕ੍ਰੋਨੋਗ੍ਰਾਫਿਕ ਫੇਸ ਨਹੀਂ ਹੁੰਦਾ। ਕਿਹੜੇ ਰਾਜੇ ਦਾ ਜਨਮ ਕਦੋਂ ਹੋਇਆ, ਕਿਹੜੀ ਜੰਗ ਕਦੋਂ ਹੋਈ, ਕਦੋਂ ਉਹਨੇ ਅਕਾਲ ਚਲਾਣਾ ਕੀਤਾ। ਇਤਿਹਾਸ ਦੇ ਵਿੱਚ ਸਾਡੇ ਕੋਲ ਕ੍ਰੋਨੋਗ੍ਰਾਫਿਕ ਫੇਸ ਹੁੰਦਾ ਹੈ ਸਾਰਾ। ਉਹਨਾਂ ਦੇ ਵੱਲੋਂ ਵੇਦਾਂ ਦੀ ਰਚਨਾ ਤੋਂ ਲੈ ਕੇ ਹੁਣ ਤੱਕ ਇਤਿਹਾਸ ਦਾ ਕ੍ਰੋਨੋਗ੍ਰਾਫਿਕ ਫੇਸ ਜਿਹੜਾ ਉਹ ਬਣਾਇਆ ਜਾ ਰਿਹਾ ਹੈ। ਇੱਕ ਰਿਟਾਇਰਡ IRS ਆਫੀਸਰ ਹੈ ਸਰੋਜ ਬਾਲਾ, ਜਿਹੜੀ ਕਿ ਪੁਰਾਤਨ ਗ੍ਰੰਥਾਂ ਦੇ ਵਿੱਚੋਂ ਉਸਨੇ ਇੱਕ ਸੌਫਟਵੇਅਰ ਤਿਆਰ ਕੀਤਾ ਪਲੈਨੇਟੇਰੀਅਮ। ਉਹਨਾਂ ਪੁਰਾਤਨ ਸਰੋਤਾਂ ਦੇ ਵਿੱਚੋਂ ਰਾਹੂ ਔਰ ਕੇਤੂ ਦੀਆਂ ਚਾਲਾਂ ਨੂੰ ਲੈ ਕੇ ਉਹ ਰਾਮਾਇਣ ਦੇ ਵਿੱਚੋਂ ਰਾਮ ਦੀ ਬਰਥ ਡੇਟ ਡਿਸਾਈਡ ਕਰ ਰਹੀ ਹੈ, ਔਰ ਉਹਨਾਂ ਕਰ ਵੀ ਲਈ ਹੈ। ਇੰਟਰਨੈਟ ਦੇ ਉੱਪਰ ਸਰਚ ਕਰਿਓ ਦਾ ਬਰਥ ਡੇਟ ਆਫ ਲਾਰਡ ਰਾਮ, ਤੁਹਾਡੇ ਸਾਹਮਣੇ ਆਵੇਗੀ ਬਿਫੋਰ ਕ੍ਰਾਈਸਟ 10 ਜਨਵਰੀ 5114 ਸਾਲ ਪਹਿਲਾਂ। ਹੁਣ ਤੁਸੀਂ ਸੋਚੋਗੇ ਕਿ ਇਹਦਾ ਸਾਡੇ ਤੇ ਕੀ ਪ੍ਰਭਾਵ ਹੈ। ਉਹਨਾਂ ਨੇ ਤਾਂ ਆਪਣੀ ਬਰਥ ਡੇਟ ਡਿਸਾਈਡ ਕੀਤੀ, ਉਹਨਾਂ ਦਾ ਹੱਕ ਹੈ, ਉਹਨਾਂ ਦਾ ਅਵਤਾਰ ਹੈ, ਕਰਦੇ ਰਹਿਣਗੇ। ਸਾਡੇ ਤੇ ਕੀ ਪ੍ਰਭਾਵ ਹੈ? ਸਾਡੇ ਤੇ ਪ੍ਰਭਾਵ ਇਹ ਹੈ ਕਿ ਪਦਮ ਪੁਰਾਣ ਤੇ ਵਾਲਮੀਕੀ ਰਾਮਾਇਣ ਦੇ ਪਤਾਲਖੰਡ ਦੇ ਮੁਤਾਬਕ ਜੇਕਰ ਰਾਵਣ ਦੇ ਸੰਸਕਾਰ ਦੀ ਤਰੀਕ ਨੂੰ ਉਹ ਨਿਰਧਾਰਿਤ ਕਰਦੇ ਨੇ ਤੇ ਉਹ ਚੇਤ ਦੀ ਅਮਾਵਸ ਬਣਦੀ ਹੈ, ਤੇ ਰਾਮ ਦਾ ਜਿਹੜਾ ਅਯੁੱਧਿਆ ਵਾਪਸ ਆਉਣਾ ਹੈ ਉਹ ਚੇਤ ਦੀ 14 ਬਣਦਾ ਹੈ, ਤੇ ਜੇਕਰ ਚੇਤ ਦੀ 14 ਨੂੰ ਰਾਮ ਵਾਪਸ ਆਉਂਦਾ ਹੈ ਤੇ ਮਾਰਚ ਦੀ 22-23 ਤਰੀਕ ਬਣਦੀ ਹੈ। ਜੇਕਰ ਇਤਿਹਾਸ ਦਾ ਕ੍ਰੋਨੋਗ੍ਰਾਫਿਕ ਫੇਸ ਡਿਸਾਈਡ ਕਰਦੇ ਆ ਉਹ ਆਪਣੀ ਦੀਵਾਲੀ 22-23 ਮਾਰਚ ਨੂੰ ਲੈ ਗਏ, ਤੇ ਫਿਰ ਤੁਸੀਂ ਬੰਦੀ ਛੋੜ ਦਿਵਸ ਨੂੰ ਉੱਥੇ ਲੈ ਕੇ ਜਾਣਾ ਕਿ ਆਪਣਾ ਰੱਖਣਾ। ਇਹ ਤੁਹਾਡੇ ਸਾਹਮਣੇ ਇੱਕ ਸਵਾਲ ਹੋਵੇਗਾ, ਖਿਆਲ ਕਰਿਓ। ਇਹ ਇਤਿਹਾਸ ਦੇ ਜਿਹੜੇ ਵਰਤਾਰੇ ਵਾਪਰ ਰਹੇ ਨੇ ਨਾ, ਇਹ ਛੋਟੇ ਨਹੀਂ ਆ। ਇਹ ਸਾਨੂੰ ਲੱਗ ਰਿਹਾ ਕਿ ਨਹੀਂ ਉਹ ਆਪਣੇ ਇਤਿਹਾਸ ਦੇ ਉੱਪਰ ਉਹ ਖੋਜ ਕਰ ਰਹੇ ਨੇ, ਪਰ ਉਹਨਾਂ ਦੀ ਖੋਜ ਸਾਡੇ ਇਤਿਹਾਸ ਨੂੰ ਕਿਵੇਂ ਅਸਰਅੰਦਾਜ਼ ਕਰੇਗੀ ਇਹਨੂੰ ਸਮਝਣਾ ਬਹੁਤ ਜ਼ਰੂਰੀ ਹੈ। ਨਹੀਂ ਤੇ ਮੈਨੂੰ ਇੰਜ ਲੱਗਦਾ ਹੈ ਕਿ ਇੰਜ ਨਾ ਹੋਵੇ ਕਿਤੇ ਜਿਨ੍ਹਾਂ ਦਾ ਮਿਥਿਹਾਸ ਸੀ ਉਹ ਇਤਿਹਾਸ ਬਣ ਜਾਵੇ, ਤੇ ਜਿਹੜੇ ਇਤਿਹਾਸ ਸਿਰਜਣ ਵਾਲੇ ਸੀ ਉਹਨਾਂ ਦਾ ਇਤਿਹਾਸ ਮਿਥਿਹਾਸ ਬਣ ਜਾਵੇ, ਜੇਕਰ ਤੁਸੀਂ ਇਸ ਗੱਲ ਨੂੰ ਨਾ ਸਮਝੇ। ਹੁਣ ਅਗਲੀ ਗੱਲ ਆ ਜਾਂਦੀ ਸਾਡੀ ਲੀਡਰਸ਼ਿਪ ਦੀ। ਜਿਹੜੀ ਸਾਡੀ ਲੀਡਰਸ਼ਿਪ ਹੈ ਉਹਦੇ ਵਿੱਚੋਂ ਜਿਹੜਾ ਸਭ ਤੋਂ ਵੱਡਾ ਗੁਣ ਅੱਜ ਖਤਮ ਹੋਇਆ ਹੈ, ਚਾਹੇ ਉਹ ਐਸਟੈਬਲਿਸ਼ਮੈਂਟ ਵਾਲੀ ਲੀਡਰਸ਼ਿਪ ਹੈ ਚਾਹੇ ਐਸਟੈਬਲਿਸ਼ਮੈਂਟ ਦੇ ਖਿਲਾਫ ਹੈ, ਜਿਹੜਾ ਗੁਣ ਖਤਮ ਹੋਇਆ ਹੈ ਉਹ ਹੈ ਓਪੀਨੀਅਨ ਮੇਕਿੰਗ ਪਾਵਰ, ਨਜ਼ਰੀਆ ਨਿਰਧਾਰਨ ਸਮਰੱਥਾ। ਮਾਫ ਕਰਨਾ, ਪਿਛਲੇ 20 ਸਾਲਾਂ ਤੋਂ ਸਾਡੀ ਸਾਰੀ ਲੀਡਰਸ਼ਿਪ ਚਾਹੇ ਐਸਟੈਬਲਿਸ਼ਮੈਂਟ ਵਾਲੀ ਹੈ ਤੇ ਚਾਹੇ ਸਥਾਪਤੀ ਦੇ ਵਿਰੋਧ 'ਚ ਲੜ ਰਹੀ ਹੈ, ਉਹਨਾਂ ਦੇ 20 ਸਾਲਾਂ ਦੇ ਬਿਆਨ ਤੁਸੀਂ ਵੇਖ ਲਓ, ਕਦੀ ਨਹੀਂ ਰਲਦੇ ਆਪਸ ਦੇ ਵਿੱਚ। ਅੱਜ ਕੁਛ ਹੈ, ਕੱਲ ਕੁਛ ਹੈ, ਅੱਜ ਕੁਛ ਹੈ, ਕੱਲ ਕੁਛ ਹੈ। ਬਸ ਤੁਹਾਡੇ ਟਰੰਪ ਦੀ ਟਵੀਟ ਵਾਂਗੂ ਸਵੇਰੇ ਕੁਛ ਸ਼ਾਮ ਨੂੰ ਕੁਛ, ਇਹੀ ਕੁਛ ਹੋ ਰਿਹਾ। ਪਰ ਸਮੱਸਿਆ ਕਿੱਥੇ ਖੜੀ ਹੈ? ਸਮੱਸਿਆ ਇੱਥੇ ਖੜੀ ਹੈ ਕਿ 18ਵੀਂ ਸਦੀ ਦੀ ਜਿਹੜੀ ਸਾਡੀ ਲੀਡਰਸ਼ਿਪ ਗੁਰੂ ਗੋਬਿੰਦ ਸਿੰਘ ਤੇ ਗੁਰੂ ਨਾਨਕ ਸਾਹਿਬ ਦੀ ਵਿਚਾਰਧਾਰਾ ਦੇ ਵਿੱਚੋਂ ਨਿਕਲਦੀ ਹੈ, ਜਿਹੜੀ ਉਹ ਰਾਜ ਦੀ ਵਿਚਾਰਧਾਰਾ ਹੈ ਜਿਹਨੂੰ ਅਸੀਂ ਹਰ ਦੋ ਆਲਮ ਦੇ ਰੂਪ 'ਚ ਵੇਖਦੇ ਹਾਂ, ਜਿਹਨੂੰ ਬੰਦਾ ਸਿੰਘ ਬਹਾਦਰ ਦੇ ਸਿੱਕੇ ਦੇ ਉੱਪਰ ਉਕਰਿਆ ਵੇਖਦੇ ਆ ਕਿ ਤੇਗ ਨਾਨਕ ਵਾਹਬ ਅਸਤ ਸਿੱਕਾ ਜਦਬਰ ਹਰ ਦੋ ਆਲਮ। ਉਹ ਜਿਹੜੀ ਲੋਕ ਔਰ ਪਰਲੋਕ ਦੀ ਵਿਚਾਰਧਾਰਾ ਦੇ ਵਿੱਚੋਂ ਰਾਜਸੀ ਵਿਚਾਰਧਾਰਾ ਜਨਮ ਲੈਂਦੀ ਹੈ। ਉਸ ਰਾਜਸੀ ਵਿਚਾਰਧਾਰਾ ਦੇ ਵਿੱਚ ਸਿੱਖ ਦੀ ਰਾਜਨੀਤਿਕ, ਧਾਰਮਿਕ ਤੇ ਆਮ ਸਿੱਖ ਦੀ ਨਜ਼ਰੀਆ ਨਿਰਧਾਰਨ ਸਮਰੱਥਾ ਜਿਹੜੀ ਉਹ ਕਿੰਨੀ ਉੱਚੀ ਹੈ। ਅੱਜ ਦੇ ਸਿੱਖ ਨੂੰ ਬਹੁਤ ਜ਼ਿਆਦਾ, ਸਾਡੇ ਕੋਲ ਐਜੂਕੇਸ਼ਨ ਜ਼ਿਆਦਾ ਹੈ, ਸਾਧਨ ਜ਼ਿਆਦਾ ਨੇ, ਇਹਦੇ 'ਚ ਕੋਈ ਸ਼ੱਕ ਨਹੀਂ। ਪਰ ਜੇ ਮੈਂ ਸੱਚ ਦੱਸਾਂ ਤੇ ਜਿਹੜੀ ਰੂਹਾਨੀਅਤ ਅਧੀਨ ਚੇਤਨਤਾ ਉਹ ਖਤਮ ਹੁੰਦੀ ਜਾ ਰਹੀ ਹੈ। ਸਾਡੇ ਵਿੱਚੋਂ ਕਲੈਕਟਿਵ ਕੌਨਸ਼ੀਅਸਨੈਸ, ਮੈਂ ਕਈ ਵਾਰੀ ਹੈਰਾਨ ਹੋ ਜਾਂਦਾ ਕਿ ਜਿਨ੍ਹਾਂ ਲੋਕਾਂ ਦੇ ਕੋਲ ਕਲੈਕਟਿਵ ਕੌਨਸ਼ੀਅਸ ਨਾਮ ਦੀ ਚੀਜ਼ ਹੀ ਕੋਈ ਨਹੀਂ, ਉਹਨਾਂ ਨੇ ਹਿੰਦੂਤਵ ਦੇ ਨਾਮ ਹੇਠ ਸਾਰੇ ਹੀ ਖਿੱਤਿਆਂ ਨੂੰ ਇਕੱਠੇ ਕਰਕੇ ਉਸ ਨੂੰ ਕਲੈਕਟਿਵ ਕੌਨਸ਼ੀਅਸਨੈਸ ਦਾ ਨਾਮ ਦੇ ਦਿੱਤਾ। ਜਿਹੜਾ ਪਿਆਜ਼ ਨਹੀਂ ਖਾਂਦਾ ਉਹ ਵੀ ਹਿੰਦੂ ਹੈ, ਤੇ ਜਿਹੜਾ ਮੰਦਿਰ ਦੇ ਵਿੱਚ ਬੱਕਰੇ ਦੀ ਬਲੀ ਦਿੰਦਾ ਉਹ ਵੀ ਹਿੰਦੂ ਹੈ। ਉਹਨਾਂ ਨੇ ਸਾਰੇ ਅੰਤਰ ਵਿਰੋਧ ਨੂੰ ਖਤਮ ਕਰਕੇ ਇੱਕ ਸੰਗਠਿਤ ਚੇਤਨਾ ਦੇ ਰੂਪ 'ਚ ਆਪਣੇ ਆਪ ਨੂੰ ਲਾਮਬੰਦ ਕੀਤਾ। ਮਾਫ ਕਰਨਾ, ਅਸੀਂ ਨਿੱਕੀ ਨਿੱਕੀ ਗੱਲ ਤੋਂ ਇੱਕ ਦੂਜੇ ਦੇ ਨਾਲ ਅੰਤਰ ਵਿਰੋਧ ਪੈਦਾ ਕੀਤਾ। ਜਿਹੜੇ ਮਸਲੇ ਕੇਵਲ ਤੇ ਕੇਵਲ ਅਕਾਲ ਤਖਤ ਸਾਹਿਬ ਦੀ ਪੰਥ ਪ੍ਰਆਣਿਤ ਮਰਿਆਦਾ ਨੂੰ ਮੰਨ ਕੇ ਹੱਲ ਹੋ ਸਕਦੇ ਸੀ, ਅਸੀਂ ਉਹਨਾਂ ਮੁੱਦਿਆਂ ਦੇ ਉੱਪਰ ਵੀ ਇੱਕ ਦੂਜੇ ਦੇ ਐਸੇ ਜਾਨੀ ਦੁਸ਼ਮਣ ਬਣੇ ਆ। ਜੇ ਕਿਤੇ ਅਸੀਂ ਉਹਨਾਂ ਮੁੱਦਿਆਂ ਦੇ ਬਾਰੇ ਸੁਹਿਰਦਤਾ ਦੇ ਨਾਲ ਕੋਈ ਨੀਤੀ ਨਾ ਬਣਾਈ ਤੇ ਅੱਜ ਜੋ ਕੁਝ ਤੁਸੀਂ ਸੀਰੀਆ 'ਚ ਵੇਖ ਰਹੇ ਹੋ ਨਾ, ਇਹ ਕਰਬਲਾ ਦੇ ਮੈਦਾਨ ਦੀ ਸ਼ੁਰੂਆਤ ਹੈ। ਕਰਬਲਾ ਦੇ ਮੈਦਾਨ ਦੇ ਵਿੱਚ
ਜਿਸ ਵੇਲੇ ਜਜੀਦ ਦੇ ਹੱਥੋਂ, ਉਹਦੇ ਸੈਨਾਪਤੀ ਦੇ ਹੱਥੋਂ ਜਿਸ ਵੇਲੇ ਹੁਸੈਨ ਦਾ ਕਤਲ ਹੁੰਦਾ, ਜਿਸ ਦੇ ਬਾਰੇ ਡਾਕਟਰ ਮੁਹੰਮਦ ਇਕਬਾਲ ਲਿਖਦੇ ਨੇ, ਕਤਲੇ ਹੁਸੈਨ ਦਰਅਸਲ ਮਰਗ ਜਜੀਦ ਥਾ, ਇਸਲਾਮ ਜਿੰਦਾ ਹੋਤਾ ਹੈ ਹਰ ਕਰਬਲਾ ਕੇ ਬਾਅਦ। ਤੇ ਹੁਸੈਨ ਦੇ 2 ਬੇਟੇ ਅਲੀ ਅਲ ਅਸਗਰ ਤੇ ਅਲੀ ਅਲ ਅਕਬਰ ਦੇ 72 ਸਿਪਾਹੀਆਂ ਦੇ ਨਾਲ ਜਿਹੜੀ ਮੌਤ ਹੁੰਦੀ ਹੈ ਉਹਨਾਂ ਦੀ, ਜਿਸ ਨੂੰ ਇਸਲਾਮ ਦਾ ਇੱਕ ਧਿਰ ਸ਼ਹਾਦਤ ਕਹਿੰਦਾ ਹੈ, ਦੂਜਾ ਧਿਰ ਕਤਲ ਕਹਿੰਦਾ। ਸਾਡੇ 'ਚ ਵੀ ਅੱਜ ਉਹੀ ਪੈਦਾ ਹੋ ਰਹੇ ਨਾ, ਇੱਕ ਧਿਰ ਦੇ ਰਾਜਨੀਤਿਕ ਤੇ ਧਾਰਮਿਕ ਆਗੂ ਦੂਜੀ ਧਿਰ ਦੇ ਬੰਦੇ ਨੂੰ ਮਰਾਉਂਦੇ ਨੇ, ਉਹਨਾਂ ਵਾਸਤੇ ਸ਼ਹੀਦ ਹੈ, ਉਹਨਾਂ ਵਾਸਤੇ ਕਤਲ ਹੈ। ਬਿਲਕੁਲ ਸ਼ੀਆ ਤੇ ਸੁੰਨੀ ਦੀ ਨਹੀਂ ਐਵੇਂ ਰੱਖੀ ਜਾਂਦੀ ਹੈ। ਜਦੋਂ ਕਰਬਲਾ ਦੇ ਮੈਦਾਨ ਦੇ ਵਿੱਚ ਇੱਕ ਧਿਰ ਦੇ ਕਤਲ ਕੀਤੇ ਜਾਂਦੇ ਨੇ, ਉਹ ਸ਼ੀਆ ਦੇ ਵਾਸਤੇ, ਮਾਫ ਕਰਨਾ, ਉਹਨਾਂ ਦੇ ਵਾਸਤੇ ਸ਼ਹੀਦ ਬਣ ਜਾਂਦੇ ਨੇ, ਸੁੰਨੀਆਂ ਦੇ ਵਾਸਤੇ ਉਹ ਕੀਤੇ ਹੋਏ ਕਤਲ ਨੇ। ਔਰ ਉਹ ਜਿਹੜੀ ਕਰਬਲਾ ਦੇ ਮੈਦਾਨ ਦੇ ਵਿੱਚ 60 ਬੰਦਿਆਂ ਦੇ ਕਤਲ ਦੀ ਲੜਾਈ ਹੈ, ਅੱਜ ਸੀਰੀਆ ਦੇ ਵਿੱਚ ਤੁਸੀਂ ਉਸ ਦਾ ਕਿਹੜਾ ਰੂਪ ਵੇਖ ਰਹੇ ਹੋ? ਇੱਕ ਬਹੁਤ ਭਿਆਨਕ ਜੰਗ, ਪਰ ਚਿੰਗਾਰੀ ਤਾਂ ਇੰਨੀ ਕੁ ਸੀ ਨਾ ਜਿਹੜੀ ਕਰਬਲਾ ਦੇ ਮੈਦਾਨ 'ਚ ਸ਼ੁਰੂ ਹੋਈ। ਤੇ ਅੱਜ ਜਿਹੜੀ ਸਾਡੇ 'ਚ ਅੰਤਰ ਵਿਰੋਧ ਦੀ ਚਿੰਗਾਰੀ ਸ਼ੁਰੂ ਹੋ ਰਹੀ ਹੈ, ਜਿਨ੍ਹਾਂ ਮੁੱਦਿਆਂ ਕਰਕੇ ਅਸੀਂ ਸਮੁੱਚੀ ਕੌਮ ਨੂੰ ਸ਼ੀਆ ਔਰ ਸੁੰਨੀ ਵਰਗੇ ਵਰਗਾਂ 'ਚ ਵੰਡਦੇ ਜਾ ਰਹੇ ਹਾਂ, ਕੀ ਅੱਜ ਦੇ ਸਮੇਂ ਦੇ ਵਿੱਚ ਅਸੀਂ ਉਸ 'ਚ ਦੋਸ਼ੀ ਨਹੀਂ ਹਾਂ? ਬਿਲਕੁਲ ਦੋਸ਼ੀ ਹਾਂ। ਸਾਡੇ 'ਚੋਂ ਸਮੂਹਿਕ ਚੇਤਨਤਾ ਜਿਹੜੀ ਹੈ ਉਹ ਖਤਮ ਹੁੰਦੀ ਜਾ ਰਹੀ ਹੈ। ਕਿਉਂ ਖਤਮ ਹੁੰਦੀ ਜਾ ਰਹੀ ਹੈ? ਕਿ ਸਾਡੀ ਲੀਡਰਸ਼ਿਪ, ਸਥਾਪਤੀ ਵਿਰੋਧੀ ਲੀਡਰਸ਼ਿਪ ਤੇ ਆਮ ਸੰਗਤ ਦੇ ਵਿੱਚ, ਜਿਸ ਨੂੰ ਅਸੀਂ ਸਸਟੇਨਡ ਕੰਟੀਨਿਊਡ ਪ੍ਰੋਸੈਸ ਕਹਿੰਦੇ, ਲਗਾਤਾਰ ਇੱਕਸਾਰ ਮਾਨਸਿਕ ਵਿਕਾਸ ਦੀ ਕਿਰਿਆ, ਉਹ ਬਿਲਕੁਲ ਰੁਕੀ ਹੋਈ ਹੈ। ਸਾਡਾ ਮਾਨਸਿਕ ਵਿਕਾਸ ਪਤਾ ਕਿੱਥੋਂ ਤੱਕ ਹੈ? ਨਕਾਰਾਤਮਕ ਰੂਪ ਦੇ ਵਿੱਚ ਕਿਸੇ 'ਚ ਗਲਤੀਆਂ ਕਿੰਨੀਆਂ ਲੱਭਣੀਆਂ ਨੇ, ਸਕਾਰਾਤਮਕ ਰੂਪ 'ਚ ਗੁਣਾਂ ਦੀ ਸਾਂਝ ਦਾ ਜਿਹੜਾ ਸਾਡਾ ਸਫ਼ਰ ਸੀ ਰੁਕ ਚੁੱਕਾ ਹੈ। ਸਿਰਫ ਕੇਵਲ ਤੇ ਕੇਵਲ ਅਸੀਂ ਇੱਥੇ ਸੀਮਤ ਹੋ ਚੁੱਕੇ ਹਾਂ। ਪਰ ਸਿੱਖ ਦੇ ਵਿੱਚ ਰਾਜਨੀਤਿਕ ਤੌਰ ਤੇ ਸਮੂਹਿਕ ਚੇਤਨਤਾ ਜਿਹੜੀ ਉਹ ਕਿੰਨੀ ਜ਼ਿਆਦਾ ਹੈ? ਜ਼ਕਰੀਆ ਖਾਨ, ਅਹਿਮਦ ਸ਼ਾਹ ਅਬਦਾਲੀ ਦੇ ਨਾਲ ਵਾਰਤਾਲਾਪ। ਅਹਿਮਦ ਸ਼ਾਹ ਅਬਦਾਲੀ ਜ਼ਕਰੀਆ ਖਾਨ ਨੂੰ ਕਹਿੰਦਾ ਸਿੱਖਾਂ ਨੂੰ ਹੁਣ ਕਾਬੂ ਕਰਨਾ ਬੜਾ ਔਖਾ ਹੈ। ਕਾਬੂ ਕਰਨਾ ਕਿਉਂ ਔਖਾ ਹੈ? ਕਹਿੰਦਾ ਮੈਂ ਪਾਣੀਪਤ ਦੇ ਮੈਦਾਨ ਦੇ ਵਿੱਚ ਮਰੱਟਿਆਂ ਦਾ ਇੱਕ ਵਾਰੀ ਲੱਕ ਤੋੜਿਆ ਤੇ 2 ਲੱਖ ਮਰੱਟਾ ਸੀਗਾ, ਜਿੱਚੋਂ 70,000 ਮਾਰਿਆ ਗਿਆ। ਉਹਦੇ ਤੋਂ ਬਾਅਦ ਉਹਨਾਂ ਨੇ ਮੇਰੇ ਅੱਗੇ ਅੱਖ ਨਹੀਂ ਪੁੱਟੀ। ਪਰ ਆ ਜਿਹੜੇ ਸਿੱਖ ਨੇ, ਜਿਨ੍ਹਾਂ ਦੇ ਬਾਰੇ ਰਤਨ ਸਿੰਘ ਭੰਗੂ ਦਾ ਪੰਥ ਪ੍ਰਕਾਸ਼ ਕਹਿੰਦਾ, ਲੋਕ ਕਹੇ ਸਿੰਘ ਸਭ ਗਿਆ ਮਾਰਾ, ਬਚਿਓ 50 ਔਰ ਖੱਪ ਗਿਓ ਸਾਰਾ। ਕਹਿੰਦਾ ਵੱਡੇ ਘੱਲੂ ਘਾਰੇ ਦੇ ਵਿੱਚ ਮੈਂ ਸਾਰੇ ਹੀ ਮਾਰ ਦਿੱਤੇ, ਤੇ ਜਿਹੜੇ ਇਹਨਾਂ ਦੇ 50 ਬਚੇ, ਉਹਨਾਂ ਚੋਂ ਵੀ ਕੋਈ ਇੱਕ ਵੀ ਐਸਾ ਨਹੀਂ ਸੀ ਜਿਸ ਦੇ ਜਿਸਮ ਦੇ ਉੱਪਰ 18 ਤੋਂ ਘੱਟ ਫੱਟ ਹੋਣ। ਪਰ ਉਹਦੇ ਬਾਵਜੂਦ ਦੇ ਵਿੱਚ ਮੈਂ ਅਜੇ ਲਾਹੌਰ ਨਹੀਂ ਪਹੁੰਚਿਆ ਤੇ 42 ਦਿਨਾਂ ਦੇ ਵਿੱਚ ਇਹਨਾਂ ਨੇ ਜੈਨ ਖਾਨ ਤੇ ਭੀਖਣ ਖਾਨ ਨੂੰ ਮਾਰ ਕੇ ਸਰਹੰਦ ਫਤਿਹ ਕਰ ਲਈ। ਕਹਿੰਦਾ ਜਿਹੜੀ ਇਹਨਾਂ ਦੇ ਵਿੱਚ ਇਹ ਸਪਿਰਿਟ ਹੈ ਨਾ, ਇਹਨੂੰ ਹੁਣ ਤੁਸੀਂ ਗੁਲਾਮ ਨਹੀਂ ਬਣਾ ਸਕਦੇ। ਅੱਜ ਉਹ ਨਹੀਂ ਹੈਗੀ, ਇਹ ਉਸ ਸਪਿਰਿਟ ਦੀ ਗੱਲ ਹੈ 18ਵੀਂ ਸਦੀ ਦੀ। ਕਹਿੰਦਾ ਗੁਲਾਮ ਨਹੀਂ ਬਣਾ ਸਕਦੇ। ਇੱਕ ਪੱਖ ਹੈ ਕਿ ਇਹਨਾਂ ਨੂੰ ਆਪਣੇ ਦੁਸ਼ਮਣ ਵੀ ਨਾ ਬਣਾਓ। ਕਹਿੰਦਾ ਫਿਰ ਕਹਿੰਦਾ ਨਵਾਬੀ ਦੀ ਪੇਸ਼ਕਸ਼ ਕਰ ਦਿਓ। ਨਵਾਬੀ ਲੈ ਕੇ ਗਏ ਸਰਦਾਰ ਸ਼ਬੇਕ ਸਿੰਘ, ਜਿਹੜੇ ਕਿ ਤੀਸਰੇ ਪਾਤਸ਼ਾਹ ਦੇ ਵੇਲੇ ਤੋਂ ਜੰਬਰ ਪਿੰਡ ਦੇ ਰਹਿਣ ਵਾਲੇ ਰਾਇ ਭਾਗੂ ਦੇ ਖਾਨਦਾਨ ਦੇ ਵਿੱਚੋਂ ਸੀ। ਤੀਸਰੇ ਪਾਤਸ਼ਾਹ ਦੇ ਸਮੇਂ ਤੋਂ ਇਹ ਪਰਿਵਾਰ ਸਿੱਖੀ ਦੇ ਨਾਲ ਜੁੜਿਆ ਹੋਇਆ ਸੀ। ਸਰਦਾਰ ਸ਼ਬੇਕ ਸਿੰਘ ਲੈ ਕੇ ਗਏ ਨੇ ਨਵਾਬੀ। ਹੁਣ ਤੁਸੀਂ ਇੱਕ ਗੱਲ ਵੇਖਿਓ, ਜਿਹੜੀ ਸਿੱਖ ਦੀ ਸਮੂਹਿਕ ਚੇਤਨਤਾ ਉਹ ਕਿਵੇਂ ਦੀ ਹੈ। ਸ਼ਬੇਕ ਸਿੰਘ ਜ਼ਕਰੀਆ ਖਾਨ ਦੇ ਦਰਬਾਰ ਦੇ ਵਿੱਚ ਸਰਕਾਰੀ ਠੇਕੇਦਾਰ ਨੇ, ਨਾਲ ਫਾਰਸੀ ਦੇ ਵਿਦਵਾਨ ਨੇ। ਹਰਮੰਦਰ ਸਾਹਿਬ ਕੌਮ ਦੇ ਆਗੂ ਨੇ ਸਰਦਾਰ ਦਰਬਾਰਾ ਸਿੰਘ। ਆਮ ਸੰਗਤ ਇਕੱਠੀ ਹੋਈ ਹੈ। ਇਹ ਅਪ੍ਰੈਲ 1733 ਦੀ ਘਟਨਾ ਹੈ। ਹੁਣ ਤੁਸੀਂ ਇਹ ਗੱਲ ਵੇਖੋ ਕਿ 9 ਜੂਨ 1716 ਨੂੰ ਬਾਬਾ ਬੰਦਾ ਸਿੰਘ ਬਹਾਦਰ ਦੀ ਸ਼ਹਾਦਤ ਹੁੰਦੀ ਹੈ, ਤੇ ਅਪ੍ਰੈਲ 1733 ਦੇ ਵਿੱਚ ਏਸ਼ੀਆ ਦੀ ਸਭ ਤੋਂ ਵੱਡੀ ਹਕੂਮਤ ਸਿੱਖਾਂ ਨੂੰ ਨਵਾਬੀ ਦੀ ਪੇਸ਼ਕਸ਼ ਕਰਦੀ ਹੈ। 17 ਸਾਲਾਂ ਦੇ ਵਿੱਚ ਸਿੱਖਾਂ ਨੇ ਸਮੂਹਿਕ ਚੇਤਨਤਾ ਦਾ ਪ੍ਰਗਟਾ ਕਿਵੇਂ ਦਾ ਕੀਤਾ ਹੋਵੇਗਾ? ਉਹ ਪ੍ਰਗਟਾ ਪਤਾ ਕਿਵੇਂ ਦਾ ਸੀ? ਕਿ ਸਿੱਖ ਨੇ ਦੁਸ਼ਮਣ ਪ੍ਰਤੀ ਆਪਣੀ ਨੀਤੀ ਨੂੰ ਸਮੂਹਿਕ ਰੂਪ ਦੇ ਵਿੱਚ ਲਿਆ। ਨਾਨੂ ਸਿੰਘ ਗਰੇਵਾਲ ਵੱਡੇ ਘੱਲੂ ਘਾਰੇ ਤੋਂ ਬਾਅਦ ਸੁਨੇਹਾ ਲੈ ਕੇ ਆਉਂਦੇ ਨੇ ਸਰਦਾਰ ਜੱਸਾ ਸਿੰਘ ਆਲੂਵਾਲੀਆ, ਹਰੀ ਸਿੰਘ ਭੰਗੀ, ਕਰਮ ਸਿੰਘ ਤੇ ਚੜ੍ਹਤ ਸਿੰਘ ਦੇ ਕੋਲ। ਖਤਮ ਕਰਨਾ ਚਾਹੁੰਦੇ ਸੀ, ਤੁਹਾਨੂੰ ਕਰ ਨਹੀਂ ਸਕੇ। ਹੁਣ ਸਾਡੇ ਨਾਲ ਇੱਕ ਸੰਧੀ ਕਰ ਲਓ। ਸੰਧੀ ਕੀ ਹੈ? ਕਿ ਥੋੜੀ ਜੀ ਕਣਕ, ਗਵਾਰਾ, ਬਾਜਰਾ ਤੇ ਜੌਂ। ਪੰਜਾਬ 'ਚ ਉਦੋਂ ਝੋਨਾ ਨਹੀਂ ਸੀ ਹੁੰਦਾ। ਪਰਮਲ ਕੀ ਬਾਸ ਦੀ ਗੱਲ ਆਉਂਦੀ ਹੈ ਗੁਰਬਾਣੀ ਦੇ ਵਿੱਚ। ਝੋਨੇ ਦੀ ਪਰਮਲ ਵਾਲੀ ਕਿਸਮ ਉਗਾਈ ਜਾਂਦੀ ਸੀ, ਪਰ ਕਸ਼ਮੀਰ ਦੇ ਇਲਾਕੇ 'ਚ, ਪੰਜਾਬ 'ਚ ਉਦੋਂ ਝੋਨਾ ਨਹੀਂ ਸੀ ਹੁੰਦਾ। ਕਹਿੰਦੇ ਕਿ ਥੋੜੇ ਜੌਂ, ਮੱਕੀ, ਗਵਾਰਾ ਤੇ ਕਣਕ, ਇਹਨਾਂ 'ਚੋਂ ਥੋੜਾ ਜਿਹਾ ਨਜ਼ਰਾਨੇ ਦੇ ਰੂਪ ਦੇ ਵਿੱਚ ਸਾਨੂੰ ਦੇ ਦਿਆ ਕਰੋ, ਤੇ ਇੱਕ ਖਿੱਤੇ ਦੇ ਵਿੱਚ ਤੁਸੀਂ ਆਰਾਮ ਨਾਲ ਜ਼ਿੰਦਗੀ ਜੀ ਸਕਦੇ ਹੋ। ਹੁਣ ਕਿੰਨਾ ਸੌਖਾ ਹੈ। ਇੱਕ ਪਾਸੇ
ਤੇ 10 ਫਰਵਰੀ 1712 ਤੋਂ ਲੈ ਕੇ 1733 ਤੱਕ 8 ਵਾਰੀ ਇਹ ਫਰਮਾਨ ਜਾਰੀ ਹੋ ਗਿਆ ਹੋਵੇ ਕਿ ਨਾਨਕ ਪ੍ਰਸਤਾਂ ਬਾ ਬੇਅੰਤ ਬਾ ਕਤਲ ਰਸਾਨੰਦ, ਜਿੱਥੇ ਵੀ ਗੁਰੂ ਨਾਨਕ ਨੂੰ ਮੰਨਣ ਵਾਲਾ ਸਿੱਖ ਮਿਲਦਾ ਹੈ ਉਹਦਾ ਸਿਰ ਵੱਢ ਕੇ ਲਿਆਓ ਤੇ ਪੈਸੇ ਲੈ ਜਾਓ। ਪਰ ਉਹਦੇ ਬਾਵਜੂਦ ਏਸ਼ੀਆ ਦੀ ਸਭ ਤੋਂ ਵੱਡੀ ਹਕੂਮਤ ਜਿਹੜੀ ਆ ਸਿੱਖਾਂ ਨੂੰ ਨਵਾਬੀ ਦੀ ਪੇਸ਼ਕਸ਼ ਕਰ ਰਹੀ ਹੈ, ਨਵਾਬੀ ਤੋਂ ਪਹਿਲਾਂ ਇੱਕ ਖਿੱਤੇ ਦੀ ਪੇਸ਼ਕਸ਼ ਕਰ ਰਹੀ ਹੈ, ਤੇ ਉਸ ਪੇਸ਼ਕਸ਼ ਦੇ ਵਿੱਚ ਸਸਤਾ ਕਿੰਨਾ ਸੌਦਾ ਹੈ। ਅੱਜ ਤਾਂ ਅਸੀਂ ਛੋਟੀਆਂ-ਛੋਟੀਆਂ ਗੱਲਾਂ ਤੇ ਵਿਕ ਜਾਂਦੇ ਹਾਂ, ਬੜੀਆਂ ਛੋਟੀਆਂ-ਛੋਟੀਆਂ ਗੱਲਾਂ ਦੇ ਉੱਪਰ। ਪਰ ਉਦੋਂ ਸਿਰ ਦੀ ਗੱਲ ਹੈ ਕਿ ਸਿਰਾਂ ਦੇ ਮੁੱਲ ਪੈ ਰਹੇ ਨੇ, ਤੇ ਜਾਨ ਬਚਾਉਣ ਦਾ ਸਾਧਨ ਕਿੰਨਾ ਸੌਖਾ ਹੈ। ਮੱਕੀ ਦੇ ਦਿਓ, ਕਣਕ ਦੇ ਦਿਓ, ਗਵਾਰਾ ਦੇ ਦਿਓ, ਬਾਜਰਾ ਦੇ ਦਿਓ। ਸਿੱਖ ਇਕੱਠੇ ਹੁੰਦੇ ਨੇ, ਇਕੱਠੇ ਹੋਣ ਤੋਂ ਬਾਅਦ ਆਪਸ ਦੇ ਵਿੱਚ ਗੱਲਬਾਤ ਕਰਦੇ ਨੇ। ਗੱਲਬਾਤ ਕਰਨ ਤੋਂ ਬਾਅਦ ਇੱਕ ਮਤਾ ਤਿਆਰ ਕਰਦੇ ਨੇ। 5 ਸਿੰਘ, ਹਰੀ ਸਿੰਘ, ਕਰਮ ਸਿੰਘ, ਜੱਸਾ ਸਿੰਘ ਆਹਲੂਵਾਲੀਆ, ਚੜ੍ਹਤ ਸਿੰਘ ਤੇ ਸਰਦਾਰ ਬੁੱਢਾ ਸਿੰਘ, 5 ਸਿੰਘ ਫੈਸਲਾ ਕਰਦੇ ਨੇ। ਤੇ ਫੈਸਲਾ ਕਰਕੇ ਜਿਹੜਾ ਜਵਾਬ ਦਿੰਦੇ ਨੇ ਨਾ ਨਾਨੂ ਸਿੰਘ ਗਰੇਵਾਲ ਦੇ ਹੱਥ, ਜਿਹੜਾ ਉਹ ਅਬਦਾਲੀ ਦੇ ਕੋਲ ਲੈ ਕੇ ਜਾਂਦਾ ਹੈ, ਉਹ ਜਵਾਬ ਬੜਾ ਪਿਆਰਾ ਹੈ। ਕਹਿੰਦੇ ਸਾਡੇ ਵੱਲੋਂ ਸ਼ਾਹ ਨੂੰ ਕਹਿ ਦੇਣਾ ਜਾ ਕੇ, ਸੋਹਣ ਸਿੰਘ ਸੀਤਲ ਲਿਖਦੇ ਨੇ, ਸਾਡੇ ਵੱਲੋਂ ਸ਼ਾਹ ਨੂੰ ਕਹਿ ਦੇਣਾ ਜਾ ਕੇ, ਮਿਲਾਂਗੇ ਉਸ ਨੂੰ ਰਣ ਵਿੱਚ ਹੱਥ ਤੇਗ ਉਠਾ ਕੇ। ਨਹੀਂ, ਇਸ ਤਰ੍ਹਾਂ ਨਹੀਂ, ਅਧੀਨਗੀ ਨਹੀਂ ਮੰਨਾਂਗੇ। ਗੱਲ ਕਣਕ ਦੀ ਨਹੀਂ ਹੈ, ਗੱਲ ਜਵਾਰ ਦੀ ਨਹੀਂ ਹੈ, ਗੱਲ ਬਾਜਰੇ ਦੀ ਨਹੀਂ ਹੈ, ਗੱਲ ਮੱਕੀ ਦੀ ਹੈ, ਗੱਲ ਗੁਲਾਮੀ ਸਵੀਕਾਰ ਕਰਨ ਦੀ ਹੈ। ਸਾਡੀ ਸਮੂਹਿਕ ਚੇਤਨਤਾ ਤੇਰੀ ਗੁਲਾਮੀ ਸਵੀਕਾਰ ਨਹੀਂ ਕਰ ਸਕਦੀ, ਨਹੀਂ ਤੇ ਸਿਰ ਬਚਾਉਣਾ ਤੇ ਬੜਾ ਸੌਖਾ ਕਣਕ ਦੇ ਕੇ। ਸਾਡੇ ਵੱਲੋਂ ਸ਼ਾਹ ਨੂੰ ਕਹਿ ਦੇਣਾ ਜਾ ਕੇ, ਮਿਲਾਂਗੇ ਉਸ ਨੂੰ ਹੱਥ ਵਿੱਚ ਰਣ ਤੇਗ ਉਠਾ ਕੇ, ਸ਼ਰਤਾਂ ਲਿਖਾਂਗੇ ਰੱਤ ਨਾਲ, ਗੱਲ ਬੰਨੇ ਲਾ ਕੇ। ਸ਼ਾਹ ਨਜ਼ਰਾਨੇ ਸਾਥੋਂ ਭਾਲਦਾ ਇਉਂ ਈਨ ਮਨਾ ਕੇ, ਪਰ ਸ਼ੇਰ ਨਾ ਜਿਉਂਦੇ ਸੀਤਲਾ ਨੱਕ ਨੱਥ ਪਵਾ ਕੇ। ਗੱਲ ਆਜ਼ਾਦੀ ਤੇ ਗੁਲਾਮੀ ਦੀ ਹੈ, ਗੱਲ ਸਿਰ ਬਚਾਉਣ ਦੀ ਨਹੀਂ ਹੈ। ਸੋ ਇਹ ਸਿੱਖ ਦੀ ਸਮੂਹਿਕ ਚੇਤਨਤਾ ਹੈ ਜਿਹੜੀ 18ਵੀਂ ਸਦੀ ਦੇ ਵਿੱਚ ਉਹਦੇ ਜਿਸਮ ਦੇ ਵਿੱਚ ਟਰੈਵਲ ਕਰ ਰਹੀ ਹੈ, ਉਹਦੇ ਜਿਸਮ ਦੇ ਵਿੱਚ ਪ੍ਰਵਾਹਿਤ ਹੋ ਰਹੀ ਹੈ। ਜਿਹੜੀ ਚੇਤਨਤਾ ਉਸ ਪੱਖ ਤੋਂ ਆ ਰਹੀ ਹੈ ਜਿਹਨੂੰ ਭਾਈ ਸਾਹਿਬ ਭਾਈ ਗੁਰਦਾਸ ਕਹਿੰਦੇ ਨੇ, ਮਾਰਿਆ ਸਿੱਕਾ ਜਗਤ ਵਿੱਚ ਨਾਨਕ ਨਿਰਮਲ ਰਾਜ ਚਲਾਇਆ। ਉਹ ਜਿਹੜੀ ਰਾਜ ਦੀ ਪਰਿਭਾਸ਼ਿਤ ਚੇਤਨਤਾ ਹੈ, ਉਹਦੇ ਰੂਪ ਦੇ ਵਿੱਚ ਸਿੱਖ ਸਮੂਹਿਕ ਚੇਤਨਤਾ ਨੂੰ ਨਾਲ ਲੈ ਕੇ ਕਿਵੇਂ ਤੁਰਦਾ ਹੈ। ਅੱਜ ਸਾਡੇ ਰਾਜਨੀਤਿਕ, ਧਾਰਮਿਕ, ਆਮ ਆਵਾਮ ਤੇ ਸਰਕਾਰੀ ਬਿਊਰੋਕ੍ਰੇਸੀ, ਇਹਦੇ ਵਿੱਚ ਕਿਸੇ ਵੀ ਤਰ੍ਹਾਂ ਦੀ ਸਮੂਹਿਕ ਚੇਤਨਤਾ ਨਹੀਂ ਰਹੀ। ਪਰ ਸੱਚ ਜਾਣਿਓ, ਜੇ ਤੁਸੀਂ ਹਿੰਦੂਤਵ ਦੀ ਸਮੂਹਿਕ ਚੇਤਨਤਾ ਵੇਖਣੀ ਹੈ ਨਾ, ਤੇ ਅਫਜ਼ਲ ਗੁਰੂ ਨੂੰ ਜਿਹੜੀ ਫਾਂਸੀ ਦਿੱਤੀ ਗਈ ਉਹਦੇ ਹੁਕਮ ਦੇ ਵਿੱਚੋਂ ਵੇਖੋ। ਇੱਕ ਕਿਤਾਬ ਹੈ, ਇੰਟਰਨੈਟ ਤੇ ਅਵੇਲੇਬਲ ਹੈ, ਹੈਂਗਿੰਗ ਆਫ ਅਫਜ਼ਲ ਗੁਰੂ, ਅਰੁਦੰਤੀ ਰਾਏ ਦੀ ਲਿਖੀ ਹੋਈ। ਉਹਦੇ ਆਖਰੀ ਚੈਪਟਰ ਦੇ ਉੱਪਰ ਜੱਜਮੈਂਟ ਹੈ, ਤੇ ਤੁਸੀਂ ਜੱਜਮੈਂਟ ਨੂੰ ਸੁਣ ਕੇ ਹੈਰਾਨ ਹੋ ਜਾਵੋਗੇ ਕਿ ਅਫਜ਼ਲ ਗੁਰੂ ਨੂੰ ਫਾਂਸੀ ਦੇਣ ਤੋਂ ਪਹਿਲਾਂ ਜੱਜ ਕੀ ਕਹਿ ਰਿਹਾ। ਕਹਿੰਦਾ, ਵੀ ਹੈਵ ਨਾਟ ਇਨਫ ਪ੍ਰੂਫ ਟੂ ਹੈਂਗ ਹਿਮ, ਬਟ ਓਨਲੀ ਫॉर द ਸੈਟਿਸਫੈਕਸ਼ਨ ਆਫ ਕਲੈਕਟਿਵ ਕੌਨਸ਼ੀਅਸਨੈਸ ਵੀ ਡਿਸਾਈਡ ਟੂ ਹੈਂਗ ਹਿਮ। ਸਾਡੇ ਕੋਲ ਉਹਨੂੰ ਮਾਰਨ ਦੇ, ਫਾਂਸੀ ਦੇਣ ਦਾ ਕੋਈ ਸਬੂਤ ਨਹੀਂ ਹੈ, ਪਰ ਬਹੁ ਗਿਣਤੀ ਹਿੰਦੂ ਚੇਤਨਤਾ ਨੂੰ ਖੁਸ਼ ਕਰਨ ਦੇ ਵਾਸਤੇ ਸਾਨੂੰ ਫਾਂਸੀ ਦੇਣੀ ਪੈਣੀ ਹੈ। ਇਹ ਹੈ ਬ੍ਰਹਮਨਿਸਟਿਕ ਚੇਤਨਤਾ, ਇਹ ਹੈ ਬ੍ਰਹਮਨਿਸਟਿਕ ਨੈਸ਼ਨਲਿਜ਼ਮ, ਇਹ ਹੈ ਉਹਨਾਂ ਦੀ ਸਮੂਹਿਕ ਚੇਤਨਤਾ। ਸਾਡੇ ਚੋਂ ਖਤਮ ਹੋਈ ਸਮੂਹਿਕ ਚੇਤਨਤਾ। ਪਰ ਜਿਹੜੀ ਸਾਡੀ ਸਮੂਹਿਕ ਚੇਤਨਤਾ ਸੀ, ਉਹਦਾ ਮਿਆਰ ਉਦੋਂ ਬਹੁਤ ਉੱਚਾ ਸੀ ਜਦੋਂ ਇਹ ਗੁਰੂ ਨਾਨਕ ਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਦੀ ਵਿਚਾਰਧਾਰਾ ਚੋਂ ਆ ਰਹੀ ਸੀ। ਹੁਣ ਤੁਹਾਡੇ ਸਾਹਮਣੇ 4 ਚੀਜ਼ਾਂ ਨੇ, ਰਾਜਨੀਤੀ, ਧਰਮ, ਆਮ ਲੋਕ ਤੇ ਸਰਕਾਰੀ ਅਹਿਲਕਾਰ। ਗੁਰੂ ਨਾਨਕ ਸਾਹਿਬ ਇਹਨੂੰ 4 ਚੀਜ਼ਾਂ ਨੂੰ ਵੰਡਦੇ ਨੇ, ਰਾਜਾ, ਮੁਕੱਦਮ, ਕਾਜ਼ੀ, ਮੁੱਲਾ। ਗੁਰੂ ਨਾਨਕ ਸਾਹਿਬ ਕਹਿੰਦੇ, ਰਾਜੇ ਸ਼ੀਂਹ, ਮੁਕੱਦਮ ਕੁੱਤੇ, ਕਾਜੀ ਕੂੜ ਬੋਲ ਮਲ ਖਾਏ, ਮੁੱਲਾ ਰਿਲੀਜੀਅਸ ਇੰਸਟੀਟਿਊਸ਼ਨਸ। ਇਹ 4 ਚੀਜ਼ਾਂ ਨੇ, ਰਾਜਾ ਸਟੇਟ, ਮੁਕੱਦਮ ਬਿਊਰੋਕ੍ਰੇਸੀ, ਕਾਜ਼ੀ ਜੁਡੀਸ਼ਰੀ ਤੇ ਮੁੱਲਾ ਧਾਰਮਿਕ ਆਗੂ। ਹੁਣ ਜਦੋਂ ਇਹ ਸਾਰੇ ਕਰਪਟ ਹੋ ਜਾਂਦੇ ਨੇ, ਫਿਰ ਉਹਦੇ ਬਰਾਬਰ ਇੱਕ ਵੱਖਰੀ ਐਸਟੈਬਲਿਸ਼ਮੈਂਟ ਦੀ ਗੱਲ ਆਉਂਦੀ ਹੈ। ਤੁਸੀਂ ਜਫਰਨਾਮੇ ਚੋਂ ਪੜ੍ਹਦੇ ਹੋ, ਨਾ ਸਾਜ਼ੋ ਨਾ ਬਾਜ਼ੋ ਨਾ ਫੌਜ਼ੋ ਨਾ ਫਰਸ਼, ਖੁਦਾਵੰਦ ਬਖਸ਼ਿੰਦ ਏ ਐਸ਼ੋ ਅਰਸ਼। ਜਦੋਂ ਫਾਰਸੀ 'ਚ ਉਹ ਸ਼ਬਦ ਲੱਗ ਜਾਂਦਾ ਨਾ, ਉਹਦੇ 'ਚ ਹੁੰਦਾ ਕਿ ਪਹਿਲੇ ਸ਼ਬਦ ਨੂੰ ਦੂਜੇ ਸ਼ਬਦ ਨੂੰ ਤੋੜ ਕੇ ਨਹੀਂ ਵੇਖਿਆ ਜਾ ਸਕਦਾ। ਜਿਸ ਸਿੰਘ ਨੇ ਦੇ ਗੋ ਤੇ ਗੋ ਫਤਿਹ, ਦੇਗ ਤੇਗ ਤੇ ਫਤਿਹ ਦਾ ਜਿਹੜਾ ਕਨਸੈਪਟ ਹੈ, ਉਹ ਜਿੱਤ ਦੇ ਵਿੱਚ ਸਸਟੇਨਡ ਕੰਟੀਨਿਊਸ ਪ੍ਰੋਸੈਸ ਦੀ ਜਿਹੜੀ ਐਵਰ ਲਾਸਟਿੰਗ ਪ੍ਰੋਸਪੈਰਿਟੀ ਹੈ, ਉਸ ਪ੍ਰੋਸਪੈਰਿਟੀ ਨੂੰ ਤੁਸੀਂ ਤੋੜ ਕੇ ਨਹੀਂ ਵੇਖ ਸਕਦੇ ਦੇਗ ਤੇ ਤੇਗ ਨਾਲੋਂ। ਤੇ ਦੇਗ ਤੇ ਤੇਗ ਦੀ ਗੱਲ ਗੁਰੂ ਨਾਨਕ ਸਾਹਿਬ ਤੇ ਗੁਰੂ ਗੋਬਿੰਦ ਸਿੰਘ ਨਾਲ ਜੁੜ ਰਹੀ ਹੈ। ਇਹਦਾ ਮਤਲਬ ਕਿ ਜੇਕਰ ਤੁਸੀਂ ਇਸ ਸਿਧਾਂਤ ਨੂੰ ਤੋੜ ਕੇ ਨਹੀਂ ਵੇਖ ਸਕਦੇ, ਤੁਸੀਂ ਗੁਰੂ ਗੋਬਿੰਦ ਸਿੰਘ ਤੇ ਗੁਰੂ ਨਾਨਕ ਸਾਹਿਬ ਦੀ ਵਿਚਾਰਧਾਰਾ ਨੂੰ ਵੀ ਵੱਖਰਾ ਨਹੀਂ ਕਹਿ ਸਕਦੇ, ਇੱਕ ਹੈ। ਸੋ ਉਹ ਜਿਹੜੀ ਵਿਚਾਰਧਾਰਾ ਦਾ ਪੱਖ ਹੈ, ਉਹ ਪੱਖ ਜਿਹੜਾ ਹੈ, ਉਹ ਰਾਜਾ, ਮੁਕੱਦਮ, ਕਾਜ਼ੀ ਔਰ ਮੁੱਲਾ ਨੂੰ ਜਦੋਂ ਰਿਪਲੇਸ ਕਰਦਾ ਹੈ, ਤੇ ਉਹਦੇ ਸਾਹਮਣੇ ਜਿਹੜੀ ਸਿੱਖ ਦੀ ਸਮੂਹਿਕ ਚੇਤਨਤਾ ਹੈ, ਉਹ ਕਿਵੇਂ ਦੀ ਹੈ।
ਸਰਦਾਰ ਸ਼ਬੇਕ ਸਿੰਘ ਨਵਾਬੀ ਦੀ ਖਿੱਲਤ ਲੈ ਕੇ ਆਏ। ਇਹਨਾਂ ਦੇ ਪਿੰਡ ਦਾ ਨਾਮ ਵੀ ਆਉਂਦਾ ਦੀਪਾਲਪੁਰ, ਕੰਗਣਵਾਲ, ਝਬਾਲ, ਇਹਨਾਂ ਇਲਾਕਿਆਂ ਦੀ ਜ਼ਗੀਰ, ਉਹ ਪਾਕਿਸਤਾਨ ਦੇ ਵਿੱਚ ਪਿੰਡ ਹੈ ਦੀਪਾਲਪੁਰ ਜਿਹੜਾ ਇਸ ਵੇਲੇ। ਇਹਨਾਂ ਇਲਾਕਿਆਂ ਦੀ ਜ਼ਗੀਰ 1 ਲੱਖ ਦਾ ਸਾਲਾਨਾ ਨਜ਼ਰਾਨਾ, 1 ਸ਼ਾਹੀ ਕਿਰਪਾਨ, 1 ਜ਼ਿਗਾ, 1 ਕਲਗੀ, 1 ਕੜਿਆਂ ਦੀ ਜੋੜੀ ਤੇ 1 ਲਿਖਤੀ ਤੌਰ ਤੇ ਪਟਾ, ਇਹ 8 ਚੀਜ਼ਾਂ ਲੈ ਕੇ ਸਰਦਾਰ ਸ਼ਬੇਕ ਸਿੰਘ ਪਹੁੰਚੇ ਨੇ। ਹੁਣ ਸ਼ਬੇਕ ਸਿੰਘ ਸਿੱਖ ਹੈ ਪਰ ਸਰਕਾਰੀ ਅਹਿਲਕਾਰ ਹੈ। ਉਹ ਬਿਊਰੋਕ੍ਰੇਸੀ ਦਾ ਉਹ ਰੂਪ ਹੈ ਜਿਹੜਾ ਸਮੂਹਿਕ ਚੇਤਨਤਾ ਦੇ ਨਾਲ ਜੁੜਿਆ ਹੋਇਆ ਹੈ। ਜਦੋਂ ਉਹ ਦਰਬਾਰ ਸਾਹਿਬ ਆਉਣ ਲੱਗਾ ਹੈ ਤੇ ਦਰਬਾਰ ਸਾਹਿਬ ਪਹਿਰੇ ਤੇ ਖੜੇ ਸਿੱਖ ਕਹਿੰਦੇ ਨੇ ਤੁਸੀਂ ਅੰਦਰ ਨਹੀਂ ਜਾ ਸਕਦੇ, ਤੁਸੀਂ ਅੰਦਰ ਨਹੀਂ ਜਾ ਸਕਦੇ। ਕਾਰਨ ਕਿਉਂਕਿ ਅੰਦਰ ਪੰਥ ਖਾਲਸਾ ਬੈਠਾ ਹੈ, ਤੁਸੀਂ ਸਰਕਾਰੀ ਅਹਿਲਕਾਰ ਹੋ। ਹੁਣ ਰਤਨ ਸਿੰਘ ਭੰਗੂ ਦੇ ਮੁਤਾਬਕ ਸਰਦਾਰ ਮਹਿਤਾਬ ਸਿੰਘ ਦਾ ਜਵਾਬ ਕੀ ਹੈ? ਹਮ ਤਨਖਾਹੀਏ ਘਰ ਬਾਹਰੀ ਲੋਕ, ਪੰਥ ਖਾਲਸਾ ਬਖਸ਼ਣਯੋਗ। ਤੁਸੀਂ ਵੱਡੇ ਹੋ, ਤੁਹਾਡਾ ਫਰਜ਼ ਬਣਦਾ ਮੈਨੂੰ ਬਖਸ਼ਣਾ। ਮੈਂ ਤਨਖਾਹੀਆਂ, ਮੈਂ ਜ਼ਕਰੀਆ ਖਾਂ ਦੀ ਨੌਕਰੀ ਕਰ ਰਿਹਾ, ਪਰ ਮੈਂ ਹਾਂ ਸਿੱਖ, ਤੇ ਬਤੌਰ ਸਿੱਖ ਮਾਫੀ ਮੰਗਦਾ ਹੈ ਕਿ ਮੈਨੂੰ ਅੰਦਰ ਆਉਣ ਦੀ ਇਜਾਜ਼ਤ ਦਿਓ, ਭਾਵੇਂ ਕਿ ਮੈਂ ਮਿਲ ਵਰਤਣੀਆਂ ਹਾਂ, ਮੈਂ ਸਰਕਾਰ ਦੀ ਨੌਕਰੀ ਕਰ ਰਿਹਾ। ਹਮ ਤਨਖਾਹੀਏ ਘਰ ਬਾਹਰੀ ਲੋਕ, ਪੰਥ ਖਾਲਸਾ ਬਖਸ਼ਣਯੋਗ। ਅੰਦਰ ਜਾਂਦੇ ਨੇ। ਹੁਣ ਅੰਦਰ ਜਾ ਕੇ ਨਵਾਬੀ ਦੀ ਪੇਸ਼ਕਸ਼ ਕੀਤੀ ਜਾਂਦੀ ਹੈ ਸਰਦਾਰ ਦਰਬਾਰਾ ਸਿੰਘ ਨੂੰ। ਸਰਦਾਰ ਦਰਬਾਰਾ ਸਿੰਘ ਰਾਜਨੀਤਿਕ ਆਗੂ ਨੇ, ਨਵਾਬੀ ਨੂੰ ਉਹ ਠਕਰਾਉਂਦੇ ਨੇ ਰਾਜਨੀਤਿਕ ਨਜ਼ਰੀਏ ਦੇ ਵਿੱਚੋਂ। ਉਹ ਕਹਿੰਦੇ ਹਮ ਰਾਖਤ ਪਾਤਸ਼ਾਹੀ ਦਾਵਾ ਜਾਂ ਇਤਕੋ ਜਾਂ ਅਗਲੋ ਪਾਵਾ। ਸਰਦਾਰ ਸ਼ਬੇਕ ਸਿੰਘ, ਸਾਡਾ ਨਿਸ਼ਾਨਾ ਨਵਾਬੀ ਨਹੀਂ ਪਾਤਸ਼ਾਹੀ ਹੈ। ਹਮ ਕੋ ਪਾਤਸ਼ਾਹੀ ਨਾਨਕ ਦਈ, ਸਾਡਾ ਨਿਸ਼ਾਨਾ ਪਾਤਸ਼ਾਹੀ ਹੈ। ਅਸੀਂ ਖੈਰਾਤ ਦੇ ਵਿੱਚ ਨਵਾਬੀ ਨਹੀਂ ਲੈ ਸਕਦੇ। ਇਹ ਠੀਕ ਹੈ, ਇਹ ਛੋਟੇ ਜਿਹੇ ਇਲਾਕੇ ਦੀ ਨਵਾਬੀ ਲੈ ਕੇ ਅਸੀਂ ਜਾਨਾਂ ਤੇ ਬਚਾ ਸਕਦੇ ਹਾਂ, ਪਰ ਗੱਲ ਇਹ ਹੈ ਸਾਡਾ ਨਿਸ਼ਾਨਾ ਇਹ ਨਹੀਂ ਹੈ। ਹਮ ਰਾਖਤ ਪਾਤਸ਼ਾਹੀ ਦਾਵਾ। ਦਾਵਾ ਸ਼ਬਦ ਗੁਰਬਾਣੀ ਚ 2 ਰੂਪਾਂ ਚ ਆਉਂਦਾ ਹੈ। ਸੰਸਕ੍ਰਿਤ ਦੇ ਵਿੱਚ ਵੇਖੋਗੇ ਤੇ ਦਾਵਾ ਅਗਨ ਹੈ। ਦਾਵਾ ਅਗਨ ਬਹੁਤ ਤ੍ਰਿਣ ਜਾਲੇ ਕੋਈ ਹਰਿਓ ਬੂਟ ਰਹਿਓ ਨਹੀਂ। ਸੰਸਕ੍ਰਿਤ ਦੇ ਵਿੱਚ ਅਗਨੀ ਦੀ ਇੱਕ ਕਿਸਮ ਹੈ ਦਾਵਾ, ਪਰ ਜਦੋਂ ਤੁਸੀਂ ਇਹਨੂੰ ਅਰਬੀ ਚੋਂ ਲਓਗੇ, ਕਬੀਰ ਦਾਵਾ ਕੋ ਨਹੀਂ ਬੜੋ ਦੇਸ ਬੜ ਰਾਜ, ਉੱਥੇ ਹੈ ਹੱਕ। ਹਮ ਰਾਖਤ ਪਾਤਸ਼ਾਹੀ ਦਾਵਾ, ਬਾਦਸ਼ਾਹੀ ਸਾਡਾ ਹੱਕ ਹੈ। ਕਿਉਂ? ਹਮ ਕੋ ਪਾਤਸ਼ਾਹੀ ਨਾਨਕ ਦੀ, ਗੁਰੂ ਨਾਨਕ ਨੇ ਦਿੱਤੀ, ਸਾਡਾ ਹੱਕ ਹੈ। ਪਰ ਤੈਨੂੰ ਇੱਕ ਗੱਲ ਦੱਸਣਾ ਚਾਹੁੰਦੇ ਆ, ਮਤ ਸਮਝੀ ਕਿ ਸਾਡੀ ਜ਼ਿੰਦਗੀ ਦੇ ਲਾਈਫ ਸਪੈਨ ਚ ਮਿਲ ਸਕਦੀ ਹੈ। ਇਹ ਗੱਲ ਅਹਿਮ ਹੈ। ਅੱਜ ਸਾਡੀ ਸਮੱਸਿਆ ਹੈ, ਸਿੱਖ ਕਹਿੰਦਾ ਖਾਲਿਸਤਾਨ ਵੀ ਬਣੇ ਤੇ ਰਾਸ਼ਟਰਪਤੀ ਵੀ ਮੈਂ ਬਣਾ। ਇਹ ਸਾਡੀ ਸਮੱਸਿਆ ਹੈ। ਮੈਂ ਚਾਹੁੰਦਾ ਬਣਾ ਵੀ ਮੇਰੇ ਹੁੰਦਿਆਂ ਤੇ ਉਹਦਾ ਪ੍ਰਧਾਨ ਮੰਤਰੀ ਵੀ ਮੈਂ ਹੋਵਾਂ। ਇਹ ਜਿਹੜੀਆਂ ਇੰਨੀਆਂ ਵੱਡੀਆਂ ਲੜਾਈਆਂ ਹੁੰਦੀਆਂ, ਇਸ ਸੋਚ ਦੇ ਨਾਲ ਕਦੀ ਨਹੀਂ ਲੜੀਆਂ ਜਾਂਦੀਆਂ। ਜਿਹੜੀ ਕੌਮ ਦੀ ਸਮੂਹਿਕ ਚੇਤਨਤਾ ਦੀ ਲੜਾਈ ਹੁੰਦੀ ਹੈ, ਉਹ ਕੁਰਬਾਨੀ ਵਾਸਤੇ ਤਿਆਰ ਰਹਿਣ ਲਈ ਲੜੀ ਜਾਂਦੀ ਹੈ, ਅਹੁਦੇ ਦੀ ਪ੍ਰਾਪਤੀ ਲਈ ਨਹੀਂ ਲੜੀ ਜਾਂਦੀ। ਹੁਣ ਉੱਥੇ ਵੇਖੋ, ਕਹਿੰਦੇ ਸਾਡੀ ਲੜਾਈ ਪਾਤਸ਼ਾਹੀ ਤੱਕ ਹੈ, ਜਾਂ ਇਤਕੋ ਜਾਂ ਅਗਲੋ ਪਾਵਾ। ਜਾਂ ਤਾਂ ਇੱਥੇ ਜਿਉਂਦੇ ਜੀ ਲਵਾਂਗੇ, ਜੇ ਨਹੀਂ ਲਵਾਂਗੇ ਤੇ ਮਰ ਕੇ ਗੁਰੂ ਦੀ ਗੋਚ ਜਾਵਾਂਗੇ, ਸਾਡੀ ਤਾਂ ਵੀ ਪਾਤਸ਼ਾਹੀ ਹੈ। ਇਹ ਰਾਜਨੀਤਿਕ ਜਵਾਬ ਹੈ। ਸ਼ਬੇਕ ਸਿੰਘ ਰਾਜਨੀਤਿਕ ਜਵਾਬ ਤੋਂ ਥੋੜੇ ਜਿਹੇ ਨਾਖੁਸ਼ ਹੋ ਕੇ, ਮਾਯੂਸ ਹੋ ਕੇ ਧਾਰਮਿਕ ਲੀਡਰਸ਼ਿਪ ਦੇ ਕੋਲ ਜਾਂਦੇ ਨੇ। ਧਾਰਮਿਕ ਲੀਡਰਸ਼ਿਪ ਦੇ ਵਿੱਚ ਸਰਦਾਰ ਜੱਸਾ ਸਿੰਘ ਰਾਮਗੜੀਆ, ਮਹਾਰਾਜਾ ਰਣਜੀਤ ਸਿੰਘ ਦੇ ਪੜਦਾਦਾ ਬੁੱਢਾ ਸਿੰਘ ਜੀ, ਸਰਦਾਰ ਕਰਮ ਸਿੰਘ ਜੀ, ਬਾਬਾ ਦੀਪ ਸਿੰਘ ਸ਼ਹੀਦ ਤੇ ਬਾਬਾ ਜੱਸਾ ਸਿੰਘ, 5 ਸਿੰਘ ਬੈਠੇ ਨੇ। ਹੁਣ ਰਾਜਨੀਤਿਕ ਲੀਡਰਸ਼ਿਪ ਦੇ ਉੱਪਰ ਜਿਹੜੀ ਇਹ 5 ਪ੍ਰਧਾਨੀ ਵਿਚਾਰਧਾਰਾ ਇਹ ਲਿਫਾਫਿਆਂ ਚੋਂ ਨਿਕਲੀ ਨਹੀਂ ਹੈ, ਬਾਦਲਦਿਆਂ ਚੋਂ। ਉਹ ਕਿਹੜੀ ਹੈ? ਜਿਹੜੀ ਆਪਣਾ ਆਪਾ ਕੌਮ ਨੂੰ ਸਮਰਪਿਤ ਕਰਕੇ ਬੈਠੀ ਹੈ। ਹੁਣ ਜਦੋਂ ਉਹਨਾਂ ਨੂੰ ਸਰਦਾਰ ਸ਼ਬੇਕ ਸਿੰਘ ਕਹਿੰਦੇ ਨੇ ਕਿ ਤੁਸੀਂ ਨਵਾਬੀ ਪ੍ਰਵਾਨ ਕਰੋ, ਤੇ ਉਹ ਕੀ ਕਹਿੰਦੇ ਨੇ? ਕਹਿੰਦੇ ਪਾਤਸ਼ਾਹੀ ਛੱਡ ਕਿਮ ਲਿਵੇਂ ਨਵਾਬੀ। ਵੇਖੋ ਜਵਾਬ ਉਹੀ ਹੈ, ਪਰ ਕੇਸ ਵਿਚਾਰਧਾਰਾ ਚੋਂ ਆ ਰਿਹਾ। ਪਾਤਸ਼ਾਹੀ ਛੱਡ ਕਿਮ ਲਿਵੇਂ ਨਵਾਬੀ, ਇਤ ਉਤ ਕਿਮ ਹਮ ਕਰੇ ਖਰਾਬੀ। ਕਿਵੇਂ ਦੀ ਗੱਲ ਕਰਦਾ ਮਹਿਤਾਬ ਸਿੰਘ ਯਾਰ? ਪਾਤਸ਼ਾਹੀ ਛੱਡ, ਸ਼ਬੇਕ ਸਿੰਘ ਕਿਵੇਂ ਦੀ ਗੱਲ ਕਰਦਾ ਹੈ? ਪਾਤਸ਼ਾਹੀ 5 ਪਿਆਰਿਆਂ ਤੋਂ ਵੱਡਾ ਉਹਦਾ ਕਿਹੜਾ ਹੋ ਸਕਦਾ? ਇਸ ਬਾਦਸ਼ਾਹੀ ਨੂੰ ਛੱਡ ਕੇ ਛੋਟੀ ਜਿਹੀ ਨਵਾਬੀ ਕਿਉਂ ਲਈਏ? ਮਾਫ ਕਰਨਾ, ਅੱਜ ਤੇ ਰਾਜਨੀਤਿਕ ਲੀਡਰ ਕੁਰਸੀ ਤੇ ਬੈਠਾ ਹੁੰਦਾ, ਜਥੇਦਾਰ ਪੈਰਾਂ 'ਚ ਬੈਠੇ ਹੁੰਦੇ, ਤੇ ਕਈ ਸਾਡੀਆਂ ਸੰਪਰਦਾਵਾਂ ਦੇ ਆਗੂ ਪਲੇਟਾਂ 'ਚ ਵੇਸਣ ਪਾ ਕੇ ਖੜੇ ਹੁੰਦੇ ਨੇ। ਇੰਝ ਹੀ ਆ, ਹੋ ਰਿਹਾ ਹੈ। ਪਰ ਧਾਰਮਿਕ ਲੀਡਰਸ਼ਿਪ ਦੀ ਉਸ ਵੇਲੇ ਦੀ ਮਾਨਸਿਕ ਜਿਹੜੀ ਅਵਸਥਾ ਕਿੰਨੀ ਉੱਚੀ ਹੈ। ਪਾਤਸ਼ਾਹੀ ਛੱਡ ਕਿਵੇਂ ਲਿਵੇਂ ਨਵਾਬੀ। ਪਾਤਸ਼ਾਹੀ ਨੂੰ ਛੱਡ ਕੇ ਨਵਾਬੀ ਕਿਵੇਂ ਲਈਏ? ਅਸੀਂ ਧਾਰਮਿਕ ਪ੍ਰਕਿਰਿਆ ਚੋਂ ਲੰਘੇ ਲੋਕ ਆ। ਇਤ ਉਤ ਕਿਮ ਹਮ ਕਰੇ ਖਰਾਬੀ। ਅਸੀਂ ਆਪਣਾ ਲੋਕ ਤੇ ਪਰਲੋਕ ਬਰਬਾਦ ਕਿਉਂ ਕਰੀਏ? ਸਿੱਖ ਦੀ ਤਾਂ ਅਰਦਾਸ ਹੀ ਹੈ ਨਾ, ਲੋਕ ਸੁਖੀਏ ਪਰਲੋਕ ਸਹੇਲੇ, ਨਾਨਕ ਹਰ ਪ੍ਰਭ ਆਪੇ ਮਿਲੇ। ਕਹਿੰਦੇ ਜਦੋਂ ਲੋਕ ਤੇ ਪਰਲੋਕ ਦੀ ਅਵਸਥਾ ਸਾਨੂੰ ਸਿੱਖ ਦੀ ਰੂਹਾਨੀਅਤ ਅਵਸਥਾ 'ਚ ਪ੍ਰਾਪਤ ਹੋ ਰਹੀ ਹੈ, ਅਸੀਂ ਤੇਰੀ ਨਵਾਬੀ ਨੂੰ ਲੈ ਕੇ ਜਿਹੜੀ ਰੂਹਾਨੀਅਤ ਦੀ ਪਾਤਸ਼ਾਹੀ ਉਹ ਤੇਰੇ ਅੱਗੇ ਕਿਉਂ ਕੁਰਬਾਨ ਕਰ ਦਈਏ? ਹੁਣ ਫੈਸਲਾ ਗੁਰੂ ਪਾਤਸ਼ਾਹ ਦੇ ਹੱਥ।
ਕਿ ਗੁਰੂ ਗ੍ਰੰਥ ਸਾਹਿਬ ਮਹਾਰਾਜ ਤੋਂ ਪੁੱਛਿਆ ਜਾਵੇ ਕੀ ਕੀਤਾ ਜਾਵੇ ਨਵਾਬੀ ਦਾ। ਕੁਦਰਤੀ ਸਿੱਖ ਪਾਠ ਕਰ ਰਿਹਾ ਹੈ। ਰਤਨ ਸਿੰਘ ਭੰਗੂ ਕਹਿੰਦੇ ਨੇ ਕਿ ਉਸ ਪਾਠੀ ਦੇ ਮੂੰਹ 'ਚੋਂ ਅਰਦਾਸ ਆ ਰਹੀ ਹੈ, ਇੱਕ ਆਵਾਜ਼ ਆ ਰਹੀ ਹੈ, ਟਹਿਲ ਮਹਿਲ ਤਾਂ ਕੋ ਮਿਲੇ ਜਾ ਕੋ ਸਾਧ ਕਿਰਪਾਲ। ਉਸੇ ਗੱਲ ਨੂੰ ਹੀ ਫਰਮਾਨ ਮੰਨ ਲਿਆ ਗਿਆ ਕਿ ਟਹਿਲ ਮਹਿਲ ਤਾਕੋ ਮਿਲੇ ਜਾ ਕੋ ਸਾਧ ਕਿਰਪਾਲ। ਜਿਹੜਾ ਸੰਗਤ ਦੇ ਵਿੱਚ ਟਹਿਲ ਕਰ ਰਿਹਾ ਹੈ ਨਾ, ਉਹਨੂੰ ਹੀ ਨਵਾਬੀ ਦੇ ਦਿੱਤੀ ਜਾਵੇ, ਕਿਉਂਕਿ ਗੁਰੂ ਦਾ ਫੈਸਲਾ ਹੈ। ਹੁਣ ਸੰਗਤ ਦੇ ਵਿੱਚ ਸੇਵਾ ਕਰਕੇ ਆਇਆ, ਹਯਾਤ ਖਾਨ ਦੇ ਨਾਲ ਲੜ ਕੇ ਆਇਆ, ਇੱਕ ਮੱਥੇ ਦੇ ਉੱਪਰ ਫੱਟ ਹੈ, ਖੱਬੇ ਹੱਥ ਦੇ ਉੱਪਰ ਫੱਟ ਹੈ, ਗਰਮੀਆਂ ਦੇ ਦਿਨ ਨੇ, ਖੂਨ ਵਹਿ ਰਿਹਾ ਹੈ, ਮੱਥੇ ਤੇ ਖੂਨ ਪੂੰਝ ਰਿਹਾ ਹੈ, ਨਾਲ ਸੰਗਤ ਦੇ ਵਿੱਚ ਪੱਖੇ ਦੀ ਸੇਵਾ ਕਰ ਰਿਹਾ ਸਰਦਾਰ ਕਪੂਰ ਸਿੰਘ। ਹੁਣ ਇੱਕ ਜਵਾਬ ਸੀ ਸਾਡੀ ਰਾਜਨੀਤਿਕ ਲੀਡਰਸ਼ਿਪ ਦਾ, ਇੱਕ ਜਵਾਬ ਸੀ ਧਾਰਮਿਕ ਲੀਡਰਸ਼ਿਪ ਦਾ। ਹੁਣ ਇੱਕ ਜਰਨੈਲ ਹੈ ਕੌਮ ਦੇ ਵਾਸਤੇ ਲੜ ਰਿਹਾ ਸਿਪਾਹੀ, ਉਹਦਾ ਜਵਾਬ ਕੀ ਹੈ? ਜਦੋਂ ਉਹਨੂੰ ਕਿਹਾ ਜਾਂਦਾ ਹੈ ਸਰਦਾਰ ਕਪੂਰ ਸਿੰਘ, ਗੁਰੂ ਦੇ ਮੁਤਾਬਕ ਪੰਥ ਦਾ ਫੈਸਲਾ ਹੈ ਕਿ ਤੇਰੀ ਝੋਲੀ 'ਚ ਨਵਾਬੀ ਪਾਈ ਜਾਵੇ। ਕਹਿੰਦਾ ਹਮਕੋ ਲੋੜ ਨਵਾਬੀ ਨਾ ਹੀ, ਹਮਕੋ ਪਾਤਸ਼ਾਹੀ ਨਾਨਕ ਦਈ। ਕਹਿੰਦਾ ਸੇਵਾ 'ਚ ਬੜਾ ਮਜ਼ਾ ਆਉਂਦਾ, ਮੈਨੂੰ ਨਵਾਬੀ ਚਾਹੀਦੀ ਨਹੀਂ ਹੈ। ਅੱਜ ਸੋਚੀਏ ਅਸੀਂ, ਅੱਜ ਤੇ ਆਵਾਜ਼ਾਂ ਮਾਰਦੇ ਹਮਕੋ ਨਵਾਬੀ ਚਾਹੀਏ, ਪ੍ਰਧਾਨਗੀਆਂ ਤੋਂ ਲੜਾਈਆਂ ਹੁੰਦੀਆਂ ਨੇ, ਬੜਾ ਕੁਝ ਹੁੰਦਾ ਹੈ। ਪਰ ਉਦੋਂ ਸਿੱਖ ਦੀ ਜਿਹੜੀ ਸਮੂਹਿਕ ਚੇਤਨਤਾ ਹੈ, ਉਹਦੇ 'ਚ ਪੱਧਰ ਵੱਖੋ ਵੱਖਰੇ ਨੇ। ਇੱਕ ਰਾਜਨੀਤਿਕ ਪੱਧਰ ਹੈ, ਇੱਕ ਧਾਰਮਿਕ ਪੱਧਰ ਹੈ, ਇੱਕ ਆਮ ਲੜਨ ਵਾਲਾ ਸਿੱਖ ਹੈ, ਪਰ ਉਹਦੀ ਚੇਤਨਤਾ ਦਾ ਮਿਆਰ ਉਹੀ ਹੈ, ਜਿਸ ਨੂੰ ਅਸੀਂ ਬਿਲਕੁਲ ਕਵਾਂਗੇ ਕਿ ਓਪੀਨੀਅਨ ਮੇਕਿੰਗ ਪਾਵਰ, ਨਜ਼ਰੀਆ ਨਿਰਧਾਰਨ ਸਮਰੱਥਾ। ਕਿਸੇ ਵੀ ਮੁੱਦੇ ਦੇ ਉੱਪਰ ਉਹਨੇ ਵਿਚਾਰ ਕਿਵੇਂ ਦੇਣੇ ਨੇ, ਉਹ ਇੱਕ ਹੀ ਵਿਚਾਰ 'ਚੋਂ ਆ ਰਹੇ ਨੇ, ਕਿਉਂਕਿ ਉਹ ਵਿਚਾਰਧਾਰਾ ਗੁਰੂ ਨਾਨਕ ਸਾਹਿਬ ਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਨਾਲ ਪੂਰੀ ਤਰ੍ਹਾਂ ਦੇ ਨਾਲ ਪੁਰਨੂਰ ਹੋ ਚੁੱਕੀ ਹੈ। ਉਹ ਕਹਿੰਦੇ ਹਮਕੋ ਲੋੜ ਨਵਾਬੀ ਨਾਹੀ, ਹਮਕੋ ਪਾਤਸ਼ਾਹੀ ਨਾਨਕ ਦਈ। ਟਹਿਲ ਸਿੱਖਣ ਕੀ ਹਮਕੋ ਦਈ। ਸਿੱਖਾਂ ਦੀ ਸੇਵਾ ਦੇ ਵਿੱਚ ਜਿਹੜਾ ਆਨੰਦ ਆ ਰਿਹਾ, ਉਹ ਆਨੰਦ ਪਾਤਸ਼ਾਹੀ 'ਚ ਕਿੱਥੇ? ਕਹਿੰਦੇ ਨਹੀਂ, ਪੰਥ ਦਾ ਫੈਸਲਾ ਹੈ। ਤੇ ਕਹਿੰਦੇ ਜੇ ਪੰਥ ਦਾ ਫੈਸਲਾ ਹੈ ਤੇ ਮੇਰੀਆਂ ਸ਼ਰਤਾਂ ਨੇ। ਪਹਿਲੀ ਗੱਲ, ਨਵਾਬੀ ਲੈਣ ਤੋਂ ਬਾਅਦ ਮੈਂ ਤਖਤ ਤੇ ਨੀਚੇ ਬੈਠਣਾ। ਦੂਸਰੀ ਗੱਲ, ਮੈਂ ਦਲ ਦੇ ਘੋੜੇ ਸਾਂਭਣ ਦੀ ਤੇ ਸੰਗਤ ਦੇ ਵਿੱਚ ਪੱਖੇ ਦੀ ਸੇਵਾ ਨਹੀਂ ਜੇ ਛੱਡਣੀ। ਔਰ ਤੀਸਰੀ ਗੱਲ, ਨਵਾਬੀ ਤਾਂ ਮੇਰੀ ਝੋਲੀ 'ਚ ਪਾਇਓ ਜੇ ਗੁਰੂ ਦੀ ਹਜ਼ੂਰੀ 'ਚ ਪਹਿਲਾਂ 5 ਪਿਆਰਿਆਂ ਦੇ ਪੈਰਾਂ ਨੂੰ ਲਾਈ ਜਾਵੇ, ਕਿਉਂਕਿ ਮੈਂ ਵਜ਼ੀਰ ਖਾਨ ਨੂੰ ਇਹ ਸੁਨੇਹਾ ਦੇਣਾ ਚਾਹੁੰਦਾ ਕਿ ਤੇਰੀ ਨਵਾਬੀ ਨੂੰ ਅਸੀਂ ਜੁੱਤੀ ਦੀ ਨੋਕ ਦੇ ਨਾਲ ਸਵੀਕਾਰ ਕੀਤਾ, ਸਾਡੀ ਝੋਲੀ ਇਹਨਾਂ ਨਵਾਬੀਆਂ ਦੀ ਮੁਹਤਾਜ ਨਹੀਂ ਹੈਗੀ। ਸੋ ਇਹ ਜਿਹੜਾ ਸਿੱਖੀ ਦਾ ਸਮੂਹਿਕ ਚੇਤਨਾ ਦਾ ਪੈਰਾਮੀਟਰ ਹੈ, ਜਿਹੜਾ ਸਾਡਾ ਇਹ ਮਾਪਦੰਡ ਹੈ। ਵਕਤ ਮੇਰਾ ਸਮਾਪਤ ਹੋ ਗਿਆ ਜੀ। ਹਾਂਜੀ, ਵਕਤ ਮੇਰਾ ਸਮਾਪਤ ਹੋ ਗਿਆ ਜੀ। ਸੋ ਗੱਲ ਜਿੱਥੋਂ ਮੈਂ ਸ਼ੁਰੂ ਕੀਤੀ ਸੀ ਕਿ ਜੇਕਰ ਸਾਡੇ 'ਚ ਉਹ ਸਮੂਹਿਕ ਚੇਤਨਤਾ ਜਨਮ ਲਵੇਗੀ, ਉਹ ਸਮੂਹਿਕ ਚੇਤਨਤਾ ਉਦੋਂ ਜਨਮ ਲਵੇਗੀ ਜਦੋਂ ਸਾਡੇ ਵਿੱਚ ਗੁਰੂ ਨਾਨਕ ਸਾਹਿਬ ਤੇ ਗੁਰੂ ਗੋਬਿੰਦ ਸਿੰਘ ਦੀ ਵਿਚਾਰਧਾਰਾ ਦਾ ਇੱਕ ਸੂਤਰ ਪੱਖ ਪ੍ਰਨੂਰ ਹੋਵੇਗਾ। ਤੇ ਉਹ ਪੱਖ ਪ੍ਰਨੂਰ ਤਾਂ ਹੋ ਸਕਦਾ ਹੈ ਜੇ ਸਾਡੇ ਕੋਲ ਦੋਵੇਂ ਗੁਣ ਹੋਣਗੇ। ਉਹ ਦੋਵੇਂ ਗੁਣ ਜਿਹੜੇ ਨੇ, ਉਹ ਨੰਦ ਲਾਲ ਆਪਣੇ ਗੰਜਨਾਮੇ ਦੇ ਇੱਕ ਸ਼ੇਰ 'ਚ ਕਹਿੰਦੇ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਵਿੱਚ ਇੱਕ ਖੂਬੀ ਬੜੀ ਪਿਆਰੀ ਸੀ। ਉਹ ਖੂਬੀ ਕਿਹੜੀ ਸੀ? ਕਹਿੰਦੇ ਤੇਗ ਰਾਹ ਫਤਹ ਗੁਰੂ ਗੋਬਿੰਦ ਸਿੰਘ, ਜਾਨੋ ਦਿਲ ਰਾਹ ਰਾਹ ਗੁਰੂ ਗੋਬਿੰਦ ਸਿੰਘ। ਗੁਰੂ ਗੋਬਿੰਦ ਸਿੰਘ ਜਦੋਂ ਕਿਸੇ ਮਰਦੂਦ ਦੇ ਉੱਪਰ ਤੇਗ ਦਾ ਵਾਰ ਕਰਦਾ ਹੈ, ਉਹਨੂੰ ਮੁਰਦਾ ਬਣਾ ਦਿੰਦਾ ਹੈ, ਤੇ ਜਦੋਂ ਕਿਸੇ ਜ਼ਮੀਰ ਤੋਂ ਮਰੇ ਮੁਰਦੇ ਦੇ ਉੱਪਰ ਜ਼ਬਾਨ ਦਾ ਵਾਰ ਕਰਦਾ, ਉਹਨੂੰ ਮੁਰੀਦ ਬਣਾ ਲੈਂਦਾ। ਜਿੰਨਾ ਚਿਰ ਸਾਡੇ 'ਚ ਇਹ ਗੁਣ ਨਹੀਂ ਆਉਣਗੇ ਨਾ ਦੋ, ਉਹਨਾਂ ਚਿਰ ਤੱਕ ਅਸੀਂ ਉਸ ਸਮੂਹਿਕ ਚੇਤਨਤਾ ਨੂੰ ਨਾ ਸਮਝ ਸਕਾਂਗੇ, ਨਾ ਉਸ ਦਾ ਮੁਕਾਬਲਾ ਕਰ ਸਕਾਂਗੇ। 5 ਮਿੰਟ ਉੱਪਰ ਲੈ ਕੇ ਖਿਮਾ ਦਾ ਜਾ ਚੱਕਿਆ। ਡਾਕਟਰ ਸਾਹਿਬ ਆ ਪਿੱਛੇ, ਡਾਕਟਰ ਅਮਰਜੀਤ ਸਿੰਘ ਹੋਣੀ, ਅੱਜ ਕੋਈ ਨਹੀਂ, ਇਹਨਾਂ ਕੋਲ ਸੇਵਾ ਕਰਵਾ ਲੂੰ ਥੋੜੀ ਜਿਹੀ। ਕੱਲ੍ਹ ਵੀ ਮੈਂ ਟਾਈਮ ਇਹਨਾਂ ਦਾ ਬਹੁਤ ਵੱਧ ਲੈ ਗਿਆ ਸੀ। ਸੋ ਇੰਨੀਆਂ ਕੁ ਬੇਨਤੀਆਂ ਪ੍ਰਵਾਨ ਫਤਿਹ ਦੀ ਸਾਂਝ ਗੱਜ ਕੇ ਆਖਿਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਆਰੇ ਖਾਲਸਾ ਜੀ, ਆਓ ਪਹਿਲਾਂ ਫਤਿਹ ਸਾਂਝੀ ਕਰੀਏ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤਾਂ ਨੂੰ ਮੈਂ ਬੇਨਤੀ ਕਰਦਾ ਹਾਂ ਕਿ 1 ਘੰਟੇ ਤੋਂ ਵੀ ਘੱਟ ਦਾ ਸਮਾਂ ਹੋਰ ਬਾਕੀ ਰਹਿੰਦਾ ਹੈ। ਮੈਨੂੰ ਪਤਾ ਹੈ ਇਹ ਸੈਮੀਨਾਰਾਂ 'ਚ ਬੈਠਣਾ ਤੇ ਸੁਣਨਾ ਜਿਹੜਾ ਥੋੜ੍ਹਾ ਔਖਾ ਹੁੰਦਾ ਹੈ, ਪਰ ਜੇ ਅਸੀਂ ਅੱਜ ਦੇ ਹਾਲਾਤ ਦੀ ਗੱਲ ਕਰੀਏ, ਅੱਜ ਜੋ ਕੁਝ ਸਿੱਖ ਕੌਮ ਨਾਲ ਹੋ ਰਿਹਾ ਹੈ, ਜੇ ਸਾਨੂੰ ਘੰਟਾ 2 ਘੰਟੇ ਵੱਧ ਵੀ ਬਹਿਣਾ ਪਵੇ ਤਾਂ ਮੈਂ ਸਮਝਦਾ ਕਿ ਇਹ ਕੌਮ ਦੀ ਸੇਵਾ ਵੀ ਹੈ ਤੇ ਗੁਰੂ ਦੀਆਂ ਖੁਸ਼ੀਆਂ ਲੈਣ ਦੀ ਗੱਲ ਵੀ ਆ। ਸੋ ਬੇਨਤੀ ਕਰਦਾ ਕਿ ਆਪਣਾ ਜਿਹੜੇ ਵੀਰ ਚਾਹ ਪਾਣੀ ਪੀਣ ਜਾ ਰਹੇ ਆ, ਉਹ ਜਲਦੀ ਤੋਂ ਜਲਦੀ ਆਪਣਾ ਚਾਹ ਪਾਣੀ ਪੀ ਕੇ ਛਕ ਕੇ ਤੇ ਉਹ ਵਾਪਸ ਜਿਹੜਾ ਉਹ ਦੀਵਾਨ ਦੇ ਵਿੱਚ ਆ ਜਾਣ। ਤੇ ਮੈਂ ਬਹੁਤ ਧੰਨਵਾਦੀ ਹਾਂ ਸਰਦਾਰ ਗੁਲਵਿੰਦਰ ਸਿੰਘ ਜੀ ਭਿੰਦਾ, ਸਾਬਕਾ ਪ੍ਰਧਾਨ ਗੁਰਦੁਆਰਾ ਸਟਾਕਟਨ,
ਸਰਦਾਰ ਹਰਨੇਕ ਸਿੰਘ ਅਟਵਾਲ ਸਾਬਕਾ ਪ੍ਰਧਾਨ ਗੁਰਦੁਆਰਾ ਸਟਾਕਟਨ ਤੇ ਭਾਈ ਰਣਧੀਰ ਸਿੰਘ ਜੀ, ਉਹ ਵੀ ਇਸ ਸੈਮੀਨਾਰ ਵਿੱਚ ਪਹੁੰਚੇ ਆ। ਉਹਨਾਂ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਇੱਕ ਵਾਰ ਮੈਂ ਫਿਰ ਦੱਸ ਦਿਆਂ ਕਿ ਕੋਈ ਵੀ ਮੇਰਾ ਵੀਰ ਭੈਣ ਜਿਹੜਾ ਉਹ ਪ੍ਰੋਗਰਾਮ ਨੂੰ ਵਿੱਚ ਛੱਡ ਕੇ ਨਾ ਜਾਵੇ, ਕਿਉਂਕਿ ਅੱਜ ਦੇ ਸਮੇਂ ਦੀ ਗੱਲ ਹੋ ਰਹੀ ਆ, ਅੱਜ ਦੇ ਸਮੇਂ ਦੀ ਗੱਲ ਹੋਣੀ ਹੈ। ਤੇ ਜਿਹੜੇ ਮੇਰੇ ਵੀਰਾਂ ਨੇ, ਮੇਰੇ ਬੱਚਿਆਂ ਨੇ, ਮੇਰੇ ਬਜ਼ੁਰਗਾਂ ਨੇ ਪਿਛਲੇ 34-35 ਸਾਲਾਂ 'ਚ ਕੌਮ ਦੀ ਸੇਵਾ ਕੀਤੀ ਹੈ, ਉਹਨਾਂ ਦਾ ਸਨਮਾਨ ਵੀ ਕਰਨਾ ਹੈ। ਜਿਹੜੇ ਅੱਜ ਵੀ ਗੁਰਦੁਆਰਾ ਕਮੇਟੀਆਂ ਵਿੱਚ ਸੇਵਾ ਕਰ ਰਹੇ ਨੇ ਜਾਂ ਜਿਨ੍ਹਾਂ ਨੇ ਪਹਿਲਾਂ ਕੀਤੀ ਹੈ, ਉਹਨਾਂ ਦਾ ਵੀ ਮਾਣ ਸਤਿਕਾਰ ਕਰਨਾ ਹੈ। ਤੇ ਇਹਦੇ ਨਾਲ ਮੈਂ ਡਾਕਟਰ ਸੁਖਪ੍ਰੀਤ ਸਿੰਘ ਜੀ ਉਦੋਕੇ, ਜਿਨ੍ਹਾਂ ਨੇ ਬਹੁਤ ਹੀ ਵਧੀਆ ਤਰੀਕੇ ਨਾਲ ਤੁਹਾਨੂੰ ਸਿੱਖ ਇਤਿਹਾਸ ਤੋਂ ਜਾਣੂ ਕਰਵਾਇਆ ਹੈ, ਪਿਛਲੇ ਇਤਿਹਾਸ ਨੂੰ ਅੱਜ ਦੇ ਇਤਿਹਾਸ ਨਾਲ ਜੋੜ ਕੇ ਉਹ ਸਾਰਾ ਕੁਝ ਸਾਡੇ ਨਾਲ ਉਹਨਾਂ ਨੇ ਸ਼ੇਅਰ ਕੀਤਾ ਹੈ। ਉਹਨਾਂ ਦੇ ਤਹਿ ਦਿਲ ਤੋਂ ਧੰਨਵਾਦੀ ਹਾਂ। ਤੇ ਹੁਣ ਮੈਂ ਇਸ ਤੋਂ ਪਹਿਲਾਂ ਕਿ ਮੈਂ ਡਾਕਟਰ ਸਾਹਿਬ ਨੂੰ ਬੇਨਤੀ ਕਰਾਂ ਕਿ ਉਹ ਤੁਹਾਡੇ ਰੂਬਰੂ ਹੋਣ, ਤੇ ਮੈਂ ਸੰਗਤ ਨੂੰ ਬੇਨਤੀ ਕਰਦਾ ਕਿ ਜਿੰਨੀ ਜਲਦੀ ਹੋ ਸਕੇ ਉਹ ਇਸ ਪੰਡਾਲ ਦੇ ਵਿੱਚ ਵਾਪਸ ਆ ਜਾਣ, ਕਿਉਂਕਿ ਕੁਛ ਜਿਹੜੇ ਮਤੇ ਅਸੀਂ ਸੰਗਤ ਦੇ ਰੂਬਰੂ ਕਰਨੇ ਆ, ਜਿਨ੍ਹਾਂ ਦੀ ਪ੍ਰਵਾਨਗੀ ਅਸੀਂ ਲੈਣੀ ਆ। ਸੋ ਮਤੇ ਜਿਹੜੇ ਆ ਉਹ ਪੜ੍ਹਨ ਲੱਗੇ ਆ। ਤੇ ਮੈਂ ਸਾਰੇ ਜਿਹੜੇ 6 ਮਤੇ ਅਸੀਂ ਤਿਆਰ ਕੀਤੇ ਆ ਉਹ ਪੜ੍ਹਾਂਗਾ। ਉਸ ਤੋਂ ਬਾਅਦ ਜਿਹੜੀ ਆ ਉਹ ਇੱਕੋ ਵਾਰ ਸਾਰੇ ਸੰਗਤ ਦੀ ਜਿਹੜੀ ਪ੍ਰਵਾਨਗੀ ਲਈ ਜਾਊਗੀ। ਅੱਜ 24 ਜੂਨ 2018 ਦਿਨ ਐਤਵਾਰ ਨੂੰ ਹੇਵਰਡ ਕੈਲੀਫੋਰਨੀਆ ਵਿੱਚ ਸਿੱਖ ਧਰਮ ਦੀ ਹੋਂਦ ਅਤੇ ਸਿੱਖ ਰਾਜ ਦੇ ਵਿਸ਼ੇ ਉੱਤੇ ਸੈਮੀਨਾਰ ਕਰਵਾਇਆ ਗਿਆ, ਜਿਸ ਵਿੱਚ ਹੇਠ ਲਿਖੇ ਮਤੇ ਸੰਗਤ ਵਿੱਚ ਪੜ੍ਹੇ ਗਏ ਤੇ ਪ੍ਰਵਾਨਗੀ ਲਈ ਗਈ। ਜੂਨ 1984 ਸ੍ਰੀ ਦਰਬਾਰ ਸਾਹਿਬ ਅਤੇ ਹੋਰ 37 ਇਤਿਹਾਸਕ ਗੁਰਦੁਆਰਿਆਂ ਉੱਪਰ ਹੋਏ ਹਮਲੇ ਤੋਂ ਬਾਅਦ 26 ਜਨਵਰੀ 1986 ਨੂੰ ਸਿੱਖ ਪੰਥ ਵੱਲੋਂ ਸਰਬੱਤ ਖਾਲਸਾ ਬੁਲਾ ਕੇ 5 ਮੈਂਬਰੀ ਪੰਥਕ ਕਮੇਟੀ ਦੀ ਚੋਣ ਕੀਤੀ ਗਈ, ਜਿਸ ਨੇ 29 ਅਪ੍ਰੈਲ 1986 ਨੂੰ ਸਿੱਖ ਕੌਮ ਦਾ ਰਾਜਸੀ ਨਿਸ਼ਾਨਾ ਆਜ਼ਾਦ ਸਿੱਖ ਰਾਜ ਖਾਲਿਸਤਾਨ ਮਿਥਿਆ ਸੀ, ਜਿਸ ਦੀ ਪੂਰਤੀ ਲਈ ਲੱਖਾਂ ਸਿੰਘ ਸਿੰਘਣੀਆਂ ਨੇ ਆਪਣੀਆਂ ਕੁਰਬਾਨੀਆਂ ਕੀਤੀਆਂ। ਅੱਜ ਦਾ ਇਹ ਇਕੱਠ ਨਿਸ਼ਾਨੇ ਦੀ ਪੂਰਤੀ ਤੱਕ ਸੰਘਰਸ਼ ਜਾਰੀ ਰੱਖਣ ਦਾ ਪ੍ਰਣ ਦੁਹਰਾਉਂਦਾ ਹੈ। ਮਤਾ ਨੰਬਰ 2, ਅੱਜ ਦਾ ਇਹ ਇਕੱਠ 3 ਸਾਲ ਪਹਿਲਾਂ ਬਹਿਬਲ ਕਲਾਂ ਅਤੇ ਬਰਗਾੜੀ ਵਿੱਚ ਗੁਰੂ ਸਾਹਿਬ ਦੀ ਬੇਅਦਬੀ ਅਤੇ ਸਰਕਾਰ ਵੱਲੋਂ ਸਿੱਖਾਂ ਨੂੰ ਗੋਲੀਆਂ ਮਾਰ ਕੇ ਸ਼ਹੀਦ ਕਰਨ ਦੀ ਕਾਇਰਾਨਾ ਕਾਰਵਾਈ ਦੀ ਸਖਤ ਸ਼ਬਦਾਂ ਵਿੱਚ ਨਿਖੇਧੀ ਕਰਦਾ ਹੈ ਅਤੇ ਸ੍ਰੀ ਅਕਾਲ ਤਖਤ ਸਾਹਿਬ ਦੇ ਕਾਰਜਕਾਰੀ ਜਥੇਦਾਰ ਸਿੰਘ ਸਾਹਿਬ ਭਾਈ ਧਿਆਨ ਸਿੰਘ ਜੀ ਮੰਡ ਵੱਲੋਂ ਦੂਜੇ ਜਥੇਦਾਰ ਸਾਹਿਬਾਨਾਂ ਦੇ ਸਹਿਯੋਗ ਨਾਲ ਸ਼ੁਰੂ ਕੀਤੇ ਇਨਸਾਫ ਮੋਰਚੇ ਅਤੇ ਉਸ ਵਿੱਚ ਉਠਾਈਆਂ ਮੰਗਾਂ ਦੀ ਪੂਰਨ ਤੌਰ 'ਤੇ ਹਮਾਇਤ ਕਰਦਾ ਹੈ ਅਤੇ ਸਿੰਘ ਸਾਹਿਬਾਨ ਜਥੇਦਾਰ ਭਾਈ ਜਗਤਾਰ ਸਿੰਘ ਜੀ ਹਵਾਰਾ ਵੱਲੋਂ ਇਸ ਮੋਰਚੇ ਨੂੰ ਸਫਲ ਬਣਾਉਣ ਲਈ ਦਿੱਤੇ ਆਦੇਸ਼ਾਂ ਦੀ ਸ਼ਲਾਘਾ ਕਰਦਾ ਹੈ ਅਤੇ ਦੇਸ਼ਾਂ ਵਿਦੇਸ਼ਾਂ ਵਿੱਚ ਬੈਠੇ ਸਿੱਖਾਂ ਨੂੰ ਪੂਰਨ ਸਹਿਯੋਗ ਦੀ ਅਪੀਲ ਕਰਦਾ ਹੈ। ਮਤਾ ਨੰਬਰ 3, ਅੱਜ ਦਾ ਇਹ ਇਕੱਠ ਮੇਘਾਲਿਆ ਸ਼ਿਲੌਂਗ ਵਿੱਚ ਸਦੀਆਂ ਤੋਂ ਰਹਿ ਰਹੇ ਗਰੀਬ ਸਿੱਖ ਅਤੇ ਦਲਿਤ ਭਾਈਚਾਰੇ ਉੱਪਰ ਹੋ ਰਹੇ ਹਮਲੇ ਦੀ ਸਖਤ ਸ਼ਬਦਾਂ ਵਿੱਚ ਨਿਖੇਧੀ ਕਰਦਾ ਹੈ ਅਤੇ ਹਰ ਸੰਭਵ ਮਦਦ ਦਾ ਭਰੋਸਾ ਦਿੰਦਾ ਹੈ। ਪੰਜਾਬ ਵਿੱਚ ਬੈਠੀਆਂ ਸਿੱਖ ਜਥੇਬੰਦੀਆਂ, ਧਾਰਮਿਕ ਆਗੂਆਂ ਅਤੇ ਸਮਾਜ ਸੇਵੀ ਜਥੇਬੰਦੀਆਂ ਨੂੰ ਅਪੀਲ ਕਰਦਾ ਹੈ ਕਿ ਉਹ ਇਸ ਔਖੀ ਘੜੀ ਵਿੱਚ ਉਹਨਾਂ ਦੇ ਨਾਲ ਖੜਨ ਅਤੇ ਇਸ ਦੇ ਹੱਲ ਲਈ ਸਖਤ ਕਦਮ ਚੁੱਕੇ ਜਾਣ। ਮਤਾ ਨੰਬਰ 4, ਅੱਜ ਦਾ ਇਹ ਇਕੱਠ ਹਿੰਦੁਸਤਾਨ ਦੇ ਕਬਜ਼ੇ ਵਿੱਚ ਕਸ਼ਮੀਰੀਆਂ, ਸਿੱਖਾਂ, ਅਸਾਮੀਆਂ ਅਤੇ ਹੋਰ ਆਜ਼ਾਦੀ ਪਸੰਦ ਲੋਕਾਂ ਉੱਤੇ ਸਰਕਾਰੀ ਜ਼ਬਰ ਦੀ ਸਖਤ ਸ਼ਬਦਾਂ ਵਿੱਚ ਨਿੰਦਾ ਕਰਦਾ ਹੈ ਅਤੇ ਉਹਨਾਂ ਦੀ ਪੂਰਨ ਹਮਾਇਤ ਦਾ ਐਲਾਨ ਕਰਦਾ ਹੈ। ਮਤਾ ਨੰਬਰ 5,
ਅੱਜ ਦਾ ਇਹ ਇਕੱਠ ਭਾਰਤ ਵਿੱਚ ਅਤੇ ਖਾਸ ਕਰ ਪੰਜਾਬ ਵਿੱਚ ਕਿਸਾਨ ਭਰਾਵਾਂ ਅਤੇ ਮਜ਼ਦੂਰਾਂ ਦੀਆਂ ਖੁਦਕਸ਼ੀਆਂ ਉੱਪਰ ਚਿੰਤਾ ਜ਼ਾਹਰ ਕਰਦਾ ਹੈ ਅਤੇ ਇਸ ਪਿੱਛੇ ਸਰਕਾਰੀ ਬਦਨੀਤੀ, ਚਾਹੇ ਉਹ ਸੂਬਾ ਸਰਕਾਰ ਹੋਵੇ ਜਾਂ ਕੇਂਦਰੀ ਸਰਕਾਰ ਦੀ, ਸਖਤ ਸ਼ਬਦਾਂ ਵਿੱਚ ਨਿੰਦਾ ਕਰਦਾ ਹੈ ਅਤੇ ਇਹਨਾਂ ਸਰਕਾਰਾਂ ਨੂੰ ਤਾੜਨਾ ਕਰਦਾ ਹੈ ਕਿ ਕਿਸਾਨ ਅਤੇ ਮਜ਼ਦੂਰ ਸਮਾਜ ਦੀ ਸਾਰਗ ਹੁੰਦੇ ਹਨ। ਇਹਨਾਂ ਨੂੰ ਖਤਮ ਕਰਕੇ ਤੁਸੀਂ ਜਿਉਂਦੇ ਨਹੀਂ ਬਚ ਸਕਦੇ। ਮਤਾ ਨੰਬਰ 6, ਪਿਛਲੇ 34 ਸਾਲਾਂ 'ਚ ਪੰਜਾਬ ਅਤੇ ਖਾਸ ਕਰਕੇ ਸਿੱਖਾਂ ਨੂੰ ਖਤਮ ਕਰਨ ਦਾ ਹਰ ਹੀਲਾ ਵਰਤਿਆ ਜਾ ਰਿਹਾ ਹੈ। ਸਰਕਾਰੀ ਅੱਤਵਾਦ ਰਾਹੀਂ ਪਹਿਲਾਂ ਸਿੱਖ ਨੌਜਵਾਨਾਂ ਦਾ ਅੱਤਵਾਦੀ ਅਤੇ ਵੱਖਵਾਦੀ ਕਹਿ ਕੇ ਸ਼ਿਕਾਰ ਖੇਡਿਆ ਗਿਆ ਅਤੇ ਫਿਰ ਗੈਂਗਸਟਰ ਕਹਿ ਕੇ ਉਹਨਾਂ ਨੂੰ ਝੂਠੇ ਪੁਲਿਸ ਮੁਕਾਬਲਿਆਂ ਵਿੱਚ ਸ਼ਹੀਦ ਕੀਤਾ ਗਿਆ ਅਤੇ ਜਿਸ ਤੇ ਅੱਗੋਂ ਅੱਜ ਨੌਜਵਾਨਾਂ ਨੂੰ ਨਸ਼ੇ ਦੀ ਚਪੇਟ ਵਿੱਚ ਲਿਆ ਕੇ ਸਿੱਖ ਨੌਜਵਾਨੀ ਦਾ ਘਾਣ ਕੀਤਾ ਜਾ ਰਿਹਾ ਹੈ। ਇਹ ਸਭ ਸਰਕਾਰੀ ਤੰਤਰ ਦੀ ਸਾਜ਼ਿਸ਼ ਅਧੀਨ ਹੋ ਰਿਹਾ ਹੈ। ਪੜ੍ਹਾਈ, ਰੁਜ਼ਗਾਰੀ, ਵਪਾਰ, ਬੋਲੀ, ਸੱਭਿਅਤਾ, ਆਰਥਿਕ ਵਸੀਲੇ, ਧਾਰਮਿਕ ਵਿਸ਼ਵਾਸ, ਹਰ ਚੀਜ਼ ਨੂੰ ਯੋਜਨਾਬੱਧ ਤਰੀਕੇ ਨਾਲ ਖਤਮ ਕਰਨ ਦੀਆਂ ਸਾਜ਼ਿਸ਼ਾਂ ਘੜੀਆਂ ਜਾ ਰਹੀਆਂ ਨੇ। ਅੱਜ ਦਾ ਇਹ ਇਕੱਠ ਸਿੱਖਾਂ ਵਿੱਚ ਜਾਗਰਤੀ ਲਿਆਉਣ ਲਈ ਸਿੱਖ ਆਗੂਆਂ, ਖਾਸ ਕਰ ਧਾਰਮਿਕ ਆਗੂਆਂ ਨੂੰ ਇੱਕ ਝੰਡੇ ਹੇਠ ਇਕੱਠੇ ਹੋ ਕੇ ਕੌਮੀ ਲੜਾਈ ਲੜਨ ਦੀ ਅਪੀਲ ਕਰਦਾ ਹੈ। ਸੋ ਇਹ ਮਤੇ ਜਿਹੜੇ ਆ ਅੱਜ ਤੁਹਾਡੇ ਸਾਹਮਣੇ ਪੇਸ਼ ਕੀਤੇ ਗਏ ਆ। ਸੋ ਮੈਂ ਸਤਿ ਸ੍ਰੀ ਅਕਾਲ। 5 ਜੈਕਾਰੇ ਜੀ ਆਪਾਂ ਪੂਰੇ ਕਰਨੇ ਆ। ਬੋਲੇ ਸਤਿ ਸ੍ਰੀ ਅਕਾਲ। ਸਤਿ ਸ੍ਰੀ ਅਕਾਲ। ਸਤਿ ਸ੍ਰੀ ਅਕਾਲ। ਬੋਲੇ ਸੋ ਨਿਹਾਲ। ਸੋ ਇਹ ਮਤਿਆਂ ਦੀ ਪ੍ਰਵਾਨਗੀ ਹੁਣ ਡਾਕਟਰ ਸਾਹਿਬ ਨੂੰ ਬੇਨਤੀ ਕਰਦਾ ਕਿ ਉਹ ਆਪਣੇ ਵਿਚਾਰ ਸੰਗਤ ਨਾਲ ਸਾਂਝੇ ਕਰਨ ਤੇ ਸੰਗਤ ਨੂੰ ਬੇਨਤੀ ਕਰਦਾ ਕਿ ਪਲੀਜ਼ ਆਪਣੇ ਥਾਂ ਤੇ ਵਾਪਸ ਆ ਜਾਓ, ਕਿਉਂਕਿ ਸਮਾਂ ਜਿਹੜਾ ਆਪਣੇ ਕੋਲ ਬਹੁਤ ਥੋੜ੍ਹਾ ਹੈ ਤੇ ਵਿਚਾਰ ਜਿਹੜੇ ਬੜੇ ਗੰਭੀਰ ਹੈ। ਉਸ ਤੋਂ ਬਾਅਦ ਅਸੀਂ ਕੋਸ਼ਿਸ਼ ਹੈ ਕਿ ਸਾਡੀ 6:30 ਵਜੇ ਤੱਕ ਸਮਾਪਤੀ ਕਰਕੇ ਤੇ ਜਿਹੜਾ ਸਨਮਾਨ ਕੀਤਾ ਜਾਣਾ ਹੈ ਸੋ ਉਹ ਸਾਰਾ ਪ੍ਰੋਗਰਾਮ ਜਿਹੜਾ ਅਸੀਂ ਸੰਪੂਰਨ ਕਰਕੇ ਤੇ ਫਿਰ ਅਸੀਂ ਛੁੱਟੀਆਂ ਲਵਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਿਸੇ ਵੀਰ ਅੰਮ੍ਰਿਤਪਾਲ ਸਿੰਘ ਦਾ ਕ੍ਰੈਡਿਟ ਕਾਰਡ ਜਿਹੜਾ ਐਂਟਰੈਂਸ ਗੇਟ ਹੈਗਾ ਉੱਥੇ ਟੇਬਲ ਤੇ ਜਸਵੀਰ ਸਿੰਘ ਤੱਖਰ ਹੋਣਾ ਦੇ ਕੋਲੋਂ ਤੁਸੀਂ ਲੈ ਸਕਦੇ ਹੋ ਤੇ ਕਿਸੇ ਦਾ ਕ੍ਰੈਡਿਟ ਕਾਰਡ ਅੰਮ੍ਰਿਤਪਾਲ ਸਿੰਘ ਦਾ ਉੱਥੇ ਰਹਿ ਗਿਆ ਹੈਗਾ, ਸੋ ਉਹ ਉੱਥੋਂ ਲੈ ਲਵੇ। ਬਾਕੀ ਬਹੁਤ ਸਾਰੇ ਜਿਹੜੇ ਸੱਜਣ ਸੀਗੇ ਬਾਅਦ ਵਿੱਚ ਆਏ, ਉਹਨਾਂ ਦੇ ਨਾਮ ਮੇਰੇ ਕੋਲੇ ਆਏ ਨੇ ਵੀ ਸਾਡਾ ਜ਼ਰੂਰ ਇੱਥੇ ਹਾਜ਼ਰੀ ਲਵਾ ਦਿਓ। ਜਿਨ੍ਹਾਂ ਵਿੱਚ ਸਾਡੇ ਪ੍ਰਸਿੱਧ ਕਥਾਵਾਚਕ ਸਾਡੇ ਭਾਈ ਪਰਮਜੀਤ ਸਿੰਘ ਜੀ ਉੱਤਰਾਖੰਡ ਵਾਲੇ, ਉਹ ਵੀ ਸਾਡੇ ਦਰਮਿਆਨ ਪਹੁੰਚੇ ਨੇ। ਜਿਹੜੇ ਸਿਕਲੀਗਰ ਸਿੱਖਾਂ ਦੀ ਮਦਦ ਦੇ ਲਈ ਵੀ ਤੁਸੀਂ ਦੇਖਦੇ ਹੋ ਕਾਫੀ ਉਪਰਾਲੇ ਕਰਦੇ ਨੇ, ਉਹ ਵੀ ਅੱਜ ਇੱਥੇ ਪਹੁੰਚੇ ਹੋਏ ਨੇ। ਨਾਲ ਹੀ ਸਾਡੇ ਮੀਡੀਆ ਦੇ ਵਿੱਚੋਂ ਭਾਈ ਬਲਵਿੰਦਰਪਾਲ ਸਿੰਘ ਜੀ ਖਾਲਸਾ ਸ਼ਹੀਦ ਪਰਿਵਾਰਾਂ ਦੇ ਵਿੱਚੋਂ ਉਹ ਵੀ ਪਹੁੰਚੇ ਹੋਏ ਨੇ। ਭੈਣ ਜੀ ਭਗਵੰਤ ਕੌਰ ਜੀ ਸ਼ਹੀਦ ਪਰਿਵਾਰਾਂ ਦੇ ਵਿੱਚੋਂ ਉਹ ਵੀ ਸਾਡੇ ਵਿੱਚ ਪਹੁੰਚੇ ਨੇ ਤੇ ਸਾਡੇ ਸਤਨਾਮ ਸਿੰਘ ਜੀ ਖਾਲਸਾ ਸਾਡੇ ਲੋਕ ਵਾਲੇ ਉਹ ਵੀ ਪਹੁੰਚੇ ਨੇ। ਅਸੀਂ ਉਹਨਾਂ ਦਾ ਧੰਨਵਾਦ ਕਰਦੇ ਹਾਂ। ਕਾਫੀ ਸਾਰੇ ਨਾਮ ਜਿਹੜੇ ਸਾਡੇ ਕੋਲੋਂ ਰਹਿ ਗਏ ਹੋਣਗੇ ਉਹ ਅਸੀਂ ਬਾਅਦ ਵਿੱਚ ਅਨਾਉਂਸ ਕਰਾਂਗੇ। ਜਿਨ੍ਹਾਂ ਦਾ ਨਾਮ ਅਸੀਂ ਨਹੀਂ ਬੋਲ ਸਕੇ ਉਹ ਸਟੇਜ ਦੇ ਇੱਕ ਸਾਈਡ ਤੇ ਆ ਕੇ ਸਾਨੂੰ ਨੋਟ ਕਰਵਾ ਸਕਦੇ ਆ। ਹੁਣ ਆਪਾਂ ਡਾਕਟਰ ਅਮਰਜੀਤ ਸਿੰਘ ਜੀ ਕੋਲੋਂ ਆਪਣੇ ਜਿਹੜੇ ਅਨਮੋਲੇ ਵਿਚਾਰ ਆ ਸੁਣੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। दानव देव फनिंद निसाचर भूत भविख भवान जपेंगे, जीव जिते जल में थल में, पल ही पल में सब थाप थपेंगे, पुन प्रतापन बाढ़ जैत तुन, पापन के बहु पुंज खपेंगे, साध समूह प्रसन्न फिरै जग, शत्र सबे अवलोक चपेंगे। वाहिगुरु जी का खालसा, वाहिगुरु जी की फतेह।
ਇਸ ਜੂਨ ਦੇ ਮਹੀਨੇ 'ਚ ਜਿੱਥੇ ਗੁਰੂ ਅਰਜਨ ਸਾਹਿਬ ਦੀ ਸ਼ਹਾਦਤ ਜੂਨ 84 ਦਾ ਘੱਲੂਘਾਰਾ, ਬਾਬਾ ਬੰਦਾ ਸਿੰਘ ਬਹਾਦਰ ਦੀ ਸ਼ਹਾਦਤ ਤੇ ਮਹਾਰਾਜਾ ਰਣਜੀਤ ਸਿੰਘ ਜਿਹੜੇ 29 ਜੂਨ 1839 ਨੂੰ ਪਰਲੋਕ ਪਿਆਨਾ ਕਰ ਗਏ, ਇਹਨਾਂ ਸਾਰੀਆਂ ਯਾਦਾਂ ਨੂੰ ਪੰਥ ਮਨਾ ਰਿਹਾ ਤੇ ਸਾਡੇ ਲਈ ਇਹ ਵੱਡੇ ਭਾਗਾਂ ਵਾਲੀ ਗੱਲ ਹੈ ਕਿ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਵੈਸਟ ਕੋਸਟ ਵੱਲੋਂ ਇਸ ਵਿਚਾਰ ਗੋਸ਼ਟੀ ਦਾ ਪ੍ਰਬੰਧ ਕੀਤਾ ਗਿਆ, ਜਿੱਥੇ ਕਿ ਅਸੀਂ ਬੈਠ ਕੇ ਇਮਾਨਦਾਰੀ ਦੇ ਨਾਲ ਸੈਲਫ ਐਨਾਲਿਸਿਸ ਜਾਂ ਆਪਾ ਪੜਚੋਲ ਕਰ ਰਹੇ। ਅੰਗਰੇਜ਼ੀ ਦੇ ਦੋ ਸ਼ਬਦ ਨੇ, ਇੱਕ ਸੈਲਫ ਐਨਾਲਿਸਿਸ ਹੈ, ਇੱਕ ਸੈਲਫ ਕੰਡੈਮਨੇਸ਼ਨ ਹੈ। ਇੱਕ ਆਪਾ ਪੜਚੋਲ ਹੈ, ਇੱਕ ਆਪਾ ਨਖੇਦੀ ਹੈ। ਤੇ ਇਸ ਗੱਲ ਦਾ ਧਿਆਨ ਰਹੇ ਕਿ ਬਹੁਤ ਵਾਰ ਅਸੀਂ ਇਹ ਦੇਖਦੇ ਹਾਂ ਸਾਡੀਆਂ ਸਭਾਵਾਂ ਦੇ ਵਿੱਚ, ਵਿਚਾਰ ਚਰਚਾਵਾਂ ਦੇ ਵਿੱਚ, ਅਸੀਂ ਸੈਲਫ ਐਨਾਲਿਸਿਸ ਨਾਲੋਂ ਜਾਂ ਆਪਾ ਪੜਚੋਲ ਨਾਲੋਂ ਸੈਲਫ ਕੰਡੈਮਨੇਸ਼ਨ ਜ਼ਿਆਦਾ ਕਰਦੇ, ਆਪਾ ਨਖੇਦੀ ਜ਼ਿਆਦਾ ਕਰਦੇ। ਅਸੀਂ ਆਹ ਵੀ ਨਹੀਂ, ਅਸੀਂ ਆਹ ਵੀ ਨਹੀਂ, ਅਸੀਂ ਆਹ ਵੀ ਨਹੀਂ। ਇਹ ਪਹੁੰਚ ਬਹੁਤੀ ਕ੍ਰੀਏਟਿਵ ਜਾਂ ਪ੍ਰੋਡਕਟਿਵ ਨਹੀਂ ਹੁੰਦੀ। ਦੂਸਰਾ ਪਾਸਾ ਹੁੰਦਾ ਅਸੀਂ ਆਹ ਵੀ ਹੈ, ਅਸੀਂ ਆਹ ਵੀ ਹੈ, ਅਸੀਂ ਆਹ ਵੀ ਹੈ। ਤੇ ਜੂਨ ਦਾ ਮਹੀਨਾ ਇੱਕ ਗੱਲ ਯਾਦ ਕਰਵਾਉਂਦੇ, ਅੰਗਰੇਜ਼ੀ ਦੀ ਇੱਕ ਐਕਸਪ੍ਰੈਸ਼ਨ ਹੈ, ਫਰੋਮ ਕ੍ਰਾਸ ਟੂ ਕਰਾਊਨ। ਕ੍ਰਾਸ ਸਲੀਬ ਨੂੰ ਕਹਿੰਦੇ ਨੇ, ਫਾਂਸੀ ਨੂੰ ਕਹਿੰਦੇ ਨੇ, ਕਰਾਊਨ ਤਖਤ ਨੂੰ ਕਹਿੰਦੇ ਨੇ, ਰਾਜ ਦੇ ਉਸ ਤਾਜ ਨੂੰ ਕਹਿੰਦੇ ਨੇ। ਤੇ ਇਸ ਗੱਲ ਦਾ ਵੀ ਧਿਆਨ ਰਹੇ, ਬੇਸ਼ੱਕ ਅੱਜ ਅਸੀਂ ਸ਼ਬਦ ਸਰਦਾਰ ਇਸਤੇਮਾਲ ਕਰਦੇ। 20ਵੀਂ ਸਦੀ ਦੇ ਮਹਾਨ ਸਿੱਖ ਫਿਲਾਸਫਰ ਸਰਦਾਰ ਕਪੂਰ ਸਿੰਘ ਕਦੇ ਆਪਣੇ ਨਾਂ ਨਾਲ SARDAR ਨਹੀਂ ਸੀ ਲਿਖਣ ਦਿੰਦੇ, ਉਹ SIRDAR ਲਿਖਦੇ ਸੀ, ਸਿਰਦਾਰ। ਤੇ ਉਹ ਕਹਿੰਦੇ ਸੀ ਕਿ ਇਹ ਸ਼ਬਦ ਫਾਰਸੀ ਚੋਂ ਆਇਆ ਹੈ। ਦਾਰ ਦਾ ਮਤਲਬ ਹੈ ਸੂਲੀ, ਸਲੀਬ, ਕਿ ਹੈ ਸਰਦਾਰ ਦਾ ਦਾਰ ਉੱਤੋਂ ਦੀ ਰਸਤਾ, ਹੈ ਪਹਿਲਾਂ ਵਿਛੋੜਾ ਤੇ ਪਿੱਛੋਂ ਹਜ਼ੂਰੀ, ਹੈ ਦਾਣਾ ਫੁੱਟਣ ਵਾਸਤੇ ਭੋਏ 'ਚ ਮਿਲਦਾ, ਹੈ ਪਹਿਲਾਂ ਮਜ਼ਦੂਰੀ ਤੇ ਪਿੱਛੋਂ ਹੈ ਚੂਰੀ, ਹੈ ਆਸ਼ਿਕ ਲਈ ਸਿਰ ਕਟਾਣਾ ਜ਼ਰੂਰੀ, ਸ਼ਹੀਦਾਂ ਦਾ ਦਾਰੂ ਹੈ ਪਹਿਲਾਂ ਸਬੂਰੀ। ਕਿ ਜਿਹੜਾ ਸਿਰਦਾਰ ਹੈ, ਸਿਰਦਾਰ ਕਹਾਣ ਦਾ ਹੱਕਦਾਰ ਹੀ ਉਹ ਹੈ ਜਿਹੜਾ ਸਿਰ ਨੂੰ ਦਾਰ ਦੇ ਉੱਤੇ, ਸੂਲੀ ਦੇ ਉੱਤੇ ਰੱਖਣ ਲਈ ਤਿਆਰ ਹੈ, ਜਾਂ ਜਿਸ ਨੇ ਇਸ ਰਸਤੇ ਨੂੰ ਚੁਣਿਆ ਉਹ ਇਹ ਮੰਨ ਕੇ ਤੁਰਦੇ ਕਿ ਇਹ ਜਿਹੜਾ ਸਲੀਬ ਹੈ, ਇਹ ਜਿਹੜੀ ਫਾਂਸੀ ਹੈ, ਇਹ ਜਿਹੜੀ ਮੌਤ ਹੈ, ਜਿਹੜੀ ਸ਼ਹਾਦਤ ਹੈ, ਇਸ ਚੋਂ ਹੀ ਮੈਨੂੰ ਜ਼ਿੰਦਗੀ ਮਿਲਦੀ ਹੈ ਔਰ ਇਹ ਮੇਰਾ ਕਰਾਊਨ ਦਾ ਰਸਤਾ ਵੀ ਹੈ। ਜਿਵੇਂ ਡਾਕਟਰ ਉਦੋਕੇ ਦੁਹਰਾ ਰਹੇ ਸਨ ਕਿ ਜਦੋਂ ਸਿੱਖ ਦਾਅਵਾ ਕਰਦੇ ਸਨ ਸੋਵਰਨਿਟੀ ਦਾ, ਪਾਤਸ਼ਾਹਤ ਦਾ, ਤੇ ਬੜਾ ਸਿੰਪਲ ਫਰੇਜ਼ ਸੀ, ਹਮ ਰਾਖਤ ਪਾਤਸ਼ਾਹੀ ਦਾਵਾ ਜਾਂ ਇਤ ਕੋ ਜਾਂ ਅਗਲੋ ਪਾਵਾ। ਸਾਡੇ ਤਾਂ ਦੋਨਾਂ ਹੱਥਾਂ 'ਚ ਲੱਡੂ ਨੇ, ਸਾਡੇ ਤੇ ਦੋਨੋਂ ਪਾਸੇ ਪਾਤਸ਼ਾਹੀ ਹੈ। ਸਾਡਾ ਕਲੇਮ ਪਾਤਸ਼ਾਹਤ ਦੇ, ਸੋਵਰਨਿਟੀ ਦੇ। ਜਿਹੜੇ ਸ਼ਬਦ ਪਾਤਸ਼ਾਹਤ ਅਸੀਂ ਬਾਦਸ਼ਾਹ ਕਹਿੰਦੇ, ਔਰ ਜਦੋਂ ਇਹ ਸ਼ਬਦ ਬਦਲਦੇ ਰਹੇ ਨੇ, ਪਰਸ਼ੀਅਨ ਦੇ ਵਿੱਚ ਅਮੀਰ ਵੀ ਕਹਿੰਦੇ ਨੇ, ਅਸੀਂ ਜਦੋਂ ਮੀਰੀ ਪੀਰੀ ਕਹਿੰਦੇ ਹਾਂ ਤੇ ਫਿਰ ਇਸ ਗੱਲ ਦਾ ਧਿਆਨ ਰਹੇ ਕਿ ਮੀਰ ਸ਼ਬਦ ਅਮੀਰ ਚੋਂ ਆਇਆ। ਅੱਜ ਅਮੀਰ ਰਿਚ ਬੰਦੇ ਨੂੰ ਕਹਿੰਦੇ ਨੇ, ਪਰ ਅਮੀਰ ਦਾ ਮਤਲਬ ਸੋਵਰਨ ਸੀ। ਔਰ ਗੁਰਬਾਣੀ 'ਚ ਅਸੀਂ ਪੜ੍ਹਦੇ ਹਾਂ ਕਿ ਜਾਂ ਮੀਰ ਸੁਣਿਆ ਧਾਇਆ, ਬਾਬਰ ਦਾ ਨਾਂ ਨਹੀਂ ਹੈ, ਉਹ ਬਾਬਰ ਵਾਣੀ ਫਿਰ ਗਈ ਕੋਇਰ ਨਾ ਰੋਟੀ ਖਾਏ, ਦੂਸਰੇ ਕੌਂਟੈਕਸਟ 'ਚ। ਇੱਥੇ ਇਹ ਹੈ ਕਿ ਮੀਰ ਜਿਨੇ ਖੁਰਾਸਾਨ ਖਸਮਾਨਾ ਕੀਆ, ਹਿੰਦੁਸਤਾਨ ਡਰਾਇਆ, ਇਹ ਮੀਰ ਸੋਵਰਨ ਹੈ, ਪਾਤਸ਼ਾਹ ਹੈ, ਬਾਦਸ਼ਾਹ ਹੈ, ਕਿਉਂਕਿ ਲੋਕਾਂ ਦੀ ਕਿਸਮਤ, ਲੋਕਾਂ ਦੀ ਜਾਨ ਅਲਟੀਮੇਟਲੀ ਬਾਦਸ਼ਾਹ ਦੇ ਹੱਥਾਂ 'ਚ ਹੁੰਦੀ ਸੀ। ਉਹਨਾਂ ਦੇ ਕੋਲ ਮੌਤ ਦੇਣ ਦਾ ਹੱਕ ਹੈ। ਔਰ ਇੱਧਰ ਗੱਲ ਜਦੋਂ ਅਸੀਂ ਗੁਰਬਾਣੀ, ਗੁਰਸਿੱਖੀ ਜਾਂ ਸਿੱਖ ਕਰੈਕਟਰ ਦੀ ਕਰਦੇ ਹਾਂ, ਸਿੱਖ ਫਲਸਫੇ ਦੀ ਕਰਦੇ ਹਾਂ, ਤੇ ਸਾਡੀ ਟ੍ਰੇਨਿੰਗ ਇਸ 'ਚ ਹੈ ਕਿ ਕੋ ਹਰ ਸਮਾਨ ਨਹੀਂ ਰਾਜਾ, ਇਹ ਜੋ ਭੂਪਤ ਦਿਵਸ ਚਾਰ ਕੇ ਝੂਠੇ ਕਰਤ ਦਿਵਾਜਾ।
ਹੁਣ ਸੋਵਰਨਿਟੀ ਜਾਂ ਪਾਤਸ਼ਾਹਤ ਨਿਕਲਦੀ ਹੀ ਰੱਬ ਚੋਂ ਹੈ, ਕਿਉਂਕਿ ਰੱਬ ਸੋਵਰਨ ਹੈ। ਔਰ ਜਿਨ੍ਹਾਂ ਨੂੰ ਇਸ 4 ਜੁਲਾਈ 1776 ਦੀ ਡੈਕਲੇਰੇਸ਼ਨ ਆਫ ਇੰਡੀਪੈਂਡੈਂਸ, ਜਿਸ ਨੂੰ ਟਾਮਸ ਜੈਫਰਸਨ ਨੇ ਜਿਹੜਾ ਉਹ ਲਿਖਿਆ, ਤੇ ਉਸ ਦਾ ਪਹਿਲਾ ਲਫ਼ਜ਼ ਹੀ ਇਹ ਹੈ ਕਿ ਵੀ ਆਲ ਆਰ ਕ੍ਰੀਏਟਡ ਇਕੁਅਲ। ਜਦੋਂ ਕੋਈ ਕਿਸੇ ਤੇ ਹੱਕ ਜਮਾਉਂਦਾ ਹੈ, ਕੋਈ ਕਿਸੇ ਦੇ ਰਿਸੋਰਸਿਸ ਨੂੰ ਲੁੱਟਦਾ ਹੈ, ਕੋਈ ਕਿਸੇ ਤੇ ਆਪਣਾ ਧਰਮ ਥੋਪਦਾ ਹੈ, ਕੋਈ ਕਿਸੇ ਤੇ ਆਪਣੀ ਤਹਿਜ਼ੀਬ ਲਾਗੂ ਕਰਨੀ ਚਾਹੁੰਦਾ ਹੈ, ਤੇ ਉਸ ਦਾ ਚੈਲੰਜ ਇੱਥੋਂ ਆਉਂਦਾ ਹੈ ਕਿ ਰੱਬ ਨੇ ਸਭ ਨੂੰ ਬਰਾਬਰ ਬਣਾਇਆ। ਔਰ ਇਹੀ ਬਰਾਬਰੀ ਦੀ ਗੱਲ ਜਦੋਂ ਅਸੀਂ ਖਾਲਿਸਤਾਨ ਸ਼ਬਦ ਜਾਂ ਖਾਲਿਸਤਾਨ ਦੀ ਪ੍ਰਾਪਤੀ ਜਾਂ ਇਸ ਦੇ ਨਿਸ਼ਾਨੇ ਦੀ ਗੱਲ ਕਰਦੇ, ਤੇ ਅਫਸੋਸ ਹੈ ਕਿ ਜਿਸ ਕੌਮ ਦਾ ਜਨਮ ਹੀ ਪਾਤਸ਼ਾਹਤ ਦੇ ਕਨਸੈਪਟ ਚੋਂ ਹੋਇਆ ਹੋਵੇ, ਜਦੋਂ ਅਸੀਂ ਗੁਰਬਾਣੀ ਈਡੀਅਮ ਔਰ ਜਿਹੜਾ ਸਿੰਬੋਲਿਜ਼ਮ ਹੁੰਦਾ ਹੈ, ਸਿੰਬਲਸ ਹੁੰਦੇ ਨੇ, ਕਈ ਵਾਰ ਉਹਨਾਂ ਤੋਂ ਹੀ ਬਹੁਤੇ ਧਰਮਾਂ ਨੇ, ਜਿਵੇਂ ਦੱਸਿਆ ਗਿਆ ਕਿ ਕੋਈ ਸਤਜੁਗ ਤ੍ਰੇਤਾ ਦੁਆਪਰ ਸਾਰੀ ਹਿਊਮਨ ਹਿਸਟਰੀ 8000 ਸਾਲ 'ਚ ਆ ਜਾਂਦੀ ਹੈ। 8000 ਸਾਲ ਦੀ ਸਾਡੇ ਕੋਲ ਰਿਕਾਰਡਡ ਹਿਸਟਰੀ ਤੋਂ ਗੱਲ ਸ਼ੁਰੂ ਹੁੰਦੀ ਹੈ। ਹੁਣ ਇਹਨੂੰ 8000 ਸਾਲ ਨੂੰ ਸਤਜੁਗ ਬਣਾ ਲਓ, ਤ੍ਰੇਤਾ ਬਣਾ ਲਓ, ਦੁਆਪਰ ਬਣਾ ਲਓ, ਕਲਯੁਗ ਬਣਾ ਲਓ, ਤੇ ਜਿਨ੍ਹਾਂ ਦਾ ਮਿਥਿਹਾਸ ਸੀ, ਜਿਹੜਾ ਮਿਥ ਸੀ, ਜਿਹੜਾ ਇਹ ਕਲਪਨਾ ਸੀ, ਮਿਥਿਆ ਗਿਆ ਸੀ, ਉਹ ਤਾਂ ਉਸ 8000 ਸਾਲ 'ਚੋਂ ਵੀ ਸਤਜੁਗ, ਤ੍ਰੇਤਾ, ਦੁਆਪਰ, ਕਲਯੁਗ ਕੱਢ ਰਹੇ ਨੇ। ਤੇ ਸਾਡਾ ਜਿਹੜਾ ਹਿਸਟਰੀ ਗਰਾਊਂਡਡ ਧਰਮ ਹੈ, ਇਹ ਵਰ੍ਹਾ 2018 ਦਾ ਗੁਰੂ ਨਾਨਕ ਸਾਹਿਬ ਦੇ ਪ੍ਰਕਾਸ਼ ਦਾ 550ਵਾਂ ਵਰ੍ਹਾ ਵੀ ਹੈ। ਔਰ ਲਗਭਗ ਜਦੋਂ ਅਸੀਂ 15ਵੀਂ ਸਦੀ ਦੇਖਦੇ, 1469 'ਚ ਗੁਰੂ ਨਾਨਕ ਸਾਹਿਬ ਪ੍ਰਕਾਸ਼ਮਾਨ ਹੁੰਦੇ ਨੇ, ਇਹ ਉਹ ਹੈ ਜਦੋਂ ਆਲਰੇਡੀ ਦੁਨੀਆ ਜੁੜ ਚੁੱਕੀ ਹੈ ਇੱਕ ਦੂਜੇ ਨਾਲ, ਮਾਡਰਨ ਏਜ ਦੀ ਸ਼ੁਰੂਆਤ ਹੋਈ ਹੈ। 1469 'ਚ ਗੁਰੂ ਨਾਨਕ ਸਾਹਿਬ ਪ੍ਰਕਾਸ਼ਮਾਨ ਹੁੰਦੇ ਨੇ। ਇਧਰ ਪੁਰਤਗਾਲ ਮੂਲ ਦਾ ਵਾਸਕੋ ਡੀ ਗਾਮਾ ਜਾ ਕੇ ਗੋਆ ਪਹੁੰਚ ਜਾਂਦਾ ਹੈ, ਉਹਨਾਂ ਦਾ ਅੱਜ ਵੀ 500 ਸਾਲ ਪੁਰਾਣਾ ਚਰਚ ਹੈ। ਉਧਰੋਂ ਸਪੇਨ ਦੀ ਰਾਣੀ ਨੇ ਜਿਸ ਐਕਸਪੀਡੀਸ਼ਨ ਨੂੰ ਫਾਈਨੈਂਸ ਕੀਤਾ, ਕੋਲੰਬਸ 1492 'ਚ ਇਸ ਨਵੀਂ ਦੁਨੀਆ ਨੂੰ ਲੱਭ ਲੈਂਦਾ। ਇਹ ਨਿਊ ਜਿਹੜਾ ਲੋਕ ਜਿਹੜਾ ਉਹ ਭਾਰਤ ਲੱਭਣ ਤੁਰਿਆ ਸੀ, ਸਪਾਈਸਿਸ ਵਪਾਰੀ ਲੋਕ ਸੀ ਯੂਰਪ ਦੇ, ਜਿਹੜੇ ਬਾਈ ਲੈਂਡ ਰਾਊਟ ਸਪਾਈਸਿਸ ਆਉਂਦੇ ਸੀ, ਉਹ ਬਹੁਤ ਮਹਿੰਗੇ ਸੀ। ਉਹਨਾਂ ਨੇ ਸੋਚਿਆ ਕੋਈ ਸਮੁੰਦਰ ਰਾਹੀਂ ਰਸਤਾ ਲੱਭੀਏ, ਸਿੱਧੇ ਜਾ ਪਹੁੰਚਾਂਗੇ। ਕੋਲੰਬਸ 1492 'ਚ ਅਮਰੀਕਾ ਲੱਭਦਾ ਹੈ, ਵਾਸਕੋ ਡੀ ਗਾਮਾ ਉਸ ਸ਼ੋਰ ਤੇ ਆ ਕੇ ਖਲੋ ਜਾਂਦਾ ਹੈ। ਤੇ ਅਸੀਂ ਜਿਨ੍ਹਾਂ ਦੀ ਹਰ ਚੀਜ਼ ਹਿਸਟਰੀ ਗਰਾਊਂਡਡ ਹੈ, ਸਾਡੇ ਕੋਲ ਨਨਕਾਣੇ, ਸਾਡੇ ਕੋਲ ਕਰਤਾਰਪੁਰ ਹੈ, ਸਾਡੇ ਕੋਲ ਗੁਰੂ ਨਾਨਕ ਦਾ ਲੱਗੇ ਪੰਜੇ ਦੀ ਥਾਂ ਹੈ, ਔਰ ਸਾਰਾ ਲੈਂਡਸਕੇਪ ਬਗਦਾਦ ਦੇ ਉਸ ਕਬਰਸਤਾਨ ਤੋਂ ਲੈ ਕੇ ਪਾਕਪਟਨ ਤੋਂ ਲੈ ਕੇ ਉਸ ਨਾਨਕ ਮਤੇ ਤੋਂ ਲੈ ਕੇ ਸਾਰਾ ਖਿੱਤਾ ਇੱਕ ਤੋਂ ਦੂਸਰੇ ਸਿਰੇ ਤੱਕ ਹਿਸਟੋਰੀਕਲ ਲੈਂਡਮਾਰਕਸ ਨੇ। ਅੱਜ ਗੁਰੂ ਨਾਨਕ ਸਾਹਿਬ ਦੀਆਂ 5 ਉਦਾਸੀਆਂ ਦਾ ਰਾਊਟ ਕਿਵੇਂ 50,000 ਮੀਲ ਤੋਂ ਜ਼ਿਆਦਾ ਜਿਹੜੀ ਟਰੈਵਲ ਹੈ ਗੁਰੂ ਸਾਹਿਬ ਦੀ, ਉਹਨੂੰ ਅਸੀਂ ਵੈਲ ਗਰਾਊਂਡਡ ਜਿਹੜਾ ਉਸ ਹਿਸਟੋਰੀਕਲ ਪਰਸਪੈਕਟਿਵ ਤੋਂ ਪ੍ਰੂਵ ਕਰਦੇ ਹਾਂ। ਗੁਰੂ ਗ੍ਰੰਥ ਸਾਹਿਬ ਦੇ ਰੂਪ 'ਚ ਸਾਡੇ ਕੋਲ ਇੱਕੋ ਓਂਕਾਰ ਤੋਂ 18, 10, 20 ਤੱਕ ਉਹ ਮੂਲ ਸਰੋਤ ਹੈ, ਜਿਹਦਾ ਕੋਈ ਕੰਨਾ ਲਗ ਮਾਤਰ ਕੋਈ ਅਸੀਂ ਬਦਲਣ ਨਹੀਂ ਦਿੱਤੀ। ਤੇ ਇਸ ਕਿਸਮ ਦਾ ਥਾਟ ਜਿੱਥੇ ਕੱਲਾ ਸਿੰਬੋਲਿਜ਼ਮ ਨਹੀਂ ਹੈ, ਤੁਸੀਂ ਜੇ ਗੁਰੂ ਗ੍ਰੰਥ ਸਾਹਿਬ 'ਚੋਂ ਖਾਲਿਸਤਾਨ ਦਾ ਕੇਸ ਬਿਲਟ ਕਰੋ ਤੇ ਬੜਾ ਸਿੰਪਲੀ ਹੁੰਦਾ। ਔਰ ਜੇ ਤੁਸੀਂ ਉਸ ਖਿੱਤੇ ਦੇ ਨਾਲ ਉਸ ਨੂੰ ਜੋੜ ਕੇ ਦੇਖੋ, ਗੁਰੂ ਨਾਨਕ ਸਾਹਿਬ ਦੀ ਆਮਦ ਤੋਂ ਪਹਿਲਾਂ ਕਿਸ ਨੇ ਉੱਥੇ ਕਦੇ ਚੈਲੰਜ ਕੀਤਾ ਸੀ ਕਿ ਤਖਤ ਬਹਿ ਤਖਤੈ ਕੇ ਲਾਇਕ, ਕਿ ਇਹ ਜਿਹੜਾ ਇਹ ਕੋਈ ਐਮਪੀਰੀਅਲ ਰਾਈਟ ਨਹੀਂ ਹੈ, ਕੋਈ ਰੱਬੀ ਰਾਈਟ ਨਹੀਂ ਹੈ ਕਿ ਰਾਜੇ ਦੇ ਪੁੱਤ ਨੇ ਰਾਜਾ ਬਣਨਾ। ਇਹ ਉਹੀ ਤਖਤ ਤੇ ਬਹਿ ਜਿਹੜਾ ਇਸ ਦਾ ਹੱਕਦਾਰ ਹੈ। ਕਿਸ ਨੇ ਪਹਿਲਾਂ ਇਸ ਤਰ੍ਹਾਂ ਬੁਲੰਦ ਆਵਾਜ਼ ਦੇ ਵਿੱਚ ਰਾਜੇ ਸ਼ੀ ਮੁਕੱਦਮ ਕੁੱਤੇ ਜਾਏ ਜਗਾਇਨ ਬੈਠੇ ਸੁੱਤੇ ਚਾਕਰ ਨਹਿੰਦਾ ਪਾਇਨ ਘਾਓ ਰਤ ਪਿਤ ਕੁੱਤਿਓ ਚੱਟ ਜਾਓ, ਇਹ ਗੁਰੂ ਨਾਨਕ ਸਾਹਿਬ ਦੀ ਸਟੇਟਮੈਂਟ ਹੈ। ਕੱਢ ਲਓ ਸਾਰੇ ਧਰਮਾਂ ਦੇ ਫਲਸਫੇ ਕਿ ਇਸ ਕਦਰ ਵੇਲੇ ਦੇ ਹਾਕਮਾਂ ਨੂੰ। ਔਰ ਗੱਲ ਅੱਜ ਦੇ ਜਦੋਂ ਅਸੀਂ ਕੰਟੈਕਸਟ ਦੇ ਵਿੱਚ ਕਰਦੇ ਹਾਂ, ਔਰ ਜਿਵੇਂ ਇਹ ਵਿਚਾਰਿਆ ਗਿਆ ਕਿ ਸਾਡੇ ਵੱਡੇ ਹਿੱਸੇ ਨੇ ਗੁਲਾਮੀ ਕਬੂਲ ਕਰ ਲਈ, ਔਰ ਜਦੋਂ ਤੁਸੀਂ ਗੁਲਾਮੀ ਕਬੂਲ ਕਰਦੇ ਹੋ,
ਇਸ ਗੱਲ ਦਾ ਧਿਆਨ ਰਹੇ। ਇੱਕ ਸਕਾਲਰ ਦਾ ਹੀ ਕਹਿਣਾ ਹੈ, ਉਸ ਨੇ ਕਿਹਾ ਕਿ ਇੱਕ ਜਿਹੜਾ ਸਲੇਵਸ ਦਾ ਮਾਲਕ ਸੀ ਉਸਨੇ ਇਹ ਸਟੇਟਮੈਂਟ ਦਿੱਤੀ ਕਿ I freed 1000 slaves and I wanted to free 1000 more, but what I wanted to free or to whom I wanted to free, they were not thinking they are in slavery, they prefer to remain in my slavery। कि मैं 1000 ਗੁਲਾਮਾਂ ਨੂੰ ਆਜ਼ਾਦ ਕੀਤਾ, 1000 ਨੂੰ ਮੈਂ ਹੋਰ ਛੱਡਣਾ ਚਾਹੁੰਦਾ ਸੀ, ਪਰ ਉਹ ਤਾਂ ਉਸ ਦਾ ਹੀ ਆਨੰਦ ਮਾਣ ਰਹੇ ਸੀ। ਉਹਨਾਂ ਨੂੰ ਇਹ ਨਹੀਂ ਸੀ ਕਿ ਉਹ ਸਲੇਵ ਨੇ, ਉਹ ਗੁਲਾਮ ਨੇ, ਉਸ ਹਾਲਤ 'ਚ ਹੀ ਰਹਿਣਾ ਕਬੂਲ ਕਰਦੇ ਸੀ। ਅੱਜ ਸਾਡਾ ਇੱਕ ਹਿੱਸਾ, ਔਰ ਜਿਵੇਂ ਸਰਦਾਰ ਸਿਮਰਨਜੀਤ ਸਿੰਘ ਮਾਨ ਜਿਨ੍ਹਾਂ ਨੇ ਆਪਣਾ ਮੈਸੇਜ ਦਿੱਤਾ, ਠੀਕ ਹੈ ਬਹੁਤ ਵਾਰ ਵਿਚਾਰਾਂ ਦੇ ਵਿੱਚ ਮਤਭੇਦ ਵੀ ਹੁੰਦੇ ਨੇ, ਲੇਕਿਨ ਇੱਕ ਗੱਲ ਦਾ ਧਿਆਨ ਰੱਖੀਏ ਕਿ ਜਦੋਂ ਕੋਈ ਗਰਾਊਂਡ ਦੇ ਉੱਤੇ ਲੜਾਈ ਲੜ ਰਿਹਾ ਹੁੰਦਾ, ਚੈਚਨੀਆ ਦਾ ਇੱਕ ਜਨਰਲ, ਔਰ ਚੈਚਨੀਅਨਸ ਦੀ ਆਪਣੀ ਬੜੀ ਪ੍ਰਾਊਡ ਹਿਸਟਰੀ ਹੈ, ਸੈਂਚਰੀਜ਼ ਤੋਂ ਰਸ਼ੀਅਨਸ ਦੇ ਖਿਲਾਫ ਔਰ ਜਿਹੜੀ ਦੂਜੀ ਡੋਮੀਨੈਂਸ ਸੀ ਉਹਨਾਂ ਦੇ ਖਿਲਾਫ ਲੜੇ। ਉਹ ਲੜਦੇ ਰਹੇ ਹਾਰੇ, ਔਰ ਹਾਰੇ ਹੋਣ ਤੋਂ ਬਾਅਦ ਇੱਕ ਜਿਹੜਾ ਉਹ ਐਸਕੇਪ ਕਰ ਗਏ ਤੇ ਉਹ ਅਰਬ ਦੇ ਕਿਸੇ ਖਲੀਫਾ ਉਹਨੂੰ ਆ ਕੇ ਮਿਲਿਆ, ਤੇ ਜਦੋਂ ਖਲੀਫੇ ਨੇ ਅੱਗੇ ਹੱਥ ਕੀਤਾ, ਉਸਨੇ ਖੱਬਾ ਹੱਥ ਅੱਗੇ ਕੀਤਾ ਕਿ ਜਦੋਂ ਮੈਨੂੰ ਲੋੜ ਸੀ ਮੈਂ ਵੀ ਤੁਹਾਡੇ ਇਸਲਾਮ ਨੂੰ ਯਕੀਨ ਰੱਖਣ ਵਾਲਾ ਸੀ, ਤੁਸੀਂ ਕਿੱਥੇ ਸੁੱਤੇ ਹੋਏ ਸੀ? ਤੁਹਾਡੀ ਇਸ ਖਿਲਾਫਤ ਨੂੰ ਕੀ ਕਰਨਾ ਜੇ ਤੁਸੀਂ ਮੇਰੇ ਲਈ ਬੋੜੇ ਨਹੀਂ? ਸੋ ਮੈਂ ਸਮਝਦਾ ਕਿ ਪੰਜਾਬ 'ਚ ਬੈਠਿਆਂ ਜਿਹੜੀਆਂ ਧਿਰਾਂ ਖਾਲਿਸਤਾਨ ਦੀ ਆਜ਼ਾਦੀ ਲਈ ਖਲੋਤੀਆਂ ਨੇ, ਉਹਨਾਂ ਦੀ ਕੌੜੀ ਗੱਲ ਵੀ ਕਸੈਲੀ ਗੱਲ ਵੀ ਸਾਨੂੰ ਬਰਦਾਸ਼ਤ ਕਰਨ ਦਾ ਮਾਦਾ ਹੋਣਾ ਚਾਹੀਦਾ ਸਾਡੇ। ਇਹ ਠੀਕ ਹੈ ਕਿ ਕਈ ਵਾਰ ਅਸੀਂ ਕੰਟੈਕਚੁਅਲਾਈਜ਼ ਕਿਸੇ ਗੱਲ ਨੂੰ ਡਿਫਰੈਂਟਲੀ ਕਰ ਸਕਦੇ, ਪਰ ਇਸ ਪਾਰਟ ਨੂੰ ਜੇ ਅਸੀਂ ਹਿਸਟਰੀ ਦੇ ਆਧਾਰ ਤੇ ਦੇਖਦੇ ਹਾਂ ਕਿ ਬਹੁਤ ਵੱਡਾ ਹਿੱਸਾ ਸਾਡਾ, ਕਿਉਂਕਿ ਅਸੀਂ ਗੁਰਬਾਣੀ ਨਾਲੋਂ ਟੁੱਟੇ, ਰਾਜ ਸ਼ਕਤੀ ਦੀ ਗੱਲ ਬੇਗਮਪੁਰਾ ਸ਼ਹਿਰ ਕੋ ਨਾਉ ਅਸੀਂ ਬੜੇ ਵਜਦ 'ਚ ਪੜ੍ਹਦੇ ਹਾਂ, ਸਾਡੇ ਕੀਰਤਨੀ ਰਾਗੀ ਸਿੰਘ ਗਾਇਨ ਕਰਦੇ ਨੇ, ਔਰ ਅਸੀਂ ਇਹ ਮੰਨ ਲਿਆ ਕਿ ਇਹ ਸਿਰਫ ਰੂਹਾਨੀਅਤ ਦਾ ਕੋਈ ਈਥਰ ਜ਼ੋਨ ਹੈ ਜਿਹਦੇ 'ਚ ਕਿ ਦੂਖਾਂ ਦੋ ਨਹੀਂ ਤਾਂ ਠਾਓ, ਕੋਈ ਉੱਥੇ ਖਰਾਜ ਨਹੀਂ ਹੈ, ਕੋਈ ਖਤਾ ਨਹੀਂ ਹੈ, ਉਹ ਬੇਗਮਪੁਰ ਹੈ। ਅਬ ਮੋਏ ਖੂਬ ਵਤਨ ਗਏ ਪਾਈ ਉਹਾਂ ਖੈਰ ਸਦਾ ਮੇਰੇ ਭਾਈ, ਵੀ ਇਹ ਈਥਰ ਜ਼ੋਨ 'ਚ ਐਗਜ਼ਿਸਟ ਕਰਦਾ। ਪਰ ਜੇ ਤੁਸੀਂ ਉਸ ਦੇ ਲਫ਼ਜ਼ ਦੇਖਦੇ ਹੋ ਕਿ ਤਸ਼ਵੀਸ਼ ਕੀ ਹੈ, ਖਿਰਾਜ ਕੀ ਹੈ, ਔਰ ਇਹ ਅਵਲ ਦੋਮ ਸੇਮ ਕੀ ਹੈ ਕਿ ਵੀ ਇੱਥੇ ਹੁਣ ਜਿਹੜੇ ਸਿਟੀਜ਼ਨ ਨੇ, ਜਿਸ ਮੈਂ ਬੇਗਮਪੁਰੇ 'ਚ ਆਇਆ, ਉਹਦੇ 'ਚ ਕੋਈ ਨੰਬਰ 1 2 3 ਨਹੀਂ ਹੈ, ਔਰ ਉਸ ਗਿਣਤੀ 'ਚ ਅਵਲ ਪਹਿਲੇ ਨੂੰ ਕਹਿੰਦੇ ਨੇ, ਦੋਮ 2 ਨੂੰ ਕਹਿੰਦੇ ਨੇ, ਸੇਮ 3 ਨੂੰ ਕਹਿੰਦੇ ਨੇ, ਕਿ ਇਹ ਨਹੀਂ ਹੈ, ਸਾਰੇ ਬਰਾਬਰੀ ਵਾਲੇ ਨੇ। ਤੇ ਜਿਸ ਸਿਸਟਮ ਦੇ ਵਿੱਚ, ਜਿਸ ਸੋਸਾਇਟੀ 'ਚ, ਜਿਸ ਕਨਸਟੀਟਿਊਸ਼ਨ 'ਚ ਉਹ ਬਰਾਬਰੀ ਦੀ ਗੱਲ ਨਹੀਂ ਹੋਏਗੀ, ਤੇ ਅਸੀਂ ਸਿਰਫ ਵਾਜਿਆਂ ਦੇ ਉੱਤੇ ਜਿਹੜਾ ਬੇਗਮਪੁਰਾ ਸ਼ਹਿਰ ਕੋ ਨਾਉ ਪੜ੍ਹ ਕੇ ਸਮਝੀਏ ਕਿ ਜੀ ਅਸੀਂ ਰੂਹਾਨੀਅਤ ਸਾਡੀ ਲਿਵ ਟਿਕੀ ਹੋਈ ਹੈ। ਨਹੀਂ, ਇਹ ਭਗੌੜਾਪਨ ਸਾਬਤ ਕਰਦੇ। ਜਦੋਂ ਸੰਤ ਜਰਨੈਲ ਸਿੰਘ ਖਾਲਸਾ ਪਿੰਡਰਾਂ ਵਾਲੇ ਆਪਣੇ ਉਹ ਸਿੰਪਲ ਨੈਰੇਟ ਕਰਦੇ ਸੀ ਕਿ ਭਾਈ ਆਹ ਘਟਨਾ ਹੋਈ ਹੈ, ਤੁਸੀਂ ਦੱਸੋ ਬਹੁ ਗਿਣਤੀ ਹਿੰਦੂਆਂ ਦੇ ਨਾਲ ਇਵੇਂ ਹੁੰਦਾ ਕਿ ਸਾਡੇ ਲਈ ਸੰਵਿਧਾਨ ਹੋਰ ਨਹੀਂ, ਇਹਨਾਂ ਲਈ ਹੋਰ ਨਹੀਂ। ਔਰ ਜਦੋਂ ਇਹ ਕਿਹਾ ਜਾਂਦਾ ਹੈ ਕਿ ਜੀ ਅੱਜ ਕਿਉਂ ਲੋੜ ਹੈ ਖਾਲਿਸਤਾਨ ਦੀ, ਮੈਂ ਸਮਝਦਾ ਬਹੁਤ ਵਾਰ ਮੈਨੂੰ ਇਹ ਦੁੱਖ ਵੀ ਹੁੰਦਾ ਹੈ ਕਿ ਜੇ ਅੱਜ ਵੀ 70 ਸਾਲ ਇਨ ਜਨਰਲ, ਜਦੋਂ ਤੋਂ ਅਸੀਂ 15 ਅਗਸਤ 1947 ਨੂੰ ਭਾਰਤ ਦੇ ਨਕਸ਼ੇ ਦੀ ਕੈਦ 'ਚ ਆਏ, ਔਰ 34 ਸਾਲਾਂ 'ਚ ਇਨ ਪਾਰਟਿਕੂਲਰ ਜੂਨ 84 ਦੇ ਘੱਲੂਘਾਰੇ ਤੋਂ, ਜੇ ਇਹਨਾਂ 70 ਸਾਲਾਂ ਦਾ ਵਰਤਾਰਾ, ਜਿਹੜਾ ਨੈਰੇਟਿਵ, ਜਿਹੜਾ ਇਤਿਹਾਸ ਹੈ, ਹੰਡਾਇਆ ਅਸੀਂ ਆਪਣੇ ਪਿੰਡਿਆਂ ਦੇ ਉੱਤੇ, ਕਿਉਂਕਿ ਸਾਡੇ ਵੀਰਾਂ ਭੈਣਾਂ ਨੇ ਹੰਡਾਇਆ। ਕੋਈ ਸਾਥੋਂ ਪਹਿਲਾਂ, ਕੋਈ ਅੱਜ ਵੀ ਪੰਜਾਬ ਦੀ ਧਰਤੀ ਤੇ ਕਿਹੜਾ ਦਿਨ ਹੈ, ਸਾਡੇ ਮੀਡੀਆ ਦੇ ਵੀਰ ਭੈਣਾਂ ਬੈਠੇ ਨੇ ਕਿ ਉਹਨਾਂ ਦੀ ਅਖਬਾਰ ਭਰੀ ਹੁੰਦੀ ਹੈ, ਤੇ ਜੇ ਪੰਜਾਬ ਬੇਸਡ ਦੇਖਣਾ ਤੇ ਸਿੱਖਾਂ ਨਾਲ ਕੀ ਹੋ ਰਿਹਾ, ਕੱਲਾ ਪੰਜਾਬ ਨਹੀਂ, ਇੱਕ ਹਫ਼ਤੇ ਦੀਆਂ ਖਬਰਾਂ ਤੁਸੀਂ ਕੱਢ ਲਓ, ਕਿਤੇ ਉੱਤਰਾਖੰਡ ਦੇ ਵਿੱਚ ਨਿਸ਼ਾਨ ਸਾਹਿਬ ਬਲੇਡ ਦੇ ਨਾਲ ਪਾੜੇ ਜਾ ਰਹੇ ਨੇ ਕਿ ਜੀ ਉਹ ਹੇਮਕੁੰਡ ਸਾਹਿਬ ਨੂੰ ਜਾ ਰਹੇ ਨੇ, ਤੁਹਾਨੂੰ ਮੈਸੇਜ ਕੀ ਦਿੱਤਾ ਜਾ ਰਿਹਾ। ਕਿਤੇ ਦਿੱਲੀ ਦੇ ਵਿੱਚ ਛਬੀਲ ਜਿੱਥੇ 70 ਸਾਲ ਤੋਂ ਲਾ ਰਹੇ ਨੇ, ਇੱਕ ਦੁੱਕੀ ਦਾ ਪੁਲਿਸ ਆ ਕੇ ਕਹਿੰਦਾ ਜੀ ਪਰਮਿਸ਼ਨ ਦਿਖਾਈਏ ਹमें,
ये आपको किसने परमिशन दिया है ये लगाने का। फिर असी लुधियाने च देखते हैं कि कोई बीरबल नां दा पुलिस ऑफिसर आके जिन्होंने संत पिंडरांवालियां दी फोटो लाई हुई है छबील दे उत्ते और वो ला के लै जांदा और कहंदा जी बहुत भड़काऊ बातें लिखी हुई हैं। और ये घटनावां और जिवें शिलोंग मेघालय का जिक्र होया है कि किवें 150 साल तो जिहड़े सिख जिन्हां नूं अंग्रेज़ लैके गए उत्थे उन्हां दी फौजी छाउणी भी सी, हिल स्टेशन भी सी और वो गरीब किरती सिख जिहड़े अमृतसर गुरदासपुर जिलिਆਂ नाल जिन्हां दा ज़्यादा संबंध जिन्हां विचारियां ने जनरेशन आफ्टर जनरेशन उत्थे सर्व कीता है, लोकां नूं भी उन्होंने अपनी किरत कीती। अज उन्हां दी जमीन प्राइम लैंड बन गई है और उत्थे सुपर मार्केट मारवाड़ी सेठ ये सब कोई अमित शाह का रिश्तेदार है, कोई मोदी का है। अगे उन्होंने खासी ट्राइब किया होया जिहड़ा बेशक क्रिश्चियन ट्राइब है और उस सारे दे थले और जदों मैं एनालिसिस की गल की है और बहुत सारी सानू लिखत भी उत्थों और इन्फॉर्मेशन जिहड़ी शिलोंग तो आई उहदे च एक दुखदाई एलीमेंट भी जुड़िया होया। उस खिते दे विच गुरुद्वारे 2-3 ने वड्डे पुराने और ये आया जी कि गुरुद्वारा इन्हों इस पंजाबी लेन या जिन्हों लोकल लोग हरीजन बस्ती कहते हैं जां एक होर जिहड़ा शब्द उन्होंने मेघालय के डायलैक्ट दे विच आउटसाइडर लई है। उन्होंने कहा जी इत्थे इसलिए बनाना पिया कि दूसरे गुरुद्वारियां वाले जिहड़े उच्चियां जातां नाल संबंधित ने वो उन्होंने बहन नहीं सी दिंदे पंगत। वो कहंदे सी भी इत्थे तुहाडी कोई थां नहीं है। ये देखण वाली गल है कि अज जे डॉक्टर धर्मवीर गांधी अपने मैसेज दे विच 3 एलीमेंट कहंदे ने कि पंजाब दे विच सिख दलित ते हिंदू भाईचारा ये इकट्ठा होकर पंजाब दे हक्कां लई वो पाणियां ते होए, वो साडी तहजीब दी गल होए, वो साडी बोली दी गल होए, वो राजधानी दी गल होए, इकट्ठे होण ते ये सवाल असीं जरूर पुछीए अपने आप नूं। जे असीं वो पंजाब जिथे भारत दे जिन्ने सूबे ने सब तो वध पॉपूलेशन 34% 34% आलमोस्ट जिहड़ी 1/3 तो ज़्यादा दलितां दी वो पंजाब दे विच है। और वो जिन्हां नूं गुरु नानक साहब ने अपने गल नाल लाया। जे असीं सिख रेवोल्यूशन की गल करिए बहुत बार मैं एक 1 लाइनर यूज़ कर दें 6 ऑफ द दलित्स बाई द दलित्स फॉर द दलित्स। ये लिंकन ने कदे डेमोक्रेसी की डेफिनेशन दी कि जिस धर्म की बुनियाद जिस दा बेसिस गुरु नानक साहब ने जेड़े हैव नॉट सी दलित अज तो जात वांग देखा जाता है। दलित का मतलब है दलिया होया, ओप्रैस्ड, रिप्रैस्ड, सुप्रैस्ड, जिसके हक खोए हुए ने, जिदे कोल कुछ नहीं है, जिन्हां बारे असी 10वें पातशाह तक पहुँचते हैं। सिख रेवोल्यूशन 230 वरियां सरदारी तक पातशाह तक ले आंदा है कि जिनकी जात वर्ण कुल माहे सरदारी ना भई कदाहें तिन ही को सरदार बनाऊं तबै गोबिंद सिंह नाम कहूं। ये एक दिन च एम्पावरमेंट नहीं आई, ये एम्पावरमेंट गुरु नानक साहब दे नाल शुरुआत हुंदी है। जदों गुरु नानक साहब फरमांदे ने नीचा अंदर नीच जात, नीचा अंदर नीच जात, नीची हूं अत नीच, नानक तिन कै संग साथ, वड्डियां स्यों क्या रीस, जिथे नीच संभालियन तिथे नदर तेरी बख्शिश। कि जिथे इन्हां दी साम संभाल है, जिथे इन्हां दा मान वड्याई है, जिथे इन्हां दी रैकगनीशन है, उत्थे रब दी ग्लैंस होएगी, रब दी नदर होएगी, रब दी बख्शिश होएगी, रब दा कर्म होएगा। असी तो उन्हां वल पिठ कर लई, असी तो गुरु नानक साहब दे फरमान वाली पिठ कर लई। असी बहुत वधिया गुरुद्वारा साहब बनाए ने, पर जे असी उन्हां नूं एक्सक्लूड ना कीता हुंदा ते अज अकाल तखत या श्रोमणी कमेटी प्रधान ये ना कहता कि जी असी ये 5 सदियां मुहिम चली है कि पिंडां च एक गुरुद्वारा होए, जात पात आधारित ना होण। तुसी उस ब्राह्मणवाद दे उस चाणक्य नीति का शिकार होए, तुसी वर्ण व्यवस्था अपने मना चों नहीं कड्डी, साडे विचला ब्राह्मण नहीं मरिया। नतीजा सामने है
ਕਿ ਅੱਜ ਜਦੋਂ ਇੱਕ ਫੋਰਸ ਬਣ ਕੇ ਉੱਭਰੇ ਨੇ, ਸਾਨੂੰ ਲੱਗਦਾ ਅਸੀਂ ਅੱਜ ਪੋਲੀਟੀਕਲ ਮੈਕੀਨੇਸ਼ਨਸ ਕਰਦੇ, ਪਰ ਜਦੋਂ ਤੱਕ ਇਮੋਸ਼ਨਲੀ, ਸੋਸ਼ਲੀ, ਪ੍ਰੈਕਟੀਕਲੀ ਅਸੀਂ ਇਸ ਫੈਕਟ ਨੂੰ ਐਕਸੈਪਟ ਨਹੀਂ ਕਰਾਂਗੇ। 10ਵੇਂ ਪਾਤਸ਼ਾਹ ਦਾ ਰੰਗਰੇਟੇ ਗੁਰੂ ਕੇ ਬੇਟੇ ਕਹਿ ਰਹੇ ਨੇ ਕਿ ਰੰਗ ਰੱਤੇ ਨੇ, ਇਹ ਮੇਰੇ ਪੁੱਤਰ ਨੇ, ਔਰ ਆਪਣੇ ਗਲ ਨਾਲ ਲਾ ਕੇ ਜਦੋਂ ਅਸੀਂ ਪੰਜ ਪਿਆਰਿਆਂ ਦਾ ਅੰਮ੍ਰਿਤ ਦੇ ਕਨਸੈਪਟ ਦੀ ਗੱਲ ਕਰਦੇ, ਬਹੁਤ ਵਾਰ ਦੂਸਰੇ ਆਸਪੈਕਟਸ ਤੇ ਬੜਾ ਜ਼ੋਰ ਹੁੰਦਾ, ਪਰ ਪਹਿਲੇ ਹੀ ਪੰਜ ਜਿਹਨੂੰ ਸਾਡੇ ਸਕਾਲਰ ਨਾਸ਼ ਡਾਕਟਰੀਨ ਕਹਿੰਦੇ ਨੇ, ਅੰਮ੍ਰਿਤ ਛਕਾਣ ਤੋਂ ਬਾਅਦ ਪਹਿਲਾ ਡਿਕਟੇਟ, ਪਹਿਲਾ ਹੁਕਮ, ਪਹਿਲਾ ਫਰਮਾਨ ਹੈ ਉਹਨਾਂ ਨੂੰ ਕਿ ਅੱਜ ਤੋਂ ਤੁਹਾਡੀ ਕੁਲ ਨਾਸ, ਕਰਮ ਨਾਸ, ਕਿਰਤ ਨਾਸ, ਵਰਣ ਨਾਸ, ਭਰਮ ਨਾਸ, ਤੁਸੀਂ ਖਾਲਸਾ ਹੋ। ਹੁਣ ਖਾਲਸਾ ਸ਼ਬਦ ਦੇ ਅਰਥ ਡਿਫਰੈਂਟਲੀ ਹੁੰਦੇ ਨੇ, ਨਿਰਮਲ ਦੀ ਸੈਂਸ 'ਚ ਵੀ ਹੁੰਦਾ ਕਿ ਪਿਓਰ ਦੀ ਸੈਂਸ, ਪਰ ਜਿਵੇਂ ਡਾਕਟਰ ਗੰਡਾ ਸਿੰਘ, ਸਰ ਕਪੂਰ ਸਿੰਘ ਜਾਂ ਅੱਜ ਦੇ ਸਕਾਲਰਸ ਜਿਸ ਮਾਨਤਾ ਨੂੰ ਮੰਨਦੇ ਨੇ, ਜਿਹੜੀ ਜ਼ਮੀਨ ਦੀ ਕੋਈ ਮਲਕੀਅਤ ਵਾਲਾ ਨਹੀਂ ਸੀ ਹੁੰਦਾ, ਸਿੱਧੀ ਬਾਦਸ਼ਾਹ ਦੀ ਹੁੰਦੀ ਸੀ, ਉਹਨੂੰ ਜ਼ਮੀਨੇ ਖਾਲਸਾ ਕਿਹਾ ਜਾਂਦਾ ਸੀ। ਅੱਜ ਵੀ ਨਾਨਕ ਸਿੰਘ ਨਸ਼ਤਰ ਇੱਕ ਚੰਗੇ ਸਕਾਲਰ ਨੇ, ਦੱਖਣ 'ਚ ਰਹਿੰਦੇ ਨੇ, ਹੈਦਰਾਬਾਦ ਏਰੀਏ 'ਚ, ਉਹਨਾਂ ਦਾ ਇੱਕ ਆਰਟੀਕਲ ਸੀ, ਉਹਨਾਂ ਨੇ ਉਹ ਇਲਾਕਾ ਵੀ ਆਇਡੈਂਟੀਫਾਈ ਕੀਤਾ ਹੈ ਕਿ ਉੱਥੇ ਅੱਜ ਵੀ ਜਿਹੜਾ ਰੈਵਨਿਊ ਰੈਕਰਡ ਹੈ, ਜਿਹੜੀ ਸਰਕਾਰੀ ਸਿੱਧੀ ਜ਼ਮੀਨ ਹੈ, ਉਹਨੂੰ ਜ਼ਮੀਨੇ ਖਾਲਸਾ ਕਹਿੰਦੇ ਨੇ। ਤੇ ਇਸ ਦਾ ਮਤਲਬ ਰਾਇਲ ਹੈ, ਇਹਦਾ ਮਤਲਬ ਹੈ ਕਿ ਉਹ ਜਿਹੜਾ ਸਿੱਧਾ ਰੱਬ ਨਾਲ ਜੁੜਿਆ ਹੋਇਆ ਹੈ, ਜਿਹੜਾ ਰੱਬ ਨਾਲ ਜੁੜਿਆ ਹੋਇਆ, ਔਰ ਪੰਜਾਬ ਦੀਆਂ ਲੋਕ ਬੋਲੀਆਂ ਦੇ ਵਿੱਚ ਇਹ ਸ਼ਬਦ ਰਿਹਾ, ਨਾਨਕ शाह फकीर, हिंदू का गुरु, मुसलमान का पीर। ਹੁਣ ਸ਼ਾਹ ਬਾਦਸ਼ਾਹ ਦਾ ਸ਼ਾਰਟਨ ਵਰਡ ਹੈ, ਜਿਸ ਨੂੰ ਭੱਟਾ ਨੇ ਰਾਜ ਜੋਗ ਜਿਨ ਮਾਣਿਓ ਕਿਹਾ ਕਿ ਗੁਰੂ ਨਾਨਕ ਰਾਜੇ ਵੀ ਨੇ, ਗੁਰੂ ਨਾਨਕ ਜੋਗੀ ਵੀ ਨੇ, ਗੁਰੂ ਨਾਨਕ ਸ਼ਾਹ ਵੀ ਨੇ। ਫਕੀਰ ਦਾ ਮਤਲਬ ਹੈ ਜੁੜਿਆ ਹੋਇਆ, ਪਰਸ਼ੀਅਨ ਦਾ ਵਰਡ ਹੈ, ਜਿਹੜਾ ਜੁੜਿਆ ਹੋਇਆ। ਸ਼ਾਹ ਤੇ ਫਕੀਰ ਨੇ ਗੁਰੂ ਨਾਨਕ, ਤੇ ਉਹੀ ਭਾਈ ਨੰਦ ਲਾਲ, ਬਾਦਸ਼ਾਹ ਦਰਵੇਸ਼ ਗੁਰੂ ਗੋਬਿੰਦ ਸਿੰਘ, ਨਾਸਰੋ ਮਨਸੂਰ ਗੁਰੂ ਗੋਬਿੰਦ ਸਿੰਘ, ਬੇਕਸਾਰਾ ਯਾਰ ਗੁਰੂ ਗੋਬਿੰਦ ਸਿੰਘ, ਏਸ ਦੀ ਮਨਜ਼ੂਰ ਗੁਰੂ ਗੋਬਿੰਦ ਸਿੰਘ, ਸ਼ਾਹੇ ਸ਼ਹਿਨਸ਼ਾਹ ਗੁਰੂ ਗੋਬਿੰਦ ਸਿੰਘ। ਹੁਣ ਜਿੱਥੇ ਇੱਕ ਇਨਸੈਪਰੇਬਲ ਪਾਰਟ ਹੈ ਸਾਡੀ ਡਾਕਟਰੀਨ ਦਾ, ਅੱਜ 30 ਮਿਲੀਅਨ ਸਾਡੀ ਗਿਣਤੀ ਹੈ, ਦੁਨੀਆ ਭਰ 'ਚ ਅਸੀਂ ਬੈਠੇ ਹੋਏ ਹਾਂ। ਜਦੋਂ ਅਸੀਂ ਹਜ਼ਾਰਾਂ ਵਿੱਚ ਸਾਂ, ਵੱਡੇ ਘੱਲੂਘਾਰੇ ਦਾ ਜ਼ਿਕਰ ਹੁੰਦਾ ਹੈ, ਔਰ ਇਹ ਭਾਈ ਰਤਨ ਸਿੰਘ ਭੰਗੂ ਜਿਹੜਾ ਸਾਡਾ ਸਭ ਤੋਂ ਪੁਰਾਣਾ ਸਿੱਖ ਮਿਸਲਾਂ ਤੋਂ ਵੀ ਲੈ ਕੇ, ਬੰਦਾ ਸਿੰਘ ਬਹਾਦਰ ਤੋਂ ਲੈ ਕੇ ਰਣਜੀਤ ਸਿੰਘ ਪੀਰੀਅਡ ਤੱਕ ਦਾ ਜਿਹੜੇ ਇਤਿਹਾਸ ਦਾ ਸਭ ਤੋਂ ਕ੍ਰੈਡੀਬਲ ਸੋਮ ਹੈ, ਪੰਥ ਪ੍ਰਕਾਸ਼, ਜਿਹਨੂੰ ਭਾਈ ਵੀਰ ਸਿੰਘ ਜੀ ਨੇ ਜਿਹੜਾ ਸੰਪਾਦਿਤ ਕੀਤਾ, ਉਹਨੂੰ ਅਸੀਂ ਪ੍ਰਾਚੀਨ ਪੰਥ ਪ੍ਰਕਾਸ਼ ਕਹਿੰਦੇ। ਉਸੇ ਚੋਂ ਹੀ ਗਿਆਨੀ ਗਿਆਨ ਸਿੰਘ ਨੇ ਜੇ ਤਾਰੀਖ ਗੁਰੂ ਖਾਲਸਾ, ਉਹ ਵੀ ਉਸ ਸਰੋਤ ਦੇ ਨਾਲ ਜੁੜਿਆ ਹੋਇਆ। ਔਰ ਜਦੋਂ ਭਾਈ ਸਾਹਿਬ ਭਾਈ ਸੰਤੋਖ ਸਿੰਘ ਹੋਰਾਂ ਦਾ ਅਸੀਂ ਗੁਰਪ੍ਰਤਾਪ ਸੂਰਜ ਗ੍ਰੰਥ ਦੇਖਦੇ ਤੇ ਉਹਦਾ ਵੀ ਆਧਾਰ ਉਹੀ ਹੈ। 20ਵੀਂ ਸਦੀ ਦੇ ਸਾਰੇ ਸਕਾਲਰ, ਭਾਈ ਕਾਨ ਸਿੰਘ ਨਾਭਾ, ਭਾਈ ਵੀਰ ਸਿੰਘ, ਉਹ ਸਾਰੇ ਹੀ ਅਲਟੀਮੇਟਲੀ ਪ੍ਰਾਚੀਨ ਪੰਥ ਪ੍ਰਕਾਸ਼ ਵੱਲ ਦੇਖਦੇ ਨੇ ਤੇ ਉਹਦੇ 'ਚ ਬੜਾ ਸਿੰਪਲੀ ਡਿਫਾਈਨ ਕੀਤਾ ਸਿੱਖ ਕੀ ਹੈ। ਭਾਈ ਰਤਨ ਸਿੰਘ ਭੰਗੂ ਕਹਿੰਦਾ ਬਾਦਸ਼ਾਹ ਜਾਂ ਬਾਗੀ, ਦੂਜਾ ਵਿੱਚ ਕੋਈ ਸ਼ਬਦ ਹੀ ਨਹੀਂ ਹੈ ਵਿੱਚ ਵਿਚਾਲੇ ਕਿ ਜਾਂ ਉਹ ਬਾਦਸ਼ਾਹ ਹੈ ਜਾਂ ਉਹ ਸੋਵਰਨ ਹੈ, ਸੋਵਰਨਿਟੀ ਲਈ ਜਾਂ ਉਸਨੇ ਹਾਸਿਲ ਕੀਤੀ ਹੈ ਕਿ ਹਮ ਰਾਖਤ ਪਾਤਸ਼ਾਹੀ ਦਾਵਾ, ਵੀ ਲੇ ਕਲੇਮ ਟੂ ਸੋਵਰਨਿਟੀ, ਜਾਂ ਇਤ ਕੋ ਜਿੱਤਾਂਗੇ, ਸੋਵਰਨ ਹੋਵਾਂਗੇ, ਸ਼ਹੀਦੀ ਮਿਲੀ, ਜਾਂ ਇਤ ਕੋ ਜਾਗਲੋ ਪਾਵਾ, ਗੁਰੂ ਦੀ ਗੋਦ ਦੀ ਪਾਤਸ਼ਾਹਤ ਹੈ। ਸਾਡੇ ਤਾਂ ਦੋਹਾਂ ਹੱਥਾਂ 'ਚ ਲੱਡੂ ਨੇ, ਜਿਉਂਦਿਆਂ ਵੀ ਅਸੀਂ ਪਾਤਸ਼ਾਹ, ਸ਼ਹਾਦਤ ਦੇ ਕੇ ਵੀ ਪਾਤਸ਼ਾਹ। ਗੁਲਾਮੀ ਕਿੱਥੋਂ ਆ ਵੜੀ? ਕਿਉਂ ਸਾਡਾ ਇੱਕ ਵੱਡਾ ਹਿੱਸਾ ਜਿਹੜਾ ਉਹ ਗੁਲਾਮ ਜ਼ਹਿਨੀਅਤ ਨੂੰ ਵਾਲੇ ਦੇ ਨਾਲ ਉਹ ਵਿਚਰਦੇ ਨੇ, ਉਸ ਨੂੰ ਕਬੂਲ ਕੀਤਾ ਹੋਇਆ। ਔਰ ਇਸ ਗੱਲ ਦਾ ਧਿਆਨ ਰਹੇ, ਗੁਲਾਮ ਉਹ ਬਣਦਾ ਜੋ ਗੁਲਾਮ ਰਹਿਣਾ ਚਾਹੁੰਦਾ, ਜਿਹੜਾ ਗੁਲਾਮ ਨਹੀਂ ਰਹਿਣਾ ਚਾਹੁੰਦਾ ਉਸ ਨੂੰ ਕੋਈ ਗੁਲਾਮ ਨਹੀਂ ਬਣਾ ਸਕਦਾ। ਹਾਰ ਦੀ ਵੀ ਇਹੀ ਡੈਫੀਨੇਸ਼ਨ ਹੈ। ਹਾਰ ਜਾਣ ਤੇ ਹਾਰ ਮੰਨ ਲੈਣ 'ਚ ਬੜਾ ਫਰਕ ਹੁੰਦਾ। ਇਹ ਦੋਨੋਂ ਸਟੇਟ ਆਫ ਮਾਈਂਡਸ ਨੇ। ਤੁਸੀਂ ਮੰਨ ਲਿਆ ਅਸੀਂ ਹਾਰੇ
ਤੇ ਸਿੱਖ ਤਾਂ ਘੱਲੂਕਾਰਿਆਂ ਚੋਂ, ਉਹਨਾਂ ਮੁਸੀਬਤਾਂ ਚੋਂ, ਮੁਸ਼ਕਲਾਂ ਚੋਂ ਨਿਕਲ ਕੇ ਵੀ ਬੁਲੰਦ ਆਵਾਜ਼ ਦੇ ਵਿੱਚ ਮੰਨੂ ਸਾਡੀ ਦਾਤਰੀ, ਅਸੀਂ ਮੰਨੂ ਦੇ ਸੋਏ ਜਿਉਂ-ਜਿਉਂ ਮੰਨੂ ਵੱਢਦਾ, ਅਸੀਂ ਦੂਣ ਸਵਾਏ ਹੋਏ ਹਾਰ ਕਦੋਂ ਮੰਨੇ। ਜੇ ਵੱਡਾ ਘੱਲੂਕਾਰ ਹੈ, ਵਾਪਰਦਾ ਅੱਧੀ ਸਿੱਖ ਕੌਮ ਜਿਹੜੇ ਐਕਟਿਵ ਖਾਲਸਾ, ਜਿਨ੍ਹਾਂ 'ਚ ਬੀਬੀਆਂ ਬੱਚੇ ਵੀ ਸਨ, 30 ਤੋਂ 50 ਹਜ਼ਾਰ ਦੀ ਵੇਰਿੰਗ ਫਿਗਰ ਕੁੱਪ ਤੇ ਰਹੀੜਾ ਮਲੇਰਕੋਟਲੇ ਦੇ ਨੇੜੇ ਸੂਰਜ ਚੜ੍ਹਨ ਤੋਂ ਸੂਰਜ ਡੁੱਬਣ ਤੱਕ ਮਾਰੀ ਜਾਂਦੀ ਹੈ। ਤੇ ਜਿਹੜੇ ਸਰਵਾਈਵਰ ਨੇ ਜਦੋਂ ਉਸ ਘੇਰੇ ਚੋਂ ਬਾਹਰ ਨਿਕਲ ਜਾਂਦੇ ਨੇ, ਔਰ ਉਹਦੇ 'ਚ ਕੋਈ ਵੀ ਐਸਾ ਨਹੀਂ ਹੈ ਜਿਹਦਾ ਸਾਰਾ ਸਰੀਰ, ਜਿਹਦੇ ਕੱਪੜੇ ਖੂਨ ਨਾਲ ਨਾ ਨਿਚੜ ਰਹੇ ਹੋਣ। ਸਰਦਾਰ ਜੱਸਾ ਸਿੰਘ ਆਹਲੂਵਾਲੀਆ ਜਿਨ੍ਹਾਂ ਦਾ ਇਹ ਵਰ੍ਹਾ ਉਹਨਾਂ ਦੀ ਯਾਦ ਨੂੰ ਵੀ ਸਮਰਪਿਤ ਹੈ, ਜਿਹੜੇ ਦਲ ਖਾਲਸਾ ਦੇ ਆਗੂ ਸਨ, ਉਹਨਾਂ ਦੇ ਸਰੀਰ ਤੇ ਵੀ 18 ਫੱਟ ਸਨ। ਔਰ ਉਸ ਸ਼ਾਮ ਜਦੋਂ ਸੇਫਟੀ ਦੇ ਵਿੱਚ ਪਹੁੰਚ ਕੇ ਰਹਿ ਰਾਸਤਾ ਦੀਵਾਨ ਸਜੇ ਔਰ 4 ਚੁਫੇਰੇ ਉਦਾਸੀ ਵੀ ਹੈ, ਲਗਭਗ ਤੁਹਾਡੇ ਸਾਥੀ ਚਲੇ ਗਏ। ਔਰ 2 ਵਾਕਿਆ ਜਿਹੜੇ ਮੈਂ ਅਕਸਰ ਆਪਣੇ ਆਪ ਲਈ ਵੀ ਹਮੇਸ਼ਾ ਮੋਟੀਵੇਸ਼ਨ ਮੰਨਦੇ, ਉਸ ਸ਼ਾਮ ਅਰਦਾਸ ਦੇ ਵਿੱਚ ਜਿਹੜਾ ਅਰਦਾਸੀਆ ਮੇਵੜਾ ਸਿੰਘ ਹੈ, ਉਹ ਅਰਦਾਸ ਕਰਦਾ ਹੈ ਗੁਰੂ ਚਰਨਾਂ ਦੇ ਵਿੱਚ। ਔਰ ਉਸ ਅਰਦਾਸ ਤੋਂ ਪਹਿਲਾਂ ਉਸ ਉਦਾਸੀ ਨੂੰ ਤੋੜਦੇ ਆ, ਇੱਕ ਗੁਰਸਿੱਖ ਖਲੋ ਕੇ ਬੁੱਢਾ ਵੈਟਰਨ ਸਾਡੇ ਉਹ ਪੁਰਾਤਨ ਜੁਝਾਰੂ ਸਿੰਘ, ਉਹ ਕਹਿੰਦਾ ਹੈ, ਖਾਲਸਾ ਜੀ ਗੁਰੂ ਨੇ ਕੁਠਾਲੀ ਪ੍ਰੀਖਿਆ ਪਾਈ ਸੀ, ਖੋਟ ਝੜ ਗਏ, ਕੁੰਦਨ ਰਹਿ ਗਏ। ਹੁਣ ਕੁਠਾਲੀ, ਜਦੋਂ ਜਿਹੜੇ ਲੋਕ ਮੈਟਲ ਜਾਂ ਗੋਲਡ ਦੀ ਗੱਲ ਨੂੰ ਸਮਝਦੇ ਨੇ ਕਿ ਫਾਈਨਲ ਜਦੋਂ ਸੋਨਾ ਇਵੇਂ ਨਹੀਂ ਨਿਕਲਦਾ ਜਿਵੇਂ ਚਮਕਦਾ ਹੁੰਦਾ ਹੈ, ਉਹਦਾ ਇੱਕ ਆਪਣਾ ਔਰ ਹੁੰਦਾ ਤੇ ਵੱਖ-ਵੱਖ ਪ੍ਰੋਸੈਸਿਸ ਚੋਂ ਨਿਕਲਦਾ ਗੋਲਡ ਕੱਢਣ ਲਈ, ਤੇ ਫਾਈਨਲ ਪ੍ਰੀਖਿਆ ਹੁੰਦੀ ਹੈ ਕੁਠਾਲੀ ਫਾਇਰ, ਜਿਹਨੂੰ ਅਸੀਂ ਅੱਜ ਐਸਿਡ ਟੈਸਟ ਕਹਿੰਦੇ ਹਾਂ। ਕਿਸੇ ਚੀਜ਼ ਨੂੰ ਕੰਸਨਟ੍ਰੇਟਡ ਸਲਫਿਊਰਿਕ ਐਸਿਡ 'ਚ ਪਾ ਦਿਓ, ਉਹ ਐਸਿਡ ਟੈਸਟ ਹੈ। ਔਰ ਜਿਹੜਾ ਅਸਲ ਸੋਨਾ ਹੁੰਦਾ ਜਦੋਂ ਉਹਨੂੰ ਕੁਠਾਲੀ ਦੇ ਵਿੱਚ ਪਾਇਆ ਜਾਂਦਾ, ਉਹ ਚਮਕਦਾ, ਉਸ ਵਿਚਲੀ ਜਿਹੜੀ ਉਹ ਭਾ ਹੈ, ਸੁਨਹਿਰੀ ਭਾ, ਉਹ ਸਾਹਮਣੇ ਆਉਂਦੀ ਹੈ। ਹੁਣ ਇਹ ਸਿੱਖਾਂ ਦੀ ਸਟੇਟ ਆਫ ਮਾਈਂਡ ਹੈ। ਇਹਦਾ ਮਤਲਬ ਇਹ ਨਹੀਂ ਹੈ ਕਿ ਮਰਨ ਵਾਲੇ ਖੋਟੇ ਸੀ ਤਾਂ ਬਚਣ ਵਾਲੇ ਨਹੀਂ। ਸਿੱਖ ਸਰੀਰ ਨੂੰ ਖੋਟਾ ਸਮਝਦੇ ਸੀ। ਇਸ ਮਨ ਖੁਟਹਰ ਕਾ ਨਹੀਂ ਵਿਸਾਸ, ਇਹ ਮਨ ਖੋਟੇ, ਇਹਨੇ ਕਿੱਧਰ ਨੂੰ ਜਾਣਾ, ਕੀ ਕਰਵਾਉਣਾ। ਕਬਹੂ ਜੀੜਾ ਊਬ ਚੜਤ ਹੈ, ਕਬਹੂ ਜਾਏ ਪਿਆਲੇ, ਲੋਭੀ ਜੀਰਾ ਥਿਰ ਨਾ ਰਹਿਤ ਹੈ, ਚਾਰੇ ਕੁੰਟਾਂ ਭਾਲੇ। ਇਹਨੇ ਘੁੰਮਦੇ ਰਹਿਣਾ, ਇਸ ਖੋਟੇ ਦਾ ਪਤਾ ਨਹੀਂ ਇਹਨੇ ਸਾਨੂੰ ਕਿੱਥੇ ਸੁੱਟਣਾ। ਤੇ ਸਿੱਖ ਮੰਨਦੇ ਸਨ ਕਿ ਸਰੀਰ ਖੋਟੇ, ਤੇ ਗੁਰੂ ਦੀ ਉਸ ਕੁਠਾਲੀ ਪ੍ਰੀਖਿਆ 'ਚ ਇਹ ਖੋਟੇ ਝੜਨ ਵਾਲੀ ਗੱਲ ਇਹ ਹੈ ਕਿ ਸ਼ਹਾਦਤਾਂ ਮਿਲੀਆਂ ਨੇ ਪਰ ਕੁੰਦਨ ਰਹਿ ਗਿਆ। ਸਿਧਾਂਤ ਨੂੰ ਅੱਗੇ ਤੋਰਨ ਦੇ ਲਈ ਅੱਜ ਜਿਹੜੇ ਸਰਵਾਈਵਰ ਨੇ ਉਹ ਇਸ ਨੂੰ ਅੱਗੇ ਲੈ ਕੇ ਜਾਣਗੇ। ਔਰ ਇਤਿਹਾਸ ਇਸ ਗੱਲ ਦੀ ਗਵਾਹੀ ਦਿੰਦੇ ਕਿ ਉਸ ਹਾਲਤ ਦੇ ਵਿੱਚ ਕੁਝ ਹਫ਼ਤਿਆਂ ਦੇ ਵਿੱਚ ਜਿਹੜਾ ਅਬਦਾਲੀ ਨੂੰ ਡਿਫੀਟ ਵੀ ਕੀਤਾ ਜਾਂਦਾ। 1761 ਦੇ ਵਿੱਚ ਵੱਡਾ ਘੱਲੂਕਾਰਾ ਵਾਪਰਦੇ। 1762-63 ਦੇ ਨੇੜੇ ਸਿੱਖ ਮਤਾ ਕਰਕੇ ਲਾਹੌਰ ਦੇ ਉੱਤੇ ਕਬਜ਼ਾ ਕਰਕੇ ਸਰਦਾਰ ਜੱਸਾ ਸਿੰਘ ਆਹਲੂਵਾਲੀਆ ਨੂੰ ਸੁਲਤਾਨ ਉਲ ਕੌਮ, ਕੌਮ ਦਾ ਸੁਲਤਾਨ, ਬਹੁਤ ਘੱਟ ਟਾਈਟਲ ਸਾਡੀ ਹਿਸਟਰੀ 'ਚ ਨਵਾਬੀ ਦੀ ਗੱਲ ਉਹ ਉਹਨਾਂ ਦੀ ਭੇਜੀ ਹੋਈ ਸੀ। ਬੇਸ਼ੱਕ ਭਾਈ ਸੁਬੇਗ ਸਿੰਘ ਲੈ ਕੇ ਆਏ, ਉਹਨੂੰ ਨਕਾਰਿਆ ਵੀ ਸੀ ਸਿੱਖਾਂ ਨੇ, ਔਰ ਉਹ ਜਿਹੜਾ ਅਰੇਂਜਮੈਂਟ ਆ ਉਹ ਵਰਕਆਊਟ ਵੀ ਨਹੀਂ ਸੀ ਹੋਇਆ। 2 ਸਾਲ ਦੇ ਵਿੱਚ ਉਹ ਸਾਰਾ ਕੰਮ ਮੁੱਕ ਗਿਆ ਸੀ। ਉਸ ਤੋਂ ਬਾਅਦ ਹੀ ਭਾਈ ਸਾਹਿਬ ਭਾਈ ਮਨੀ ਸਿੰਘ ਦੀ ਸ਼ਹਾਦਤ ਹੁੰਦੀ ਹੈ, ਜਦ ਸਾਰਾ 1740 ਤੋਂ 1762 ਤੱਕ ਸ਼ਹਾਦਤਾਂ ਦਾ ਦੌਰ ਹੈ। ਪਰ ਵੱਡੇ ਘੱਲੂਕਾਰੇ ਨੇ ਸਾਨੂੰ ਲਾਹੌਰ ਪਹੁੰਚਾ ਦਿੱਤਾ ਸੀ। ਤੇ ਜੱਸਾ ਸਿੰਘ ਆਹਲੂਵਾਲੀਆ ਸੁਲਤਾਨ ਉਲ ਕੌਮ ਲਾਹੌਰ ਦੇ ਉੱਤੇ, ਔਰ ਉਸ ਪੀਰੀਅਡ ਦੇ ਜਿਹੜੇ ਸਿੱਕਿਆਂ ਦੀ ਗੱਲ ਹੁੰਦੀ ਹੈ ਕਿ ਅਬਦਾਲੀ ਨੂੰ ਇਹ ਚੜਾਉਣ ਦੇ ਲਈ ਸੀ ਜਾਂ ਹਿਸਟੋਰੀਕਲੀ ਟਰੂਥ ਹੈ, ਪਰ ਉਹਦੇ 'ਚ ਉਹਨਾਂ ਨੇ ਉਹਨੂੰ ਸਿੱਕੇ ਕਢਾ ਕੇ ਭੇਜੇ ਕਿ ਮੁਲਕੇ ਅਹਿਮਦ ਗ੍ਰਿਫਤੇ ਜੱਸਾ ਕਲਾਲ, ਕਿ ਇਹ ਅਹਿਮਦ ਸ਼ਾਹ ਦਾ ਮੁਲਕ, ਕਲਾਲ ਡਿਸਟਿਲਰਸ ਆਫ ਦਾ ਵਾਈਨਸ ਨੂੰ ਪੜ੍ਹਦੇ ਹੈ। ਔਰ ਇਹ ਸੀ ਜਿਹੜਾ ਨੀਵਿਆਂ ਨੂੰ ਉੱਚੇ ਕਰਨ ਦੀ ਪਾਤਸ਼ਾਹ, ਜਿਨ੍ਹਾਂ ਨੂੰ ਕਲਾਲ ਕਹਿੰਦਾ ਸੀ ਸਮਾਜ, ਜਿਹੜੇ ਪਿੰਡਾਂ ਤੋਂ ਬਾਹਰ ਡਿਸਟਿਲਰਸ ਆਫ ਦਾ ਵਾਈਨ ਸੀ। ਇਹ ਅੱਜ ਬੇਸ਼ੱਕ ਅਸੀਂ ਬੜੇ ਫਖਰ ਨਾਲ ਆਹਲੂਵਾਲੀਆ ਕਹਿੰਦੇ ਹੈ ਕਿਉਂਕਿ ਸਬੰਧ ਉਹਨਾਂ ਦਾ ਆਹਲੂਵਾਲ ਪਿੰਡ ਨਾਲ ਸੀ ਲਾਹੌਰ ਦੇ ਨੇੜੇ। ਇਹ ਉਹ ਕੰਪਲੀਟ ਸਰਕਲ ਸੀ
ਜੇ ਇਸ ਨੂੰ ਕ੍ਰਾਸ ਟੂ ਕਰਾਊਨ ਕਿ ਸ਼ਹਾਦਤਾਂ ਚੋਂ ਪੱਕ ਕੇ ਪਰ ਫਿਰ ਸ਼ਰਨ ਗੁਰੂ ਦੀ ਤੱਕੀ ਸੀ। ਇਹ ਖੋਟ ਚੜਨ ਦੀ ਗੱਲ ਤੋਂ ਬਾਅਦ ਜਦੋਂ ਅਰਦਾਸੀਆ ਸਿੰਘ ਅਰਦਾਸ ਕਰਦਾ ਗੁਰੂ ਦੇ ਅੱਗੇ ਤੇ ਉਸ ਅਰਦਾਸ ਦੇ ਸ਼ਬਦ ਸਾਡੇ ਇਤਿਹਾਸ ਦੇ ਪੰਨਿਆਂ ਨੇ ਸਾਂਭੇ ਹੋਏ ਨੇ। ਉਸ ਦੇ ਸ਼ਬਦ ਸਨ, ਪੰਥ ਕੀ ਰਾਖੋਗੇ तो ग्रंथ की रहेगी नाथ, पंथ ना रहा तो तेरा ग्रंथ कौन मानेगा। कि हे सतगुरु बॉडी करो, पंथ दी रखिया करो। जे पंथ होएगा तां गुरु ग्रंथ साहिब दा मानव कल्याणकारी सरबत दे भले दा सुनेहा कुल दुनिया तक पहुंचेगा। जे पंथ ही ना रहा तो गुरु ग्रंथ साहिब दी गल मनुखता नूं कौन समझाएगा। ते गुरु ने बॉडी कीती, गुरु बॉडी कर दे, गुरु बॉडी करेगा क्योंकि गुरु दा इकरारनामा है पंथ दे नाल, पंथ खालसा खेती मेरी हों संभाल करों तिस केरी। फेथ असी सारियां जंगां सर्वाइवल साडी फेथ दे उत्ते। ਜਦੋਂ तक गुरु ते साडा अडिग विश्वास नहीं है विदाउट क्वेश्चन फेथ दे उत्ते कदे सवालिया निशान नहीं लगता। असी रिलीजन कहते हैं, अमरीकन वर्ड फेथ इस्तेमाल करते हैं। फेथ जां है जां नहीं है, विच विचाला कोई नहीं है, कोई कच्चा कोई अध कच्चा कोई पिल्ला कोई नहीं है, जां है जां नहीं है। और जे फेथ है गुरु दे उत्ते ते फिर अपने इतिहास चो उस प्राइड नूं देखिए। नवंबर 84 का ध्यान अपने मन च लियाइए, जून 84 का घल्लूघार है तो असी दोहराते कि दुश्मन की लाइन की रही। कोई भुलेखा उन्होंने चाणक्य नीति कहीए, उसनूं शंकरा का हथियार कहीए, शंकराचार्य का उन्होंने अज हिंदुत्वा के नां थले नियो नाजीज कहीए जो कुछ नाजी जर्मनी च सी। पर गल एक बड़ी स्पष्ट है, दुनिया का एक फ्रीलैंसर थिंकर होया मिलान कुंद्रा जिन्हों सारिया दुनिया दियां फ्रीडम स्ट्रगल वाले लोग कोट करते हैं, जिन्होंने ये हुंदा है कि किवें उन्हां दी तहजीब उन्हां दे कल्चर नूं दूसरे डिस्ट्रॉय कर रहे हैं। और मिलान कुंद्रा दी एक कोट है बड़ी वर्ल्ड फेमस, उन्हां दा है कि द फर्स्ट स्टैप टूवर्ड्स लिक्विडेशन ऑफ ए पीपल इज टू डिस्ट्रॉय इट्स बुक्स, इट्स कल्चर, इट्स हिस्ट्री, देन हैव समबडी to write new books, invent new culture, create new history. Before long, those people will forget what they were and what they are. The struggle of the people is memory against forgetting. कि ये जिहड़ियां तहजीबां जिहड़े कल्चर जिहड़े जालम राज दूसरियां दे उत्ते काबज हुंदे ने उन्हां लोकां नूं जिन्हां नूं उन्हां ने सबजूगेट कर लिया, जिन्हां नूं दुबेल बना लिया, जिन्हां दे उत्ते उन्हां ने कब्जा कर लिया, उहदे च लिक्विडेशन दा पहला स्टैप है टू डिस्ट्रॉय इट्स बुक्स। इहदियां किताबां डिस्ट्रॉय कर दिओ। नो रीजन कि बई असी देखते हैं कि 6 जून तक जून 84 के घल्लूघारे दी उन्हां दी नीयत पूरी हो जाती है। संत पिंडां वाले शहीद ने, अकाल तख्त शैंबल च खड़ा है, दरबार साहब दियां परिक्रमा च हज़ारां दी गिणती च डेड बॉडीज ने। 7 जून नूं किदे ऑर्डर दे थल्ले सिख रैफरेंस लाइब्रेरी उस नूं लुटिया जांदा है ते फिर साड़न दा बहाना करके उस सब नूं मिलिटरी दे हंड्रेड्स ऑफ ट्रक्स ਜਿਹੜਾ कि उस वेले दी आई विटनेस सी जिन्हें वो ट्रक लोड करन च मदद की, हुण वो जा चुके ने दुनिया तो, उन्हां दी टेस्टीमनी है। जॉर्ज फर्नांडिस एज ए डिफेंस मिनिस्टर इस नूं पार्लीमेंट च एडमिट करदे, पर वो साडा खजाना जिहड़ा 18वीं सदी के घल्लूघारियां चों बच गया है, जिहड़ी साडी अनगहली चों बच गया। और इसी अज भी अज असी खुद लगे हुए हैं अपना इतिहास डिस्ट्रॉय करन। किवें हिस्टोरिकल बिल्डिंग्स कार सेवा के नाम थले असी की कर रहे हैं। और जिवें एक सज्जन ने बड़ा अच्छा आर्टिकल लिखिया सी कि मार्वल्स ऑफ मार्बल, मार्बल संगमरमर नूं कहंदे ने, मार्वल करामात नूं कहंदे ने। देखो कि संगमरमर दी की करामात है। ये लोग बिलियंस ऑफ डॉलर्स खर्च कर रहे हैं। जिस डिक्लेरेशन ऑफ इंडिपेंडेंस की मैं गल की है टॉमस जैफरसन की, $1 बिलियन US कांग्रेस ने उहदे लई रखे
ਕਿ ਉਹਨੂੰ ਓਰੀਜਨਲ ਡਾਕੂਮੈਂਟ ਨੂੰ ਜਿਹੜਾ ਕੱਟਿਆ ਵੱਢਿਆ ਹੋਇਆ ਉਹਨੇ ਪੈਨ ਨਾਲ ਲਿਖਿਆ ਉਹਨੂੰ ਪ੍ਰੀਜ਼ਰਵ ਕਰਨਾ ਹੈ। ਤੇ ਸਿੱਖਾਂ ਦਾ ਕਮਾਲ ਦੇਖੋ, ਅਸੀਂ ਬਿਲੀਅਨਸ ਆਫ ਡਾਲਰਸ ਖਰਚ ਕਰ ਰਹੇ ਹਾਂ ਉਹਨਾਂ ਇਤਿਹਾਸਕ ਇਮਾਰਤਾਂ ਨੂੰ ਢਾਣ ਲਈ। ਨਾ ਗੜੀ ਰਹੀ, ਨਾ ਬੁਰਜ ਰਿਹਾ, ਨਾ ਪੌਂਟਾ ਸਾਹਿਬ ਦਾ ਉਹ ਦਰਖਤ ਰਿਹਾ ਜਿਹੜੇ ਪਾਕਿਸਤਾਨ ਵਾਲੇ ਬਚੇ ਸੀ। 70 ਸਾਲ ਬਾਅਦ ਸਾਡੇ ਮਿਹਰਬਾਨ ਬਾਬੇ ਉੱਥੇ ਵੀ ਪਹੁੰਚ ਗਏ ਨੇ ਤੇ ਉੱਥੇ ਵੀ ਜਿਹੜਾ ਉਹ ਹਿਸਟਰੀ ਨੂੰ ਡਿਸਟਰੋਏ ਕਰਨ ਦਾ। ਹੁਣ ਇਸ ਸਾਰੇ ਨੂੰ ਕਿਵੇਂ ਇੰਟਰਪ੍ਰੇਟ ਕਰੋਗੇ? ਜੇ ਤੁਸੀਂ ਇਸ ਤੇ ਸਵਾਲ ਚੁੱਕਦੇ ਹੋ ਤੇ ਫਿਰ ਸੇਵਾ ਦੇ ਮਾਮਲੇ 'ਚ ਵਿਘਨ ਦੀ ਗੱਲ ਆਉਂਦੀ ਹੈ। ਪਰ ਬਹੁਤ ਵਾਰੀ ਤੁਸੀਂ ਦੇਖੋਗੇ ਕਿ ਹਕੂਮਤਾਂ ਏਜੰਡਾ ਇਸ ਢੰਗ ਨਾਲ ਸੈੱਟ ਕਰਦੀਆਂ ਨੇ ਕਿ ਕਰਨ ਵਾਲਿਆਂ ਨੂੰ ਵੀ ਸ਼ਾਇਦ ਨਹੀਂ ਪਤਾ ਉਹ ਕੀ ਕਰ ਰਹੇ ਨੇ, ਉਹਨਾਂ ਤੋਂ ਕੌਣ ਕਰਵਾ ਰਿਹਾ ਹੈ। ਕਿਉਂ ਅਸੀਂ ਆਪਣੀ ਹਿਸਟਰੀ ਦਾ ਹਰ ਪਾਰਟ, ਜਿੰਨੇ ਸਾਡੇ ਮੋਨੂਮੈਂਟ ਨੇ, ਜਿੰਨੇ ਸਾਡੇ ਇਤਿਹਾਸਕ ਥਾਂ ਨੇ, ਜਿੱਥੇ ਸਾਡੇ ਗੁਰੂਆਂ ਦੀ ਚਰਨ ਛੋਹ ਹੈ, ਕਦੇ ਉਹ ਨਬੀ ਖਾਨ, ਗਨੀ ਖਾਨ ਜਿਸ ਕਮਰੇ 'ਚ ਗੁਰੂ ਸਾਹਿਬ ਗਏ, ਹੁਣ ਜੇ ਪ੍ਰੋਫੈਸਰ ਪੂਰਨ ਸਿੰਘ ਬਿਆਨ ਕਰਦੇ ਨੇ ਉਸ ਹਰ ਥਾਂ ਨੂੰ ਜਦੋਂ ਉਹ ਸਾਨੂੰ ਯਾਦ ਕਰਵਾਉਂਦੇ ਨੇ ਕਿ ਹਰਮੰਦਰ ਸਾਹਿਬ 'ਚ ਤੁਰਨ ਲੱਗਿਆ ਐਵੇਂ ਨਾ ਤੁਰੋ, ਇਸ ਦੀ ਇੱਕ ਇੱਕ ਇੱਟ ਦੇ ਥੱਲੇ ਕਿੰਨੇ ਸਿੱਖ ਸ਼ਹੀਦਾਂ ਦਾ ਖੂਨ ਹੈ। ਤੁਸੀਂ ਜਦੋਂ ਉਹਨਾਂ ਇਤਿਹਾਸਕ ਜਿੱਥੇ ਓਰੀਜਨਲ ਚੀਜ਼ਾਂ ਨੇ ਤੁਸੀਂ ਇੱਕਦਮ ਰਿਲੇਟ ਕਰਦੇ ਹੋ, ਟਾਈਮ ਐਂਡ ਸਪੇਸ, ਦੇਸ਼ ਕਾਲ 'ਚੋਂ ਨਿਕਲ ਕੇ ਤੁਹਾਡੀ ਸੁਰਤ ਉਸ ਮੋਮੈਂਟ ਤੇ ਪਹੁੰਚ ਜਾਂਦੀ ਹੈ। ਤੇ ਅੱਜ ਤੁਸੀਂ ਇਹ ਜਿਹੜੇ ਸੰਗਮਰਮਰ ਦੇ ਵੱਡੇ ਵੱਡੇ ਮੋਨੂਮੈਂਟ ਤਾਜ ਮਹਿਲ ਬਣਾ ਕੇ ਰੱਖ ਦਿੱਤੇ ਨੇ। ਤਾਜ ਮਹਿਲ ਵੀ ਤਾਂ ਇੱਕ ਕਬਰ ਹੈ, ਇੱਕ ਮਕਬਰੇ। ਉੱਥੇ ਜਾ ਕੇ ਠੀਕ ਹੈ ਕੋਈ ਉਹਨੂੰ ਕਿਵੇਂ ਪ੍ਰੈਜ਼ੈਂਟ ਕਰੇ। ਸਾਡੀ ਹਿਸਟਰੀ ਤਾਂ ਸਾਡੇ ਲਿਵਿੰਗ ਹਾਰਟਸ ਹਨ, ਧੜਕਦੇ ਦਿਲ ਨੇ ਸਾਡੇ ਗੁਰੂਆਂ ਦੀ। ਉਹ ਜਿੱਥੇ ਜਾਏ ਬਹਿ ਮੇਰਾ ਸਤਿਗੁਰੂ ਸੋ ਥਾਨ ਸੁਹਾਵਾ, ਉਹ ਸੁਹਾਵੇ ਥਾਨ ਅੱਜ ਸੰਗਮਰਮਰ ਦੇ ਵੱਡੇ ਵੱਡੇ ਮੋਨੂਮੈਂਟਸ ਤੋਂ ਬਿਨਾਂ ਅਸੀਂ ਕੁਝ ਨਹੀਂ ਰਹਿਣ ਦਿੱਤੇ। ਸੋ ਇਧਰ ਮਿਲਾਨ ਕੁੰਦਰਾ ਯਾਦ ਕਰਵਾ ਰਿਹਾ ਕਿ the first step towards liquidation of a people is to destroy its books, its culture, its history। ਤਹਿਜ਼ੀਬ ਦੀ ਗੱਲ ਦੇਖ ਲਓ, ਅੱਜ ਜਿਹੜੇ ਵੀਰ ਭੈਣਾਂ ਪੰਜਾਬ ਜਾ ਸਕਦੇ ਨੇ, ਹਰ 2-4 ਸਾਲ ਬਾਅਦ ਜਿਹੜਾ ਜਾ ਕੇ ਆਉਂਦੇ ਉਹ ਐਸੀ ਕਹਾਣੀ ਸੁਣਾ ਰਿਹਾ ਹੁੰਦਾ ਵੀ ਉੱਥੇ ਤਾਂ ਕੁਝ ਵੀ ਨਹੀਂ ਹੈ, ਸਭ ਕੁਝ ਬਦਲ ਗਿਆ, ਜ਼ਬਾਨ ਬਦਲ ਗਈ, ਤੇ ਨਹੀਂ ਹੈ, ਸਭ ਕੁਝ ਹੈ। ਇਹ ਤਹਿਜ਼ੀਬ ਕਿਵੇਂ ਬਦਲਦੀ ਹੈ? ਮੇਰੇ ਇੱਕ ਬੜੇ ਦੂਰੋਂ ਰਿਸ਼ਤੇਦਾਰ ਆਰਥੋਪੈਡਿਕ ਸਰਜਨ ਸਨ, ਉਹ ਲੀਬੀਆ ਗਏ। ਉਹਨਾਂ ਜ਼ਮਾਨਿਆਂ 'ਚ ਗਦਾਫੀ ਡੈਪੂਟੇਸ਼ਨ ਤੇ ਸਜਦਾ ਸੀ ਸਰਜਨ, ਅੱਧੀ ਤਨਖਾਹ ਉੱਥੇ ਰੱਖਦੇ ਸੀ, ਅੱਧੀ ਵਾਪਸ। ਉਹ ਮੈਨੂੰ ਇੱਕ ਵਾਰ ਮਿਲੇ, 30-35 ਸਾਲ ਦੀ ਗੱਲ ਹੈ। ਮੈਂ ਕਿਹਾ ਜੀ ਤੁਸੀਂ ਕਿਵੇਂ ਮਹਿਸੂਸ ਕੀਤਾ? ਕਹਿੰਦੇ ਦੇਖੋ ਇਨਸਾਨੀ ਕਮਜ਼ੋਰੀਆਂ ਤੇ ਹਰ ਥਾਂ ਇੱਕੋ ਜਿਹੀਆਂ ਨੇ, ਕੋਈ ਸਾਹਮਣੇ ਕਰਦਾ, ਕੋਈ ਲੁੱਕ ਕੇ ਕਰਦਾ, ਪਰ ਉੱਥੇ ਜਦੋਂ ਉਹਨਾਂ ਦੇ ਨਾਲ ਡਿਬੇਟ ਕਰੋ ਜਾਂ ਗੱਲ ਕਰੋ ਤੇ ਉਹ ਪੁੱਛਦੇ ਨੇ ਕਿ ਤੁਸੀਂ ਕੁਰਾਨੇ ਮਜੀਦ ਪੜ੍ਹੇ? ਤੇ ਜਦੋਂ ਮੈਂ ਕਿਹਾ ਵੀ ਨਹੀਂ, ਤੇ ਉਹ ਇਵੇਂ ਦੇਖਦੇ ਨੇ ਕਿਉਂ ਜਿਹਾ ਜਾਲ ਬੰਦਾ ਹੈ ਜਿਹਨੂੰ ਇਹ ਹੀ ਨਹੀਂ ਪਤਾ ਕਿ ਦੁਨੀਆ ਦੀ ਸਭ ਤੋਂ ਮੁਕੱਦਸ ਬੁੱਕ ਜਿਹੜੀ ਕੁਰਾਨੇ ਮਜੀਦ ਹੈ ਇਹਨੇ ਇਹ ਨਹੀਂ ਪੜ੍ਹੀ ਹੋਈ। ਉਹਨੇ ਕਿਹਾ ਜੀ ਪਹਿਲੀ ਵਾਰ ਇਹ ਰੀਅਲਾਈਜੇਸ਼ਨ ਮੈਨੂੰ ਹੋਈ ਕਿ ਪੋਲੀਟੀਕਲ ਪਾਵਰ ਦੇ ਨਾਲ ਕਿਵੇਂ ਜਿਹੜੀ ਇੱਕ ਤਹਿਜ਼ੀਬ ਹੈ ਉਸ ਨਾਲ ਸਭ ਕੁਝ ਹੀ ਪਾਇਸ ਹੋ ਜਾਂਦਾ ਹੈ। ਅਸੀਂ ਤਾਂ ਇਸ ਡਿਬੇਟ 'ਚ ਲੱਗੇ ਹੁੰਦੇ ਹਾਂ। ਕੌਣ? ਡਾਕਟਰ ਚੀਮਾ ਨੇ, ਇਕਦਾਰ ਕਰਾਮਤ ਚੀਮਾ, TV 84 ਦਾ ਅਸੀਂ ਐਨੂਅਲ ਗਾਲਾ ਰੱਖਿਆ 17 ਦਸੰਬਰ ਨੂੰ, ਸਾਡੇ ਗੈਸਟ ਆਫ ਆਨਰ ਸਨ ਉਹ, ਔਰ ਅੱਜ ਵੀ ਸਾਰਾ ਪ੍ਰੋਗਰਾਮ TV 84 ਤੇ ਲਾਈਵ ਚੱਲ ਰਿਹਾ ਹੈ, ਸਾਡੀ ਟੀਮ ਇਸ ਨੂੰ ਕਵਰ ਕਰ ਰਹੀ ਹੈ। ਉਹਨਾਂ ਨੇ ਇੱਕ ਗੱਲ ਬੜੀ ਪਤੇ ਦੀ ਕਹੀ, ਜਿੰਨੇ ਸੈਂਕੜਿਆਂ ਉੱਥੇ ਬੈਠੇ ਸਨ ਉਹਨਾਂ ਨੂੰ ਟੱਚ ਕੀਤਾ। ਕਹਿੰਦੇ ਕਿ ਦੁਨੀਆ ਦੇ ਧਰਮਾਂ ਦਾ ਜ਼ੋਰ ਲੱਗਾ ਹੋਇਆ ਕਿ ਉਹਨਾਂ ਨੇ ਆਪਣੀ ਗਿਣਤੀ ਕਿਵੇਂ ਵਧਾਉਣੀ ਹੈ। ਉਹ ਹਰ ਹੀਲਾ ਵਰਤਦੇ ਨੇ, ਹਰ ਜਿਹੜੇ ਤਰੀਕੇ ਦੇ ਨਾਲ। ਤੇ ਕਹਿੰਦੇ ਵੀ ਤੁਹਾਨੂੰ ਕੀ ਹੋਇਆ ਵੀ ਤੁਸੀਂ ਇਸ ਕੰਮ ਤੇ ਲੱਗੇ ਹੋਏ ਹੋ ਵੀ ਤੂੰ ਵੀ ਸਿੱਖ ਨਹੀਂ, ਤੂੰ ਵੀ ਸਿੱਖ ਨਹੀਂ, ਤੂੰ ਵੀ ਸਿੱਖ ਨਹੀਂ। ਕੁਝ ਸਰਕਾਰ ਆਪਣਾ ਕੰਮ ਲੈਂਦੀ ਹੈ, ਕੁਝ ਅਸੀਂ ਆਪ ਹੀ ਬਾਹਰ ਕੱਢ ਰਹੇ ਹਾਂ। ਸੋ ਅਸੀਂ ਇਸ ਗੱਲ ਨੂੰ ਰਿਅਲਾਈਜ਼ ਹੀ ਨਹੀਂ ਕਰ ਰਹੇ ਬਹੁਤ ਵਾਰ। ਔਰ ਇਹ ਕੰਮ ਸਰਕਾਰਾਂ ਦਾ ਸਾਡੇ WhatsApp ਤੇ ਸੋਸ਼ਲ ਮੀਡੀਆ ਨੇ ਹੋਰ ਵੀ ਸੌਖਾ ਕਰ ਦਿੱਤਾ। ਕਿੰਨੇ 100 ਜੇ ਕਦੇ ਤੁਸੀਂ ਦੇਖੋ ਜਿਹੜੀਆਂ ਉੱਥੋਂ ਇਨਵੈਸਟੀਗੇਟਿਵ ਰਿਪੋਰਟਸ ਆਉਂਦੀਆਂ ਨੇ, ਕਿੰਨੇ ਹਜ਼ਾਰ ਬੰਦੇ IT ਸੈਕਟਰ ਦੇ ਹਾਇਰ ਕਰਕੇ ਫੇਕ IDs, ਫੇਕ ਨਿਊਜ਼ ਦੂਸਰੀਆਂ ਕ੍ਰੀਏਟ ਕੀਤੀਆਂ ਜਾ ਰਹੀਆਂ ਨੇ। ਅਸੀਂ ਉਸ ਦੇ ਉੱਤੇ ਹੀ ਰਿਐਕਟ ਕਰ ਰਹੇ ਹਾਂ, ਕੀਬੋਰਡ ਵਾਰੀਅਰ ਬਣੇ, ਸਾਰਾ ਦਿਨ ਉਸ ਦੇ ਉੱਤੇ ਜਿਹੜਾ ਉਹ ਵੇਸਟ ਹੋ ਰਿਹਾ। ਤੇ ਜਿਹੜਾ ਅਸਲੀ ਕੰਮ ਹੈ, ਅਸੀਂ ਇਹ ਸ਼ਿਕਾਇਤ ਕਰਦੇ ਹਾਂ ਜੀ ਫਲਾਣ ਨੇ ਇਹ ਕਿਹਾ, ਮੀਡੀਆ ਨੇ ਇਹ ਖਬਰ ਦਿੱਤੀ, ਪਰ ਜਿਹਨੇ ਕਾਊਂਟਰ ਕਰਨੇ ਕਦੇ ਅਸੀਂ ਦੇਖੇ
ਕਿ ਵੀ ਕਿੰਨਾ ਕੁ ਸਾਡਾ ਧਿਆਨ ਆਪਣੇ ਇਲੈਕਟ੍ਰੋਨਿਕ ਮੀਡੀਆ ਜਾਂ ਪ੍ਰਿੰਟ ਮੀਡੀਆ ਜਿਹੜੇ ਕੰਮ ਕਰਨ ਵਾਲੇ ਨੇ, ਸਾਨੂੰ ਇਸ ਗੱਲ ਦਾ ਫਿਕਰ ਹੁੰਦਾ ਜੀ ਇਹਨਾਂ ਨੂੰ ਸਰਵਾਈਵ ਕਿਵੇਂ ਕਰਵਾਉਣਾ। ਇਹ ਜਿਹੜਾ ਇਸ ਫੀਲਡ 'ਚ ਆ ਗਿਆ ਉਹਨੂੰ ਪੁੱਛ ਕੇ ਦੇਖੋ ਕਿ ਇਵੈਂਚੁਅਲੀ ਸਰਵਾਈਵਲ ਦੇ ਲਈ ਕਿਸ ਹੱਦ ਤੱਕ ਜਾਣਾ ਪੈਂਦਾ ਤੇ ਕਿਸ ਦੇ ਨਾਲ ਸਾਡੀ ਟੱਕਰ ਹੈ। ਜਿਹੜੇ 1 ਬਿਲੀਅਨ 300 ਮਿਲੀਅਨ ਲੋਕਾਂ ਦਾ ਮੁਲਕ, ਜਿਹਦੀ ਪੋਲੀਟੀਕਲ ਪਾਵਰ ਉਹਨਾਂ ਨੇ ਹਥਿਆਈ ਹੈ, ਜਿਨ੍ਹਾਂ ਦੇ ਪਿੱਛੇ 90+ ਸਾਲਾਂ ਦੀ ਜਥੇਬੰਦਕ ਕੈਪੇਬਿਲਿਟੀ ਹੈ। RSS ਕੋਈ ਛੋਟੀ ਗੱਲ ਨਹੀਂ ਹੈ। ਜਦੋਂ ਦਾਅਵੇ ਨਾਲ ਕਹਿੰਦੇ ਨੇ ਕਿ ਅਸੀਂ ਦੁਨੀਆ ਦੀ ਸਭ ਤੋਂ ਵੱਡੀ ਜਿਹੜੀ ਨਾਨ ਗਵਰਨਮੈਂਟਲ ਆਰਗੇਨਾਈਜੇਸ਼ਨ ਹੈ, ਇੰਨੇ ਮਿਲੀਅਨ ਸਾਡੇ ਮੈਂਬਰ ਨੇ, ਤੇ ਉਹ ਗਲਤ ਨਹੀਂ ਹੈ। ਔਰ ਸਾਨੂੰ ਉਹ ਚੈਲੰਜਸ ਨਜ਼ਰ ਹੀ ਨਹੀਂ ਆ ਰਹੇ। ਅੱਜ ਜੇ ਸ਼੍ਰੋਮਣੀ ਕਮੇਟੀ ਪ੍ਰਧਾਨ ਲੌਂਗੋਵਾਲ ਤੋਂ ਪੱਤਰਕਾਰ ਪੁੱਛਦੇ ਨੇ, ਇੱਕ ਲੌਂਗੋਵਾਲ ਪਹਿਲਾਂ ਬੇੜਾ ਗਰਕ ਕਰ ਗਿਆ, ਹੁਣ ਇੱਕ ਸਟੂਜਿਆ ਲੱਭਿਆ ਬਾਦਲ ਨੇ ਨਵਾਂ, ਕਿ ਜੀ RSS ਬਾਰੇ ਤੁਹਾਡਾ ਕੀ ਖਿਆਲ ਹੈ? ਉਹ ਕਹਿੰਦੇ ਜੀ ਇਹਦੇ ਬਾਰੇ ਮੈਂ ਕੁਝ ਨਹੀਂ ਕਹਿਣਾ। ਹੁਣ ਇਹ ਹਾਲਤ ਜਿਹੜੀ ਸਾਡੀ ਸਭ ਤੋਂ, ਅਸੀਂ ਮਿੰਨੀ ਪਾਰਲੀਮੈਂਟ ਕਹੀਏ, ਅਸੀਂ ਕੋਈ ਹੋਰ ਕਹੀਏ, ਇਹ ਉਹਨਾਂ ਸਾਲਾਂ 'ਚ ਹੀ ਹੋਂਦ 'ਚ ਆਈ 1925 'ਚ ਗੁਰਦੁਆਰਾ ਐਕਟ ਦੇ ਥੱਲੇ, ਜਿਸ ਪੀਰੀਅਡ 'ਚ ਡਾਕਟਰ ਹੈਡਗੇਵਾਰ ਜਾਂ ਬਾਅਦ 'ਚ ਗੋਲਵਲਕਰ ਔਰ ਦੂਸਰਿਆਂ ਨੇ RSS ਨੂੰ ਫਰਮ ਫੁਟਿੰਗ ਤੇ ਕੀਤਾ। 4 ਵਾਰ ਬੈਨ ਹੋਣ ਦੇ ਬਾਵਜੂਦ ਅੱਜ ਸਿੱਧੀ ਪੋਲੀਟੀਕਲ ਪਾਵਰ 2014 'ਚ ਉਹਨਾਂ ਦੇ ਕੋਲ ਆਈ ਹੈ। 2019 'ਚੋਂ ਰਿਪੀਟ ਕਰਨਾ ਚਾਹੁੰਦੇ ਨੇ, ਉਹ ਆਪਣਾ ਚਾਰਟਰ ਬਣਾ ਰਹੇ ਨੇ, ਕਸ਼ਮੀਰ ਦੀ ਸਰਕਾਰ 'ਚੋਂ ਨਿਕਲ ਆਏ ਕਿਉਂਕਿ ਉਹ ਆਪਣਾ ਏਜੰਡਾ ਸੈੱਟ ਕਰ ਰਹੇ ਨੇ ਕਿ 2019 'ਚ ਉਹਨਾਂ ਨੇ ਕਿਵੇਂ ਦੁਬਾਰਾ ਟੇਕ ਓਵਰ ਕਰਨਾ ਹੈ। ਉਹ ਦਾਅਵੇ ਨਾਲ ਕਹਿੰਦੇ ਨੇ ਜੀ 2020 ਤੱਕ ਅਸੀਂ ਹਰ ਇੱਕ ਨੂੰ ਜਿਹੜਾ ਉਹ ਹਿੰਦੂ ਬਣਾ ਦੇਣਾ। ਹੁਣ ਉਹ ਵਧਾ ਦਿੰਦੇ ਨੇ ਸਾਲ 2 ਸਾਲ। ਸਾਨੂੰ ਕਈ ਵਾਰ ਪ੍ਰੋਬਲਮਸ ਵੀ ਹੁੰਦੀਆਂ ਕੁਝ ਮਾਮਲਿਆਂ ਦੇ ਵਿੱਚ ਕਿ ਭਾਈ ਕਿਸੇ ਗੱਲ ਨੂੰ ਸਮਝਾਉਣ ਦੇ ਲਈ ਤੁਹਾਡੇ ਕੋਲ ਕੀ ਮੀਡੀਆ। ਗੁਰਦੁਆਰੇ ਸਾਡੇ ਵੱਡੇ ਤੌਰ ਤੇ ਕਿਸ ਮਰਿਆਦਾ ਦੀ ਡਿਬੇਟ 'ਚ ਅਸੀਂ ਫਸੇ। ਮੈਂ ਕਈ ਵਾਰ ਦੇਖਦੇ ਵੀ ਸਾਨੂੰ ਇਹ ਸਮਝ ਨਹੀਂ ਆਉਂਦੀ ਕਿ ਜਿਸ ਮਰਿਆਦਾ ਨੂੰ ਅਸੀਂ ਲਾਗੂ ਕਰਨਾ ਚਾਹੁੰਦੇ ਹਾਂ ਜਾਂ ਜਿਹੜਾ ਪੈਰੋਕਾਰ ਹੁੰਦਾ ਉਹਨੂੰ ਹੀ ਜਿਹੜਾ ਉਹ ਸਨਾਤਨ ਦੱਸਦਾ, ਤੇ ਜਿਹੜਾ ਸਾਡਾ ਅਕਾਲ ਤਖਤ ਹੈ, ਸਮੁੱਚੀ ਕੌਮ ਹੈ, ਸਲੇਵਰੀ ਦਾ ਕਿਹੜਾ ਸਿੰਪਟਮ ਹੈ ਜਿਹੜਾ ਅੱਜ ਸਿੱਖ ਕੌਮ 'ਚ ਵਿਜ਼ੀਬਲ ਨਹੀਂ ਹੈ, ਤੇ ਜਿਹੜਾ ਆਜ਼ਾਦੀ ਦੀ ਗੱਲ ਵੱਲ ਧਿਆਨ ਦੇਣ ਨੂੰ ਤਿਆਰ ਨਹੀਂ, ਉਹ ਸਾਹਮਣੇ ਬੈਠੇ ਭਰਾ ਨੂੰ ਭੈਣ ਨੂੰ ਸਭ ਤੋਂ ਵੱਡਾ ਦੁਸ਼ਮਣ ਐਲਾਨਦਾ। ਇਹ ਵੀ ਆਪਣੇ ਆਪ ਦੇ ਵਿੱਚ ਜਦੋਂ ਕਲੈਕਟਿਵ ਗੁਲਾਮੀ ਦੀ ਗੱਲ ਹੁੰਦੀ ਹੈ, ਜਿਵੇਂ ਡਾਕਟਰ ਉਦੋਕੇ ਨੇ ਮੈਂਸ਼ਨ ਕੀਤਾ ਸੀ ਕਿ ਅਫਜ਼ਲ ਗੁਰੂ ਨੂੰ ਜਿਹਨੇ ਸਜ਼ਾ ਦਿੱਤੀ, ਜਿਸ ਜੱਜ ਨੇ, ਕੋਈ ਐਵੀਡੈਂਸ ਨਹੀਂ ਹੈ, ਪਰ ਉਹ ਉਹਨਾਂ ਨੂੰ ਕਹਿ ਰਿਹਾ ਜੀ ਕਿਉਂਕਿ ਕਲੈਕਟਿਵ ਕੌਨਸ਼ੀਅਸਨੈਸ ਕੀ ਹੈ, ਹਿੰਦੂ ਮੰਨ ਸਕਦਾ। 1000 ਸਾਲ ਦੇ ਵਿੱਚ ਜੁੱਤੀਆਂ ਖਾਂਦੇ ਰਹੇ, ਪੋਲੀਟੀਕਲ ਪਾਵਰ ਉਹਨਾਂ ਦੇ ਕੋਲ ਹੈ, ਤੇ ਕਲੈਕਟਿਵ ਕੌਨਸ਼ੀਅਸਨੈਸ ਨੂੰ ਪਲੀਜ਼ ਕਰਨ ਲਈ ਉਹ ਜਿਹੜੇ ਨੇ ਇੱਕ ਬੰਦੇ ਨੂੰ ਹੈਂਗ ਕਰ ਰਹੇ ਨੇ। ਪਰ ਆਫਰੀਨ ਹੈ ਅਫਜ਼ਲ ਗੁਰੂ ਦੀ ਕੌਮ ਤੇ, ਕਸ਼ਮੀਰੀਆਂ ਤੇ। ਅੱਜ ਕਸ਼ਮੀਰ ਵੱਲ ਨਜ਼ਰ ਮਾਰੀਏ, ਉਹਨਾਂ ਦੇ ਸਕੂਲ ਜਾਣ ਵਾਲੇ ਬੱਚੇ ਬੱਚੀਆਂ ਟੈਂਕ ਨੇ, ਟੈਂਕਾਂ ਦੇ ਸਾਹਮਣੇ ਵੱਟਾ ਵੱਜਦਾ ਨਹੀਂ, ਉਹ ਉਸ ਆਰਮਰ 'ਚ ਬੈਠੇ ਨੇ, ਪਰ ਆਜ਼ਾਦੀ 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 ਇੱਕ ਸਿਰੇ ਤੋਂ ਦੂਸਰੇ ਸਿਰੇ ਤੱਕ। ਔਰ ਅੱਜ ਉਹਨਾਂ ਦੀ ਉਸ ਰਿਜ਼ੀਲੀਅੰਸ ਨੇ ਉਹ ਮੋੜ ਲੈ ਆਂਦਾ ਕਿ ਉਸ ਯੂਨਾਈਟਿਡ ਨੇਸ਼ਨ ਜਿੱਥੇ 1948 'ਚ ਕਸ਼ਮੀਰ ਦਾ ਕੇਸ ਗਿਆ, ਪਲੇਬੇਸਾਈਡ ਦਾ ਮਤਾ ਹੋਇਆ, ਪਹਿਲੀ ਵਾਰ 69 ਸਾਲ 'ਚ ਯੂਨਾਈਟਿਡ ਨੇਸ਼ਨਸ ਨੇ 49 ਪੇਜ ਦੀ ਇੱਕ ਰਿਪੋਰਟ, ਜਿਸ ਦੇ ਉੱਤੇ ਜਿਵੇਂ ਰਿਐਕਟ ਕੀਤਾ ਇੰਡੀਅਨ ਸਿਸਟਮ ਨੇ, ਔਰ ਉਹਨਾਂ ਨੇ ਉਹਨਾਂ ਦੇ ਰਾਈਟ ਆਫ ਸੈਲਫ ਡਿਟਰਮੀਨੇਸ਼ਨ ਦੀ ਗੱਲ ਕੀਤੀ ਹੈ। ਮੈਂ ਸਮਝਦਾ ਕਿ ਜਦੋਂ ਤੁਸੀਂ ਧਾਰ ਲੈਂਦੇ ਹੋ, ਔਰ 18ਵੀਂ ਸਦੀ 'ਚ ਜਿਨ੍ਹਾਂ ਨੇ ਕ੍ਰਿਸ਼ਮਾ ਕਰਕੇ ਦਿਖਾਇਆ, ਅਸੀਂ ਮੁੱਠੀ ਪਰ ਸਿੱਖ ਛੋਲਿਆਂ ਨੂੰ ਦੇ ਉੱਤੇ ਗੁਜ਼ਾਰਾ ਕਰਨ ਵਾਲੇ, ਔਰ ਬੜੇ ਮਾਣ ਨਾਲ ਅਸੀਂ ਕਹਿੰਦੇ ਹਾਂ ਕਿ ਜੀ ਮੁੱਠੀ ਛੋਲੇ ਖਾ ਕੇ ਤੇਰੇ ਲੰਗਰਾਂ 'ਚੋਂ ਘੂਰ ਮੌਤ ਨੂੰ ਡਰਾਵੇ ਤੇਰਾ ਖਾਲਸਾ, ਉਦੋਂ ਲਈ ਹੈ। ਅੱਜ ਸਾਡੇ ਕੋਈ ਬਹਾਦਰਾਂ ਦੀ ਕਮੀ ਨਹੀਂ ਰਹੀ, ਕੋਈ ਜਿਨ੍ਹਾਂ ਨੇ ਸੰਤ ਭਿੰਡਰਾਂ ਵਾਲੇ ਜਨਰਲ ਸੁਬੇਗ ਸਿੰਘ, ਭਾਈ ਅਮਰੀਕ ਸਿੰਘ ਤੋਂ ਅੱਜ ਵੀ ਜੇ ਆਜ਼ਾਦ ਸਪਿਰਿਟ ਦੀ ਗੱਲ ਦੇਖਣੀ ਹੈ, ਜਥੇਦਾਰ ਜਗਤਾਰ ਸਿੰਘ ਹਵਾਰਾ, ਪੈਰਾਂ 'ਚ ਬੇੜੀਆਂ ਨੇ, ਹੱਥਾਂ 'ਚ ਹੱਥਕੜੀਆਂ ਨੇ, ਪਿੰਜਰੇ 'ਚ ਵੀ ਉਹਨਾਂ ਨੂੰ ਰੱਖਿਆ ਗਿਆ। ਜੱਜ ਨੂੰ ਕੰਬਣੀ ਛਿੜੀ ਹੁੰਦੀ ਹੈ, ਉਹਨਾਂ ਦਾ ਦਗਦਾ ਕਰਦਾ ਚਿਹਰਾ ਖਾਲਿਸਤਾਨ ਜ਼ਿੰਦਾਬਾਦ ਦੀਆਂ ਗੁੰਜਾਰਾਂ ਪਾ ਰਿਹਾ ਹੁੰਦਾ। ਅਸੀਂ ਸ਼ਹੀਦ ਭਗਤ ਸਿੰਘ ਨੂੰ ਸੈਲੀਬ੍ਰੇਟ ਕਰਦੇ ਹਾਂ, ਰਾਈਟਲੀ ਸੋ, ਕਿਉਂਕਿ ਉਹਨੇ ਚੈਲੰਜ ਕੀਤਾ ਸੀ ਸਿਸਟਮ ਨੂੰ। ਕੋਈ ਪੋਲੀਟੀਕਲ ਟਾਰਗੇਟ ਬਹੁਤ ਵੱਡਾ ਨਹੀਂ ਸੀ ਕੀਤਾ, ਉਹ ਤਾਂ ਸਗੋਂ ਮਿਸ ਟਾਰਗੇਟ ਸੀ, ਪਰ ਉਹਦੀ ਸਟਰੈਂਥ ਨਿਕਲੀ ਜਦੋਂ ਉਹਨੇ ਕੋਰਟ 'ਚ ਖਲੋ ਕੇ ਕਿਹਾ
ਕਿ ਅਸੀਂ ਤੁਹਾਡੀਆਂ ਅਦਾਲਤਾਂ ਨੂੰ ਨਹੀਂ ਮੰਨਦੇ। ਜਦੋਂ ਕੋਈ ਸਰਕਾਰ ਅੱਖਾਂ ਤੋਂ ਅੰਨੀ, ਕੰਨਾਂ ਤੋਂ ਬੋਲੀ, ਮੂੰਹ ਤੋਂ ਗੂੰਗੀ ਹੁੰਦੀ ਹੈ ਤੇ ਉਹਨੂੰ ਸੁਣਾਉਣ ਲਈ ਧਮਾਕੇ ਕਰਨੇ ਪੈਂਦੇ ਨੇ। ਭਗਤ ਸਿੰਘ ਸਾਡੀਆਂ ਯਾਦਾਂ 'ਚ ਉਤਰਿਆ, ਅੱਜ ਵੀ ਹੈ। ਉਹ ਨੌਜਵਾਨ 18, 19, 20 ਸਾਲ ਦਾ, 21 ਸਾਲ ਦਾ ਫਾਂਸੀ ਤੇ ਚੜ੍ਹਦੇ, ਉਹ ਸਾਨੂੰ ਚੰਗਾ ਲੱਗਦਾ। ਪਰ ਸਾਨੂੰ ਜਗਤਾਰ ਸਿੰਘ ਤਾਰਾ ਨਜ਼ਰ ਕਿਉਂ ਨਹੀਂ ਆਉਂਦਾ, ਜਿਸ ਨੂੰ ਉਹੀ ਜਿਹੜਾ ਉਹ ਜੱਜ ਦੇ ਸਾਹਮਣੇ ਕਹਿ ਕੇ ਮੈਨੂੰ ਕਿਸੇ ਵਕੀਲ ਦੀ ਲੋੜ ਨਹੀਂ, ਤੁਹਾਡੇ ਸਿਸਟਮ 'ਚ ਮੇਰਾ ਕੋਈ ਯਕੀਨ ਨਹੀਂ, ਕਿਉਂਕਿ ਇੱਥੇ ਕਦੇ ਇਨਸਾਫ ਨਹੀਂ ਨਿਕਲਣਾ। ਅਸੀਂ ਤਾਂ ਆਜ਼ਾਦੀ ਚਾਹੁੰਦੇ ਹਾਂ। ਅਸੀਂ ਕਮਜ਼ੋਰਾਂ ਵੱਲ ਕਿਉਂ ਦੇਖਦੇ? ਕਿਉਂਕਿ ਅਸੀਂ ਐਸਕੇਪ ਰਾਊਟ ਲੱਭਦੇ। ਅਸੀਂ ਲੱਭਣਾ ਚਾਹੁੰਦੇ ਹਾਂ ਕਿ ਐਸਕੇਪਿਜ਼ਮ, ਕਿ ਜੀ ਅਸੀਂ ਖਾਲਿਸਤਾਨੀ ਕਿਉਂ ਨਹੀਂ, ਕਿਹਦੇ ਮਗਰ ਲੱਗੀਏ ਜੀ, ਕੋਈ ਲੀਡਰ ਹੀ ਕੋਈ ਨਹੀਂ। ਵੇਖੋ ਜੀ ਉਹਨੇ ਆਹ ਕਰਤਾ ਜੀ, ਉਹਨੇ ਇਹ ਕਰਤਾ ਜੀ। ਭਾਈ ਤੁਹਾਨੂੰ ਸਿੱਖ ਵੀ ਕਹੇ ਕਿ ਜੀ ਸਾਡਾ ਲੀਡਰ ਕੋਈ ਨਹੀਂ, ਇਸ ਤੋਂ ਵੱਧ ਕੇ ਮੈਂ ਸਮਝਦਾ ਵੀ ਮਿਸਨੋਮਰ ਜਾਂ ਰੋਂਗ ਸਟੇਟਮੈਂਟ ਕੀ ਹੋ ਸਕਦੀ ਹੈ। ਗੁਰੂ ਗ੍ਰੰਥ ਸਾਹਿਬ ਅਗਵਾਈ ਕਰਦੇ ਹੋਣ, ਕੱਲਾ ਕੱਲਾ ਸਿੰਘ 1.25 ਲੱਖ ਦੀ ਸਪਿਰਿਟ ਵਾਲਾ ਹੋਏ, ਔਰ ਇੱਕ ਅੰਗਰੇਜ਼ ਨੇ ਜਿਹੜਾ ਇੱਕ ਨਿਹੰਗ ਸਿੰਘ ਨੂੰ ਮਿਲਿਆ, 19ਵੀਂ ਸਦੀ ਦੀ ਗੱਲ ਹੈ, ਉਹਨੇ ਉਹਨੂੰ ਪੁੱਛਿਆ ਤੇਰਾ ਲੀਡਰ ਕੌਣ ਹੈ? ਉਹਨੇ ਕਿਹਾ ਜੀ ਅਕਾਲ ਪੁਰਖ ਤੋਂ ਬਿਨਾਂ। ਉਹਨੇ ਦੁਪਾਸ਼ੇ ਰਾਹੀਂ ਗੱਲ ਕੀਤੀ। ਅਸੀਂ ਕਿਸੇ ਹੋਰ ਨੂੰ ਨਹੀਂ ਮੰਨਦੇ, ਅਸੀਂ ਉਸ ਰੱਬ ਨੂੰ ਮੰਨਦੇ ਹਾਂ। ਕੱਲਾ ਕੱਲਾ ਸਿੱਖ ਡਿਸੀਜਨ ਲੈਂਦਾ ਹੈ। ਬੇਅੰਤ ਸਿੰਘ ਸਤਵੰਤ ਸਿੰਘ ਨੇ ਫੈਸਲਾ ਲਿਆ, ਹਰਜਿੰਦਰ ਸਿੰਘ ਜਿੰਦਾ, ਸੁਖਦੇਵ ਸਿੰਘ ਸੁੱਖਾ ਨੇ ਲਿਆ, ਭਾਈ ਸ਼ਹੀਦ ਭਾਈ ਦਿਲਾਵਰ ਸਿੰਘ, ਭਾਈ ਰਾਜੋਆਣਾ ਨੇ ਲਿਆ। ਉਹ ਲੀਡਰ ਪੁੱਛਣ ਗਏ ਸੀ ਕੌਣ ਹੈ। ਸੋ ਅਸੀਂ ਘੱਟੋ ਘੱਟ ਇਸ ਐਸਕੇਪਿਜ਼ਮ ਚੋਂ ਨਿਕਲੀਏ। ਮੈਨੂੰ ਲੱਗਦਾ ਹੈ ਵੱਡਾ ਤਬਕਾ, ਔਰ ਬਹੁਤ ਵਾਰੀ ਜਦੋਂ ਕਨਵਰਸੇਸ਼ਨ ਹੁੰਦੀ ਹੈ ਇੱਕ ਗੱਲ ਐਂਡਿੰਗ 'ਚ ਕਹਿਣਗੇ, ਚਲੋ ਮਹਾਰਾਜ ਕਰੇ ਅਸੀਂ ਆਪਣੇ ਜਿਉਂਦੇ ਜੀ ਖਾਲਿਸਤਾਨ ਜ਼ਰੂਰ ਦੇਖੀਏ। ਉਹ ਭਾਈ ਖਾਲਿਸਤਾਨ ਤੁਹਾਨੂੰ ਕਿਸੇ ਨੇ ਬਣਾ ਕੇ ਦੇਣੇ? ਤੁਸੀਂ ਕਦੇ ਇਹ ਸਵਾਲ ਜਿਹੜਾ ਪ੍ਰੈਜ਼ੀਡੈਂਟ ਕੈਨੇਡੀ ਆਪਣੇ ਅਮਰੀਕਨਾਂ ਨੂੰ ਕਹਿੰਦਾ ਸੀ ਕਿ ਵੀ ਆਲਵੇਜ਼ ਐਸਕ what nation is doing for us, we never ask what we are doing for the nation, ਕਿ ਸਾਡੇ ਲਈ ਕੀ ਕਰ ਰਿਹਾ ਜੀ ਖਾਲਿਸਤਾਨ? ਤੁਹਾਨੂੰ ਕਿਸੇ ਨੇ, ਸਾਡਾ ਘਰ ਹੈ, ਸਾਡੇ ਗੁਰੂ ਕੇ ਖਾਲਸੇ ਦਾ ਕੋਈ ਉਹ ਟਿਕਾਣਾ ਜਿਹੜਾ ਫਿਜ਼ੀਕਲੀ ਜਿਹਦੀਆਂ ਬਾਉਂਡਰੀਜ਼ ਨੇ, ਜਿਹੜੀ ਸਾਡੀ ਸੱਭਿਅਤਾ, ਸਾਡੀ ਤਹਿਜ਼ੀਬ, ਸਾਡੇ ਉਸ ਕ੍ਰੇਡਲ, ਸਾਡੀ ਸਿਵਲਾਈਜੇਸ਼ਨ ਦਾ ਪੰਘੂੜ ਹੈ। ਉਹ ਤਾਂ ਤੁਹਾਡੀਆਂ ਕਿਤਾਬਾਂ ਡਿਸਟਰੋਏ ਕਰਦੇ ਨੇ, ਨਵੀਆਂ ਲਿਖਵਾ ਰਹੇ ਨੇ। ਮਿਲਨ ਕੁੰਦਰਾ ਨੇ ਕਿਹਾ ਕਿ ਬੁੱਕਸ, ਕਲਚਰ, ਹਿਸਟਰੀ ਇਹ ਡਿਸਟਰੋਏ ਕਰੋ, ਦੈਨ ਹੈਵ ਸਮਬਡੀ ਟੂ ਰਾਈਟ ਨਿਊ ਬੁੱਕਸ। ਅਸੀਂ ਪ੍ਰੋਟੈਸਟ ਕਰ ਰਹੇ ਹਾਂ। ਸਕੂਲ ਟੈਕਸਟ ਬੁੱਕਸ 'ਚ ਇਹ ਹੋ ਗਿਆ, ਪੰਜਾਬ ਯੂਨੀਵਰਸਿਟੀ 'ਚੋਂ, MA 'ਚੋਂ ਕੋਈ ਪੰਜਾਬੀ ਦਾ ਵਰਕ ਨਹੀਂ ਹੈ। ਉਹਨਾਂ ਨੇ ਕਿੰਨੇ ਹਿਸਟੋਰੀਅਨ ਕਿਵੇਂ ਰੱਖੇ ਹੋਏ ਨੇ। ਅਸੀਂ ਜਿਹੜੇ ਸਾਡੇ ਮਾੜੇ ਮੋਟੇ ਸੋਰਸ ਸੋਮੇ ਨੇ ਇਤਿਹਾਸ ਦੇ, ਉਹਨਾਂ ਦੇ ਉੱਤੇ ਡਿਬੇਟ ਕਰ ਰਹੇ ਹਾਂ। MR ਪੂਰਾ ਇਵੇਂ ਬਣਾਇਆ ਹੋਇਆ ਵੀ ਅਸੀਂ ਸੁੰਨੀ ਸ਼ੀਆ ਸੈਕਟ ਹੋ ਗਏ। ਔਰ ਇਸ ਸਾਰੇ ਨੂੰ, ਔਰ ਜੇ ਕਲਚਰ ਦੀ ਗੱਲ ਕਰੀਏ, ਇਨਵੈਂਟ ਹੋਇਆ ਨਿਊ ਕਲਚਰ। ਪਹਿਲਾਂ ਬਾਲੀਵੁੱਡ ਕਲਚਰ ਸੀ। ਸਿੱਖਾਂ ਨੂੰ ਜੇ ਦੇਖੋ ਕਿ ਕਿਵੇਂ ਟੈਕਸੀ ਡਰਾਈਵਰ ਜਾਂ ਇੱਕ ਜੋਕਰ ਬਣਾ ਕੇ ਪੇਸ਼ ਕਰਨਾ, ਅੱਜ ਵੀ ਉਸ ਕਿਸਮ ਦੇ, ਅੱਜ ਪੱਗ ਵਾਲੇ ਵੀ ਪਹੁੰਚ ਗਏ ਨੇ ਉਸ 'ਚ, ਪਰ ਉਹਨਾਂ ਦਾ ਕਿਰਦਾਰ ਦੇਖੋ, ਸਿੰਘ ਇਜ਼ ਕਿੰਗ, ਤੇ ਉਹ ਦੇਖੋ ਉਹਦੇ 'ਚ ਹੈ ਕੀ ਹੈ, ਸਿੰਘ ਇਜ਼ ਕਿੰਗ ਕਿੱਥੇ ਲੈ ਕੇ ਜਾ ਰਹੇ। ਔਰ ਇਹੀ ਹਾਲ ਹਰ ਖੇਤਰ ਦੇ ਵਿੱਚ ਹੈ, ਕਿਉਂਕਿ ਤਹਿਜ਼ੀਬ ਉਹਨਾਂ ਦੀ ਚੱਲਦੀ ਹੈ ਜਿਨ੍ਹਾਂ ਦੇ ਕੋਲ ਪੋਲੀਟੀਕਲ ਪਾਵਰ ਹੁੰਦੀ ਹੈ। ਜਿਸ ਹੀ ਕੀ ਸਰਕਾਰ ਤਿਸ ਹੀ ਕਾ ਸਭ ਕੋਈ। ਤੇ ਜਦੋਂ ਤੁਹਾਡੇ ਕੋਲੋਂ ਪੋਲੀਟੀਕਲ ਪਾਵਰ ਖੁੱਸ ਜਾਂਦੀ ਹੈ, ਔਰ ਇਹ ਸਾਰਾ ਜਿਨ੍ਹਾਂ ਨੂੰ ਮਾਨ ਸਾਹਿਬ ਨੇ ਕਿਹਾ ਸੀ ਕਿ ਗੁਆਚੀ ਗਾਂ ਵਾਂਗ ਜਿਵੇਂ ਮੇਲੇ 'ਚ ਹੁੰਦੀ ਹੈ, ਅੱਜ ਅਸੀਂ ਉਸ ਮੁਕਾਮ ਦੇ ਉੱਤੇ ਖੜੇ ਹਾਂ ਜਿੱਥੇ ਬੀ ਔਰ ਨਾਟ ਟੂ ਬੀ। ਔਰ ਸਾਡਾ ਇੱਕੋ ਹੀ ਪਾਰਟ ਜਿਹਦੇ ਤੇ ਫੋਕਸ ਕਰਨ ਦੀ ਗੱਲ ਹੈ ਕਿ ਕੀ ਅਸੀਂ ਸਾਊਥ ਏਸ਼ੀਆ ਦੇ ਉਸ ਖਿੱਤੇ 'ਚ ਪੰਜ ਕਕਾਰੀ ਰੂਪ 'ਚ, ਵਿਲੱਖਣ ਰੂਪ 'ਚ ਗੁਰੂ ਨਾਨਕ ਸਾਹਿਬ ਦੀ ਸਰਬੱਤ ਦੇ ਭਲੇ ਦੀ ਵਿਚਾਰਧਾਰਾ ਨੂੰ ਕਾਇਮ ਰੱਖ ਸਕਣੇ, ਜਾਂ ਸਾਡਾ ਹਾਲ ਹਸ਼ਰ ਬਿਨਾਂ ਪੋਲੀਟੀਕਲ ਪਾਵਰ ਤੋਂ ਉੱਥੇ ਉਹੀ ਹੋਣਾ ਜਿਹੜਾ ਬੁੱਧ ਧਰਮ ਦਾ ਹੋਇਆ, ਜਿਵੇਂ ਸ਼ਾਸਤਰ ਤੇ ਸ਼ਸਤਰ ਦੋਨਾਂ ਦੀ ਮਦਦ ਨਾਲ ਉੱਥੋਂ ਬੁੱਧ ਦੇ ਥਾਟ ਨੂੰ ਕੱਢ ਦਿੱਤਾ ਗਿਆ, ਜਿਹਨੂੰ ਅਲਾਮਾ ਇਕਬਾਲ ਨੇ ਕਿਹਾ ਕਿ ਬ੍ਰਾਹਮਣ सरशार है अब तक, मैं परदार में शमाए गौतम जल रही है महफिले अग्यार में। कि हंकार दे विच बामण अज भी इत्थे सरशार है, उदी जिहड़ी आइडियोलॉजी है वो प्रफुल्लित हो रही है, और गौतम दी गल उस दी शमा जिहड़ी महफिले अग्यार बाहर विदेशां च दूर इस बस्ती तो
ਇਹ ਵਸ ਰਹੀ ਹੈ। ਔਰ ਮੈਂ ਪੋਜ਼ਿਟਿਵ ਨੋਟ ਤੇ ਐਂਡ ਕਰਾਂ ਕਿ ਸਾਡੇ ਸਾਹਮਣੇ ਇਹ ਚੈਲੰਜ, ਜਿਸ ਨੂੰ ਜੇ ਅਸੀਂ 1.5 ਲੱਖ ਸ਼ਹੀਦ ਸਿੰਘਾਂ ਸਿੰਘਣੀਆਂ ਦੀ ਗੱਲ ਕਰਦੇ, ਜਿਨ੍ਹਾਂ ਦੇ ਲਈ ਮਤਾ ਵੀ ਜਿਹੜਾ ਉਹ ਪਾਸ ਕੀਤਾ ਗਿਆ ਕਿ ਅਸੀਂ ਉਹਨਾਂ ਦੇ ਡੁੱਲੇ ਖੂਨ ਦਾ ਹੱਕ ਲੈਣਾ, ਜਿਹੜੇ ਸੰਤ ਪਿੰਡਰਾਂ ਵਾਲਿਆਂ ਦੇ ਸ਼ਬਦ ਸਨ, ਤੇ ਇਹ ਹੱਕ ਖਾਲਿਸਤਾਨ ਦੀ ਪ੍ਰਾਪਤੀ ਨਾਲ ਜੁੜਿਆ ਹੋਇਆ ਹੈ। ਇਹਦੇ ਬਾਰੇ ਕੋਈ ਭੁਲੇਖਾ ਨਹੀਂ ਹੋਣਾ ਚਾਹੀਦਾ। ਇਹ ਗੱਲ ਅੱਜ ਸਮਝ ਆ ਜਾਏ, ਕੱਲ ਨੂੰ ਆਏ, ਹੋਰ ਅੱਧੀ ਸਦੀ ਦੀ ਖੱਜਲ ਖੁਆਰੀ ਤੋਂ ਬਾਅਦ ਆਏ ਕਿ ਜਦੋਂ ਤੱਕ ਦਰਿਆਏ ਜਮਨਾ ਤੋਂ ਵਾਘਾ ਤੱਕ ਸਾਡੇ ਕੋਲ ਅੱਜ ਖਿੱਤਾ ਹੈ, ਉਸ ਦੀ ਇੱਕ ਹੋਂਦ ਹੈ, ਇੰਡੀਪੈਂਡੈਂਟ ਸੋਵਰਨ ਨੇਸ਼ਨ, ਅਸੀਂ ਇੰਡੀਅਨ ਆਰਮੀ ਜੈਕ ਬੂਟ ਤੋਂ ਲਿਬਰੇਟ ਨਹੀਂ ਕਰਵਾ ਲੈਂਦੇ, ਕੋਈ ਮਸਲਾ ਸਾਡਾ ਉਸ ਖਿੱਤੇ 'ਚ ਹੱਲ ਨਹੀਂ ਹੋਣਾ। ਉਹਦੇ ਲਈ ਸਿਰ ਜੋੜ ਕੇ ਬੈਠ ਕੇ ਵੀ ਐਗਰੀ ਟੂ ਡਿਸਐਗਰੀ, ਇਹ ਵੀ ਅਮਰੀਕਨਾਂ ਦੀ ਫਰੇਜ਼ ਹੈ ਕਿ ਅਸੀਂ ਇਸ ਗੱਲ ਨਾਲ ਸਹਿਮਤ ਹੁੰਦੇ ਹਾਂ ਕਿ ਅਸੀਂ ਅਸਹਿਮਤ ਹੋ ਸਕਦੇ ਹਾਂ। ਇਸ ਵਿਸ਼ਵਾਸ ਦੇ ਨਾਲ ਦਿੱਲੀ ਤਖਤ ਪਰ ਬਹੇਗੀ, ਆਪ ਗੁਰੂ ਕੀ ਫੌਜ, ਛਤਰ ਚੁਲੇਂਗੇ ਸੀਸ ਪਰ, ਬੜੀ ਕਰੇਗੀ ਮौज। ਕਿਸੇ ਵੀ ਭੁੱਲ ਚੁੱਕ ਲਈ ਮੁਆਫੀ। ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਔਰ ਸਾਰੇ ਹੀ ਉਹਨਾਂ ਵਲੰਟੀਅਰਸ ਦਾ, ਵੀਰਾਂ ਦਾ, ਕਿਸੇ ਵੀ ਈਵੈਂਟ ਨੂੰ ਆਰਗੇਨਾਈਜ਼ ਕਰਨਾ ਇਹ ਸੌਖਾ ਨਹੀਂ ਹੈ। ਕਿੰਨੇ ਦਿਨ, ਕਿੰਨੇ ਘੰਟੇ, ਕਿੰਨੇ ਰਿਸੋਰਸਿਸ ਲੱਗਦੇ ਨੇ, ਤੇ ਇਹਨਾਂ ਵੀਰਾਂ ਨੇ ਆਪਣੀ ਮਿਹਨਤ ਦੇ ਨਾਲ ਸਾਨੂੰ ਇਹ ਪਲੇਟਫਾਰਮ ਪ੍ਰੋਵਾਈਡ ਕੀਤਾ ਹੈ ਕਿ ਅਸੀਂ ਸਿਰ ਜੋੜ ਕੇ ਬੈਠ ਕੇ ਵੀ ਐਗਰੀ ਟੂ ਡਿਸਐਗਰੀ ਦੇ ਉੱਤੇ ਖਲੋਂਦੇ ਹਾਂ। ਅੱਡ ਵਿਚਾਰਾਂ ਨੂੰ, ਡਾਕਟਰ ਧਰਮਵੀਰ ਗਾਂਧੀ ਉਹ ਖਾਲਿਸਤਾਨ ਦੇ ਹਮਾਇਤੀ ਨਹੀਂ ਨੇ, ਪਰ ਇਹ ਇੱਕ ਖਾਲਿਸਤਾਨ ਦੀ ਫਿਜ਼ਾ ਨੇ ਉਹ ਮਾਹੌਲ ਕ੍ਰੀਏਟ ਕਰ ਦਿੱਤਾ ਹੈ ਕਿ ਅੱਜ ਉਹ ਪੰਜਾਬੀ ਹਿੰਦੂ ਨੂੰ ਉਹ ਰਿਪਰੈਜ਼ੈਂਟ ਨਹੀਂ ਕਰਦੇ ਜਿਹੜਾ ਆਪਣੀ ਮਾਂ ਬੋਲੀ ਤੋਂ ਇਨਕਾਰੀ ਸੀ। ਅੱਜ ਉਹ ਪੰਜਾਬ ਦੀ ਗੱਲ ਕਰਦੇ ਨੇ, 70 ਸਾਲ ਦੀ ਡਿਸਕ੍ਰਿਮੀਨੇਸ਼ਨ ਦੀ ਗੱਲ ਕਰਦੇ ਨੇ, ਪਾਣੀਆਂ ਦੀ ਲੁੱਟ ਦੀ ਗੱਲ ਕਰਦੇ ਨੇ। ਇਹ ਜੇ ਅਸੀਂ ਸਟੈਂਡ ਤੇ ਖਲੋਤੇ हैं ਤੇ ਅਲਟੀਮੇਟਲੀ ਰਾਈਟ ਥਿੰਕਿੰਗ ਲੋਕ ਜਿਹੜੇ ਵੀ ਜਿੱਥੇ ਬੈਠੇ ਨੇ, ਇਮਾਨਦਾਰ ਲੋਕ, ਉਹ ਸਾਡੇ ਨਾਲ ਜੁੜਦੇ ਜਾਣਗੇ। ਇਹ ਕੇਸਰੀ ਕਾਫਲਾ ਆਪਣੀ ਮੰਜ਼ਿਲੇ ਮਕਸੂਦ ਖਾਲਿਸਤਾਨ ਤੱਕ ਗੁਰੂ ਦੀ ਬਖਸ਼ਿਸ਼ ਨਾਲ ਅਵਸ਼ ਆਪਣੀ ਮੰਜ਼ਿਲੇ ਮਕਸੂਦ ਨੂੰ ਹਾਸਲ ਕਰੇਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਖਾਲਿਸਤਾਨ, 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 ਖਾਲਿਸਤਾਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਸਨ ਡਾਕਟਰ ਅਮਰਜੀਤ ਸਿੰਘ ਜੀ, ਜਿਨ੍ਹਾਂ ਨੇ ਅੱਜ ਦੇ ਰਾਜ ਦੀ ਗੱਲ ਜਿਹੜੀ ਆ ਉਹ ਤੁਹਾਡੇ ਨਾਲ ਸਾਂਝੀ ਕੀਤੀ ਆ। ਕੀ ਮੁਸ਼ਕਲਾਂ ਆ ਰਹੀਆਂ ਨੇ, ਕਿਹੜੇ ਕਿਹੜੇ ਰਸਤੇ 'ਚੋਂ ਸਾਨੂੰ ਲੰਘਣਾ ਪੈ ਰਿਹਾ। ਮੈਂ ਹੁਣ ਸਾਰੇ ਵੀਰਾਂ ਨੂੰ ਇੱਕ ਵਾਰੀ ਬੇਨਤੀ ਕਰਾਂ ਕਿ 10 ਜਾਂ 15 ਮਿੰਟ ਦਾ ਪ੍ਰੋਗਰਾਮ ਹੋ ਰਿਹਾ, ਸੋ ਜਿੱਥੇ ਤੁਸੀਂ ਇੰਨਾ ਸਬਰ ਕਰਕੇ ਅੱਗੇ ਸਾਨੂੰ ਝੱਲਿਆ, 15 ਕੁ ਮਿੰਟ ਹੋਰ ਦੇ ਦਿਓ ਪਲੀਜ਼। ਅਤੇ ਵੈਸੇ ਵੀ ਮੈਂ ਇਹ ਗੱਲ ਕਹਿਣਾ ਚਾਹੁੰਦਾ ਕਿ ਅਸੀਂ 6:30 ਵਜੇ ਦਾ ਪ੍ਰੋਗਰਾਮ ਜਿਹੜਾ ਸਮਾਪਤੀ ਦਾ ਸੀਗਾ, ਅਤੇ ਸਿਰਫ 15 ਕੁ ਮਿੰਟ ਲੇਟ ਹਾਂ ਅਸੀਂ। ਅਤੇ ਫਿਰ ਵੀ ਇਹਨਾਂ 15 ਮਿੰਟਾਂ ਲਈ ਵੀ ਮੈਂ ਮਾਫੀ ਚਾਹੁੰਦਾ ਤੁਹਾਡੇ ਕੋਲੋਂ। ਅਤੇ ਹੁਣ ਮੈਂ ਬੇਨਤੀ ਕਰਾਂਗਾ ਸਰਦਾਰ ਹਰਪ੍ਰੀਤ ਸਿੰਘ ਜੀ ਸੰਧੂ, ਜੋ ਅਮਰੀਕਨ ਸਿਸਟਮ ਬਾਰੇ ਤੁਹਾਨੂੰ 10 ਮਿੰਟ ਦੇ ਵਿੱਚ ਜਾਣਕਾਰੀ ਦੇਣਗੇ। ਇਹਦੇ ਨਾਲ ਹੀ ਮੈਂ ਆਪਣੀ ਪਾਰਟੀ ਦੇ ਸਮੂਹ ਉਹਨਾਂ ਵਰਕਰਾਂ ਦਾ, ਆਗੂਆਂ ਦਾ, ਜਿਨ੍ਹਾਂ 'ਚ ਜਸਵੀਰ ਸਿੰਘ ਜੀ ਤੱਖੜ, ਸੁਖਵੀਰ ਸਿੰਘ, ਕੁਲਜੀਤ ਸਿੰਘ ਜੀ ਨਿੱਜਰ, ਬਲਵਿੰਦਰ ਸਿੰਘ ਜੀ ਮਿੱਠੂ, ਜਗਤਾਰ ਸਿੰਘ ਜੀ ਖਾਸ ਕਰਕੇ ਮੈਂ ਕਹਾਂਗਾ, ਅਤੇ ਪਰਮਜੀਤ ਸਿੰਘ ਐਲੇ, ਜੁਗਰਾਜ ਸਿੰਘ ਮੋਡੈਸਟੋ, ਅਤੇ ਹੋਰ ਵੀ ਬਹੁਤ ਸਾਰੇ ਮੇਰੇ ਵੀਰ ਹੈਗੇ ਆ ਜਿਨ੍ਹਾਂ ਨੇ ਬੇਹੱਦ ਜਿਹੜੀ ਆ ਮਿਹਨਤ ਕਰਕੇ 1 ਮਹੀਨਾ ਲਗਾਤਾਰ ਇਹਨਾਂ ਨੇ ਕੋਸ਼ਿਸ਼ ਕਰਕੇ ਜਿਹੜਾ ਪ੍ਰੋਗਰਾਮ ਸਿਰੇ ਚੜਾਇਆ। ਅਤੇ ਮੈਂ ਇੱਥੇ ਖਾਸ ਤੌਰ 'ਤੇ ਜੀ ਆਇਆਂ ਕਹਿਣਾ ਚਾਹੁੰਦਾ ਮੇਰੇ ਵੀਰ ਪਰਮਜੀਤ ਸਿੰਘ ਜੀ ਜਿਹੜੇ ਸਿਆਟਲ ਤੋਂ ਆਏ ਆ। ਅਤੇ ਇੱਕ ਗੱਲ ਦੀ ਮੈਂ ਸਾਰਿਆਂ ਪਾਸੋਂ ਮਾਫੀ ਮੰਗਣਾ ਕਿ ਬਹੁਤ ਸਾਰੇ ਵੀਰਾਂ ਦੇ ਮੈਂ ਨਾਂ ਲਿਖੇ ਸੀ ਜਿਨ੍ਹਾਂ ਨੂੰ ਸੰਗਤ ਦੇ ਨਾਲ ਇੰਟਰੋਡਿਊਸ ਕਰਾਉਣਾ ਚਾਹੁੰਦਾ ਸੀਗਾ, ਜਾਂ 2-2 ਮਿੰਟ ਉਹਨਾਂ ਨੇ ਸਮਾਂ ਲੈਣਾ ਸੀ ਬੋਲਣ ਦਾ, ਅਤੇ ਕਿਉਂਕਿ ਆਲਰੇਡੀ ਲੇਟ ਹੋ ਚੁੱਕਿਆ। ਮੈਂ ਉਹਨਾਂ ਦੇ ਨਾਂ ਵੀ ਲਵਾਂਗਾ, ਉਹਨਾਂ ਨੂੰ ਅਸੀਂ ਸਨਮਾਨਿਤ ਵੀ ਕਰਨਾ ਹੈ, ਪਰ ਜਿਹੜਾ ਬੋਲਣ ਵਾਲਾ ਸਮਾਂ ਹੈ ਉਹਦੇ ਵਾਸਤੇ ਮੈਂ ਮਾਫੀ ਚਾਹੁੰਦਾ ਸਾਰਿਆਂ ਪਾਸੋਂ। ਅਤੇ ਹਰਪ੍ਰੀਤ ਸਿੰਘ ਜੀ 10 ਕੁ ਮਿੰਟ ਵਾਸਤੇ ਤੁਹਾਨੂੰ ਇੱਥੋਂ ਦੇ ਸਿਸਟਮ ਬਾਰੇ ਜਾਣਕਾਰੀ ਦੇਣਗੇ। 10 ਕੁ ਮਿੰਟ ਵਾਸਤੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਜੀ ਨਵਾਜੀ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜਿਹੜਾ ਕਿ ਮੈਨੂੰ ਦਿੱਤਾ ਗਿਆ ਸੀ ਪੋਲਿਟਿਕਸ ਬਾਰੇ ਬੋਲਣਾ। ਤੇ ਪਹਿਲਾਂ ਆਪ ਡਾਕਟਰ ਉਦੇ ਕੇ ਹੋਣਾ ਤੋਂ ਵੀ ਸੁਣਿਆ ਤੇ ਫਿਰ ਡਾਕਟਰ ਅਮਰਜੀਤ ਹੋਣਾ ਤੋਂ ਵੀ ਸੁਣਿਆ। ਸੋ ਪਹਿਲਾਂ ਹੀ ਮੈਨੂੰ ਪਤਾ ਸੀ ਬੜੀ ਮੁਸ਼ਕਿਲ ਹੋਣੀ ਇਹਨਾਂ ਨੂੰ ਫੋਲੋ ਕਰਨ ਦੀ। ਸੋ ਮੈਂ ਰੇਸ਼ਮ ਸਿੰਘ ਕਿਹਾ ਕਿ ਚਲੋ ਮੈਨੂੰ ਟਾਈਮ ਕੱਟ ਹੀ ਦਿਓ, ਕੋਈ ਵੱਡੀ ਗੱਲ ਨਹੀਂ, ਪਰ ਨਹੀਂ ਕੀਤਾ। ਚਲੋ ਇੱਥੇ ਆ ਗਏ। ਆਪ ਸਾਰੇ ਜਿਹੜੇ ਕਿ ਇੱਥੇ ਬੈਠੇ ਹੋ ਯੂਨਾਈਟਿਡ ਸਟੇਟਸ ਆਫ ਅਮਰੀਕਾ, ਇਨ ਵੇ ਆਪਾਂ ਬੜੇ ਲੱਕੀ ਹਾਂ। ਅਮਰੀਕਨਸ ਜਿਹੜੇ ਆਪਣੇ ਸਿੱਖ ਆਏ ਨੇ 1890 ਦੇ ਸ਼ੁਰੂ ਹੋਏ ਸੀ, ਜੂਬਲੀ ਹੋਈ ਸੀ ਕੁਈਨ ਦੀ, ਤਾਂ ਉਦੋਂ ਦੌਰਾ ਲੱਗ ਰਿਹਾ ਸੀ, ਤਾਂ ਕਈ ਫੌਜੀ ਆਏ ਸੀ ਨਾਲ ਉਹਨਾਂ ਤੋਂ। ਤਾਂ ਉਹਨਾਂ ਨੇ ਦੇਖਿਆ ਕਿ ਵੈਨਕੂਵਰ ਜਦੋਂ ਆਏ, ਕੈਨੇਡਾ ਦੇਖਿਆ, ਫਿਰ ਅਮਰੀਕਾ ਆਇਆ, ਉਦੋਂ ਸ਼ੁਰੂ ਹੋ ਗਏ ਸੀ ਆਉਣੇ। ਸੋ 1990 ਤੋਂ ਪਹਿਲਾਂ ਇੱਕ 1870 ਦਾ ਲਾਅ ਬਣਾ ਦਿੱਤਾ ਸੀ ਅਮਰੀਕਾ 'ਚ ਕਿ ਏਸ਼ੀਆ ਵਾਲੇ ਕੋਈ ਵੀ ਸਿਟੀਜ਼ਨਸ਼ਿਪ ਨਹੀਂ ਲੈ ਸਕਦਾ। ਸੋ ਜਿਹੜੇ ਵੀ ਕੋਈ ਵੀ ਆਉਣਗੇ ਉਹ ਬਸ ਆ ਸਕਦੇ, ਪਰ ਇਲੀਗਲ ਹੋਣਗੇ, ਪਰ ਕਦੀ ਨਹੀਂ ਸਿਟੀਜ਼ਨ ਬਣ ਸਕਦੇ। ਫਿਰ ਜਦੋਂ ਸਿੱਖ ਸ਼ੁਰੂ ਹੋਏ, ਆਪ ਸਾਨੂੰ ਪਤਾ ਕਿ ਇੱਥੇ ਸਟਾਕਟਨ ਗੁਰੂ ਘਰ ਬਣਿਆ, ਗਦਰ ਪਾਰਟੀ ਬਣੀ, ਜਿਨ੍ਹਾਂ ਨੇ ਜਿਸ ਤਰ੍ਹਾਂ ਡਾਕਟਰ ਅਮਰਜੀਤ ਸਿੰਘ ਨੇ ਕਿਹਾ ਕਿ ਇੱਕ ਸੋਚ ਸੀ ਕਿ ਹਾਂ ਇੱਕ ਆਜ਼ਾਦੀ ਜਿਹੜੇ ਕਿ ਗੁਲਾਮੀ 'ਚ ਰਹਿਣਾ, ਉੱਥੇ ਨਹੀਂ ਰਹਿਣਾ। ਜਦੋਂ ਉਸ ਵੇਲੇ ਫਿਰ ਕੈਨੇਡਾ 'ਚ ਵੀ ਲਾਅ ਪਾਸ ਕੀਤੇ ਗਏ ਕਿ ਜਦੋਂ ਮੂਵਮੈਂਟ ਸ਼ੁਰੂ ਹੋਈ ਕਿ ਇਹ ਬੰਦ ਹੋ ਜਾਣ। ਅਮਰੀਕਾ 'ਚ ਵੀ ਗਦਰ ਪਾਰਟੀ ਦੇ ਅਗੇਂਸਟ ਕੋਰਟ ਕੇਸਿਸ ਵੀ ਹੋਏ ਨੇ, ਤਾਂ ਕਰਕੇ ਇਹ ਆਵਾਜ਼ ਨਾ ਉਠਾਈ ਜਾਵੇ। ਗਦਰ ਪਾਰਟੀ 'ਚ ਆਪ ਸਾਨੂੰ ਪਤਾ ਹੈ ਜਿਹੜਾ ਕਿ ਆਪਣੇ ਕਮਿਸ਼ਨਰ ਵੀ ਬੋਲ ਕੇ ਗਏ ਨੇ ਇੱਥੇ, ਜਿਹੜੇ ਕਿ ਗਦਰੀ ਬਾਰੇ ਆਏ ਸੀ, ਜਿਹੜੇ ਕਿ ਜਿਸ ਤਰ੍ਹਾਂ ਬਾਬਾ ਜਵਾਲਾ ਸਿੰਘ, ਸੋਹਣ ਸਿੰਘ ਸਰਾਭਾ ਤੇ ਹੋਰ। ਪਰ ਅਜੀਬ ਗੱਲ ਹੈ ਕਿ ਅੱਜ ਜੇ ਪਿਛਲੇ ਸਾਲ ਇੱਕ 2-3 ਦਿਨ ਪਹਿਲਾਂ ਮਨਾਈ ਗਈ ਸੀ ਵਾਸ਼ਿੰਗਟਨ 'ਚ, ਜਿੱਥੇ ਕਿ ਉਹਨਾਂ ਨੇ ਕੋਸ਼ਿਸ਼ ਕੀਤੀ ਕਿ ਦੱਸਣ ਲਈ ਕਿ ਇੱਕ ਹਰਦਿਆਲ ਸਿੰਘ ਨੇ ਸ਼ੁਰੂ ਕੀਤੀ ਸੀ, ਨਾ ਕਿ ਜੋ ਸਿੱਖਾਂ ਨੇ ਸ਼ੁਰੂ ਕੀਤੀ ਸੀ। ਹਰਦਿਆਲ ਸਿੰਘ ਇੱਕ ਚੁਣਿਆ ਗਿਆ ਸੀ ਵਿੱਚ ਨੁਮਾਇੰਦਾ, ਪਰ ਇੱਥੋਂ ਤੱਕ ਵੀ ਹੁਣ ਰੀਰਾਈਟ ਕਰ ਰਹੇ ਨੇ ਇਨਫੋਰਮੇਸ਼ਨ ਇੰਡੀਅਨ ਵਾਲੇ। ਸੋ that was a process ਇੱਥੇ ਚੱਲ ਰਿਹਾ ਸੀ ਉਸ ਵੇਲੇ। ਇੱਕ ਪੋਲਿਟਿਕਸ 'ਚ ਇਸ ਵੇਲੇ ਜਿਹੜੇ ਅਮਰੀਕਾ 'ਚ ਜੋ ਸੁਣਿਆ ਜਾਵੇ ਕਿ ਜਿਸ ਤਰ੍ਹਾਂ ਪ੍ਰਧਾਨ ਸਾਹਿਬ ਨੇ ਬੋਲਿਆ ਸੀ ਕਿ ਅਮਰੀਕਾ 'ਚ ਕਿਉਂ ਨਹੀਂ ਆਵਾਜ਼ ਉਠਾਈ ਜਾ ਰਹੀ। ਆਵਾਜ਼ ਉਹਨਾਂ ਨੇ ਇਹ ਵੀ ਦੱਸਤਾ ਸੀ ਕਿ ਹਾਂ ਆਵਾਜ਼ ਉਦੋਂ ਉਠਾਈ ਜਾਂਦੀ ਜੇ ਤੁਹਾਡਾ ਕੋਈ ਮੈਂਬਰ ਹੋਵੇ, ਉਹ ਪਾਰਲੀਮੈਂਟ 'ਚ ਹੋਵੇ ਜਾਂ ਅਮਰੀਕਨ ਸਿਸਟਮ 'ਚ ਹੋਵੇ। ਇੱਕ ਬੰਦਾ ਹੈਗਾ ਸੀ ਜਿਹੜਾ ਕਿ ਆਪਣੇ ਹੋਇਆ, ਜਿਹੜਾ ਕਿ ਦਲੀਪ ਸਿੰਘ ਸੌਂਡ। ਦਲੀਪ ਸਿੰਘ ਸੌਂਡ ਪਹਿਲਾਂ ਅਮਰੀਕਾ 'ਚ ਕਾਂਗਰਸਮੈਨ ਬਣਿਆ ਸੀ, ਨਾ ਕਿ ਉਹ ਪਹਿਲਾਂ ਸਿੱਖ ਸੀ, ਪਰ ਪਹਿਲਾਂ ਸਿੱਖ ਸੀ, ਪਹਿਲਾਂ ਏਸ਼ੀਅਨ ਸੀ, ਪਹਿਲਾਂ ਕੋਈ ਵੀ ਸੀ। ਪਰ ਦਲੀਪ ਸਿੰਘ ਸੌਂਡ ਅੰਮ੍ਰਿਤਸਰ ਦੇ ਏਰੀਏ 'ਚੋਂ ਆਏ ਇੱਥੇ 1920 'ਚ, ਅਤੇ ਉਹਨਾਂ ਨੇ ਡਿਗਰੀ ਕੀਤੀ ਸੀ ਇੱਥੇ ਆ ਕੇ, ਮੈਥਮੈਟਿਕਸ ਕਰਕੇ ਆਏ ਸੀ, ਇੱਥੇ ਆ ਕੇ ਮਾਸਟਰਸ ਕੀਤੀ, PhD ਕੀਤੀ 1922 ਤੋਂ 1924 'ਚ। ਫਿਰ ਉਹ ਸੈਕਟਰੀ ਵੀ ਰਹੇ ਸਟਾਕਟਨ ਗੁਰੂ ਘਰ ਦੇ, ਅਤੇ ਉਹਨਾਂ ਨੇ ਬੜਾ ਜਦੋਂ ਤੱਕ ਰਹੇ ਸੈਕਟਰੀ, ਪਰ ਉਹਨਾਂ ਨੇ ਸਿੱਖਾਂ ਨੇ ਕੋਸ਼ਿਸ਼ ਕੀਤੀ ਕਿ ਜਿਹੜਾ ਲਾਅ ਇਹਨੂੰ ਚੇਂਜ ਕਰਨ ਦੀ ਕੋਸ਼ਿਸ਼ ਕਰੀਏ। ਫਿਰ 1946 'ਚ ਲੂ ਸੈਲਰ ਐਕਟ ਜਿਹੜਾ ਹੋਇਆ, ਪਾਸ ਹੋਇਆ, ਜਿਹਦੇ ਕਰਕੇ ਇੰਡੀਅਨ ਸਿਟੀਜ਼ਨ ਐਂਡ ਫਿਲੀਪੀਨਸ ਜਿਹੜੇ ਹੈਗੇ ਨੇ ਉਹ ਆ ਕੇ ਇੱਥੇ ਸਿਟੀਜ਼ਨ ਬਣ ਸਕਦੇ ਨੇ, ਪਰ ਓਨਲੀ 100 ਬੰਦੇ ਅਲਾਉਡ ਸੀ ਅਮਰੀਕਾ 'ਚ ਆਉਣ ਲਈ, ਇੰਡੀਆ ਤੋਂ ਜਾਂ ਫਿਲੀਪੀਨਸ ਤੋਂ। ਪਰ ਐਟਲੀਸਟ ਸਟਾਰਟਡ। ਸਾਡੇ ਪਰਿਵਾਰ 'ਚੋਂ ਸਾਡੇ ਚਾਚਾ ਜੀ 1939 'ਚ ਆਏ ਲੀਗਲੀ, ਸੋ ਉਹ ਚੱਲਦਾ ਰਿਹਾ। ਉਸ ਤੋਂ ਬਾਅਦ ਆਪਾਂ ਸਾਰੇ ਆਉਣ ਲੱਗ ਪਏ। ਸੋ ਦਲੀਪ ਸਿੰਘ ਸੌਂਡ 1957 ਤੋਂ 63 ਤੱਕ ਕਾਂਗਰਸਮੈਨ ਸੀ। ਉਹਨਾਂ ਨੇ ਉਹ ਬਿਲਸ ਪਾਸ ਕੀਤੇ ਜਾਂ ਇੰਟਰੋਡਿਊਸ ਕੀਤੇ ਜਿਹੜੇ ਕਿ ਆਪਾਂ ਅੱਜ ਸੋਚ ਸਕਦੇ ਕਿ ਜਿਹੜੇ ਕਿ ਆਪਾਂ ਕਈ ਵਾਰੀ ਕਹੀਦਾ ਕਿ ਮਾਰਟਨ ਲੂਥਰ ਕਿੰਗ ਨੇ ਕੀਤੇ ਜਾਂ ਸਿਵਲ ਰਾਈਟਸ ਨੇ। ਉਹਨਾਂ ਨੇ ਆਪਣੇ ਕੋਸ਼ਿਸ਼ ਕੀਤੀ ਕਿ ਇਕੁਅਲ ਅਪਲਾਈਮੈਂਟ, ਇਕੁਅਲ ਵਿਮਨਸ ਰਾਈਟਸ ਐਂਡ ਇਕੁਆਲਿਟੀ ਆਲ ਅਕ੍ਰਾਸ, ਜਿਹੜੇ ਕਿ ਹਾਲੀ ਕਿ ਜਿਹੜੀ ਕਿ ਮੂਵਮੈਂਟ ਨਹੀਂ ਸ਼ੁਰੂ ਹੋਈ ਸੀ ਜਦੋਂ ਉਹਨਾਂ ਨੇ ਇੰਟਰੋਡਿਊਸ ਕੀਤੇ ਸੀ, ਜਿਹੜੇ ਐਡ ਆਫ ਇਟ ਟਾਈਮ ਸੀ। ਪਰ ਅਫਸੋਸ ਹੈ ਕਿ ਉਹਨਾਂ ਨੂੰ ਬੜਾ ਸਵੀਅਰ ਹਾਰਟ ਅਟੈਕ ਹੋ ਗਿਆ, ਉਸ ਤੋਂ ਬਾਅਦ ਉਹ ਪੈਰਾਲਾਈਜ਼ ਹੋ ਗਏ। ਪਰ ਉਹ ਇੱਕ ਹੋਰ ਗੱਲ ਹੈ ਕਿ ਜਦੋਂ ਉਹ ਚੱਲ ਰਿਹਾ ਸੀ ਉਹਨਾਂ ਦਾ, ਜਦੋਂ ਰਹਿ ਰਹੇ ਸੀ ਇੱਥੇ, ਉਹਨਾਂ ਦਾ ਵਿਆਹ ਹੋਇਆ ਇੱਕ ਲੜਕੀ ਨਾਲ ਜਿਹੜੇ ਕਿ ਹੈਗੇ ਸੀ ਲਿਥੂਏਨੀਆ ਤੋਂ। ਜਦੋਂ ਉਹਨਾਂ ਦਾ ਵਿਆਹ ਹੋਇਆ ਉਸ ਵੇਲੇ ਇਹ ਲੂ ਸੈਲਰ ਆਬਵੀਅਸਲੀ ਲਾਅ ਨਹੀਂ ਪਾਸ ਹੋਇਆ ਸੀ, ਉਦੋਂ ਇਹ ਵੀ ਲਾਅ ਸੀ ਜੇ ਕੋਈ ਇੱਥੋਂ ਇੰਡੀਅਨ ਅਮਰੀਕਨ ਸਿਟੀਜ਼ਨ ਦਾ ਵਿਆਹ ਹੋਵੇ ਤੇ ਉਹ ਔਰਤ ਦਾ ਵੀ ਸਿਟੀਜ਼ਨਸ਼ਿਪ ਚਲੀ ਜਾਂਦੀ ਹੈ। ਤੇ ਉਹਨਾਂ ਦੀ ਵਾਈਫ ਦਾ ਸਿਟੀਜ਼ਨਸ਼ਿਪ ਵੀ ਚਲੀ ਗਈ ਸੀ ਜਦੋਂ ਉਹਨਾਂ ਨਾਲ ਵਿਆਹ ਕੀਤਾ। ਸੋ ਬੜੀ ਮੁਸ਼ਕਲਾਂ ਨਾਲ ਹੋਇਆ। ਅੱਜ ਇਫ ਯੂ ਮੂਵ ਫੋਰਵਰਡ,
ਕਿ ਕਈ ਆਪਣੇ ਇਲੈਕਟਿਡ ਅਫੀਸ਼ੀਅਲਸ ਨੇ ਬੜੇ ਜਿਹੜੇ ਕਿ ਇੰਡੀਆ ਤੋਂ ਆਏ ਨੇ ਜਾਂ ਹੋਰ ਜੇ ਬੌਬੀ ਜਿੰਦਲ ਜਦ ਗਵਰਨਰ ਰਿਹਾ, ਨਿੱਕੀ ਹੈਲੀ ਜਿਹੜਾ ਆਪ ਸਾਰਿਆਂ ਨੂੰ ਪਤਾ ਹੈ ਗਵਰਨਰ ਰਹੀ ਹੈ ਅਤੇ ਇਸ ਵੇਲੇ ਯੂਨਾਈਟਿਡ ਨੇਸ਼ਨ ਰਿਪਰੈਜ਼ੈਂਟ ਕਰਦੇ ਨੇ, ਅਤੇ ਕਾਮਲਾ ਹੈਰਿਸ ਇਸ ਵੇਲੇ US ਸੈਨੇਟਰ ਇੱਥੋਂ ਏਰੀਆ ਦੀ। ਪਰ ਰਿਪਰੈਜ਼ੈਂਟੇਸ਼ਨ ਦੇ ਬਿਨਾਂ ਤੁਹਾਡੀ ਕੋਈ ਕੁਛ ਨਹੀਂ ਬਣਨਾ। ਅਫਸੋਸ ਹੈ ਕਿ ਉਦੋਂ ਦਾ ਕੋਈ ਸਿੱਖ ਕਾਂਗਰਸ ਨੂੰ ਨਹੀਂ ਬਣਿਆ, ਪਰ ਇਸ ਵੇਲੇ ਕੈਲੀਫੋਰਨੀਆ 'ਚ ਕੋਈ 10-15 ਮੈਂਬਰਸ ਆਫ ਜਿਹੜੇ ਹੈਗੇ ਨੇ ਇਲੈਕਟਿਡ ਅਫੀਸ਼ੀਅਲਸ ਨੇ, ਮੇਅਰਸ ਨੇ, ਸਿਟੀ ਕਾਉਂਸਲ ਮੈਂਬਰਸ ਨੇ, ਸਕੂਲ ਬੋਰਡ ਮੈਂਬਰਸ ਨੇ, ਕਮਿਸ਼ਨਰਸ ਨੇ। ਸੋ ਉਸ ਹਿਸਾਬ ਨਾਲ ਤੁਹਾਡੀ ਆਵਾਜ਼ ਜਿਹੜੀ ਜਾ ਰਹੀ ਹੈ ਕੋਸ਼ਿਸ਼ ਕਰੀਦਾ। ਸੋ ਪਰ ਅਫਸੋਸ ਹੈ ਕਿ ਹਾਂ ਜਿਹੜੇ ਆਪਣੀ ਜ਼ਰੂਰਤਾਂ ਕਿਸ ਤਰ੍ਹਾਂ ਆਪਣੇ ਰਿਪਰੈਜ਼ੈਂਟ ਕਰੀਏ। 1984 ਤੋਂ ਬਾਅਦ ਜਿਹੜਾ ਉਸ ਤੋਂ ਬਾਅਦ ਅਸੀਂ ਦੇਖਦੇ ਰਹੇ ਕਿ ਸਿੱਖ ਆਉਂਦੇ ਰਹੇ ਜਿਹੜੇ ਕਿ ਅਸਾਲਮ ਥੱਲੇ ਆਉਂਦੇ ਰਹੇ ਨੇ, ਅੱਜ ਤੱਕ ਆ ਰਹੇ ਨੇ। ਕਈ ਆਰਗੇਨਾਈਜੇਸ਼ਨਾਂ ਬੜੀਆਂ ਜਿਹੜੇ ਕਿ ਤੁਹਾਡੇ ਹਲਕੇ 'ਤੇ ਬੋਲਦੇ ਸੀ ਕਾਂਗਰਸ ਨਾਲ। ਫਿਰ 2013 'ਚ ਇੱਕ ਆਰਗੇਨਾਈਜੇਸ਼ਨ ਬਣਾਈ ਗਈ ਸੀ ਅਮਰੀਕਨ ਸਿੱਖ ਕੰਗਰੈਸ਼ਨਲ ਕਾਕਸ। ਇਸ ਵੇਲੇ ਅਮਰੀਕਨ ਸਿੱਖ ਕੰਗਰੈਸ਼ਨਲ ਕਾਕਸ ਕੋਈ ਸਿੱਖ ਹੈ ਨਹੀਂ, ਪਰ 50 ਤੋਂ ਮੈਂਬਰਸ ਆਫ ਕਾਂਗਰਸ ਹੈਗੇ ਨੇ। ਸੋ ਕਈ ਵਾਰੀ ਪੁੱਛਿਆ ਜਾਂਦਾ ਕਿ ਜਿਹੜਾ ਪੁੱਛਿਆ ਵੀ ਸੀ ਕਿ ਲੌਬਿੰਗ ਕੀ ਹੋ ਰਹੀ ਹੈ ਅਮਰੀਕਾ 'ਚ। ਸੋ ਜਦੋਂ ਇਹ 2013 'ਚ ਬਣੀ ਸੀ ਉਦੋਂ ਹੀ ਚਿੱਠੀ ਲਿਖੀ ਗਈ ਸੀ ਮੈਂਬਰਸ ਆਫ ਕਾਂਗਰਸ ਨੂੰ ਔਨ ਦ ਬੇਸਿਸ ਆਫ ਜੈਨੋਸਾਈਡ ਆਫ ਸਿੱਖਾਂ ਦਾ ਜਿਹੜਾ ਹੋ ਰਿਹਾ। 2014 'ਚ ਮੋਦੀ ਗਵਰਨਮੈਂਟ ਆਈ, ਫਿਰ ਚਿੱਠੀ ਦੱਸੀ ਗਈ ਕਿ ਹਾਂ ਇਹ ਮੋਦੀ ਉਹਨਾਂ ਨੇ ਵੀ ਆਪ ਐਡਮਿਟ ਕਰ ਲਿਆ ਕਿ ਜੋ ਸਿੱਖਾਂ ਦੇ ਖਿਲਾਫ ਹੋਇਆ ਸੀ ਜੈਨੋਸਾਈਡ ਹੋਇਆ ਸੀ। ਉਹਨਾਂ ਦੇ ਹੋਮ ਮਿਨਿਸਟਰ ਨੇ ਵੀ ਕੀਤਾ ਸੀ, ਪਰ ਇਹ ਇਨਫੋਰਮੇਸ਼ਨ ਹਰ ਟਾਈਮ ਪਾਸ ਕੀਤੀ ਗਈ ਸੀ। ਫਿਰ 2015 ਜਦੋਂ ਮੋਦੀ ਨੇ ਇੱਥੇ ਆਉਣਾ ਸੀ ਉਦੋਂ ਜਿਹੜੇ ਕਿ ਅਮਰੀਕਨ ਪ੍ਰੈਜ਼ੀਡੈਂਟ ਓਬਾਮਾ ਸੀ ਉਹਨਾਂ ਨੂੰ ਚਿੱਠੀ ਲਿਖੀ ਗਈ ਅਮਰੀਕਨ ਕਾਕਸ ਵੱਲੋਂ। ਪੌਲ ਰਾਇਨ ਜਿਹੜੇ ਕਿ ਹੈਡ ਆਫ ਦਾ ਆਪਣਾ ਹੈਗੇ ਸੀ ਪਾਰਟੀ ਦੇ, ਉਹਨਾਂ ਨੂੰ ਚਿੱਠੀ ਲਿਖੀ ਗਈ ਇਹ ਮੁੱਦੇ ਚੁੱਕੇ ਜਾਣ ਜੈਨੋਸਾਈਡ ਦੇ, ਹਿਊਮਨ ਰਾਈਟਸ ਵਾਇਲੇਸ਼ਨ ਦੇ, ਐਂਡ ਆਲਸੋ ਜਿਹੜੀ ਕਿ ਅਮੈਂਡਮੈਂਟ 25B ਜਿਹੜੀ ਕਿ ਸਿੱਖਾਂ ਦੇ ਵਿਆਹ ਦਾ ਮਸਲਾ ਹੈ। ਪੌਲ ਰਾਇਨ ਨੇ ਜਦੋਂ ਇਹਨਾਂ ਨੇ ਮੋਦੀ ਨੇ ਗੱਲ ਕੀਤੀ ਉਦੋਂ ਵੀ ਮੁੱਦੇ ਬੁਲਾਏ ਗਏ। ਪੌਲ ਰਾਇਨ ਨੇ ਆਪ ਆਖਿਆ ਕਿ ਉਹਨੇ ਆਖਿਆ ਕਿ ਜਦੋਂ ਕਿ ਉਸ ਟਾਈਮ ਤੱਕ ਇੱਕ ਜਿਹੜੀ ਵਿਸਕਾਂਸਨ 'ਚ ਹੋ ਚੁੱਕਿਆ ਸੀ ਜਦੋਂ ਆਪਣੇ ਸਿੱਖ ਮਾਰੇ ਗਏ ਸੀ ਗੁਰਦੁਆਰੇ, ਕਿ ਮੈਨੂੰ ਇੰਨਾ ਪਤਾ ਕਿ ਜਦੋਂ ਮਾਰੇ ਗਏ ਸਿੱਖਾਂ ਨੂੰ ਕੋਲ ਮਿਲਿਆ ਕਿ ਕੀ ਚਾਹੀਦਾ ਤੁਹਾਨੂੰ, ਉਹਨਾਂ ਨੇ ਮੰਗ ਕੋਈ ਨਹੀਂ ਕੀਤੀ, ਪਰ ਉਹਨਾਂ ਨੇ ਇਹ ਆਖਿਆ ਕਿ ਅਸੀਂ ਕੀ ਕਰ ਸਕਦੇ ਹਾਂ। ਸੋ ਹੈਰਾਨ ਹੋ ਗਿਆ ਕਿ ਜਿਸ ਤਰ੍ਹਾਂ ਭਾਈ ਸਾਹਿਬ ਨੇ ਦੱਸਿਆ ਸੀ ਕਿ ਸਿੱਖਾਂ ਦਾ ਕੀ ਐਥਿਕਸ ਕੀ ਨੇ। ਪੌਲ ਰਾਇਨ ਨੇ ਵੀ ਇਸ਼ੂ ਕੀਤਾ। ਉਸ ਤੋਂ ਬਾਅਦ ਹੀਅਰਿੰਗਸ ਵੀ ਹੋਈਆਂ ਨੇ। ਬਾਅਦ 'ਚ ਕਾਕਸ ਨੇ ਜੈਨੋਸਾਈਡ 'ਤੇ ਵੀ ਬਰੀਫਿੰਗ ਕੀਤੀਆਂ ਨੇ। 2016 'ਚ ਫਿਰ ਮੋਦੀ ਆਇਆ, ਉਦੋਂ ਕਾਂਗਰਸ ਨੇ ਬਰੀਫਿੰਗ 'ਤੇ ਇੱਕ ਬਰੀਫਿੰਗ ਹੁੰਦੀ ਕਿ ਇੱਕ ਹੀਅਰਿੰਗ ਹੁੰਦੀ ਹੈ। ਹੀਅਰਿੰਗ ਕੀਤੀ ਗਈ ਟੌਮ ਲੈਂਟਸ ਵਾਲਿਆਂ ਨੇ ਕਿ ਮੋਦੀ ਦੇ ਕੇ ਜੋ ਕੁਛ ਇਹ ਕਰ ਰਿਹਾ ਹੈ ਇਸ ਦੇਸ਼ 'ਚ, ਹਿਊਮਨ ਰਾਈਟਸ ਵਾਇਲੇਸ਼ਨਸ ਅਗੇਂਸਟ ਅਪਰੈਸ਼ਨਸ ਅਗੇਂਸਟ ਇੰਡੀਵਿਜੂਅਲਸ ਔਨ ਬੇਸਿਸ ਆਫ ਅਫੀਲੀਏਸ਼ਨਸ ਐਂਡ ਰਿਲੀਜੀਅਸ ਵਾਇਲੇਸ਼ਨਸ। ਸੋ ਇਹ ਸਾਰਾ ਕੁਛ ਚੱਲਦਾ ਰਿਹਾ। ਨਾਲ ਦੇ ਨਾਲ ਕਾਕਸ ਨੇ ਜਦੋਂ ਬਾਪੂ ਸੂਰ ਸਿੰਘ ਨੂੰ ਰੱਖਿਆ, ਸਟਾਕਟਨ ਦੇ ਏਰੀਆ ਤੋਂ ਸੀ, ਉਹਨਾਂ ਦਾ ਲੜਕਾ ਅਮਰੀਕਨ ਗ੍ਰੀਨ ਕਾਰਡ ਹੋਲਡਰ ਸੀ, ਉਹਨਾਂ ਬਾਰੇ ਚਿੱਠੀ ਲਿਖੀ ਗਈ। 2 ਦਿਨ ਬਾਅਦ ਸੈਕਟਰੀ ਕੈਰੀ ਨੂੰ ਲਿਖੀ, ਉਦੋਂ ਉਸੇ ਵੇਲੇ ਉਹਨਾਂ ਨੂੰ ਪਹਿਲੀ ਵਾਰੀ ਛੱਡਿਆ ਗਿਆ ਸੀ। ਸੋ ਕਾਕਸ ਇਜ਼ ਬੀਨ ਟਾਕਿੰਗ ਅਬਾਊਟ ਇਹ ਮਸਲੇ 'ਤੇ ਬੋਲਦਾ ਆ ਰਿਹਾ ਹੈ। ਉਸ ਤੋਂ ਇਲਾਵਾ ਜੋ ਤੁਸੀਂ ਦੇਖਿਆ ਹੀ ਹੈ ਕਿ ਪ੍ਰੋਕਲੇਮੇਸ਼ਨਸ ਵਿਸਾਖੀ ਦੇ ਆ ਰਹੀਆਂ ਨੇ, ਹੋਰ ਕੁਛ ਕਰ ਰਿਹਾ। ਕਾਕਸ ਵਿਲ ਕੰਟੀਨਿਊ ਟੂ ਵਰਕ ਔਨ ਦੀਜ਼ ਇਸ਼ੂਜ਼। ਪਰ ਦ ਕੁਐਸਚਨ ਇਜ਼ ਕਿ ਜੋ ਮੈਂ ਹੁਣ ਦੇਖ ਰਿਹਾ, ਅਗਲੇ ਸਾਲ ਮੈਨੂੰ ਕੋਈ 50 ਸਾਲ ਹੋ ਜਾਣੇ ਇੱਥੇ ਆਏ ਨੂੰ, ਪਰ ਥੋੜ੍ਹੇ ਜਿਹੜੇ ਹੈਗੇ ਨੇ ਜਿਹੜੇ ਕਿ ਐਕਚੁਅਲੀ ਲੀਗਲੀ ਆਏ ਹੋਣਗੇ। ਐਂਡ ਲਿਟਰਲੀ ਸੀ ਕਿ ਸਾਰੇ ਤੁਸੀਂ ਹੈਗੇ ਹੋ। ਜਦੋਂ ਅਸੀਂ ਆਏ ਸਾਂ ਮਾਂ ਬਾਪ ਦੇ ਨਾਲ ਆਏ ਸਾਂ, ਮੈਨੂੰ ਨਹੀਂ ਪਤਾ ਤੁਸੀਂ ਕਿਸ ਹਾਲਾਤ ਵਿੱਚ ਆਪਣੇ ਮਾਂ ਬਾਪ ਨੂੰ ਛੱਡ ਕੇ ਆਏ ਹੋ। ਅਸੀਂ ਆਰਾਮ ਦੇ ਨਾਲ ਜਾ ਚੜ੍ਹ ਕੇ ਇੱਥੇ ਪਹੁੰਚ ਗਏ ਸਾਂ। ਮੈਨੂੰ ਨਹੀਂ ਪਤਾ ਤੁਸੀਂ ਜਿਹੜੇ ਇੱਥੇ ਬੈਠੇ ਹੋਏ ਨੇ ਹਾਲ 'ਚ ਕਿਸ ਤਰੀਕੇ ਨਾਲ ਸਾਊਥ ਅਮਰੀਕਾ ਜਾਂ ਕਿਸ ਤਰ੍ਹਾਂ ਇੱਥੇ ਤੁਸੀਂ ਪਹੁੰਚੇ ਹੋ ਐਂਡ ਕੀ ਤੁਹਾਡਾ ਬਣਨਾ, ਕਿਉਂਕਿ ਤੁਹਾਡੀ ਐਫੀਲੀਏਸ਼ਨ ਚਾਹੇ ਪੋਲੀਟੀਕਲ ਆਰਗੇਨਾਈਜੇਸ਼ਨ ਨਾਲ ਹੋਈ ਹੋਊਗੀ, ਪਰ ਬੇਸਿਕਲੀ ਔਰ ਤੁਹਾਡੀ ਜਿਹੜੀ ਕਿ ਰਿਲੀਜੀਅਸ ਐਫੀਲੀਏਸ਼ਨ ਨਾਲ ਤੁਹਾਨੂੰ ਦੱਬਿਆ ਜਾ ਰਿਹਾ, ਤਾਂ ਤੁਸੀਂ ਇੱਥੇ ਪਹੁੰਚੇ ਹੋ। ਪਰਸੋਂ ਜੇਲ੍ਹਾਂ 'ਚ ਇਸ ਵੇਲੇ ਤੁਹਾਨੂੰ ਪਤਾ ਹੀ ਹੈ ਕਿ ਥਾਂ ਥਾਂ 'ਤੇ ਤੁਸੀਂ ਆਈ ਡੋਂਟ ਨੋ ਕਿ ਕਈ ਹੋ ਕੇ ਵੀ ਆਏ ਹੋਗੇ ਜੇਲ੍ਹਾਂ 'ਚੋਂ ਜਦੋਂ ਫੜੇ ਜਾਂਦੇ ਨੇ ਬਾਰਡਰ 'ਚ। ਇਸ ਵੇਲੇ ਜਿਹੜਾ ਰੌਲਾ ਚੱਲ ਰਿਹਾ ਹੈ ਕਿ ਜਿਹੜੇ ਕਿ ਬੱਚਿਆਂ ਨੂੰ ਸੈਪਰੇਸ਼ਨ ਹੋ ਰਹੀ ਹੈ,
ਕਈ ਜਿਹੜੀ ਅਨਡਾਕੂਮੈਂਟਡ ਆਏ ਨੇ ਉਹਨਾਂ ਨੂੰ ਬੰਦ ਕੀਤਾ ਜਾ ਰਿਹਾ, ਪਰ ਜਿਹੜੇ ਆਪਣੇ ਬੱਚੇ ਕਈ ਆ ਰਹੇ ਨੇ ਕਿ ਉਹ ਹੈਗੇ ਨੇ ਅਨਕੰਪਨੀਡ, ਜਿਹੜੇ ਜੇਲ੍ਹਾਂ 'ਚ ਬੈਠੇ ਹੋਏ ਨੇ। ਔਰਗਨ ਵਿੱਚ ਪਰਸੋਂ ਦੀ ਖਬਰ ਆ ਰਹੀ ਹੈ ਕਿ ਕਈ ਸਿੱਖ ਜਿਹੜੇ ਕਿ ਹਿਸਪੈਨਿਕਸ ਨੇ, ਪਰ 100 ਤੋਂ ਜ਼ਿਆਦਾ ਕੋਈ ਸਿੱਖ ਵੀ ਨੇ। ਪਿਛਲੇ ਸੈਟਰਡੇ 2 ਸੈਨੇਟਰਸ ਐਂਡ 2 ਕਾਂਗਰਸ ਪਰਸਨਸ ਉੱਥੇ ਦੇਖਣਗੇ ਜੇਲ੍ਹਾਂ 'ਚ, ਤੇ ਉਦੋਂ ਕਾਂਗਰਸ ਵੂਮਨ ਜਿਹੜੀ ਹੈਗੀ ਸੀ ਉੱਥੋਂ ਦੀ, ਉਹਨੇ ਬਿਆਨ ਦਿੱਤੇ। ਉਹਨੇ ਬਿਆਨ ਦਿੱਤੇ ਕਿ ਹਾਂ ਮੈਂ ਹਿਸਪੈਨਿਕਸ ਨਾਲ ਗੱਲ ਕੀਤੀ, ਉਹਦੇ ਬਾਅਦ ਦੂਜਿਆਂ ਨਾਲ ਜਦੋਂ ਗੱਲ ਕੀਤੀ, ਪੰਜਾਬੀਆਂ ਨਾਲ ਗੱਲ ਕੀਤੀ, ਪੰਜਾਬੀਆਂ ਦੇ ਇੰਟਰਪ੍ਰੀਟਰ ਨਾਲ ਪੁੱਛਿਆ ਤੁਸੀਂ ਕਿਉਂ ਇੱਥੇ ਆਏ ਹੋ। ਉਹਨਾਂ ਸਾਰਿਆਂ ਨੇ ਦੱਸਿਆ ਕਿ ਸਾਡੇ ਰਿਲੀਜੀਅਸ ਪ੍ਰੋਸੀਕਿਊਸ਼ਨ 'ਤੇ ਆਏ ਕਿ ਜੋ ਕੁਛ ਹੋ ਰਿਹਾ। ਸੋ ਵਾਇਲੇਸ਼ਨਸ ਹੋ ਰਹੀਆਂ ਨੇ ਅਤੇ ਕੰਟੀਨਿਊ ਹੋ ਰਹੀਆਂ ਨੇ, ਤੁਸੀਂ ਆ ਰਹੇ ਹੋ ਆਪਣੇ ਉੱਥੋਂ ਬਚ ਕੇ ਆ ਰਹੇ ਹੋ। ਔਨ ਟਿਊਜ਼ਡੇ ਫਿਰ ਅੱਜ ਸਵੇਰੇ ਕੋਈ 300-400 ਬੰਦੇ ਜੇਲ੍ਹ ਦੇ ਕੋਲ ਗਏ ਸੀ, ਜਿਨ੍ਹਾਂ ਕੋਲ ਸਿੱਖਾਂ ਵੀ 100 ਗਏ ਹੋਣਗੇ। ਉਹਨਾਂ ਲੰਗਰ ਵੀ ਪ੍ਰੋਵਾਈਡ ਕੀਤਾ, ਜਿਹੜੇ ਸਾਰੇ ਆਏ ਉੱਥੇ ਪ੍ਰੋਟੈਸਟ ਕਰਨ ਜੇਲ੍ਹ ਦੇ ਸਾਹਮਣੇ ਕਿ ਜੋ ਕੁਛ ਹਾਲਾਤ ਸਿੱਖਾਂ ਨਾਲ ਹੋ ਰਹੀ ਹੈ, ਅਰੇ ਦੂਜਿਆਂ ਨਾਲ ਹੋ ਰਹੀ ਹੈ, ਉਹਦਾ ਸੋਚਿਆ ਜਾਵੇ ਕੀ ਕਰਨਾ ਹੈ। ਇਸ ਮੰਗਲਵਾਰ ਕਾਕਸ ਦੇ ਨਾਲ ਬਹੁਤ ਕਾਂਗਰਸਮੈਨ ਨਾਲ ਵੀ ਮੀਟਿੰਗ ਹੋ ਰਹੀ ਹੈ ਕਿ ਇਸ਼ੂਜ਼ ਲਿਆਏ ਜਾਣ, ਕਿ ਇਕੱਲੇ ਇਹ ਨਹੀਂ ਕਿ ਜਿਹੜਾ ਕਿ ਜੋ ਔਰਗਨ 'ਚ ਹੋ ਰਿਹਾ, ਪਰ ਕਈ ਸਟੇਟਾਂ 'ਚ ਹੋ ਰਿਹਾ। ਐਰਾਜ਼ੋਨਾ ਲੈ ਲਓ ਤੁਸੀਂ, ਔਰ ਟੈਕਸਸ ਲੈ ਲਓ, ਜਾਂ ਕਈ ਥਾਂ 'ਤੇ ਆਪਣੇ ਬੱਚੇ ਬੰਦ ਕੀਤੇ ਹੋਏ ਨੇ। ਇਹ ਇਸ਼ੂ ਬਾਰੇ ਵੀ ਕਾਕਸ ਗੱਲ ਕਰ ਰਿਹਾ ਹੈ। ਸੋ ਟਾਈਮ ਐਂਡ ਟਾਈਮ ਅਗੇਨ ਜਿੱਥੇ ਵੀ ਜ਼ਰੂਰਤ ਹੋਵੇ ਅਸੀਂ ਕੋਸ਼ਿਸ਼ ਕਰ ਰਹੇ ਕਿ ਉੱਥੇ ਗੱਲ ਕਰੀਏ। ਪਰ ਤੁਸੀਂ ਇਸ ਵੇਲੇ ਉਹ ਦੇਖ ਰਹੇ ਹੋ ਟਾਈਮ ਜਿਹੜਾ ਕਿ ਬੜਾ ਮੁਸ਼ਕਿਲ ਹੈ, ਕਿ ਜੇ ਤੁਸੀਂ ਦੇਖੋ ਕਿ ਰੈਟਰਿਕ ਕੀ ਹੋ ਰਹੀ, ਕੀ ਅਮਰੀਕਾ ਕਿੱਥੇ ਜਾ ਰਿਹਾ ਅੱਜ ਇਨ ਟਰਮਸ ਆਫ ਬੱਚਿਆਂ ਨੂੰ ਸੈਪਰੇਸ਼ਨ ਕਰਨਾ। ਤੋ ਬੜੀ ਫੇਮਸ ਚੀਜ਼ ਜਦਾਈ ਜਾਂਦੀ ਹੈ ਕਿ ਆਮ ਜਦੋਂ ਪਹਿਲਾਂ ਆਉਂਦੇ ਸੀ ਇਮੀਗ੍ਰੈਂਟਸ ਨਿਊਯਾਰਕ ਵਾਲੇ ਪਾਸੇ ਆਉਂਦੇ ਸੀ, ਸਟੈਚੂ ਆਫ ਲਿਬਰਟੀ ਦੇਖਦੇ ਸੀ, ਐਂਡ ਸਟੈਚੂ ਆਫ ਲਿਬਰਟੀ ਥੱਲੇ ਲਿਖਿਆ ਹੋਇਆ, send me your tired, your poor, your huddled masses, yearning to breathe free, the wretched refuse of your teeming shores. Send these, the homeless, the tempest, toss to me. I lift my lamp beside the golden door. So ਇਹ ਲਫ਼ਜ਼ ਥੋੜਾ ਹੌਲੋ ਨੇ ਅੱਜ ਕੱਲ੍ਹ, ਕਿ ਜਿੱਥੇ ਕਹਿ ਰਹੇ ਕਿ ਜਿਹੜੇ ਕਿ ਜਿਸ ਹਾਲਾਤ ਤੁਸੀਂ ਹੈਗੇ ਹੋ, ਅਮਰੀਕਾ ਤੁਹਾਨੂੰ ਕਹਿੰਦਾ ਕਿ ਆਓ ਮੇਰੇ ਕੋਲ। ਪਰ ਜੇ ਤੁਸੀਂ ਅੱਜ ਪ੍ਰੈਜ਼ੀਡੈਂਟ ਦੀ ਰੈਟਰਿਕ ਸੋਚੋ, ਕਹਿੰਦਾ ਕਿ ਇਹਨਾਂ ਨੂੰ ਬੰਦ ਕਰੋ, ਇਹਨਾਂ ਨੂੰ ਔਖੇ ਕਰਕੇ ਭੇਜੋ ਵਾਪਸ। ਸੋ ਇਹ ਅਮਰੀਕਾ ਨਹੀਂ ਹੈ ਜਿਹੜਾ ਕਿ ਹੋਣਾ ਚਾਹੀਦਾ, ਨਾ ਹੋਊਗਾ। ਕਾਕਸ ਵੱਲੋਂ ਐਕਚੁਅਲੀ ਮੈਂ ਇੱਕ ਚੀਜ਼ ਮੈਂ ਦੱਸਣਾ ਭੁੱਲ ਗਿਆ, ਮੈਂ ਕਾਕਸ ਵੱਲੋਂ ਨਹੀਂ ਬੋਲ ਰਿਹਾ, ਮਾਈ ਪਰਸਨਲ ਵਿਊਜ਼ ਐਂਡ ਪ੍ਰੈਜੈਂਟੇਸ਼ਨ ਮੈਂ ਬੋਲ ਰਿਹਾ। ਸੋ ਸਿੱਖ ਕਾਕਸ ਜਿਹੜਾ ਬਣਾਇਆ ਗਿਆ, ਇਟ ਵਿਲ ਕੰਟੀਨਿਊ to fight for the human rights violations, ਆਪਣੇ ਹੋਰ ਜਿਹੜੇ ਕਿ ਜੈਨੋਸਾਈਡ ਬਾਰੇ ਇਸ਼ੂਜ਼, ਜਿਹੜੇ ਵੀ ਇਸ਼ੂਜ਼ ਹੋਣਗੇ ਸਿੱਖ ਡਾਇਸਪੋਰਾ ਦੇ, ਜੇ ਅਮਰੀਕਨ ਸਿੱਖ ਕਾਕਸ ਹੈਗਾ, ਜੇ ਮੈਂਬਰਸ ਆਫ ਕਾਂਗਰਸ ਐਵਰੀ ਟਾਈਮ ਜਦੋਂ ਕੋਈ ਇਸ਼ੂ ਦਾ ਬੋਲਦੇ ਨੇ ਤੇ ਐਨ ਤੁਹਾਡੀ ਆਵਾਜ਼ ਪਹੁੰਚਾਉਂਦੇ ਨੇ। ਪਰ ਠੀਕ ਹੈ, ਜੋ ਪ੍ਰਧਾਨ ਸਾਹਿਬ ਨੇ ਕਿਹਾ ਸੀ ਕਿ ਆਪ ਹੀ ਜਵਾਬ ਦੇ ਦਿੱਤਾ ਸੀ, ਜਦੋਂ ਤੱਕ ਆਪਣਾ ਕੋਈ ਸਿੱਖ ਨਹੀਂ ਹੁੰਦਾ ਉਸ ਪੋਜੀਸ਼ਨ ਤੱਕ, ਉਦੋਂ ਤੱਕ ਆਪਾਂ ਆਸ ਹੀ ਕਰ ਸਕਦੇ ਕਿ ਸਾਡੀ ਕੋਈ ਆਵਾਜ਼ ਸੁਣੂਗਾ। ਪਰ ਅਮਰੀਕਾ ਇਹ 'ਚ ਬਿਊਟੀ ਇਹ ਹੈਗੀ ਕਿ ਜਿੱਥੇ ਤੁਸੀਂ ਰਹਿੰਦੇ ਹੋ, ਤੁਹਾਡੇ ਇਲੈਕਟਿਡ ਅਫੀਸ਼ਲ ਤੁਹਾਡੀ ਗੱਲਬਾਤ ਸੁਣਦੇ ਨੇ। ਸੋ ਆਸ ਸਾਰਿਆਂ ਨੂੰ ਇਹੀ ਹੈ ਕਿ ਜਿੱਥੇ ਵੀ ਤੁਸੀਂ ਹੋਵੋ, ਆਪਣੇ ਕਾਂਗਰਸਮੈਨ ਨਾਲ ਮਿਲੋ, ਆਪਣੇ ਵਿਚਾਰ ਦੱਸੋ। ਕਾਕਸ ਓਨਲੀ ਗੱਲ ਕਰ ਸਕਦਾ ਹੈ ਵਾਸ਼ਿੰਗਟਨ DC ਜਿਹੜੇ ਕਿ ਕਾਂਗਰਸਮੈਨ ਹੈਗੇ ਨੇ, ਉਹ ਹਰ ਇੱਕ ਸਟੇਟ ਦੇ ਬੰਦੇ ਦਾ ਨਹੀਂ ਹੈਗੇ, ਪਰ ਤੁਸੀਂ ਉਹ ਆਪਣੇ ਕਾਂਗਰਸਮੈਨ ਦਾ ਕਰ ਸਕਦੇ ਹੋ। ਜੇ ਪਾਵਰ ਤੁਸੀਂ ਕਾਕਸ ਨੂੰ ਦੇਣਾ ਤਾਂ ਉਹ ਤੁਹਾਡੇ ਆਪਣੇ ਰਿਪਰੈਜ਼ੈਂਟੇਟਿਵ ਥਰੂ ਹੋਣਾ। ਰੇਸ਼ਮ ਸਿੰਘ ਹੁਣੀ ਵੀ ਜਦੋਂ ਫੜੇ ਗਏ ਸੀ, ਇਹਨਾਂ ਦਾ ਆਪਣਾ ਕਾਂਗਰਸਮੈਨ ਜਿਹੜਾ ਹੈਗਾ ਆ, ਉਹ ਇਸ ਵੇਲੇ ਮੋਸਟ ਲਾਈਕਲੀ ਪੌਲ ਰਾਇਨ ਦੇ ਜਗ੍ਹਾ 'ਤੇ ਖੜਾ ਹੋਊਗਾ। ਸੋ ਇਹਨਾਂ ਨੂੰ ਵੀ ਕਹੂੰਗਾ ਕਿ ਜਿਹੜੇ ਕਿ ਆਪਣੇ ਇਸ਼ੂਜ਼ ਨੇ ਇਹ ਲੈ ਕੇ ਜਾਣ, ਆਪਣੇ ਕਾਂਗਰਸਮੈਨ ਕੋਲ ਲੈ ਜਾਣ, ਤੁਸੀਂ ਆਪਣੇ ਸਾਰੇ ਕਾਂਗਰਸਮੈਨ ਕੋਲ ਲੈ ਕੇ ਜਾਓ। ਕਈ ਮੁੱਦੇ ਉਹ ਵੀ ਆਉਂਦੇ ਜਿਹੜੇ ਕਿ ਪਰਸਨਲ ਤੁਹਾਨੂੰ, ਫੈਮਿਲੀ ਡੈਥ ਹੋ ਜਾਂਦੀ ਜਾਂ ਕੋਈ ਹੁੰਦੇ ਜਿੱਥੇ ਤੁਹਾਨੂੰ ਵੀਜ਼ਾ ਨਹੀਂ ਮਿਲਦੇ। ਕਾਕਸ ਪਰਸਨਲ ਚੀਜ਼ ਤਾਂ ਨਹੀਂ ਲੈ ਸਕਦਾ, ਪਰ ਕੋਸ਼ਿਸ਼ ਕਰਦਾ ਕਿ ਤੁਹਾਡੇ ਵਿਊਜ਼ ਜਾਂ ਆਵਾਜ਼ ਉਠਾਈ ਜਾਵੇ। ਪਰ ਉਹਨੇ ਨੈਸ਼ਨਲ ਇਸ਼ੂਜ਼, ਉਹਨੇ ਡਾਇਸਪੋਰਾ ਇਸ਼ੂਜ਼ ਕਾਕਸ ਕਰੂਗਾ ਜੋ ਕੁਛ ਕਰ ਰਿਹਾ ਹੈ। ਅਗੇਨ ਮੈਂ ਇਹ ਕਹਿ ਸਕਦਾ ਕਿ ਜਿਹੜੇ ਕਿ ਵੀਰ ਇੱਥੇ ਹੈਗੇ ਨੇ, ਛੋਟੀ ਉਮਰ ਦੇ ਨੇ,
ਕਿ ਤੁਸੀਂ ਇੱਥੇ ਹੀ ਰਹਿਣਾ ਹੈ। ਕਈ ਟਾਈਮ ਆਉਣਗੇ ਜਦੋਂ ਮੁਸ਼ਕਲਾਂ ਹੋਣਗੀਆਂ, ਤੁਸੀਂ ਚਾਹੋਗੇ ਕਿ ਹਾਂ ਪਿੱਛੇ ਜਾਈਏ, ਪਰ ਉਹ ਗਵਰਨਮੈਂਟ ਤੁਹਾਨੂੰ ਆਉਣ ਨਹੀਂ ਦੇਣਾ ਉਹਨਾਂ ਨੇ ਪਿੱਛੇ। ਔਖਾ ਟਾਈਮ ਹੈਗਾ ਤੁਹਾਡਾ ਹੈਡ, ਪਰ ਦਿਸ ਇਜ਼ ਅ ਨੇਸ਼ਨ ਜਿਹੜਾ ਕਿ ਵੈਲਕਮਸ ਆਲ, ਜਿਹੜਾ ਕਰੂਗਾ, ਐਂ ਤੁਹਾਡਾ ਫਿਊਚਰ ਵੀ ਇੱਥੇ ਹੈ। ਪਰ ਜੋ ਹੋ ਰਿਹਾ ਆਪਣੇ ਭਰਾ ਭੈਣਾਂ ਨਾਲ ਪਿੱਛੇ, ਅਸੀਂ ਕਦੀ ਨਹੀਂ ਪੁੱਛ ਸਕਦੇ। ਐਂਡ ਆਲਵੇਜ਼ ਸਟੈਂਡ ਅਪ ਟੂ ਸਪੀਕ ਫॉर देयर ਰਾਈਟਸ। ਆਪਣੇ ਆਰਗੇਨਾਈਜੇਸ਼ਨ ਨੂੰ ਧੰਨਵਾਦ ਕਰਦਾ ਟਾਈਮ ਦਿੱਤਾ, ਐਂਡ ਵੀ ਵਿਲ ਵਰਕ ਐਨੀ ਵੇ ਵੀ ਕੈਨ ਟੂ ਰਿਪਰੈਜ਼ੈਂਟ ਆਲ ਦ ਸਿੱਖਸ, ਨਾਟ ਜਸਟ ਇਨ ਅਮਰੀਕਾ, ਐਵਰੀਵੇਅਰ ਇਨ ਦ ਵਰਲਡ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹੁਣ ਮੈਂ ਬੇਨਤੀ ਕਰਦਾ ਕਿ ਸਾਡੀ ਪਾਰਟੀ ਦੇ ਸੀਨੀਅਰ ਆਗੂ, ਉਹਨਾਂ ਨੂੰ ਬੇਨਤੀ ਕਰਦਾ ਕਿ ਉਹ ਸਟੇਜ 'ਤੇ ਆ ਜਾਣ, ਤਾਂ ਕਿ ਅਸੀਂ ਜਿਹੜੇ ਆਏ ਮਹਿਮਾਨ ਨੇ ਉਹਨਾਂ ਦਾ ਮਾਣ ਸਤਿਕਾਰ ਕਰ ਸਕੀਏ। ਸਰਦਾਰ ਕੁਲਜੀਤ ਸਿੰਘ ਜੀ ਨਿੱਜਰ, ਪ੍ਰਧਾਨ ਕੈਲੀਫੋਰਨੀਆ, ਬਲਵਿੰਦਰ ਸਿੰਘ ਜੀ ਮਿੱਠੂ, ਸਾਡੇ ਨੈਸ਼ਨਲ ਪੈਨਲ ਮੈਂਬਰ ਅਤੇ ਵਾਈਸ ਪ੍ਰਧਾਨ ਨੈਸ਼ਨਲ, ਸਰਦਾਰ ਜਸਵੀਰ ਸਿੰਘ ਜੀ ਤੱਖੜ, ਵਾਈਸ ਪ੍ਰਧਾਨ ਕੈਲੀਫੋਰਨੀਆ, ਸਰਦਾਰ ਜਗਤਾਰ ਸਿੰਘ ਗਿੱਲ, ਪ੍ਰਧਾਨ ਯੂਥ ਅਕਾਲੀ ਦਲ ਅੰਮ੍ਰਿਤਸਰ ਵੈਸਟ ਸਾਈਡ, ਅਤੇ ਸੁਖਵੀਰ ਸਿੰਘ ਸੁੱਖਾ। ਇਹਨਾਂ ਸਾਰੇ ਵੀਰਾਂ ਦਾ ਜਿਨ੍ਹਾਂ ਦਾ ਮੈਂ ਨਾਂ ਲੈ ਰਿਹਾ, ਪਲੀਜ਼ ਕਿਰਪਾ ਕਰਕੇ ਉਹ ਆ ਜਾਓ ਸਟੇਜ 'ਤੇ, ਤਾਂ ਕਿ ਅਸੀਂ ਮਹਿਮਾਨਾਂ ਦਾ ਜੋ ਮਾਣ ਸਤਿਕਾਰ ਕਰ ਸਕੀਏ। ਅਤੇ ਮੈਂ ਇੱਥੇ ਜੀ ਆਇਆਂ ਕਹਿਣਾ ਚਾਹੁੰਦਾ ਅਮਰਦੀਪ ਸਿੰਘ ਅਤੇ ਸਰਦਾਰ ਸੁਖਵਿੰਦਰ ਸਿੰਘ ਜੀ, ਜੋ ਸਿਕਸ ਫਾਰ ਜਸਟਿਸ ਵੱਲੋਂ ਇੱਥੇ ਪਹੁੰਚੇ ਹੈ, ਉਹਨਾਂ ਨੂੰ ਜੀ ਆਇਆਂ ਕਹਿੰਦਾ ਅਤੇ ਧੰਨਵਾਦ ਕਰਦਾ। ਸਰਦਾਰ ਮਨਜੀਤ ਸਿੰਘ ਸਲਮਾ ਤੋਂ ਪਹੁੰਚੇ ਆ, ਉਹਨਾਂ ਦਾ ਵੀ ਧੰਨਵਾਦ ਕਰਦਾ। ਅਤੇ ਸਾਰਿਆਂ ਨੂੰ ਹੱਥ ਜੋੜ ਕੇ ਬੇਨਤੀ ਕਰਦਾ ਕਿ ਬਹੁਤ ਸਾਰੇ ਮੇਰੇ ਵੀਰ ਹੋਰ ਵੀ ਇੱਥੇ ਪਹੁੰਚੇ ਨੇ, ਜਿਨ੍ਹਾਂ ਦੇ ਮੈਂ ਨਾਂ ਨਹੀਂ ਲੈ ਸਕਿਆ, ਉਹਨਾਂ ਤੋਂ ਮੈਂ ਦੋਵੇਂ ਹੱਥ ਜੋੜ ਕੇ ਮੁਆਫੀ ਮੰਗਦਾ। ਅਤੇ ਇਹ ਮਾਫੀ ਮੈਂ ਆਪਣੇ ਦਿਲੋਂ ਮੰਗਦਾ, ਇਸ ਕਰਕੇ ਕਿ ਕਿਉਂ ਮੈਂ ਕਾਫੀ ਅਸੀਂ ਲੰਮਾ ਸਮਾਂ ਪਹਿਲਾਂ ਇਹ ਤਿਆਰੀ ਸ਼ੁਰੂ ਕੀਤੀ ਸੀ, ਪਰ ਫਿਰ ਵੀ ਅਸੀਂ ਜਿਸ ਤਰੀਕੇ ਨਾਲ ਪ੍ਰਬੰਧ ਕਰ ਸਕੇ ਹਾਂ, ਅਤੇ ਅੱਗੋਂ ਅਸੀਂ ਇਸ ਗੱਲ ਤੋਂ ਲੈਸਨ ਲਵਾਂਗੇ ਕਿ ਅਸੀਂ ਹੋਰ ਵੀ ਵਧੀਆ ਤਰੀਕੇ ਨਾਲ ਪ੍ਰੋਗਰਾਮ ਜਿਹੜਾ ਲੀਕ ਸਕੀਏ। ਅਤੇ ਮੈਂ ਜਗਤਾਰ ਸਿੰਘ ਜੀ ਉਹਨਾਂ ਨੂੰ ਬੇਨਤੀ ਕਰਦਾ ਕਿ ਆਪਣੇ ਜਿਹੜੇ ਉਹਨਾਂ ਦੇ ਯੂਥ ਦੇ ਮੈਂਬਰ ਹੈ, ਉਹਨਾਂ ਨੂੰ ਇੰਟਰੋਡਿਊਸ ਕਰਵਾ ਦੇਣ 1-2 ਮਿੰਟ 'ਚ, ਅਤੇ ਉਹਨਾਂ ਤੋਂ ਬਾਅਦ ਫਿਰ ਮਹਿਮਾਨਾਂ ਦਾ ਜਿਹੜਾ ਮਾਣ ਸਤਿਕਾਰ ਸ਼ੁਰੂ ਕੀਤਾ ਜਾਵੇ। ਜਿਨ੍ਹਾਂ ਵੀਰਾਂ ਦੇ ਮੈਂ ਨਾਂ ਲਏ ਆ, ਉਹ ਪਲੀਜ਼ ਉਹ ਸਟੇਜ 'ਤੇ ਆ ਜਾਣ, ਤਾਂ ਕਿ ਅਸੀਂ ਅਗਲਾ ਪ੍ਰੋਗਰਾਮ ਜਿਹੜਾ ਸ਼ੁਰੂ ਕਰ ਸਕੀਏ। ਅਤੇ ਹਰਮੇਲ ਸਿੰਘ ਜੀ ਸਾਡੇ ਬਹੁਤ ਸੀਨੀਅਰ ਆਗੂ ਨੇ, ਸਟਾਕਟਨ ਕਮੇਟੀ ਦੇ ਵਿੱਚ ਮੈਂਬਰ ਵੀ ਨੇ, ਅਤੇ ਪਿਛਲੇ 30 ਸਾਲ ਤੋਂ ਮੈਂ ਦੇਖ ਰਿਹਾ, ਮੈਂ ਜਾਣਦਾ ਉਹਨੂੰ ਨਿੱਜੀ ਤੌਰ 'ਤੇ, ਬੜੀ ਪੰਥ ਦੀ ਚੜ੍ਹਦੀ ਕਲਾ ਦੇ ਵਿੱਚ ਸੇਵਾ ਕੀਤੀ ਹੈ ਉਹਨਾਂ ਨੇ, ਅੱਜ ਵੀ ਕਰ ਰਹੇ ਆ। ਸੋ ਉਹਨਾਂ ਨੂੰ ਵੀ ਜੀ ਆਇਆਂ ਕਹਿੰਦਾ ਅਤੇ ਧੰਨਵਾਦ ਕਰਦਾ। ਸੋ ਜਗਤਾਰ ਸਿੰਘ ਜੀ। ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਡੇ ਯੂਥ ਦੇ ਲਾਸ ਐਂਜਲਸ ਤੋਂ ਪਹੁੰਚੇ ਮੇਰੇ ਵੀਰ ਪਰਮਜੀਤ ਸਿੰਘ ਜੀ ਲਾਸ ਐਂਜਲਸ, ਉਹ ਵੀ ਸਟੇਜ 'ਤੇ ਆ ਜਾਣ। ਸੁਖਵੀਰ ਸਿੰਘ ਜੀ ਸੁੱਖਾ ਅਤੇ ਲਵਦੀਪ ਸਿੰਘ ਜੀ ਕੰਗ ਔਰ ਮਨਪ੍ਰੀਤ ਸਿੰਘ, ਸਾਡੇ ਮੇਰੇ ਵੀਰ ਮਨਦੀਪ ਸਿੰਘ ਜਿੱਥੇ ਹੈਗੇ ਨੇ, ਮਨਦੀਪ ਸਿੰਘ ਸੈਨ ਫਰਾਂਸਿਸਕੋ, ਉਹ ਵੀ ਆ ਜਾਣ। ਸੋ ਕਾਫੀ ਸਾਰੇ ਜਿਹੜੇ ਸਾਡੇ ਅੱਜ ਯੂਥ ਦੇ ਨੁਮਾਇੰਦੇ ਹੈਗੇ ਆ, ਉਹ ਇੱਥੇ ਨਹੀਂ ਪਹੁੰਚ ਸਕੇ ਕੰਮ ਕਾਰਾਂ ਦੇ ਕਰਕੇ, ਕਿਉਂਕਿ ਸਾਡਾ ਯੂਥ ਕਾਫੀ ਵੱਡਾ ਹੈਗਾ, ਉਹ ਅੱਜ ਨਹੀਂ ਆ ਸਕਿਆ ਉਹਨਾਂ। ਸੋ ਬਾਕੀ ਸਾਰੇ ਜਿੰਨੇ ਯੂਥ ਕੈਲੀਫੋਰਨੀਆ USA ਵੈਸਟ ਯੂਥ ਨਾਲ ਜੁੜੇ ਹੋਏ ਨੇ, ਉਹਨਾਂ ਨੂੰ ਮੈਂ ਬੇਨਤੀ ਕਰਾਂ ਤੁਸੀਂ ਸਾਰੇ ਸਟੇਜ ਦੇ ਨੇੜੇ ਆ ਜਾਓ। ਤੋ ਬਾਕੀ ਸਾਡੇ ਇਸ ਪ੍ਰੋਗਰਾਮ ਦੇ ਇੱਥੋਂ ਦੇ ਵੇਰੀਆ ਦੇ ਆਰਗੇਨਾਈਜ਼ਰ ਸਰਦਾਰ ਜਸਵੀਰ ਸਿੰਘ ਜੀ ਤੱਖਰ ਅਤੇ ਸੁਖਬੀਰ ਸਿੰਘ ਜੀ ਸੁੱਖਾ, ਜਿਨ੍ਹਾਂ ਨੇ ਬਹੁਤ ਮਿਹਨਤ ਕਰਕੇ ਬੇਰੀਆ ਦੇ ਵਿੱਚ ਜਿਹੜਾ ਇਹ ਪ੍ਰੋਗਰਾਮ ਸੀਗਾ, ਤਕਰੀਬਨ 1 ਮਹੀਨੇ ਤੋਂ ਉਹਨਾਂ ਨੇ ਸਾਰੀਆਂ ਜਥੇਬੰਦੀਆਂ ਅਤੇ ਗੁਰੂ ਘਰਾਂ ਤੱਕ ਪਹੁੰਚ ਕਰਕੇ ਇਸ ਪ੍ਰੋਗਰਾਮ ਨੂੰ ਉਹਨਾਂ ਨੇ ਇਸ ਮੁਕਾਮ 'ਤੇ ਲੈ ਕੇ ਆਏ ਨੇ। ਸੋ ਮੈਂ ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਕਰਦਾ। ਨਾਲ ਹੀ ਸਾਡੇ ਮੀਡੀਆ ਦੇ ਕਾਫੀ ਸਾਰੇ ਵੀਰ
ਇੱਥੇ ਪਹੁੰਚੇ ਨੇ, ਉਹਨਾਂ ਦਾ ਵੀ ਮੈਂ ਧੰਨਵਾਦ ਕਰਦਾ। ਇਹਨਾਂ ਦਾ ਇੱਕ ਮਿੰਟ ਜਰਾ ਸ਼ੁਰੂ ਕਰੀਏ ਹੁਣ ਮਸੀਂ। ਹਾਂਜੀ, ਮੈਂ ਧੰਨਵਾਦੀ ਹਾਂ ਤਜਿੰਦਰ ਸਿੰਘ ਧਾਮੀ, ਗੁਰਬਚਨ ਸਿੰਘ ਰਾਣਾ ਫਰੀਮਾਉਂਟ ਤੋਂ, ਯੂਨੀਵਰਸਿਟੀ ਤੋਂ, ਅਤੇ ਬਿੱਟੂ ਨਿੱਜਰ, ਜਿਨ੍ਹਾਂ ਨੇ ਇਸ ਪ੍ਰੋਗਰਾਮ ਦੇ ਵਿੱਚ ਸ਼ਾਮਲ ਹੋ ਕੇ ਸਾਡਾ ਮਾਣ ਵਧਾਇਆ ਹੈ। ਅਤੇ ਹੁਣ ਮੈਂ ਬੇਨਤੀ ਕਰਾਂਗਾ ਕਿ ਸਾਡੇ ਪੈਨਲ ਦੇ ਜਿਹੜੇ ਮੈਂਬਰ ਹੈ ਉਹਨਾਂ ਨੂੰ ਆ ਜਾਣਗੇ। ਅਤੇ ਸਭ ਤੋਂ ਪਹਿਲਾਂ ਬੇਨਤੀ ਕਰੂੰਗਾ ਡਾਕਟਰ ਸੁਖਪ੍ਰੀਤ ਸਿੰਘ ਜੀ ਉਦੋਕੇ ਕਿ ਉਹ ਆ ਕੇ ਸਟੇਜ 'ਤੇ ਆਪਣਾ ਸਨਮਾਨ ਲੈਣ। ਅਤੇ ਇਹ ਜਿਹੜੀ ਪਲੈਕ ਤਿਆਰ ਕੀਤੀ ਗਈ ਆ, ਇਹਦੇ 'ਚ ਸੈਮੀਨਾਰ ਦਾ ਟਾਈਟਲ ਸੀ ਫਾਈਟਿੰਗ ਫਾਰ ਫੇਥ ਐਂਡ ਨੇਸ਼ਨ। ਇਹਦੇ 'ਚ ਜਿਹੜੀ ਵਰਡਿੰਗ ਲਿਖੀ ਗਈ ਆ, ਸਿੱਖ ਜੈਨੋਸਾਈਡ ਐਂਡ ਸੋਲੂਸ਼ਨਸ, sovereign Sikh state, special honor. We recognize and appreciate your dedication, commitment, endless support and passion to Panthak responsibilities presented by Shromani Akali Dal Amritsar USA West. Sat Sri Akal। ਬਹੁਤ ਬਹੁਤ ਧੰਨਵਾਦ। ਅਸੀਂ ਸ਼ਬਦ ਜਿਹੜੇ ਆ ਉਹ ਸਾਡੇ ਕੋਲ ਨਹੀਂ ਕਿ ਅਸੀਂ ਡਾਕਟਰ ਸਾਹਿਬ ਦਾ ਧੰਨਵਾਦ ਕਰ ਸਕੀਏ, ਜਿਨ੍ਹਾਂ ਨੇ ਆਪਣਾ ਕੀਮਤੀ ਸਮਾਂ ਕੱਢ ਕੇ ਅੱਜ ਇੰਨੀ ਡੂੰਘੀ ਜਾਣਕਾਰੀ ਸਾਡੇ ਸਰੋਤਿਆਂ ਨੂੰ ਜਿਹੜੀ ਦਿੱਤੀ ਹੈ। ਸੋ ਮੈਨੂੰ ਉਮੀਦ ਹੈ ਕਿ ਅਸੀਂ ਜ਼ਰੂਰ ਕੁਛ ਨਾ ਕੁਛ ਅੱਜ ਨਾਲ ਲੈ ਕੇ ਜਾ ਰਹੇ ਹਾਂ। ਮੈਂ ਬੇਨਤੀ ਕਰਦਾ ਭਾਈ ਪਰਮਜੀਤ ਸਿੰਘ ਜੀ, ਅਤੇ ਉਹ ਵੀ ਆ ਜਾਣ ਸਟੇਜ 'ਤੇ। ਪਰਮਜੀਤ ਸਿੰਘ, ਹਾਂਜੀ। ਅਤੇ ਇਸ ਤੋਂ ਬਾਅਦ ਸਾਡੇ ਸੰਘਰਸ਼ਵਾਦੀ ਆਗੂ ਡਾਕਟਰ ਅਮਰਜੀਤ ਸਿੰਘ ਜੀ, ਜੋ TV 84 ਵੀ ਚਲਾਉਂਦੇ ਆ, ਅਤੇ ਨਾਲ ਉਹਨਾਂ ਨੇ ਖਾਲਿਸਤਾਨ ਅਫੇਅਰ ਸੈਂਟਰ, ਉਹਦੀ ਜ਼ਿੰਮੇਵਾਰੀ ਵੀ ਬੜੇ ਲੰਮੇ ਸਮੇਂ ਤੋਂ ਨਿਭਾ ਰਹੇ ਆ। ਬੋਲੇ ਸੋ ਨਿਹਾਲ। ਸਾਨੂੰ ਬੜਾ ਮਾਣ ਹੈ, ਇਹਨਾਂ ਨੇ ਲੰਮਾ ਸਮਾਂ ਜਿਹੜਾ ਸੰਘਰਸ਼ ਜਿਹੜਾ ਉਹ ਉਹਦੇ ਵਿੱਚ ਸੇਵਾ ਕੀਤੀ ਹੈ ਅਤੇ ਅੱਜ ਵੀ ਕਰ ਰਹੇ ਆ। ਸੋ ਇਹਨਾਂ ਤੋਂ ਬਾਅਦ ਮੈਂ ਬੇਨਤੀ ਕਰਦਾ ਸਰਦਾਰ ਹਰਪ੍ਰੀਤ ਸਿੰਘ ਜੀ ਸੰਧੂ, ਉਹ ਵੀ ਆਪਣਾ ਸਨਮਾਨ ਲੈਣ। ਇਹਨਾਂ ਨੇ ਅਮਰੀਕਨ ਪੋਲੀਟਿਕਸ ਦੇ ਵਿੱਚ ਬਹੁਤ ਵੱਡਾ ਯੋਗਦਾਨ ਪਾਇਆ ਅਤੇ ਸਿੱਖ ਕਾਕਸ ਕਾਇਮ ਕੀਤਾ। ਬੋਲੇ ਸੋ ਨਿਹਾਲ। ਇਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਜੀ। ਸਰਦਾਰ ਤਰਲੋਚਨ ਸਿੰਘ ਜੀ ਦੁਪਾਲਪੁਰ, ਉਹਨਾਂ ਨੂੰ ਬੇਨਤੀ ਕਰਦਾ ਹੈ ਕਿ ਉਹ ਵੀ ਆ ਕੇ ਆਪਣਾ ਸਨਮਾਨ ਲੈਣ। ਸੋ ਮੈਂ ਇੱਕ ਬੇਨਤੀ ਜ਼ਰੂਰ ਕਰਦਾ ਕਿ ਜਿਹੜੇ ਵੀਰਾਂ ਨੂੰ ਸਟੇਜ 'ਤੇ ਬੁਲਾਇਆ ਜਾਂਦਾ ਹੈ ਉਹੀ ਇੱਥੇ ਸਟੇਜ 'ਤੇ ਆਉਣ। ਬੋਲੇ ਸੋ ਨਿਹਾਲ। ਮੈਂ ਬੇਨਤੀ ਕਰਦਾ ਜਗਤਾਰ ਸਿੰਘ ਜੀ, ਕਿੱਥੇ ਉਹ ਤੁਹਾਡੀ ਲਿਸਟ, ਉਹ ਲਿਸਟ ਲੈ ਕੇ ਜਗਤਾਰ ਸਿੰਘ। ਮੈਂ ਬੇਨਤੀ ਕਰਦਾ ਸਰਦਾਰ ਜਸਵੰਤ ਸਿੰਘ ਜੀ ਹੋਠੀ, ਪ੍ਰਧਾਨ AGPC, ਉਹ ਆ ਕੇ ਆਪਣਾ ਸਨਮਾਨ ਲੈਣ। ਇਹਨਾਂ ਨੇ ਬੜਾ ਲੰਮਾ ਸਮਾਂ ਜਿੱਥੇ ਕੌਮੀ ਸੰਘਰਸ਼ ਦੇ ਵਿੱਚ ਆਪਣਾ ਯੋਗਦਾਨ ਪਾਇਆ। ਲੰਮਾ ਸਮਾਂ ਗੁਰਦੁਆਰਾ ਸਾਹਿਬ ਦੇ ਵਿੱਚ ਵੀ ਇਹਨਾਂ ਨੇ ਪਹਿਲਾਂ ਸੈਨ ਹੋਜ਼ੇ ਗੁਰੂ ਘਰ ਦੇ ਵਿੱਚ, ਹੁਣ ਕਾਫੀ ਸਾਲਾਂ ਤੋਂ ਮਿਲਪੀਟਸ ਦੇ ਵਿੱਚ ਉਹ ਸੇਵਾ ਨਿਭਾ ਰਹੇ ਆ ਅਤੇ ਆਪਣੀ ਇਹਨਾਂ ਦੇ ਨਾਲ ਬਹੁਤ ਪੁਰਾਣੀ ਸਾਂਝ ਹੈ। ਅਤੇ ਮੈਂ ਇਹ ਵੀ ਜ਼ਰੂਰ ਕਹਾਂਗਾ ਕਿ ਜਿਸ ਤਰ੍ਹਾਂ ਦਾ ਇਹਨਾਂ ਦਾ ਸੁਭਾਅ ਆ, ਜਿਸ ਤਰ੍ਹਾਂ ਦੀ ਇਹਨਾਂ ਦੀ ਕਮਿਟਮੈਂਟ ਹੈ, ਇਹੋ ਜਿਹੇ ਬੋਲੇ ਸੋ ਨਿਹਾਲ। ਸੋ ਇਹਨਾਂ ਦੇ ਨਾਲ ਹੀ ਸਰਦਾਰ ਜਸਵਿੰਦਰ ਸਿੰਘ ਜੀ ਜੰਡੀ, ਜੋ ਖਾਲਸਾ ਪੰਚਾਇਤ ਦੇ ਮੈਂਬਰ ਵੀ ਨੇ ਅਤੇ ਸਿੱਖ ਯੂਥ ਆਫ ਅਮਰੀਕਾ ਦੇ ਬਹੁਤ ਸੀਨੀਅਰ ਆਗੂ
ਜਿਨ੍ਹਾਂ ਨੇ ਲੰਮਾ ਸਮਾਂ ਜਿਹੜਾ ਯੂਥ ਦੇ ਵਿੱਚ ਇਹਨਾਂ ਨੇ ਸੇਵਾ ਕੀਤੀ ਆ ਔਰ ਅੱਜ ਵੀ ਕਰ ਰਹੇ ਆ। ਬੋਲੇ ਸੋ ਨਿਹਾਲ। ਸਤਿ ਸ੍ਰੀ ਅਕਾਲ। ਮੈਂ ਹੁਣ ਬੇਨਤੀ ਕਰਾਂਗਾ ਸਿੱਖਸ ਫਾਰ ਜਸਟਿਸ ਵੱਲੋਂ ਸਰਦਾਰ ਅਮਰਦੀਪ ਸਿੰਘ ਜੀ ਉਹ ਆਉਣ ਤੇ ਆਪਣਾ ਸਨਮਾਨ ਜਿਹੜਾ ਉਹ ਲੈਣ। ਸਰਦਾਰ ਅਮਰਦੀਪ ਸਿੰਘ ਜੀ, ਅਮਰਦੀਪ ਸਿੰਘ ਜੀ ਸਿੱਖਸ ਫਾਰ ਜਸਟਿਸ। ਜੇ ਉਹਨਾਂ ਦੇ ਨਾਲ ਸੁਖਵਿੰਦਰ ਸਿੰਘ ਜੀ ਸੀਗੇ ਜੋ ਇੱਥੇ ਹੋਣ ਤਾਂ ਉਹ ਜ਼ਰੂਰ ਆਪਣਾ ਸਨਮਾਨ ਲੈਣ। ਉਸ ਤੋਂ ਬਾਅਦ ਮੈਂ ਬੇਨਤੀ ਕਰਦਾ ਸਟਾਕਟਨ ਗੁਰੂ ਘਰ ਦੇ ਮੁੱਖ ਸੇਵਾਦਾਰ ਸਰਦਾਰ ਜਸਵਿੰਦਰ ਸਿੰਘ ਜੀ ਉਹ ਸਟੇਜ ਤੇ ਆਉਣ ਤੇ ਆਪਣਾ ਸਨਮਾਨ ਹਾਸਲ ਕਰਨ। ਸਰਦਾਰ ਜਸਵਿੰਦਰ ਸਿੰਘ ਜੀ, ਇਹ ਸਾਰੀ ਸਟਾਕਟਨ ਗੁਰਦੁਆਰਾ ਕਮੇਟੀ ਵੱਲੋਂ ਇਹਨਾਂ ਨੂੰ ਸਨਮਾਨ ਦਿੱਤਾ ਜਾਂਦਾ ਤੇ ਹੋਰ ਵੀ ਜਿਹੜੇ ਕਮੇਟੀ ਮੈਂਬਰ ਇੱਥੇ ਆਏ ਆ, ਸਰਦਾਰ ਦਵਿੰਦਰ ਸਿੰਘ ਜੀ ਜਾਂ ਹੋਰ ਜਿਹੜੇ ਮੈਂਬਰ ਸਾਡੇ ਸਾਹਿਬਾਨ ਇੱਥੇ ਪਹੁੰਚੇ ਆ, ਉਹਨਾਂ ਨੂੰ ਸਾਰਿਆਂ ਨੂੰ ਬੇਨਤੀ ਹੱਥ ਜੋੜ ਕੇ ਬੋਲੇ ਸੋ ਨਿਹਾਲ। ਹਾਂ, ਇਸ ਕਮੇਟੀ ਬਾਰੇ ਮੈਂ ਇੰਨਾ ਜ਼ਰੂਰ ਕਹਿਣਾ ਚਾਹੁੰਦਾ ਕਿ ਪਿਛਲੇ 20-22 ਸਾਲ ਤੋਂ ਲਗਾਤਾਰ ਸਾਡਾ ਸਟਾਕਟਨ ਗੁਰੂ ਘਰ ਦੀ ਕਮੇਟੀ ਨਾਲ ਜਿਹੜਾ ਉਹ ਸੰਬੰਧ ਹੈਗਾ ਹੈ ਤੇ ਉਸ ਸਟੇਜ ਦੇ ਉੱਤੋਂ ਜਿਸ ਤਰੀਕੇ ਨਾਲ ਖੁੱਲ੍ਹ ਦਿਲੀ ਨਾਲ ਕੌਮ ਦੀ ਗੱਲ ਕੀਤੀ ਜਾਂਦੀ ਹੈ, ਉਹ ਜੇ ਅਸੀਂ ਕਹੀਏ ਕਿ ਗਦਰੀ ਬਾਬਿਆਂ ਦੇ ਸਥਾਨ ਤੋਂ ਉਹ ਜਿਹੜੀ ਸਿੱਖੀ ਦੀ ਲਹਿਰ ਆ, ਉਹ ਆਜ਼ਾਦੀ ਦੀ ਲਹਿਰ ਜਿਹੜੀ ਆ, ਉਹ ਅੱਜ ਵੀ ਉਸੇ ਤਰ੍ਹਾਂ ਪੂਰੇ ਜ਼ੋਰ ਨਾਲ ਚੱਲ ਰਹੀ ਹੈ। ਸੋ ਮੈਂ ਬੇਨਤੀ ਕਰਦਾ ਅੱਗੋਂ ਸਰਦਾਰ ਗੁਲਵਿੰਦਰ ਸਿੰਘ ਜੀ ਸਾਬਕਾ ਪ੍ਰਧਾਨ ਸਟਾਕਟਨ ਗੁਰੂ ਘਰ, ਤੇ ਭਾਈ ਕਸ਼ਮੀਰ ਸਿੰਘ ਜੀ ਸਟਾਕਟਨ, ਉਹਨਾਂ ਨੂੰ ਬੇਨਤੀ ਹੈ ਕਿ ਉਹ ਆ ਕੇ ਸਨਮਾਨ ਲੈਣ ਤੇ ਉਹਨਾਂ ਦੇ ਨਾਲ ਹੀ ਦਵਿੰਦਰ ਸਰਦਾਰ ਦਵਿੰਦਰ ਸਿੰਘ ਜੀ, ਮੈਂ ਉਹਨਾਂ ਨੂੰ ਬੇਨਤੀ ਕਰਦਾ ਕਿ ਆ ਜਾਓ। ਤੁਹਾਡੇ ਦਾ ਬਹੁਤ ਜ਼ਿਆਦਾ ਸਨਮਾਨ ਬਣਦੇ ਆ ਕਿਉਂਕਿ ਤੁਸੀਂ ਬੜੇ ਵੱਖਰੇ ਵੱਖਰੇ ਸਾਧਨਾਂ ਰਾਹੀਂ ਕੌਮ ਦੀ ਸੇਵਾ ਕਰ ਰਹੇ ਹੋ। ਸਰਦਾਰ ਕਸ਼ਮੀਰ ਸਿੰਘ ਜੀ ਤੇ ਸਰਦਾਰ ਦਵਿੰਦਰ ਸਿੰਘ ਜੀ ਬੱਬਰ, ਬੋਲੇ ਸੋ ਨਿਹਾਲ। ਸਤਿ ਸ੍ਰੀ ਅਕਾਲ। ਬੋਲੇ ਸੋ ਨਿਹਾਲ। ਸਤਿ ਸ੍ਰੀ ਅਕਾਲ। ਤੇ ਮੈਂ ਕਵੀਸ਼ਰੀ ਜਥੇ ਨੂੰ ਸਰਦਾਰ ਭਾਈ ਮਨਜੀਤ ਸਿੰਘ ਜੀ ਪੱਤੜ ਤੇ ਸਰਦੂਲ ਸਿੰਘ ਜੀ, ਉਹਨਾਂ ਦੋਵਾਂ ਭਰਾਵਾਂ ਨੂੰ ਬੇਨਤੀ ਕਰਦਾ ਕਿ ਉਹ ਆਪਣਾ ਮਾਣ ਸਨਮਾਨ ਲੈਣ ਕਿਉਂਕਿ ਇਹ ਵੀ ਕਾਫੀ ਲੰਮੇ ਸਮੇਂ ਤੋਂ ਕੌਮ ਦੇ ਨਾਲ ਜੋ ਸੰਘਰਸ਼ ਜਿਹੜਾ ਚੱਲ ਰਿਹਾ ਹੈ ਉਹਦੇ 'ਚ ਹਰ ਤਰ੍ਹਾਂ ਹੀ ਉਹਨਾਂ ਨੇ ਸੇਵਾ ਕੀਤੀ ਆ ਤੇ ਕਰ ਰਹੇ ਆ। ਅੱਜ ਉਹਨਾਂ ਨੇ 2 ਕਵਿਤਾਵਾਂ ਜਿਹੜੀਆਂ ਜੋ ਵਾਰਾਂ ਜਿਹੜੀਆਂ ਸਾਡੇ ਨਾਲ ਸਾਂਝੀਆਂ ਕੀਤੀਆਂ, ਉਹਨਾਂ ਨੇ ਅੱਜ ਦੇ ਸੈਮੀਨਾਰ ਦਾ ਮੁੱਢ ਬੰਨ੍ਹ ਦਿੱਤਾ ਹੈ। ਸੋ ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ। ਬੋਲੇ ਸੋ ਨਿਹਾਲ। ਹਾਂਜੀ, ਬੇਨਤੀ ਕਰਦਾ ਤਜਿੰਦਰ ਸਿੰਘ ਜੀ ਧਾਮੀ, ਜਿਨ੍ਹਾਂ ਨੇ ਲੰਮਾ ਸਮਾਂ ਫਰੀਮੌਂਟ ਗੁਰੂ ਘਰ ਦੇ ਵਿੱਚ ਸੇਵਾ ਕੀਤੀ ਹੈ ਤੇ ਡੈਮੋਕ੍ਰੇਟ ਡੈਲੀਗੇਟ ਦੇ ਤੌਰ ਤੇ ਵੀ ਕੰਮ ਕੀਤਾ ਹੈ। ਉਹ ਕਮਿਸ਼ਨਰ ਵੀ ਹੈਗੇ ਨੇ ਇੱਥੋਂ ਦੇ ਸਿਸਟਮ ਦੇ ਵਿੱਚ ਤੇ ਬਹੁਤ ਸਾਰੇ ਅਹੁਦਿਆਂ ਦੇ ਮਾਲਕ ਹੈ। ਸ਼ਾਇਦ ਇੰਨਾ ਭਾਰ ਚੱਕੀ ਫਿਰਦੇ ਆ। ਮੈਂ ਇਹਨਾਂ ਨੂੰ ਵੀ ਬੇਨਤੀ ਕਰਦਾ ਕਿਉਂਕਿ ਮੇਰੇ ਤਾਂ ਬੜੇ ਅਜ਼ੀਜ਼ ਆ ਇਹ, ਤੇ ਇਹ ਵੀ ਆਪਣਾ ਸਨਮਾਨ ਲੈਣ। ਬੀਬੀ ਭਗਵੰਤ ਕੌਰ ਜੀ, ਜਿਨ੍ਹਾਂ ਦੇ ਪਰਿਵਾਰ ਦੀ ਬੜੀ ਵੱਡੀ ਕੁਰਬਾਨੀ ਆ ਪੰਥ ਵਾਸਤੇ, ਉਹਨਾਂ ਦਾ ਵੀ ਮਾਣ ਸਨਮਾਨ ਜਿਹੜਾ ਕੀਤਾ ਜਾਂਦਾ ਹੈ। ਉਹਨਾਂ ਨੂੰ ਬੇਨਤੀ ਹੈ ਕਿ ਉਹ ਜ਼ਰੂਰ ਸਟੇਜ 'ਤੇ ਆਉਣ ਤੇ ਆਪਣਾ ਮਾਣ ਸਨਮਾਨ ਲੈਣ। ਬੀਬੀ ਭਗਵੰਤ ਕੌਰ ਜੀ। ਹਾਂਜੀ, ਇਸ ਤੋਂ ਬਾਅਦ ਸਰਦਾਰ ਬਲਵਿੰਦਰ ਸਿੰਘ ਜੀ, ਜਿਹੜੇ ਸ਼ਹੀਦ ਪਰਿਵਾਰਾਂ ਦਾ ਜੋ ਜਥੇਬੰਦੀ ਹੈ ਉਹਨੂੰ ਰਿਪਰੈਜ਼ੈਂਟ ਕਰਦੇ ਆ ਔਰ ਉਹਨਾਂ ਦੇ ਆਪਣੇ ਪਰਿਵਾਰ ਦੇ ਜੀ ਜਿਹੜੇ ਆ
ਇਸ ਕੌਮੀ ਸੰਘਰਸ਼ ਦੇ ਵਿੱਚ ਸ਼ਹੀਦ ਹੋਏ ਨੇ ਔਰ ਉਹਨਾਂ ਨੇ ਸਿੱਖ ਯੂਥ ਅਮਰੀਕਾ ਦੇ ਵਿੱਚ ਰਹਿ ਕੇ ਬੜਾ ਲੰਮਾ ਸਮਾਂ ਪੰਥ ਦੇ ਸੰਘਰਸ਼ ਦੇ ਵਿੱਚ ਸੇਵਾ ਪਾਈ ਹੈ। ਸਰਦਾਰ ਬਲਵਿੰਦਰ ਸਿੰਘ ਜੀ ਜਿੱਥੇ ਵੀ ਹੋਣ ਜ਼ਰੂਰ ਪਲੀਜ਼ ਆ ਕੇ ਆਪਣਾ ਜਿਹੜਾ ਮਾਣ ਸਨਮਾਨ ਲੈਣ। ਸਰਦਾਰ ਬਲਵਿੰਦਰ ਸਿੰਘ ਜੀ ਤੇ ਸਰਦਾਰ ਹਰਮੇਲ ਸਿੰਘ ਜੀ ਸਟਾਕਟਨ ਤੋਂ ਗੁਰਦੁਆਰਾ ਕਮੇਟੀ ਮੈਂਬਰ, ਤੇ ਉਹਨਾਂ ਦਾ ਜਿਹੜਾ ਸਨਮਾਨ ਕਈ ਪਾਸਿਓਂ ਬਣਦਾ ਐਕਚੁਅਲੀ। ਉਹ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਨਾਲ ਵੀ ਸੇਵਾ ਕਰ ਰਹੇ ਆ, ਸਿੱਖ ਯੂਥ ਅਮਰੀਕਾ ਨਾਲ ਵੀ ਸੇਵਾ ਕਰ ਰਹੇ ਆ। ਸੋ ਜਿੱਥੇ ਵੀ ਉਹਨਾਂ ਦਾ ਦਾਅ ਲੱਗਦਾ ਹੈ ਸੋ ਉਹ ਹਾਜ਼ਰ ਹੁੰਦੇ ਆ, ਉਹਨਾਂ ਨੂੰ ਜਿੱਥੇ ਬੁਲਾਇਆ ਜਾਂਦਾ ਹੈ। ਬੋਲੇ ਸੋ ਨਿਹਾਲ। ਨਹੀਂ ਕੋਈ ਨਹੀਂ ਬੋਲਦਾ। ਇੱਕ ਮਿੰਟ ਜੀ, ਮੈਂ ਬੇਨਤੀ ਕੀਤੀ ਸੀ ਸਾਡੇ ਜਿਹੜੇ ਪੰਜਾਬੀ ਮੀਡੀਆ ਚਲਾਉਂਦੇ ਆ ਉਹਨਾਂ ਨੂੰ, ਮੈਂ ਤਕਰੀਬਨ ਪਿਛਲੇ 2 ਵੀਕ ਤੋਂ ਕਾਲਾਂ ਕਰ ਰਿਹਾ ਲਗਾਤਾਰ ਕਿ ਅਸੀਂ ਉਹਨਾਂ ਦਾ ਮਾਣ ਸਨਮਾਨ ਕਰਨਾ ਚਾਹੁੰਦੇ ਨਹੀਂ ਹੈ, ਸਾਡਾ ਫਰਜ਼ ਬਣਦਾ ਸੀ। ਪਰ ਮੈਨੂੰ ਲੱਗਦਾ ਹੈ ਕਿ ਜੇ ਕੋਈ ਪੰਜਾਬੀ ਰੇਡੀਓ USA ਤੋਂ ਕੋਈ ਆਇਆ ਹੋਵੇ ਤਾਂ ਮੈਂ ਬੇਨਤੀ ਕਰਦਾ ਕਿ ਉਹ ਜ਼ਰੂਰ ਇੱਥੇ ਸਟੇਜ 'ਤੇ ਹਾਜ਼ਰ ਹੋਣ। ਪੰਜਾਬੀ ਰੇਡੀਓ ਤੇ ਸਾਡੇ ਲੋਕ ਦੇ ਸੰਪਾਦਕ ਤੇ ਮਾਲਕ ਤੇ ਕੌਮ ਦੇ ਜਿਹੜੇ ਆ ਨਿਧੜਕ ਬੁਲਾਰੇ, ਜਿਹੜੇ ਹਰ ਤਰ੍ਹਾਂ ਨਾਲ ਹੀ ਕੌਮ ਦੀ ਸੇਵਾ ਕਰਦੇ ਆ, ਭਾਈ ਸਤਨਾਮ ਸਿੰਘ ਜੀ ਖਾਲਸਾ, ਇਹਨਾਂ ਦਾ ਬਹੁਤ ਵੱਡਾ ਯੋਗਦਾਨ ਹੈ ਪੰਜਾਬੀ ਮੀਡੀਆ 'ਚ। ਬੋਲੇ ਸੋ ਨਿਹਾਲ। ਹੁਣ ਮੈਂ ਪੰਜਾਬੀ ਮੀਡੀਆ ਦਾ ਥੰਮ ਜਿਹੜਾ TV 84 ਜਿਹੜਾ ਬਾਂਹ ਖੜੀ ਕਰਕੇ ਕੌਮ ਦੀ ਗੱਲ ਜਿਹੜੀ ਆ ਉਹ ਕਰਦਾ ਹੈ, ਤੇ ਪਿਛਲੇ ਲੰਮੇ ਸਮੇਂ ਤੋਂ ਉਹਨਾਂ ਨੇ ਜਿਸ ਤਰੀਕੇ ਦਾ ਆਪਣਾ ਵਕਾਰ, ਆਪਣਾ ਆਧਾਰ ਬਣਾਇਆ ਹੈ, ਉਹ ਵੀ ਸ਼ਲਾਘਾਯੋਗ ਹੈ। ਮੈਂ ਬੇਨਤੀ ਕਰਦਾ ਅਮਰਵੀਰ ਸਿੰਘ ਜੀ ਉਹ ਆਪਣਾ ਸਨਮਾਨ ਜਿਹੜਾ ਉਹ ਸਟੇਜ 'ਤੇ ਆ ਕੇ ਲੈਣ। ਹੋਰ ਕੌਣ ਜੀ? ਉੱਥੋਂ ਸ਼ੁਰੂ ਕਰਨਾ। ਤੇ ਹੁਣ ਮੈਂ ਬੇਨਤੀ ਕਰਾਂਗਾ, ਬੋਲੇ ਸੋ ਨਿਹਾਲ। ਹੁਣ ਮੈਂ ਬੇਨਤੀ ਕਰਦਾ ਜਿਹੜੇ ਸਾਡੇ ਮਹਿਮਾਨ ਨੇ, ਅਜ਼ੀਜ਼ ਨੇ, ਉਹਨਾਂ ਨੂੰ ਬਾਕੀ ਜਿਹੜੇ ਪਾਰਟੀ ਦੇ ਸੀਨੀਅਰ ਵਰਕਰ ਵੀ ਨੇ, ਆਗੂ ਵੀ ਨੇ, ਉਹਨਾਂ ਨੂੰ ਵੀ ਅਸੀਂ ਮਾਣ ਸਤਿਕਾਰ ਦੇਣਾ ਚਾਹੁੰਦੇ ਹਾਂ। ਤੇ ਡਾਕਟਰ ਸੁਖਪ੍ਰੀਤ ਸਿੰਘ ਜੀ ਉਦੋਂ ਕੇ, ਡਾਕਟਰ ਅਮਰਜੀਤ ਸਿੰਘ ਜੀ, ਸੋ ਮੈਂ ਉਹਨਾਂ ਨੂੰ ਕਹਾਂ ਕਿ ਉਹ ਜ਼ਰੂਰ ਸਟੇਜ 'ਤੇ ਹਾਜ਼ਰ ਰਹਿਣ। ਤੇ ਹਾਂਜੀ ਗੁਰਬਚਨ ਸਿੰਘ ਜੀ ਰਾਣਾ, ਉਹਨਾਂ ਨੂੰ ਵੀ ਬੇਨਤੀ ਕਰਦੇ ਹਾਂ ਕਿ ਉਹ ਯੂਥ ਦੇ ਵਿੱਚ ਉਹਨਾਂ ਨੇ ਬਹੁਤ ਲੰਮਾ ਸਮਾਂ ਜਿਹੜਾ ਉਹ ਕੰਮ ਕੀਤਾ ਹੈ, ਪਰ ਇੱਥੇ ਹੀ ਗੱਲ ਨਹੀਂ ਮੁੱਕਦੀ। ਇਹਨਾਂ ਨੇ ਪੰਜਾਬ ਦੇ ਵਿੱਚ ਰਹਿ ਕੇ ਵੀ ਬਹੁਤ ਛੋਟੀ ਉਮਰ ਤੋਂ 13-14 ਸਾਲ ਦੀ ਉਮਰ ਤੋਂ ਕੌਮ ਦੇ ਸੰਘਰਸ਼ ਦੇ ਵਿੱਚ ਇਹਨਾਂ ਨੇ ਹਿੱਸਾ ਪਾਇਆ। ਸੋ ਮੈਂ ਇਹਨਾਂ ਨੂੰ ਦੋਵੇਂ ਹੱਥ ਜੋੜ ਕੇ ਬੇਨਤੀ ਕਰਦਾ ਕਿ ਮੈਨੂੰ ਪਤਾ ਤੁਸੀਂ ਸੰਗਦੇ ਬਹੁਤ ਹੈ, ਪਲੀਜ਼ ਆ ਜਾਓ ਸਟੇਜ 'ਤੇ ਆਪਣਾ ਜਿਹੜਾ ਸਨਮਾਨ ਹੈ ਉਹ ਹਾਸਲ ਕਰੋ। ਭਾਈ ਗੁਰਬਚਨ ਸਿੰਘ ਜੀ ਰਾਣਾ। ਤੇ ਹੁਣ ਮੈਂ ਹੋਠੀ ਸਾਹਿਬ ਨੂੰ ਬੇਨਤੀ ਕਰਦਾ ਜੀ, ਅਸੀਂ ਸਾਡਾ ਵੀ ਥੋੜ੍ਹਾ ਜਿਹਾ ਆਇਆਂ ਦਾ ਮਾਣ ਰੱਖ ਲਓ। ਤੇ ਸਾਡੇ ਜਿਹੜੇ ਪਾਰਟੀ ਦੇ ਸੀਨੀਅਰ ਆਗੂ ਨੇ, ਜਿਨ੍ਹਾਂ ਨੇ ਬੜਾ ਲੰਮਾ ਸਮਾਂ ਇਸ ਪਾਰਟੀ ਨੂੰ ਆਪਣੇ ਪੈਰਾਂ 'ਤੇ ਖੜਾ ਕਰਨ ਵਾਸਤੇ ਆਪਣਾ ਯੋਗਦਾਨ ਪਾਇਆ। ਤੇ ਸਭ ਤੋਂ ਪਹਿਲਾਂ ਜਿਹੜੇ ਸਾਡੇ ਸੀਨੀਅਰ
ਜਿਹੜੇ ਪਿਛਲੇ ਤਕਰੀਬਨ 15-16 ਸਾਲ ਤੋਂ ਜਾਂ ਉਹ ਤੋਂ ਵੱਧ ਸਮਾਂ ਵੀ ਕਹਿ ਸਕਦੇ ਹਾਂ ਅਸੀਂ, ਉਹਨਾਂ ਨੇ ਪਾਰਟੀ ਦੇ ਵਿੱਚ ਬਹੁਤ ਵੱਧ ਚੜ੍ਹ ਕੇ ਯੋਗਦਾਨ ਪਾਇਆ। ਉਹ ਭਾਈ ਪਰਮਜੀਤ ਸਿੰਘ ਜੀ ਸਿਆਟਲ, ਉਹਨਾਂ ਨੂੰ ਸਨਮਾਨਿਤ ਕੀਤਾ ਜਾਂਦਾ ਹੈ। ਪਾਰਟੀ ਦੇ ਜਿਹੜੇ ਬਹੁਤ ਪੁਰਾਣੇ ਵਰਕਰ ਵੀ ਨੇ ਅਤੇ ਸਾਡੇ ਸਿਆਟਲ ਜ਼ੋਨ ਦੇ ਪ੍ਰਧਾਨ ਵੀ ਨੇ। ਬੋਲੇ ਸੋ ਨਿਹਾਲ। ਹੁਣ ਸਾਡੇ ਕੈਲੀਫੋਰਨੀਆ ਦੇ ਪ੍ਰਧਾਨ ਸਰਦਾਰ ਕੁਲਜੀਤ ਸਿੰਘ ਜੀ ਨਿੱਜਰ, ਜਿਨ੍ਹਾਂ ਨੇ ਹਰ ਤਰ੍ਹਾਂ ਹੀ, ਇੱਕ ਤਾਂ ਮੇਰੇ ਵਰਗੇ ਹੁੰਦੇ ਜਿਹੜੇ ਇਕੱਲੇ ਗੱਲਾਂ ਹੀ ਕਰਦੇ ਆ, ਜਿਨ੍ਹਾਂ ਨੇ ਹਰ ਤਰ੍ਹਾਂ ਹੀ ਆਪਣਾ ਯੋਗਦਾਨ ਜਿਹੜਾ ਉਹ ਪਾਰਟੀ ਦੇ ਕੰਮ ਦੇ ਵਿੱਚ ਪਾਇਆ, ਉਹਨਾਂ ਨੂੰ ਵੀ ਬੇਨਤੀ ਹੈ ਕਿ ਉਹ ਵੀ ਆਪਣਾ ਸਨਮਾਨ ਜਿਹੜਾ ਉਹ ਲੈਣ। ਸਤਿ ਸ੍ਰੀ ਅਕਾਲ। ਇਹਨਾਂ ਤੋਂ ਬਾਅਦ ਜਸਵੀਰ ਸਿੰਘ ਜੀ ਤੱਖੜ, ਵਾਈਸ ਪ੍ਰਧਾਨ ਕੈਲੀਫੋਰਨੀਆ, ਉਹਨਾਂ ਨੂੰ ਬੇਨਤੀ ਹੈ ਕਿ ਉਹ ਵੀ ਆਪਣਾ ਸਨਮਾਨ ਲੈਣ। ਬੋਲੇ ਸੋ ਨਿਹਾਲ। ਇੱਕ ਪਾਰਟੀ ਦੇ ਹੋਰ ਜਰਨੈਲ ਹੈ ਜਿਹੜੇ ਕਿਸੇ ਨੂੰ ਸੌਣ ਹੀ ਨਹੀਂ ਦਿੰਦੇ ਦਿਨ ਰਾਤ, ਅਤੇ ਨਾ ਉਹ ਆਪ ਸੌਂਦੇ ਆ। ਹੁਣ ਇਹ ਪਾਰਟੀ ਵਾਲੇ ਬੰਦੇ ਹੀ ਦੱਸਣਗੇ ਵੀ ਉਹ ਕਿਹੜਾ ਜਰਨੈਲ ਹੈ। ਸੋ ਮੈਂ ਉਹਨਾਂ ਨੂੰ ਵੀ ਬੇਨਤੀ ਕਰਦਾ ਕਿ ਉਹ ਵੀ ਆਪਣਾ ਸਨਮਾਨ ਜਿਹੜਾ ਉਹ ਆ ਕੇ ਲੈਣ। ਸਰਦਾਰ ਜਗਤਾਰ ਸਿੰਘ ਜੀ ਫਰੀਜ਼ਨੋ, ਜਿਹੜੇ ਸਾਡੇ ਯੂਥ ਦੇ ਵੈਸਟ ਦੇ ਪ੍ਰਧਾਨ ਨੇ, ਉਹ ਵੀ ਆਪਣਾ ਸਨਮਾਨ ਲੈਣ। ਬੋਲੇ ਸੋ ਨਿਹਾਲ। ਤੇ ਸਰਦਾਰ ਜੁਗਰਾਜ ਸਿੰਘ ਜੀ, ਉਹਨਾਂ ਨੂੰ ਬੇਨਤੀ ਕਰਦਾ ਕਿ ਉਹ ਵੀ ਆਪਣਾ ਸਨਮਾਨ ਜਿਹੜਾ ਉਹ ਲੈਣ। ਜਿਹੜਾ ਪਿਛਲੇ ਲੰਮੇ ਸਮੇਂ 'ਚ 34-35 ਸਾਲ 'ਚ ਜਿਹੜਾ ਕੌਮ ਦਾ ਸੰਘਰਸ਼ ਅਸੀਂ ਲੜ ਸਕੇ ਹਾਂ, ਜਾਂ ਮੈਂ ਆਪਣੇ ਤੌਰ 'ਤੇ ਵੱਖਰੀ ਗੱਲ ਕਰਾਂ ਤਾਂ ਜੋ ਕੁਝ ਵੀ ਮੈਂ ਕਰ ਸਕਿਆ ਉਹਦੇ 'ਚ ਮੇਰੇ ਪਰਿਵਾਰ ਦਾ ਬਹੁਤ ਵੱਡਾ ਰੋਲ ਹੈ। ਉਹ ਪਿਛਲੇ ਸਮੇਂ 'ਚ ਜੋ ਕੁਝ ਵੀ ਵਾਪਰਿਆ, ਉਹਨਾਂ ਨੇ ਬੜੇ ਤਕੜੇ ਹੋ ਕੇ ਮੇਰਾ ਸਾਥ ਦਿੱਤਾ ਹੈ। ਮੈਂ ਪਤਾ ਨਹੀਂ ਕਿਉਂ ਐਵੇਂ ਇਮੋਸ਼ਨਲ ਜਿਹਾ ਹੋ ਗਿਆ, ਪਰ ਮੈਂ ਚਾਹੁੰਦਾ ਕਿ ਜੇ ਇਹੋ ਜਿਹੀਆਂ ਬੀਬੀਆਂ, ਇਹੋ ਜਿਹੇ ਬੱਚੇ, ਇਹੋ ਜਿਹਾ ਪਰਿਵਾਰ ਸਤਿਗੁਰੂ ਸੱਚੇ ਪਾਤਸ਼ਾਹ ਉਹ ਸਾਰਿਆਂ ਨੂੰ ਦੇਣ, ਤਾਂ ਕਿ ਅਸੀਂ ਕੌਮ ਦੀ ਲੜਾਈ ਜਿਹੜੀ ਉਹ ਸਾਰੇ ਤਕੜੇ ਹੋ ਕੇ ਲੜ ਸਕੀਏ। ਮੈਂ ਇਸ ਗੱਲ ਦੀ ਮੈਂ ਪਹਿਲੇ ਮਾਫੀ ਚਾਹੁੰਦਾ ਕਿ ਮੈਂ ਇਹ ਨਹੀਂ ਚਾਹੁੰਦਾ ਵੀ ਉਹਨਾਂ ਨੂੰ ਕੋਈ ਇੱਦਾਂ ਦਾ ਮਾਣ ਸਤਿਕਾਰ ਜਾਂ ਸਨਮਾਨ ਦਿੱਤਾ ਜਾਵੇ, ਪਰ ਮੈਂ ਉਹਨਾਂ ਨੂੰ ਇੰਟਰੋਡਿਊਸ ਕਰਾਉਣਾ ਚਾਹੁੰਦਾ ਦੋਨੇ ਹੀ। ਮੈਂ ਸਰਦਾਰਨੀ ਜੀ ਨੂੰ ਬੇਨਤੀ ਕਰਦਾ ਅਤੇ ਬੀਬੀ ਅੰਮ੍ਰਿਤਪਾਲ ਨੂੰ ਵੀ ਬੇਨਤੀ ਕਰਦਾ ਕਿ ਤੁਸੀਂ ਬੇਟਾ ਆ ਜਾਓ ਇੱਥੇ। ਸੋ ਡਾਕਟਰ ਅਮਰਜੀਤ ਸਿੰਘ ਹੁਣੀ ਜਾਂ ਹੋਰ ਜਿਹੜੇ ਮੇਰੇ ਬਹੁਤ ਕਲੋਜ਼ ਨੇ, ਹੋਠੀ ਸਾਹਿਬ ਜਾਂ ਹੋਰ ਮੇਰੀ ਪਾਰਟੀ ਦੇ ਜਿਹੜੇ ਸੀਨੀਅਰ ਆਗੂ ਨੇ, ਉਹ ਸਾਰੇ ਜਾਣਦੇ ਨੇ। ਪਿਛਲੇ 9.5-10 ਮਹੀਨੇ ਜਦੋਂ ਪੰਜਾਬ 'ਚ ਰਿਹਾ, ਬਹੁਤ ਸਾਰੀਆਂ ਦਿੱਕਤਾਂ ਦਾ ਸਾਹਮਣਾ ਕਰਨਾ ਪਿਆ, ਪਰ ਉੱਥੇ ਬੈਠੇ ਵੀ ਜਿਹੜਾ ਇਹਨਾਂ ਨੇ ਬੜਾ ਹੌਸਲਾ ਬੁਲੰਦ ਰੱਖਿਆ, ਉਹਦੇ ਨਾਲ ਮੈਨੂੰ ਬਹੁਤ ਜ਼ਿਆਦਾ ਬਲ ਮਿਲਿਆ। ਸੋ ਮੈਂ ਇਹਨਾਂ ਦਾ ਸਿਰਫ ਧੰਨਵਾਦ ਕਰਨਾ ਚਾਹੁੰਦਾ ਸਾਰਿਆਂ ਸਾਹਮਣੇ। ਬੋਲੇ ਸੋ ਨਿਹਾਲ। ਬੋਲੇ ਸੋ ਨਿਹਾਲ। ਘਰੇ ਲਿਆਣੀ ਅੱਛਾ, ਧੰਨਵਾਦ ਕਰਦਾ ਹਾਂ। ਖਾਲਿਸਤਾਨ ਜਿੰਦਾਬਾਦ। ਖਾਲਿਸਤਾਨ ਜਿੰਦਾਬਾਦ। ਖਾਲਿਸਤਾਨ ਜਿੰਦਾਬਾਦ। ਖਾਲਿਸਤਾਨ ਜਿੰਦਾਬਾਦ। ਖਾਲਿਸਤਾਨ ਜਿੰਦਾਬਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿੰਦਾਬਾਦ। ਖਾਲਿਸਤਾਨ ਜਿੰਦਾਬਾਦ। ਖਾਲਿਸਤਾਨ ਜਿੰਦਾਬਾਦ। ਅਕਾਲ ਤਖਤ ਤੋਂ ਆਈ ਵਾਹ ਖਾਲਿਸਤਾਨ। ਖਾਲਿਸਤਾਨ ਅਕਾਲ ਤਖਤ ਤੋਂ ਆਈ ਵਾਹ ਖਾਲਿਸਤਾਨ। ਖਾਲਿਸਤਾਨ ਜੁਗਨਾ ਰਹੂਗਾ ਤੇਰਾ ਪਿੰਡਾਂ ਵਾਲਿਆਂ ਮੁਕਰ ਸ਼ੇਰਾ। ਖਾਲਿਸਤਾਨ ਜਿੰਦਾਬਾਦ। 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 ਖਾਲਿਸਤਾਨ ਜਿੰਦਾਬਾਦ। ਜਿੰਦਾਬਾਦ।
ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੀ। ਤੋ ਅੱਜ ਦਾ ਜਿਹੜਾ ਇਹ ਪ੍ਰੋਗਰਾਮ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਵੈਸਟ ਵੱਲੋਂ ਰੱਖਿਆ ਗਿਆ ਔਰ ਮੈਂ ਸਮਝਦਾ ਕਿ ਇੱਕ ਚੰਗਾ ਉਪਰਾਲਾ ਹੈ, ਕਿਉਂਕਿ ਜੋ ਕੌਮ ਦੇ ਵਰਤਮਾਨ ਹਾਲਾਤ ਨੇ ਉਹ ਬਹੁਤ ਸੀਰੀਅਸ ਨੇ, ਧਾਰਮਿਕ ਪੱਖ ਤੋਂ ਵੀ ਔਰ ਸਿਆਸੀ ਪੱਖ ਤੋਂ ਵੀ। ਤੋ ਮੈਂ ਸਮਝਦਾ ਕਿ ਇਹੋ ਜਿਹੇ ਸੈਮੀਨਾਰ ਹੋਣੇ ਚਾਹੀਦੇ ਨੇ। ਸਾਰੀ ਕੌਮ ਜਿੱਥੇ ਜਿੱਥੇ ਵੀ ਬੈਠੀ, ਜਿਨ੍ਹਾਂ ਕੰਟਰੀਆਂ 'ਚ ਵੀ, ਉਹਨਾਂ ਨੂੰ ਅੱਜ ਆਪਣੀ ਕੌਮ, ਆਪਣੇ ਯੂਥ ਦੇ ਭਵਿੱਖ ਬਾਰੇ ਇਹੋ ਜਿਹੇ ਚਿੰਤਨ ਕਰਨੇ ਚਾਹੀਦੇ ਨੇ। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ।